कटांगे क्योंकि तुसी सोचते हो कि लास्ट पैसेज टफ आ, टफ नहीं हैगा। सो लास्ट पैसेज एग्जाम दे विच भी तुहानू इदां दा ही 2 टाइप ऑफ क्वेश्चंस होणगे, ठीक है, या तो हैडिंग्स ते ट्रू फॉल्स होणगे या फिलअप ते ट्रू फॉल्स या फिर हैडिंग या फिर तुहानू क्वेश्चंस होणगे। जिहड़ी अज दी रीडिंग आ हुण इह वाली देखो जी, ये 2 टाइप ऑफ क्वेश्चंस ने। लास्ट पैसेज जिहड़ा थोड़ा कि टफ लैवल दा हुंदा, इहदे विच 2 टाइप ऑफ क्वेश्चन दित्ते होए ने। एक तां हैगा नो मोर दैन 3 वर्ड्स, जस्ट क्वेश्चन आंसर करने आ। सेकंड टाइप हैगी अपने कोल ट्रू फॉल्स नॉट गिवन दी। हुण इहदे लई आपां नूं की करना पਊਗਾ, देखो इहदे लई ਆਪਾਂ ਨੇ ਕੀ ਕਰਨਾ, ਆਪਾਂ ਨੇ 2 ਤਾਂ ਟਰੂ ਫਾਲਸ ਹਮੇਸ਼ਾ ਮੈਂ ਤੁਹਾਨੂੰ ਕਿਹਾ ਹੀ ਹੋਇਆ ਵੀ ਆਪਾਂ 2 ਦਾ ਪੇਅਰ ਬਣਾ ਕੇ ਟਰੂ ਫਾਲਸ ਦਾ ਰੀਡ ਕਰਨਾ ਹੀ ਕਰਨੇ ਆ। ਤੇ ਦੂਸਰਾ ਆਪਾਂ ਕੀ ਕਰਾਂਗੇ, ਆ ਸਾਰੇ ਕੁਐਸਚਨਸ ਨੂੰ ਇੱਕ ਵਾਰੀ ਰੀਡ ਕਰ ਲਾਂਗੇ ਤਾਂ ਕਿ ਆਪਾਂ ਨੂੰ ਕੋਈ ਵੀ ਕੁਐਸਚਨ ਕਿਤੋਂ ਵੀ ਮਿਲਦਾ, ਵੈਸੇ ਤਾਂ ਮੋਸਟਲੀ ਸੀਕੁਐਂਸ ਵਾਈਜ਼ ਮਿਲਦੇ ਆ ਬਟ ਕਿਤੇ ਹੋ ਜਾਂਦਾ ਕਿ ਸੀਕੁਐਂਸ ਵਾਈਜ਼ ਨਹੀਂ ਦਿੱਤੇ ਹੁੰਦੇ। ਸੋ ਸਿੰਪਲੀ ਇੱਕ ਜਸਟ ਰੀਡ ਲੈ ਲਾਂਗੇ। ਸਨੇਕਸ ਤੇ ਆਏ ਜਿਹੜਾ ਪੈਸੇਜ ਅੱਜ ਸਾਰਾ, ਕਹਿੰਦੇ ਕਿਹੜਾ ਸਨੇਕ ਹੈ ਜੋ ਕਿ ਨॉट ਐਨ ਇਲਾਪਿਡ, ਠੀਕ ਹੈ, ਕੋਈ ਕੈਟੇਗਰੀ ਆ ਵੀ ਉਹ ਇਲਾਪਿਡ ਨਹੀਂ ਹੁੰਦਾ, ਠੀਕ ਹੈ। ਜਸਟ ਆਪਾਂ ਨੇ ਕੋਈ ਐ ਫਾਰਮਸ ਨਹੀਂ ਸਮਝਣੀਆਂ ਜਾਂ ਇਹਨਾਂ ਦਾ ਮੀਨਿੰਗ ਨਹੀਂ ਸਮਝਣਾ, ਜਸਟ ਤੁਹਾਨੂੰ ਇਹ ਸੇਮ ਵਰਡ ਉਧਰ ਦਿੱਤਾ ਹੋਊਗਾ। ਸੋ ਕਿਹੜਾ ਸਨੇਕ ਹੈ ਉਹ ਸਨੇਕ ਦਾ ਨੇਮ ਲਿਖਣਾ, ਦੈਟਸ ਇਟ। ਨੈਕਸਟ ਹੈ ਵਿਚ ਸਨੇਕ ਵਿਲ ਈਟ ਅਦਰ ਸਨੇਕਸ ਆਫ ਦਾ ਸੇਮ ਸਪੀਸੀਜ਼, ਕਿਹੜਾ ਸਨੇਕ ਸੇਮ ਸਪੀਸੀਜ਼ ਆਫ ਸਨੇਕ ਨੂੰ ਖਾ ਜਾਂਦਾ ਹੈ। ਨੈਕਸਟ ਵਿਚ ਸਨੇਕ ਡਜ਼ਨਟ ਰਿਕੁਆਇਰ ਮਚ ਫੂਡ, ਕਿਹੜੇ ਸਨੇਕ ਨੂੰ ਘੱਟ ਫੂਡ ਦੀ ਜ਼ਰੂਰਤ ਹੁੰਦੀ ਹੈ, ਨੀਡ ਨਹੀਂ ਹੁੰਦੀ ਜ਼ਿਆਦਾ ਫੂਡ ਦੀ। which snake is potentially the largest, ਕਿਹੜਾ snake ਸਭ ਤੋਂ largest ਹੁੰਦਾ ਹੈ, ਉਧਰ ਤੁਹਾਨੂੰ ਉਹਦੀ ਲੰਬਾਈ ਲੈਂਥ ਦੱਸੀ ਹੋਏਗੀ। next which snake's primary food is other snakes, so ਕਿਹੜੇ snake ਦਾ ਕਹਿੰਦੇ ਜਿਹੜਾ ਮੇਨ ਫੂਡ ਆ ਉਹ ਦੂਜੇ snakes ਹੁੰਦੇ ਆ। next which snake can sometime be found in trees, ਤੇ ਕਿਹੜਾ snake ਹੈ ਕਹਿੰਦੇ ਇਹਨਾਂ ਦੇ ਵਿੱਚੋਂ ਜੋ trees ਦੇ ਉੱਤੇ ਵੀ find ਹੋ ਜਾਂਦਾ। ਸੋ ਇੱਕ ਜਸਟ ਆਈਡੀਆ ਹੋ ਗਿਆ, ਕਿਉਂਕਿ ਕੋਈ ਵੀ ਇਹਨਾਂ ਚੋਂ ਅਗਰ ਵਰਡ ਦੂਸਰੀ ਜਗ੍ਹਾ ਤੇ ਯੂਜ਼ ਹੋਇਆ, ਐਲਾਪਿਡ ਦੀ ਗੱਲ ਹੋਈ, ਈਟ ਦੀ ਕੋਈ ਗੱਲ ਹੋਈ, ਫੂਡ ਦੀ ਗੱਲ ਹੋਈ, ਤਾਂ ਮੈਨੂੰ ਪਤਾ ਲੱਗ ਜੂ ਜਾਂ ਲੈਂਥ ਦੀ ਗੱਲ ਹੋਈ। ਹੁਣ ਦੂਸਰਾ ਮੇਰਾ ਨੈਕਸਟ ਕੀ ਹੈ ਜੀ ਸਟੈਪ, ਮੈਂ 2 ਕੁਐਸਚਨ ਰੀਡ ਕਰ ਲਾਂ। ਕਹਿੰਦੇ ਬਾਈਟ ਫਰੋਮ ਅ ਤਾਇਪਨ, ਇਹ ਸਨੇਕ ਦੀ ਕੈਟੇਗਰੀ ਦਿੱਤੀ ਹੋਈ ਹੈ, ਇਜ਼ ਆਲਵੇਜ਼ ਫੈਟਲ ਟੂ ਹਿਊਮਨ। ਫੈਟਲ ਮਤਲਬ ਹੁੰਦਾ ਬਹੁਤ ਜ਼ਿਆਦਾ ਭਿਆਨਕ, ਡੇਂਜਰਸ, ਠੀਕ ਹੈ। ਫੈਟਲ ਡਿਸੀਜ਼ਸ ਜਿਵੇਂ ਆਪਾਂ ਕਹਿੰਦੇ ਆ, ਕਹਿੰਦੇ ਬਹੁਤ ਜ਼ਿਆਦਾ ਭਿਆਨਕ ਹੁੰਦਾ, ਮਤਲਬ ਕਿ ਫੈਟਲ ਦਾ ਮਤਲਬ ਵੀ ਡੈਥ ਹੋ ਜਾਂਦੀ ਹੈ, ਵੀ ਇੰਨਾ ਜ਼ਿਆਦਾ ਉਹਦਾ ਬਾਈਟ ਹੈ ਜਿਹੜਾ ਜਦੋਂ ਉਹ ਡੰਗ ਮਾਰਦਾ, ਫੈਟਲ ਡੈਥ ਨੂੰ ਵੀ ਕਹਿੰਦੇ ਆ, ਠੀਕ ਹੈ। ਨੈਕਸਟ ਹੈ ਟਾਈਗਰ ਸਨੇਕਸ ਗॉट देयर नेम फ्रॉम देयर ਸਪੋਜ਼ਡ ਐਗਰੈਸਿਵਨੈਸ, ਜਿਹੜੇ ਇਹ ਸਨੇਕਸ ਨੇ ਕਹਿੰਦੇ ਇਹਨਾਂ ਨੂੰ ਨਾਮ ਕਿੱਥੋਂ ਮਿਲਿਆ, ਉਹਨਾਂ ਦੇ ਐਗਰੈਸਿਵਨੈਸ, ਗੁੱਸੇ ਵਾਲੇ ਨੇਚਰ ਦੇ ਕਾਰਨ। ਸੋ ਹੁਣ ਆਪਾਂ ਨੇ ਜਸਟ ਕੀ ਕਰਨਾ, ਪੈਰਾਗ੍ਰਾਫ ਦੇ ਬਿਲਕੁਲ ਸਟਾਰਟਿੰਗ ਤੇ ਜਾਣਾ ਤੇ ਆਪਾਂ ਨੇ ਰੀਡ ਕਰਨਾ ਸਟਾਰਟ ਕਰਨਾ। ਕੀ ਦਿੱਤਾ ਹੋਇਆ, ਕਹਿੰਦੇ ਮੋਸਟ ਡੈਡਲੀ ਆਸਟ੍ਰੇਲੀਅਨ ਸਨੇਕ ਇਜ਼ ਅਨਡਾਊਟਡਲੀ ਦ ਤਾਇਪਨ, ਜਿਹੜਾ ਤਾਇਪਨ ਸਨੇਕ ਆ ਕਹਿੰਦੇ ਉਹ ਸਭ ਤੋਂ ਬਹੁਤ ਜ਼ਿਆਦਾ ਕੀ ਹੈ ਡੈਡਲੀ ਸਨੇਕ ਮੰਨਿਆ ਜਾਂਦਾ ਹੈ। There are 2 types of taipan found in Australia, the coastal taipan and the inland or western taipan, the latter being the most venomous, venomous मतलब ਜ਼ਹਿਰੀਲਾ, land snake found on earth, ਠੀਕ ਹੈ ਜੀ। ਹੁਣ ਇੱਥੇ ਤੱਕ ਤਾਂ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ। ਨੈਕਸਟ ਹੈ ਕਹਿੰਦੇ growing to a possible length of 2.9 meters, ਕਿਹਦੀ ਤਾਇਪਨ ਦੀ ਲੈਂਥ ਹੁੰਦੀ ਹੈ ਕਹਿੰਦੇ ਕਿੰਨੀ ਹੈ, 2.9 meters। The taipan has light olive to dark brown back with a lighter colored head. The underbelly is cream in color. The taipan can be found in open forest, coastal heaths, grassy beach. ये सारे places के name देते हैं। It lives in far north of Australia down to the Queensland coast, but has been found far north the Murray River in the western New South Wales. Taipan is an aggressive hunter, moving at speed through grassland with ease. On finding its prey by scent, the reptile flings itself at the victim and inflicts several rapid bites. Like most other venomous snakes, the taipan uses its venom sparingly as they don't regard man as prey. They have been known to strike and bite without releasing any venom at all, leading to no adverse effect. थोड़ा ਇੱਥੇ ਜਾ ਕੇ ਇੱਕ ਕੁਐਸਚਨ ਕਲੀਅਰ ਕੀਤਾ, ਕਿਹੜਾ ਕਲੀਅਰ ਕਰ ਰਿਹਾ ਹੈ, ਟਰੂ ਫਾਲਸ। ਕੁਐਸਚਨ ਕੀ ਦਿੱਤਾ ਸੀ, ਕਹਿੰਦੇ ਜਦੋਂ ਤਾਇਪਨ ਕੱਟਦਾ ਉਹਦਾ ਰਿਜ਼ਲਟ ਕੀ ਨਿਕਲਦਾ, ਡੈਥ ਤੇ, ਹਨਾ, ਫੈਟਲ। ਬਟ ਇਹਨੇ ਕੀ ਕਹਤਾ, ਕੋਈ ਵੀ ਨੈਗੇਟਿਵ ਇਫੈਕਟ ਨਹੀਂ ਹੁੰਦਾ, ਲੀਡਿੰਗ ਟੂ नो एडवर्स इफेक्ट। नो एडवर्स उधर की देता है भी बहुत डेंजरस। फिर अपना आंसर की हो जाएगा, कॉन्ट्राडिक्ट करेगा, आंसर ट्रू होगा कि फॉल्स होएगा। फिर हाँ जी दसो।
ਫਾਲਸ ਆਂਸਰ ਹੋਏਗਾ ਸ਼ੋਰਲੀ। ਸੋ ਆਂਸਰ ਇਜ਼ ਫਾਲਸ। ਸੋ ਆਪਣਾ ਇੱਕ ਕੁਐਸਚਨ ਕਵਰ ਹੋ ਗਿਆ। ਹੁਣ ਮੇਰਾ ਜਦੋਂ ਇੱਕ ਕੁਐਸਚਨ ਕਵਰ ਹੋ ਗਿਆ ਤਾਂ ਇਹ ਨਹੀਂ ਕਿ ਮੈਂ ਦੂਸਰੇ ਕੁਐਸਚਨਸ ਨੂੰ ਇਹਨੂੰ ਪੇਅਰ ਚ ਹੀ ਕਰਨਾ। ਟਰੂ ਫਾਲਸ ਕਦੇ ਵਾਸਤੇ ਵੀ ਪੇਅਰ ਚ ਕਰਨੇ ਆ। ਹੁਣ ਦੂਸਰਾ ਕੁਐਸਚਨ ਮੇਰਾ ਐਗਰੈਸਿਵਨੈਸ ਵਾਲਾ ਹੈ। ਨੈਕਸਟ ਹੈ ਐਲੀਫੈਂਟ ਸਨੇਕਸ ਆਰ ਆਲਵੇਜ਼ ਪੋਇਜ਼ਨਸ, ਹਮੇਸ਼ਾ ਹੀ ਜ਼ਹਿਰੀਲੇ ਹੁੰਦੇ ਆ। ਸੋ ਇਹ ਗੱਲ ਦੇਖਣੀ ਆ। ਸੋ ਦੇਖੋ ਜੀ ਹੁਣ ਆਪਾਂ ਦੇਖਦੇ ਆ ਆਪਾਂ ਨੂੰ ਕੋਈ ਹੋਰ ਕੁਐਸਚਨ ਤੇ ਇਹਦੇ ਵਿੱਚ ਮਿਲਿਆ ਨਹੀਂ ਹੈਗਾ। ਨਹੀਂ, ਠੀਕ ਹੈ। ਹੁਣ ਨੈਕਸਟ ਪੈਰਾਗ੍ਰਾਫ ਰੀਡ ਕਰੋ ਜੀ। ਉਹਦੇ ਵਿੱਚ ਹਾਊਐਵਰ ਤੋਂ ਬਾਅਦ ਦੇਖੋ ਮੈਂ ਕੀ ਕਿਹਾ ਸੀ, ਉਹ ਤੋਂ ਉੱਪਰ ਕੁਝ ਮਰਜ਼ੀ ਕਿਹਾ ਹੋਵੇ, ਹਾਊਐਵਰ ਤੋਂ ਬਾਅਦ ਆਹ ਵਾਲੀਆਂ ਲਾਈਨ ਯੂਜ਼ ਜਿੱਥੇ ਉਹਨਾਂ ਨੇ ਕੀਤੀਆਂ ਹੋਈਆਂ ਨੇ, ਦੇਖੋ ਇਹ ਤੋਂ ਕੋਈ ਇਨਫੋਰਮੇਸ਼ਨ ਮਿਲ ਰਹੀ ਹੈ ਤੁਹਾਨੂੰ? ਜਸਟ ਰੀਡ ਕਰੋ ਇਹ ਵਾਲਾ ਪੈਰਾਗ੍ਰਾਫ। ਕੋਈ ਕੁਐਸਚਨ ਕਲੀਅਰ ਹੋ ਰਿਹਾ? गुड मॉर्निंग मैम। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਸੋ ਦੇਖੋ ਜੀ ਹੁਣ ਨੈਕਸਟ ਪੈਰਾਗ੍ਰਾਫ ਆਪਾਂ ਰੀਡ ਕਰਦੇ ਹਾਂ। ਕਹਿੰਦੇ ਆਸਟ੍ਰੇਲੀਅਨ snake, few snakes can match the sinister reputation. However, recent observation indicate that their ferocity and aggressiveness are not bad as once thought, and they are fairly timid. That there are different types of tiger snake. ਹੁਣ ਉਹਨਾਂ ਨੇ ਟਾਈਗਰ ਸਨੇਕ ਦੀ ਗੱਲ ਕੀਤੀ ਹੈ ਇੱਥੇ, ਠੀਕ ਹੈ। ਫਿਰ ਅੱਗੇ ਕੀ ਕਹਿ ਰਿਹਾ, ਕਹਿੰਦੇ found in Australia but they are all highly poisonous, should be avoided. Until recently tiger snakes held the record for the most snake bite fatalities, now overtaken by eastern brown snake. ਕੋਈ ਵੀ ਇਨਫੋਰਮੇਸ਼ਨ ਨਹੀਂ ਆਪਣੇ ਕੁਐਸਚਨ ਦੀ। ਨੈਕਸਟ ਕੁਐਸਚਨ ਹੈ ਕਹਿੰਦੇ body of the tiger snake. ਟਾਈਗਰ ਸਨੇਕ ਦੀ ਜਿਹੜੀ ਬੋਡੀ ਹੈ ਕਹਿੰਦੇ ਕੀ ਹੈ, ਕ੍ਰਾਸ ਬੈਂਡਸ ਆਫ yellow or cream on background of gray, green or brown. This is what gives them their name. ਉਹਦੀ ਬੋਡੀ ਦੇ ਉੱਤੇ ਜਿਹੜੇ ਕਹਿੰਦੇ ਕਲਰਸ ਨੇ ਉਹਨੇ ਉਹਨੂੰ ਨੇਮ ਦਿੱਤਾ। ਬਟ ਆਪਣਾ ਇੱਧਰ ਕੁਐਸਚਨ ਕੀ ਕਹਿ ਰਿਹਾ, ਟਰੂ ਫਾਲਸ ਦਾ, ਕਹਿੰਦੇ ਉਹਨੂੰ ਨੇਮ ਮਿਲਿਆ ਐਗਰੈਸਿਵਨੈਸ ਦੇ ਕਾਰਨ। ਸੋ ਇਹ ਆਨਸਰ ਵੀ ਕੀ ਹੋਏਗਾ, ਫਾਲਸ ਹੋਏਗਾ। ਫਾਲਸ, ਠੀਕ ਹੈ। ਸੋ ਹੁਣ ਨੈਕਸਟ ਆਪਣਾ ਇੱਕ ਪੇਅਰ ਫੇਰ ਟੁੱਟ ਗਿਆ। ਆਪਾਂ ਨੂੰ ਐਲਾਪੇਟ ਦੀ ਗੱਲ ਹੋਣੀ ਚਾਹੀਦੀ ਹੈ। ਨੈਕਸਟ ਕਾਪਰਹੈਡ ਸਨੇਕ ਦੀ ਗੱਲ ਹੋਣੀ ਚਾਹੀਦੀ ਹੈ। ਕਹਿੰਦੇ ਕਾਪਰਹੈਡ ਸਨੇਕ ਪੋਇਜ਼ਨ ਇਜ਼ ਨਾਟ ਦੈਟ ਹਾਰਮਫੁਲ ਟੂ ਹਿਊਮਨਸ, ਇੰਨਾ ਜ਼ਿਆਦਾ ਹਾਰਮਫੁਲ ਨਹੀਂ ਹੁੰਦਾ ਹਿਊਮਨਸ ਨੂੰ। ਸੋ ਜਿੰਨੇ ਆਪਾਂ ਪੈਰਾਗ੍ਰਾਫ ਰੀਡ ਕਰ ਲਏ, ਹੁਣ ਉਸ ਤੋਂ ਨੈਕਸਟ ਚ ਹੀ ਰੀਡ ਕਰਾਂਗੇ। ਇੱਥੇ ਤੱਕ ਆਪਾਂ ਰੀਡ ਕਰ ਲਿਆ। ਸੋ ਅੱਗੇ ਲਾਈਨ ਰੀਡ ਕਰਦੇ ਹਾਂ। ਦੇਖੋ ਅੱਗੇ ਕੀ ਕਿਹਾ ਹੋਇਆ ਹੈ, ਕਹਿੰਦੇ they have heavy build and can grow up to 1.8 meters in the wild. They are mainly a swamp dwelling species, are often found around waterways. Their habitat is now threatened by a clearing of such areas for development. They have been known though to climb into surrounding vegetation to a height of about 1 meter. They mainly feed on frogs and mice as adults, but will take the odd bird or lizard. ਸੋ ਹੁਣ ਆਪਾਂ ਇਹ ਦੇਖਣਾ ਹੈ ਕਿ ਮੇਰੇ 28 ਚੋਂ 33 ਚੋਂ ਤਾਂ ਨਹੀਂ ਕੋਈ ਕੁਐਸਚਨ ਮੈਚ ਹੋ ਰਿਹਾ ਵੀ ਟਾਈਗਰ ਸਨੇਕ ਦੀ ਗੱਲ ਹੋ ਰਹੀ ਆ ਕਿ ਉਹ ਕੀ ਖਾਂਦਾ, ਅਦਰ ਸਪੀਸੀਜ਼ ਨੂੰ ਤਾਂ ਨਹੀਂ ਕਿਹਾ ਹੋਇਆ। ਨਹੀਂ, ਸਨੇਕ ਦੀ ਸਪੀਸੀਜ਼ ਤਾਂ ਕਿਸੇ ਨੇ ਨਹੀਂ ਕਿਹਾ, ਕਿਉਂਕਿ ਉਹਨਾਂ ਨੇ ਜਾਂ ਤਾਂ ਬਰਡ ਕਹਿਤਾ ਜਾਂ ਲਿਜ਼ਰਡ ਕਹਿਤਾ। ਸੋ ਨਹੀਂ, ਸਨੇਕ ਦੀ ਸਪੀਸੀਜ਼ ਤਾਂ ਕਵਰ ਨਹੀਂ ਹੋਇਆ। ਸੋ ਦੇਖਦੇ ਹਾਂ ਹੁਣ ਨੈਕਸਟ। ਐਂਡ ਇਹਦੇ ਰਹਿਣ ਦੀ ਜਗ੍ਹਾ ਦੱਸੀ ਗਈ ਹੈ, ਤੁਸੀਂ ਧਿਆਨ ਦਿੱਤਾ ਕਿਸੇ ਨੇ? ਟਾਈਗਰ ਸਨੇਕ ਦੇ ਰਹਿਣ ਦੀ ਗੱਲ ਕੀਤੀ ਗਈ ਹੈ, ਕਿੱਥੇ ਰਹਿੰਦੇ ਨੇ ਉਹ? ਨਹੀਂ ਗੱਲ ਹੋਈ ਕੋਈ ਵੀ। ਸੋ ਨੈਕਸਟ ਦੇਖਦੇ ਹਾਂ ਜੀ। ਹੁਣ ਅਨਦਰ ਹਾਂਜੀ मैम आ रहा हूँ। ਕੀ ਕਹਿ ਰਹੇ ਹੋ ਹਰਪ੍ਰੀਤ? ਹਾਂਜੀ ਹਰਪ੍ਰੀਤ ਕੁਝ ਕਹਿ ਰਹੇ ਸੀ। हेलो। ਹਾਂਜੀ ਹਾਂਜੀ ਦੱਸੋ। हेलो हरप्रीत। आवाज नहीं, मैं डिस्कनेक्ट कर दी, मेरे को हो नहीं रहा। हेलो। हाँ जी हाँ जी, आवाज नहीं आ रही।
ਸੋ ਨੈਕਸਟ ਦੇਖੋ ਹੁਣ ਉਹਨਾਂ ਨੇ ਅੱਗੇ ਕੀ ਦਿੱਤਾ ਹੋਇਆ, ਇੱਥੇ ਤੱਕ ਗੱਲ ਹੋਈ, ਕਹਿੰਦੇ ਅਨਦਰ ਹਾਈਲੀ ਡੇਂਜਰਸ ਆਸਟ੍ਰੇਲੀਅਨ ਸਨੇਕ ਇਜ਼ ਦਾ ਕਾਪਰਹੈਡ। ਹੁਣ ਉਹਨਾਂ ਨੇ ਕਿਹਾ ਕਹਿੰਦੇ ਜਿਹੜਾ ਡੇਂਜਰਸ ਆਸਟ੍ਰੇਲੀਅਨ ਸਨੇਕ ਆ ਉਹ ਕੀ ਹੈ, ਕਾਪਰਹੈਡ ਹੈ, ਠੀਕ ਹੈ। ਸੋ ਉਹਨਾਂ ਨੇ ਕਿਹਾ although it is non aggressive, aggressive नहीं हैगा, if provoked it raises its forebody from the ground and flatten its neck, angry and hissing, ready to strike. Like all other Australian poisonous snakes, it is an elapid, which means it has a neurotoxic venom. This venom mainly attacks the nerves of the body, but it also contains blood destroying properties. The poison from elapids is generally very dangerous to humans, and the copperhead is no exception, having very potent venom. ਹੁਣ ਆਪਣੇ ਦੋ ਕੁਐਸਚਨ ਅਗਲਿਆਂ ਦੀ ਗੱਲ ਹੋ ਰਹੀ ਆ, ਉਹਨਾਂ ਨੇ ਕੀ ਕਿਹਾ ਸੀ, elapid snakes are always poisonous। ਹੁਣ ਉਹਨੇ ਪਹਿਲਾਂ ਹੀ ਗੱਲ ਸਟਾਰਟ ਕੀਤੀ, ਕਹਿੰਦੇ like all other Australian poisonous snakes। ਹੁਣ ਇਹ ਤੁਹਾਨੂੰ ਕਨਫਿਊਜ਼ ਕੀਤਾ, ਉਹਨੇ ਪਹਿਲੀ ਲਾਈਨ 'ਚ ਹੀ ਕਹਿਤਾ ਵੀ ਜਿਹੜੇ ਆਸਟ੍ਰੇਲੀਅਨ ਸਨੇਕਸ ਹੁੰਦੇ ਆ ਉਹ ਹਾਈਲੀ ਡੇਂਜਰਸ ਹੁੰਦੇ ਆ। ਫਿਰ ਉਹਨੇ ਕਿਹਾ ਵੀ ਜਿਵੇਂ ਆਸਟ੍ਰੇਲੀਅਨ ਪੋਇਜ਼ਨਸ ਸਨੇਕਸ ਹੁੰਦੇ ਆ ਉਸੇ ਦੀ ਤਰ੍ਹਾਂ ਇਟ ਇਜ਼ ਐਨ ਐਲਾਪਿਡ, ਠੀਕ ਹੈ। ਸੋ ਇਹਦਾ ਮਤਲਬ ਵੀ ਕੀ ਕਹਿਣਾ ਚਾਹੁੰਦਾ ਵੀ ਇਹ ਵੀ ਹਮੇਸ਼ਾ ਹੀ ਪੋਇਜ਼ਨਸ ਹੁੰਦੇ ਆ। ਸੋ ਆਪਣਾ ਆਨਸਰ ਕੀ ਬਣ ਜਾਏਗਾ ਇੱਥੇ, ਟਰੂ। ਹੁਣ ਇੱਕ ਕੁਐਸਚਨ ਆਪਣਾ ਨੈਕਸਟ ਵੀ ਕਵਰ ਹੋ ਰਿਹਾ ਜਿਹਦੇ ਵਿੱਚ ਉਹਨੇ ਇਹ ਕਿਹਾ, ਹਾਂਜੀ ਮੈਮ ਇੱਥੇ ਇਦਾਂ ਕਿਵੇਂ ਪਤਾ ਲੱਗਦਾ ਵੀ ਸਾਰਿਆਂ ਦੀ ਗੱਲ ਕਰ ਰਹੇ, ਮੈਜੋਰਿਟੀ ਦੀ ਗੱਲ ਕਰ ਰਿਹਾ ਹੈਗਾ? ਮੈਜੋਰਿਟੀ ਦੀ ਗੱਲ ਇੱਥੋਂ ਤਾਂ ਪਤਾ ਲੱਗੀ, ਉਹਨੇ ਕਿਹਾ ਪਹਿਲੀ ਲਾਈਨ 'ਚ ਉਹਨੇ ਕਿਹਾ ਕਹਿੰਦੇ ਹਾਈਲੀ ਡੇਂਜਰਸ ਆਸਟ੍ਰੇਲੀਅਨ ਸਨੇਕ, ਠੀਕ ਹੈ। ਫਿਰ ਉਹਨੇ ਕਿਹਾ ਲਾਈਕ ਆਲ ਅਦਰ, ਸਾਰਿਆਂ ਦੀ ਗੱਲ ਹੋ ਰਹੀ ਹੈ ਨਾ, ਆਲ ਅਦਰ ਆਸਟ੍ਰੇਲੀਅਨ, ਲਾਈਕ ਦਾ ਮਤਲਬ ਕੀ ਹੈ, ਦੂਜੇ ਸਾਰਿਆਂ ਦੀ ਤਰ੍ਹਾਂ, ਜਿਵੇਂ ਕਿ ਐਲਾਪਿਡ ਵੀ ਆ। ਸੋ ਇਹੀ ਆਪਣਾ ਕੁਐਸਚਨ ਸੀ, ਐਲਾਪਿਡ ਸਨੇਕਸ ਆਰ ਆਲਵੇਜ਼ ਪੋਇਜ਼ਨਸ, ਹਮੇਸ਼ਾ ਹੀ ਕਹਿੰਦੇ ਪੋਇਜ਼ਨਸ ਹੁੰਦੇ ਆ, ਕਿਉਂਕਿ ਉਹਨੇ ਪਹਿਲੀ ਲਾਈਨ 'ਚ ਡੇਂਜਰਸ ਵਰਡ ਯੂਜ਼ ਕਰ ਦਿੱਤਾ ਸੀਗਾ। ਹੁਣ ਇੱਥੋਂ ਹੀ ਇੱਕ ਕੁਐਸਚਨ ਹੋਰ ਕਵਰ ਹੋਇਆ, ਕਾਪਰਹੈਡ ਵਾਲਾ। ਦੇਖੋ ਅਗਰ ਤੁਸੀਂ ਧਿਆਨ ਨਾਲ ਸਮਝ ਪਾ ਰਹੇ ਹੋ ਕੀ ਸੀਗਾ, ਕਹਿੰਦੇ ਕਾਪਰਹੈਡ ਸਨੇਕ ਪੋਇਜ਼ਨ ਇਜ਼ ਨਾਟ ਦੈਟ ਹਾਰਮਫੁਲ ਟੂ ਹਿਊਮਨਸ। ਉਹ ਕਹਿੰਦੇ ਜਿਹੜੀ ਕਾਪਰਹੈਡ ਦੀ ਉਹ ਜ਼ਿਆਦਾ ਇੰਨਾ ਜ਼ਿਆਦਾ ਕੀ ਹੈ, ਕੀ ਨਹੀਂ ਹੁੰਦਾ, ਡੇਂਜਰਸ ਨਹੀਂ ਹੁੰਦਾ। ਬਟ ਸੇਮ ਪੈਰਾਗ੍ਰਾਫ ਦੇ ਵਿੱਚ ਹੀ ਉਹਨਾਂ ਨੇ ਤੁਹਾਨੂੰ ਕੀ ਇਨਫੋਰਮੇਸ਼ਨ ਦੇਤੀ, ਜਿਹੜਾ ਕਹਿੰਦੇ ਕਾਪਰਹੈਡ ਹੈ ਉਹ ਕੀ ਹੁੰਦਾ, ਉਹਨਾਂ ਨੇ ਇੱਥੇ ਵਰਡ ਲਿਖਿਆ ਨਾ, the poison from, हाँ no exception, having very potent venom, बहुत ज्यादा ਜ਼ਹਿਰੀਲਾ ਹੁੰਦਾ ਹੈ। venom ਜ਼ਹਿਰ ਨੂੰ ਹੀ ਕਹਿ ਰਹੇ ਆ। ਸੋ ਇਹ ਕੀ ਹੋ ਗਈ contradiction, ਆਪਣਾ ਆਨਸਰ ਕੀ ਹੋ ਗਿਆ ਜੀ, false। ਸੋ ਮੈਮ ਇੱਥੇ ਇਹ ਤੱਕ ਲਾਸਟ ਵਾਲੀ ਲਾਈਨ ਸਮਝ ਨਹੀਂ ਸੀ ਆਈ ਹੈਗੀ, ਕਾਪਰਹੈਡ ਇਜ਼ ਨੋ ਐਕਸੈਪਸ਼ਨ ਮਤਲਬ ਮੈਮ? ਕਹਿੰਦੇ ਉਹਦੀ ਵੀ ਕੋਈ ਐਕਸੈਪਸ਼ਨ ਨਹੀਂ। ਆਪਾਂ ਤਿੰਨ ਵਰਡ ਯੂਜ਼ ਕਰਦੇ ਆ, ਇੱਕ ਹੁੰਦਾ ਅਸੈਪਟ, ਇੱਕ ਹੁੰਦਾ ਐਕਸਪੈਕਟ, ਇੱਕ ਹੁੰਦਾ ਐਕਸੈਪਟ। ਵੀ ਇਹਦੀ ਵੀ ਕੋਈ ਐਕਸੈਪਸ਼ਨ ਨਹੀਂ, ਵੀ ਇਹਨੂੰ ਛੱਡ ਕੇ ਨਹੀਂ, ਨੋ ਐਕਸੈਪਸ਼ਨ, ਹੈਵਿੰਗ ਵੈਰੀ ਪੋਟੈਂਟ ਵੈਨੋਮ, ਵੀ ਇਹ ਵੀ ਇਹਨਾਂ ਦੀ ਤਰ੍ਹਾਂ ਹੀ ਡੇਂਜਰਸ ਹੁੰਦਾ ਹੈ, ਕੋਈ ਐਕਸੈਪਸ਼ਨ ਨਹੀਂ ਹੈਗੀ। ਵੀ ਇਹਨੂੰ ਵੀ ਆਪਾਂ ਕੀ ਮੰਨਦੇ ਆ ਕਿ ਇਹ ਵੀ ਬਹੁਤ ਜ਼ਿਆਦਾ, ਜਿਹਦੇ ਵਿੱਚ ਬਹੁਤ ਜ਼ਿਆਦਾ ਪੋਇਜ਼ਨਸ ਹੁੰਦੀ ਹੈ। ਸੋ ਇੱਥੇ ਤੱਕ ਹੁਣ ਆਪਣੇ ਕੁਐਸਚਨ ਨੰਬਰ ਕਵਰ ਹੋਏ, 34, 35, 36, 37 ਵੀ ਕਵਰ ਹੋ ਗਿਆ। ਹੁਣ ਆਪਾਂ ਨੇ ਅਗਲਾ 38 ਐਂਡ 39 ਕੁਐਸਚਨ ਰੀਡ ਕਰਨਾ ਹੈ। 38 ਐਂਡ 39 ਕੀ ਕਹਿ ਰਿਹਾ, ਦਾ ਕਾਰਪੇਟ ਪਾਈਥਨ ਕੈਨ ਕਿਲ ਹਿਊਮਨਸ। ਨੈਕਸਟ ਹੈ ਬੈਂਡੀ ਸਨੇਕਸ ਆਰ ਫਾਊਂਡ ਆਊਟਸਾਈਡ ਆਸਟ੍ਰੇਲੀਆ। ਠੀਕ ਹੈ, ਦੋ ਕੁਐਸਚਨ ਰੀਡ ਕਰ ਲੈ। ਐਂਡ ਹੁਣ ਤੁਸੀਂ ਇੱਥੋਂ ਜੇ ਧਿਆਨ ਦਿਓ, ਇੱਥੇ ਤਾਂ ਐਲਾਪਿਡ ਦੀ ਹੀ ਗੱਲ ਹੋਈ ਆ। ਕੀ ਤੁਹਾਡਾ ਆਹ ਵਾਲਾ ਕੁਐਸਚਨ ਗੱਲ ਹੋਈ ਹੈ, ਵਿਚ ਸਨੇਕ ਇਜ਼ ਨਾਟ ਐਨ ਐਲਾਪਿਡ? ਨਹੀਂ ਗੱਲ ਹੋਈ। ਤੇ ਇਹਦੇ ਵਿੱਚੋਂ ਕੋਈ ਹੋਰ ਗੱਲ ਹੋਈ ਹੈ? ਸੇਮ ਪੈਰਾਗ੍ਰਾਫ ਦੇ ਵਿੱਚੋਂ ਕੋਈ ਹੋਰ ਕੁਐਸਚਨ ਦਾ ਆਨਸਰ ਤਾਂ ਨਹੀਂ ਕਿਤੇ ਆਪਾਂ ਛੱਡ ਰਹੇ ਹੋਈਏ? ਨਹੀਂ ਜੀ। ਚਲੋ ਅੱਗੇ ਆਪਾਂ ਰੀਡ ਕਰਦੇ ਹਾਂ ਹੁਣ। ਕਲਰ ਐਂਡ ਸਾਈਜ਼ ਵਾਲਾ ਪੈਰਾਗ੍ਰਾਫ ਆ ਗਿਆ। ਕਹਿੰਦੇ ਕਲਰ ਐਂਡ ਸਾਈਜ਼ vary with where you find a snake. However, they can grow up to 1.8 meters in length and can be tan, brown or black. One feature of copperhead is that they are more tolerant to cold and can be found lying in the sun in mid-winter when other snakes are hibernating. The food of the copperhead, like most snakes, ਹੁਣ ਇੱਥੇ ਇੱਕ question cover ਹੋਇਆ ਆਪਣਾ, most snakes is frogs and reptiles. ਦੂਜੇ snakes ਦੀ ਤਰ੍ਹਾਂ ਕਹਿੰਦੇ copperhead ਦਾ ਵੀ ਜਿਹੜਾ food ਹੈ ਉਹ ਹੀ ਹੁੰਦਾ। ਜੇ ਤੁਸੀਂ ਧਿਆਨ ਦਿਓ ਕਹਿੰਦੇ which snake will eat other snakes of the same species, ਜਿਵੇਂ ਦੂਸਰੇ snakes ਖਾਂਦੇ ਆ। ਸੋ ਉਹਨਾਂ ਨੇ ਵੀ ਇੱਥੇ ਹੀ ਇਨਫੋਰਮੇਸ਼ਨ ਦਿੱਤੀ ਆ, like most snakes, what is unusual that they are threat to each other because they are sometimes prone to cannibalism. ਕਈ ਵਾਰ ਉਹ ਦੂਜੇ snake ਦੇ ਲਈ ਵੀ ਕਹਿੰਦੇ ਖਤਰਾ। Pythons are also found in Australia. The carpet python being is the most common.
that there are several different types of carpet python in Australia. They are widespread and can be found in variety of habitat from wet tropics to dry, nearly arid desert. They can be found in variable colors but usually have lighter blotches on a dark background. Carpet pythons are also bigger than most Australian snakes and can grow up to a length of almost 4 meters. ਹੁਣ ਇੱਥੇ ਆਪਣੇ ਦੋ ਕੁਐਸਚਨ ਕਵਰ ਹੋਏ ਆ। ਦੇਖੋ ਜੀ ਕਿਹੜੇ ਕਿਹੜੇ ਕਵਰ ਹੋਏ ਆ। ਜੇ ਤੁਸੀਂ ਦੇਖਿਆ ਹੋਵੇ 4 ਮੀਟਰ ਤੋਂ ਵੱਧ ਦੀ ਹੋਰ ਕਿਤੇ ਵੀ ਗੱਲ ਨਹੀਂ ਹੋਈ। ਉੱਪਰ 1 ਮੀਟਰ ਦੀ ਗੱਲ ਹੋਈ, 2.9 ਮੀਟਰ ਦੀ ਗੱਲ ਹੋਈ। ਹੁਣ ਆਪਣਾ ਇੱਥੇ ਇੱਕ ਕੁਐਸਚਨ ਕਵਰ ਹੋ ਰਿਹਾ, ਕੁਐਸਚਨ ਨੰਬਰ ਕਵਰ ਹੋ ਰਿਹਾ ਜੀ। ਹਾਂਜੀ 31 ਹਾਂਜੀ ਕਹਿੰਦੇ ਵਿਚ ਸਨੇਕ ਇਜ਼ ਪੋਟੈਂਸ਼ੀਅਲੀ ਦਾ ਲਾਰਜੈਸਟ, ਸਭ ਤੋਂ ਲਾਰਜੈਸਟ ਸਨੇਕ ਕਿਹੜਾ ਹੈਗਾ। ਹਾਂਜੀ ਫਿਰ ਆਨਸਰ ਕੀ ਆ ਜਾਊਗਾ ਤੁਹਾਡਾ, ਕਾਰਪੇਟ ਪਾਈਥਨ। ਠੀਕ ਹੈ ਨੈਕਸਟ ਇੱਕ ਕੁਐਸਚਨ ਇੱਥੋਂ ਇਹਦੀ ਵੀ ਇਨਫੋਰਮੇਸ਼ਨ ਮਿਲ ਰਹੀ ਹੈ, ਕਹਿੰਦੇ ਵਿਚ ਸਨੇਕ ਵਿਲ ਈਟ ਅਦਰ ਸਨੇਕਸ ਆਫ ਦਾ ਸੇਮ ਸਪੀਸੀਜ਼। ਇਹ ਵੀ ਮੇਨ ਇਹਦਾ ਆਨਸਰ ਕੀ ਆ ਜਾਊਗਾ ਜੀ, ਕਾਪਰਹੈਡ। ਇਹਦੀ ਗੱਲ ਅੱਗੇ ਵੀ ਕੀਤੀ ਹੋਈ ਹੈ ਉਹਨਾਂ ਨੇ ਤੇ ਇੱਥੋਂ ਵੀ ਆਪਣਾ ਆਨਸਰ ਹੈ ਜਿਹੜਾ ਤੁਸੀਂ ਲਗਾ ਸਕਦੇ ਸੀਗੇ। ਸੋ ਕੁਐਸਚਨ ਨੰਬਰ ਇਹ ਵੀ 29 ਦਾ ਆ ਜਾਣਾ ਸੀਗਾ, ਕਾਪਰਹੈਡ। ਸੋ ਹੁਣ ਅੱਗੇ ਜੇ ਹੁਣ ਤੁਸੀਂ ਟਰੂ ਫਾਲਸ ਦੀ ਗੱਲ ਕਰੋ ਤਾਂ ਟਰੂ ਫਾਲਸ ਦੀ ਹਾਲੇ ਕਿਤੇ ਵੀ ਨਹੀਂ ਗੱਲ ਹੋਈ। ਹਿਊਮਨਸ ਨੂੰ ਕਿਲ ਕਰਨ ਦੀ ਕਿਤੇ ਵੀ ਗੱਲ ਨਹੀਂ ਹੋਈ। ਕਾਰਪੇਟ ਪਾਈਥਨ ਹੈ ਜਿਹੜਾ ਹਿਊਮਨਸ ਨੂੰ ਕਿਲ ਕਰਦਾ। ਫਿਰ ਅੱਗੇ ਕੀ ਕਿਹਾ, ਕਹਿੰਦੇ ਜਿਹੜਾ ਕਾਰਪੇਟ ਪਾਈਥਨ ਹੈ ਇਜ਼ ਲਾਰਜਲੀ ਨੋਕਟਰਨਲ ਐਂਡ ਪ੍ਰੇਜ਼ ਮੇਨਲੀ ਔਨ ਮੈਮਲਸ। ਨੋਕਟਰਨਲ ਦਾ ਮਤਲਬ ਵੀ ਉਹਦੀ ਜਿਹੜੀ ਲਾਈਕ ਸਮੈਲ ਕਰਨ ਦੀ ਸ਼ਕਤੀ ਆ ਉਹ ਬਹੁਤ ਜ਼ਿਆਦਾ ਤੇਜ਼ ਹੁੰਦੀ ਆ। Non-venomous pythons bite into their prey and when the prey struggles it only sinks further onto the fangs. Like ਉਹਨੂੰ ਬਹੁਤ ਜ਼ਿਆਦਾ ਵੀ ਆਪਾਂ ਕਹਿੰਦੇ ਆ ਜਿਵੇਂ ਕੱਸ ਕੇ ਫੜ ਲੈਂਦਾ ਜਿਹੜਾ ਉਹਦਾ prey ਹੁੰਦਾ। prey ਮੈਂ ਤੁਹਾਨੂੰ word ਦੱਸਿਆ ਸੀ, ਸ਼ਿਕਾਰ ਨੂੰ ਕਹਿੰਦੇ ਆ। Next, the python coils around the animal to squeeze its breath out. In some cases to constrict its muscle and cause the main blood vessel to burst. One of the easiest snakes to identify in Australia is the bendy bendy. ਕਹਿੰਦੇ ਸਭ ਤੋਂ ਜਿਹੜਾ easily snake ਮਿਲਦਾ ਨਾ ਉਹ ਕਿਹੜਾ ਹੈ, bendy bendy ਹੈ। ਠੀਕ ਹੈ ਅੱਗੇ ਕੀ ਕਿਹਾ, ਕਹਿੰਦੇ ਇਹ ਕੀ ਹੈ, marked elapid snake with black and white bands around it. ਠੀਕ ਹੈ ਜੀ ਇਹਨੂੰ ਵੀ ਕਹਿੰਦੇ ਕੀ ਹੈ, elapid snake ਮਾਰਕ ਕੀਤਾ ਗਿਆ। It is found 80% of mainland Australia. Bendy bendy average about 60 centimeter but can grow up to this. ਠੀਕ ਹੈ ਸੋ ਇੱਕ ਆਪਣਾ ਕੁਐਸਚਨ ਹੈ, ਜੇ ਤੁਸੀਂ ਹੁਣ ਨਾ ਸਾਰਿਆਂ ਨੇ ਧਿਆਨ ਨਾਲ ਰੀਡ ਕੀਤਾ ਹੋਵੇ, ਕਿਉਂਕਿ ਮੈਨੂੰ ਇਹ ਕੁਐਸਚਨ ਤਾਂ ਮਿਲ ਹੀ ਨਹੀਂ ਸੀ ਰਿਹਾ ਟਰੂ, ਆਹ ਵਾਲਾ ਮਿਲਿਆ ਨਹੀਂ ਵੀ ਹਿਊਮਨਸ ਨੂੰ ਕਿਲ ਕਰਦਾ। ਫਿਰ ਬੈਂਡੀ ਬੈਂਡੀ ਦੀ ਗੱਲ ਹੋਈ ਸੀ, ਕਹਿੰਦੇ ਬੈਂਡੀ ਬੈਂਡੀ ਸਨੇਕਸ ਆਰ ਫਾਊਂਡ ਆਊਟਸਾਈਡ ਆਸਟ੍ਰੇਲੀਆ। ਬਟ ਜੇ ਆਪਾਂ ਦੇਖੀਏ ਉਹਨਾਂ ਨੇ ਕੀ ਕਿਹਾ ਸੀ, one of the easiest snakes to identify in Australia is the bendy bendy. ਉਹਨਾਂ ਨੇ ਇਹ ਨਹੀਂ ਕਿਹਾ ਵੀ ਉਹ ਆਸਟ੍ਰੇਲੀਆ ਚ ਨੇ ਜਾਂ ਆਊਟਸਾਈਡ ਆਸਟ੍ਰੇਲੀਆ ਨੇ, ਉਹਨਾਂ ਨੇ ਇਹ ਵੀ ਨਹੀਂ ਕਿਹਾ, ਉਹ ਕਹਿੰਦੇ ਆਇਡੈਂਟੀਫਾਈ ਕੀਤਾ ਜਾ ਸਕਦਾ ਹੈ ਆਸਟ੍ਰੇਲੀਆ ਦੇ ਵਿੱਚ। ਸੋ ਇਹ ਵੀ ਇਹ ਦੋਨੇ ਆਨਸਰ ਕੀ ਸੀਗੇ, ਨਾਟ ਗਿਵਨ। ਹੁਣ ਜਿਹੜਾ ਲਾਸਟ ਕੁਐਸਚਨ ਸੀ, ਕਹਿੰਦੇ ਯੂ ਵਿਲ ਨੈਵਰ ਫਾਈਂਡ ਅ ਬੈਂਡੀ ਬੈਂਡੀ ਓਵਰ 1 ਸੈਂਟੀਮੀਟਰ ਲੌਂਗ, ਤੇ ਇਹੀ ਗੱਲ ਹੋਈ ਆ। ਕਹਿੰਦੇ ਬੈਂਡੀ ਐਵਰੇਜ ਕਿੰਨੀ ਕਰਦਾ, 60 ਸੈਂਟੀਮੀਟਰ ਟੂ 80 ਸੈਂਟੀਮੀਟਰ, ਮਤਲਬ ਕਿ 1 ਮੀਟਰ ਤੋਂ ਘੱਟ ਹੀ ਰਹਿੰਦਾ, ਉਹ ਤੋਂ ਵੱਧ ਨਹੀਂ ਹੁੰਦਾ। ਸੋ ਇਹ ਆਪਣਾ ਆਨਸਰ ਕੀ ਹੋ ਜਾਣਾ ਸੀ, ਟਰੂ। ਮਤਲਬ ਕਿ ਟਰੂ ਫਾਲਸ ਮੇਰੇ ਸਾਰੇ ਕਵਰ ਹੋ ਗਏ। ਕੁਐਸਚਨ ਨੰਬਰ ਮੇਰਾ ਕਵਰ ਹੋ ਗਿਆ, 29 ਵੀ ਕਵਰ ਹੋ ਗਿਆ। ਕੁਐਸਚਨ ਨੰਬਰ ਮੇਰਾ ਕਵਰ ਹੋ ਗਿਆ ਜੀ, 31 ਵੀ ਕਵਰ ਹੋ ਗਿਆ। ਹੁਣ ਉਸ ਤੋਂ ਬਿਨਾਂ ਵਾਲੇ ਮੇਰੇ ਜਿਹੜੇ ਕੁਐਸਚਨ ਆ ਉਹ ਮੇਰੇ ਰਹਿ ਗਏ। ਹੁਣ ਮੈਂ ਉਹ ਕੁਐਸਚਨ ਦੇਖਣੇ ਆ। ਹੁਣ ਇਹਦੇ ਵਿੱਚੋਂ ਹੀ ਦੇਖਦੇ ਹਾਂ ਜਿਹੜਾ ਬੈਂਡੀ ਬੈਂਡੀ ਵਾਲਾ। ਇਹ ਤੋਂ ਅੱਗੇ ਕੀ ਕਿਹਾ, ਕਹਿੰਦੇ ਇਟ ਇਜ਼ ਫਾਊਂਡ ਇਨ ਆਲ ਟਾਈਪਸ ਆਫ ਹੈਬਿਟੇਟ ਫਰਮ ਰੇਨ ਫੋਰੈਸਟ ਟੂ ਸਵੈਮਪਸ ਟੂ ਡੈਜ਼ਰਟਸ। ਇਟ ਇਜ਼ ਯੂਜ਼ਲੀ ਫਾਊਂਡ ਡਿਊਰਿੰਗ ਦ ਡੇ ਅੰਡਰ ਕਵਰ ਔਰ ਔਨ ਅ ਮਾਈਲਡ ਨਾਈਟ ਮੂਵਿੰਗ ਅਰਾਊਂਡ ਦ ਗਰਾਊਂਡ। ਅੱਗੇ ਕੀ ਕਿਹਾ, ਕਹਿੰਦੇ ਬੈਂਡੀ ਬੈਂਡੀ ਇਜ਼ ਅ crepuscular or after dark hunter though it seldom feeds through its low metabolic rate. ਠੀਕ ਹੈ ਜੀ ਇਹ seldom ਬਹੁਤ ਘੱਟ ਖਾਂਦਾ। seldom ਦਾ ਮਤਲਬ ਹੁੰਦਾ only, it only feeds due to its low metabolic rate. Unlike many of its cousins in Australia, it only feeds on blind snakes. blind snakes ਨੂੰ ਖਾਂਦਾ ਤੇ ਬਹੁਤ ਘੱਟ ਖਾਂਦਾ। ਇਹ ਵੀ ਹੁਣ ਆਪਣੇ ਦੋ ਕੁਐਸਚਨਸ ਨੂੰ ਕਵਰ ਕਰ ਰਿਹਾ। ਕਿਹੜਾ, ਇੱਕ ਤਾਂ 30th ਕੁਐਸਚਨ ਕਵਰ ਹੋ ਗਿਆ, ਕਹਿੰਦੇ ਵਿਚ ਸਨੇਕ ਡਸਨਟ ਰਿਕੁਆਇਰ ਮਚ ਫੂਡ। ਸੋ ਆਨਸਰ ਕੀ ਆ ਜਾਊਗਾ, ਬੈਂਡੀ ਬੈਂਡੀ। ਠੀਕ ਹੈ ਨੈਕਸਟ ਇੱਕ ਕੁਐਸਚਨ ਹੋਰ ਸੀਗਾ, ਕਹਿੰਦੇ ਵਿਚ ਸਨੇਕਸ ਪ੍ਰਾਇਮਰੀ ਫੂਡ ਇਜ਼ ਅਨਦਰ ਸਨੇਕਸ। ਪ੍ਰਾਇਮਰੀ ਮੇਨ ਕਾਰਨ ਮੇਨ ਫੂਡ ਹੋਰ ਸਨੇਕ ਕਿਹੜਾ ਹੈ, ਕਹਿੰਦੇ ਸੋ ਬੈਂਡੀ ਬੈਂਡੀ। ਇਹਦਾ ਵੀ ਆਨਸਰ ਆ ਜਾਊਗਾ। ਹੁਣ ਰਹਿ ਗਏ ਮੇਰੇ ਦੋ ਕੁਐਸਚਨ, ਕਹਿੰਦੇ ਵਿਚ ਸਨੇਕ ਇਜ਼ ਨਾਟ ਐਨ elapid। ਨੈਕਸਟ ਹੈ ਵਿਚ ਸਨੇਕ ਕੈਨ ਸਮਟਾਈਮਸ ਬੀ ਫਾਊਂਡ ਇਨ ਟਰੀਜ਼। ਇੱਕ ਵਾਰੀ ਲਾਸਟ ਰੀਡ ਕਰ ਲੈਂਦੇ ਆ, ਅਦਰਵਾਈਜ਼ ਇਹ ਕੁਐਸਚਨਸ ਆਪਾਂ ਉੱਪਰ ਮਿਲਣਗੇ। ਸੋ ਅੱਗੇ ਕੀ ਕਿਹਾ,
Being an elephant, the bendy bendy is definitely a poisonous snake and looks alarmingly dangerous as it resembles the Malay crate and when threatened will flatten its body and raise its body in an aggressive manner. However, markings and behavior are a bluff and its venom is only mild and virtually harmless to humans. ਸੋ ਹੁਣ ਆਪਣੇ ਦੋ ਕੁਐਸਚਨ ਨਹੀਂ ਮਿਲੇ ਇੱਕ ਤਾਂ ਹੈ ਕਹਿੰਦੇ ਕਿਹੜਾ ਸਨੇਕ ਜਿਹੜਾ ਇਲਾਪਿਡ ਨਹੀਂ ਆ ਠੀਕ ਹੈ ਨੈਕਸਟ ਕਹਿੰਦੇ ਕਿਹੜਾ ਸਨੇਕ ਹੈ ਜਿਹੜਾ ਸਮਟਾਈਮਸ ਵੀ ਟਰੀਜ਼ ਦੇ ਉੱਤੇ ਫਾਊਂਡ ਹੁੰਦਾ ਟਰੀਜ਼ ਦੇ ਲਈ ਹੁਣ ਉਹਨਾਂ ਨੇ ਕੀਵਰਡ ਯੂਜ਼ ਕੀਤਾ ਹੋਇਆ ਸੀਗਾ ਮੈਮ ਵੈਜੀਟੇਸ਼ਨ ਯੂਜ਼ ਕੀਤਾ ਹੋਇਆ ਵੈਜੀਟੇਸ਼ਨ ਯੂਜ਼ ਕੀਤਾ ਸੀ ਤਾਂ ਹੀ ਮੈਂ ਉਦੋਂ ਤੁਹਾਨੂੰ ਲਾਈਨ ਰੀਡ ਕਰਕੇ ਤੇ ਦੂਸਰਾ ਉਹਨਾਂ ਨੇ ਤੁਹਾਨੂੰ ਇਹ ਹਿੰਟ ਦਿੱਤਾ ਸੀ ਕਲਾਈਮ ਇਨਟੂ ਸਰਾਊਂਡਿੰਗ ਵੈਜੀਟੇਸ਼ਨ ਸੋ ਇਹਦਾ ਮਤਲਬ ਜੇ ਉਹਨੇ ਪ੍ਰੋਪਰ ਹੋਰ ਕਿਤੇ ਟਰੀਜ਼ ਦੀ ਗੱਲ ਨਹੀਂ ਕੀਤੀ ਤਾਂ ਇਹ ਜਿਹੜਾ ਵੈਜੀਟੇਸ਼ਨ ਸ਼ੋ ਕਰ ਰਿਹਾ ਸੀ ਤੇ ਕਲਾਈਮ ਮਤਲਬ ਕਿ ਉਹ ਉੱਪਰ ਚੜ ਜਾਂਦਾ ਇੰਨਾ ਮਤਲਬ ਕਿ ਇੰਨੀ ਉਚਾਈ ਤੇ ਚਲੇ ਜਾਂਦਾ ਸੋ ਇਹਦਾ ਮਤਲਬ ਆਪਣਾ ਆਨਸਰ ਕੀ ਬਣਨਾ ਸੀਗਾ 33 ਦਾ ਬਣਨਾ ਸੀ ਟਾਈਗਰ ਸਨੇਕ ਤੇ ਇੱਕ ਕੁਐਸਚਨ ਰਹਿ ਗਿਆ ਹੁਣ which snake is not an elephant ਸੋ ਇਹਦੀ ਗੱਲ ਕਿੱਥੇ ਹੋਈ ਸੀ ਫਿਰ ਕਿਹੜਾ ਸਨੇਕ elephant ਨਹੀਂ ਹੈਗਾ थर्ड पैरा पे मैं इट्स एन नहीं इट्स एन एलिफेंट इट्स एन एलिफेंट ਇਹ ਨਹੀਂ ਮੈਮ ਪਤਾ ਲੱਗਿਆ ਕਿਤੋਂ ਵੀ ਇਹ ਉਹਨਾਂ ਨੇ ਥੋੜਾ ਕਨਫਿਊਜ਼ ਕਰਕੇ ਦਿੱਤਾ ਹੋਇਆ ਸੀਗਾ ਇਹਦੇ ਬਾਰੇ ਉਹਨੇ ਕਿਤੇ ਗੱਲ ਨਹੀਂ ਕੀਤੀ ਹੋਈ ਪ੍ਰੋਪਰ ਬਟ ਉਹਨੇ ਪਤਾ ਕੀ ਕੀਤਾ ਤੁਹਾਨੂੰ ਕਨਫਿਊਜ਼ ਕੀ ਕੀਤਾ ਉਹਨੇ ਨਾ ਤੁਹਾਨੂੰ ਬਾਕੀ ਜਿਹੜੇ ਸਨੇਕ ਸੀ ਉਹਨਾਂ ਨੂੰ ਕਹਿਤਾ ਵੀ ਉਹ ਇਲਾਪਿਡ ਨੇ ਜਿਵੇਂ ਉਹਨੇ ਇੱਥੇ ਗੱਲ ਕਰਤੀ ਇੱਕ ਤਾਂ ਉਹਨੇ ਇੱਥੇ ਆ ਕੇ ਬੈਂਡੀ ਬੈਂਡੀ ਦੀ ਗੱਲ ਕਰਤੀ ਵੀ ਉਹ ਵੀ ਇਲਾਪਿਡ ਹੈ ਠੀਕ ਹੈ ਫਿਰ ਉੱਪਰ ਉਹਨੇ ਕਹਿਤਾ ਜਿਹੜੇ ਆਹ ਵਾਲਾ ਸਨੇਕ ਸੀਗਾ ਕੂਪਰ ਹੈਡ ਮੈਮ ਕਿਹਾ ਹੋਇਆ ਇਲਾਪਿਡ ਹਾਂ ਕਾਪਰ ਹੈਡ ਨੂੰ ਵੀ ਇਲਾਪਿਡ ਕਹਿਤਾ ਸੋ ਇਲਾਪਿਡ ਕਿਸ ਨੂੰ ਨਹੀਂ ਕਿਹਾ ਕਾਰਪੇਟ ਪਾਈਥਨ ਨੂੰ ਇਲਾਪਿਡ ਨਹੀਂ ਕਿਹਾ ਤੁਸੀਂ ਜੇ ਧਿਆਨ ਨਾਲ ਰੀਡ ਕਰੋ ਇਹ ਤੁਹਾਨੂੰ ਕਨਫਿਊਜ਼ ਕਰਕੇ ਸਿਰਫ ਇੱਕ ਕੁਐਸਚਨ ਕਨਫਿਊਜ਼ਿੰਗ ਸੀ ਉਹਨੇ ਕੀ ਕੀਤਾ ਬਾਕੀ ਸਨੇਕਸ ਨੂੰ ਇਲਾਪਿਡ ਕਹਿਤਾ ਸਿਰਫ ਇੱਕ ਨੂੰ ਨਹੀਂ ਕਿਹਾ ਕਿਹੜੇ ਨੂੰ ਨਹੀਂ ਕਿਹਾ ਕਾਰਪੇਟ ਪਾਈਥਨ ਨੂੰ ਉਹਨੇ ਇਲਾਪਿਡ ਨਹੀਂ ਕਿਹਾ ਸਿਰਫ ਉਹਦੇ ਬਾਰੇ ਇਦਾਂ ਹੀ ਇਨਫੋਰਮੇਸ਼ਨ ਦਿੱਤੀ ਹੈ ਸੋ ਇਹ ਆਪਾਂ ਨੂੰ ਫਾਈਂਡ ਆਊਟ ਜੇ ਆਪਣਾ ਇੱਕ ਕੁਐਸਚਨ ਰਹਿੰਦਾ ਵੀ ਹੈ ਤਾਂ ਵੀ ਕੋਈ ਇਸ਼ੂ ਨਹੀਂ ਸੋ ਇੱਕ ਕੁਐਸਚਨ ਜਾਂ ਦੋ ਕੁਐਸਚਨ ਇਦਾਂ ਦੇ ਕਨਫਿਊਜ਼ ਕਰਕੇ ਹੋ ਸਕਦੇ ਅਦਰਵਾਈਜ਼ ਸਾਰੇ ਕੀ ਹੋਣਗੇ ਤੁਹਾਨੂੰ ਸੀਕੁਐਂਸ ਮੇਰੇ ਸਮਝਾਉਣ ਦਾ ਮਤਲਬ ਇਹ ਆ ਵੀ ਜੇ ਹੁਣ ਮੈਨੂੰ 28ਵਾਂ ਕੁਐਸਚਨ ਨਹੀਂ ਸੀ ਮਿਲਿਆ ਨਾ ਜੇ ਮੈਂ ਸਾਰੇ ਕੁਐਸਚਨ ਰੀਡ ਕੀਤੇ ਸੀ ਮੇਰੀ ਕੀ ਹੈਲਪ ਹੋਗੀ ਮੈਨੂੰ ਅਗਲੇ ਕੁਐਸਚਨਸ ਦੇ ਆਨਸਰ ਮਿਲ ਗਏ ਜੇ ਮੈਂ ਸਿਰਫ 28 ਕੁਐਸਚਨ ਰੀਡ ਕਰਕੇ ਬੈਠੀ ਰਹਿੰਦੀ ਤਾਂ ਮੈਨੂੰ ਇਹ ਕੁਐਸਚਨ ਸਾਰੀ ਰੀਡਿੰਗ ਚੋਂ ਹੀ ਨਹੀਂ ਸੀ ਮਿਲਣਾ ਸੋ ਇਸ ਕਰਕੇ ਜਦੋਂ ਵੀ ਤੁਹਾਨੂੰ ਇਦਾਂ 2 ਜਾਂ 3 ਟਾਈਪ ਆਫ ਕੁਐਸਚਨਸ ਆਉਂਦੇ ਆ ਸਾਰੇ ਰੀਡ ਕਰ ਲਓ ਤੁਹਾਡਾ ਬਹੁਤ ਟਾਈਮ ਵੇਸਟ ਹੋਣ ਤੋਂ ਬਚ ਗਿਆ ਨਹੀਂ ਤਾਂ ਕੀ ਕਰਦੇ ਕਈ ਸਟੂਡੈਂਟ ਸਿਰਫ ਉਹ ਸੋਚਦੇ ਆ ਕਿ ਪਹਿਲਾਂ ਮੈਂ 28 ਤੇ 29 ਹੀ ਕਰਨਾ ਤੇ ਉਹਨੇ ਨੂੰ ਥੋੜੇ 10 ਮਿੰਟ ਵੇਸਟ ਹੋ ਜਾਂਦੇ ਆ ਤੇ ਮਿਲਣਾ ਹੀ ਨਹੀਂ ਸੀ ਇਹ ਕੁਐਸਚਨ ਕਿਉਂਕਿ ਇਹਦੀ ਐਗਜ਼ੈਕਟ ਕੋਈ ਲੋਕੇਸ਼ਨ ਹੈ ਹੀ ਨਹੀਂ ਸੀ ਇਸ ਕਰਕੇ ਜੇ ਮੈਂ ਅਗਲੇ ਰੀਡ ਕੀਤੇ ਸੀ ਮੈਨੂੰ ਅਗਲੇ ਈਜ਼ੀਲੀ ਮਿਲ ਵੀ ਗਏ ਤੇ ਉਹ ਮੇਰੇ ਸਹੀ ਵੀ ਹੋ ਜਾਣਗੇ ਤੇ ਟਰੂ ਫਾਲਸ ਤਾਂ ਅੱਜ ਵਾਲੇ ਬਿਲਕੁਲ ਟਫ ਹੈ ਹੀ ਨਹੀਂ ਸੀ ਠੀਕ ਹੈ ਜੀ ਮੈਮ ਇੱਕ 39 ਵਾਲਾ ਆਨਸਰ ਮੈਮ ਨਾਟ ਗਿਵਨ ਦੱਸਿਆ ਹੈਗਾ ਨਾਟ ਗਿਵਨ ਦੱਸਿਆ ਉਹਨਾਂ ਨੇ ਕਿਹਾ ਆਊਟਸਾਈਡ ਆਸਟ੍ਰੇਲੀਆ ਨੇ ਉਹ ਕਹਿੰਦੇ ਆਇਡੈਂਟੀਫਾਈ ਕੀਤੇ ਜਾਂਦੇ ਨੇ ਆਸਟ੍ਰੇਲੀਆ ਦੇ ਵਿੱਚ ਬਟ ਉਹਨੇ ਐ ਨਹੀਂ ਕਿਹਾ ਵੀ ਉਹ ਆਸਟ੍ਰੇਲੀਆ ਦੇ ਹੀ ਨੇ ਆਇਡੈਂਟੀਫਾਈ ਦਾ ਮਤਲਬ ਤਾਂ ਇਹ ਹੁੰਦਾ ਫਾਈਂਡ ਕੀਤੇ ਜਾਂਦੇ ਨੇ ਆਸਟ੍ਰੇਲੀਆ ਦੇ ਵਿੱਚ ਮੈਮ ਇੱਕ ਆ ਲਾਈਨ ਕਨਫਿਊਜ਼ ਜੀ ਕਰ ਰਹੀ ਹੈ ਕਿ ਇਟ ਇਜ਼ ਫਾਊਂਡ ਇਨ 80% ਆਫ ਮੇਨਲੈਂਡ ਆਸਟ੍ਰੇਲੀਆ ਮੈਮ ਇਹਦਾ ਫਾਊਂਡ ਦਾ ਮਤਲਬ ਵੀ ਇਹੀ ਹੈ ਕਹਿੰਦੇ ਉਹ ਮੇਨਲੈਂਡ ਆਸਟ੍ਰੇਲੀਆ ਦੇ ਵਿੱਚ ਪਾਏ ਜਾਂਦੇ ਨੇ ਬਟ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਉਹ ਓਰੀਜਨਲੀ ਉੱਥੋਂ ਹੀ ਨੇ ਠੀਕ ਹੈ ਮੈਮ ਠੀਕ ਹੈ ਇਨਸਾਈਡ ਜਾਂ ਓਰੀਜਨਲੀ ਨਹੀਂ ਕਿਹਾ ਨਾ ਉਹਨਾਂ ਨੇ ਆਊਟਸਾਈਡ ਕਿਹਾ ਵੀ ਕੋਈ ਕੰਟਰਾਡਿਕਸ਼ਨ ਹੁੰਦੀ ਠੀਕ ਹੈ ਜੀ ਸਟੂਡੈਂਟਸ ਸੋ ਇਹ ਰੀਡਿੰਗ ਮੈਂ ਵੈਸੇ ਹੋਮਵਰਕ ਚ ਦਿੱਤੀ ਸੀ ਬਟ ਮੈਂ ਕਿਹਾ ਸੀ ਵੀ ਥਰਡ ਪੈਸੇਜ ਮੈਂ ਕਰਵਾਉਂਗੀ ਪਹਿਲੇ ਦੋ ਪੈਸੇजेस ਤੁਸੀਂ ਖੁਦ ਅਟੈਂਪਟ ਕਰੋਗੇ ਹੁਣ ਮੈਂ ਤੁਹਾਨੂੰ ਦੋਨੇ ਪੈਸੇजेस ਦੇ ਆਨਸਰ ਸ਼ੇਅਰ ਕਰਦੀ ਆ ਸੋ ਇਹ ਦੋਨੇ ਪੈਸੇजेस ਦੇ ਇੱਕ ਵਾਰੀ ਆਪਣੇ ਆਨਸਰਸ ਚੈੱਕ ਕਰ ਲਓ ਦੈਨ ਇਹਦਾ ਵੀ ਕੋਈ ਡਾਊਟ ਹੋਇਆ ਤਾਂ ਆਪਾਂ ਉਹ ਵੀ ਕਲੀਅਰ ਕਰ ਲਾਂਗੇ ਸੋ ਜਸਟ ਅ ਸੈਕਿੰਡ ਮੈਂ ਆਨਸਰ ਸ਼ੇਅਰ ਕਰਦਾ ਤੁਹਾਡੇ ਨਾਲ ਫਸਟ 26 ਦੇ ਦੈਨ ਉਹ ਵੀ ਤੁਸੀਂ ਡਾਊਟ ਹੈ ਜਿਹੜੇ ਲੈਣੇ ਹੋਏ ਲੈ ਲਿਓ ਠੀਕ ਹੈ ਲਓ ਜੀ ਆਨਸਰਸ ਚੈੱਕ ਕਰੋ ਪਹਿਲਾਂ ਪਹਿਲੇ 20 ਕੁਐਸਚਨਸ ਦੇ
ਮੈਮ ਇਹ ਨਿਊ ਬੁਕਲੇਟ ਦੀ ਰੀਡਿੰਗ ਆ। ਹਾਂਜੀ ਲਵਪ੍ਰੀਤ, ਨਿਊ ਪੀਡੀਐਫ ਤੁਹਾਨੂੰ ਸ਼ੇਅਰ ਕੀਤਾ ਸੀ। ਨਹੀਂ ਮੈਮ ਮੈਨੂੰ ਕੀਤਾ ਨਹੀਂ ਹੈਗਾ ਨਿਊ, ਮੈਨੂੰ ਮੇਰੇ ਕੋਲ 45 ਹੀ ਨਹੀਂ ਆ। ਮੈਂ ਭੇਜ ਦਿੰਦੀ ਹਾਂ ਜੀ ਤੁਹਾਨੂੰ। ਹਾਂਜੀ ਠੀਕ ਹੈ। ਨੈਕਸਟ ਸ਼ੋ ਕਰ ਦੋ। ਹਾਂਜੀ ਨੈਕਸਟ ਸ਼ੋ ਕਰਦੀ ਹਾਂ। ਵੇਟ ਬੇਬੀ। ਕਰ ਦਿੱਤਾ ਜੀ ਤੁਹਾਨੂੰ ਵੀ ਸ਼ੇਅਰ। ਸੋ ਇਹਦਾ ਫਸਟ ਟੈਸਟ ਹੀ ਸਟਾਰਟ ਕੀਤਾ। ਮੈਮ ਇੱਕ ਆਪਾਂ ਜਿਹੜੇ ਲਾਸਟ ਵਾਲੇ ਕੁਐਸਚਨ ਕੀਤੇ ਹੈਗੇ ਆ, ਜਿਵੇਂ ਉਹਨਾਂ ਨੇ 3 ਵਰਡਸ ਕਿਹਾ ਹੋਇਆ ਸੀ ਆਪਾਂ ਨੂੰ ਆਨਸਰ ਦੇ ਵਿੱਚ, ਤਾਂ ਮੈਮ ਫਿਰ ਆਪਾਂ ਜਿੱਦਾਂ ਕੂਪਰ ਹੈਡ ਦਾ ਇਕੱਲਾ ਕੂਪਰ ਹੈਡ ਲਿਖਾਂਗੇ ਜਾਂ ਕੂਪਰ ਹੈਡ ਸਨੇਕ ਲਿਖਾਂਗੇ ਜੀ? ਕਾਪਰ ਹੈਡ ਲਿਖ ਸਕਦੇ ਆ, ਸਨੇਕ ਲਿਖ ਦੋਗੇ ਉਹ ਵੀ ਗਲਤ ਨਹੀਂ ਜਾਊਗਾ। ਟਾਈਗਰ ਸਨੇਕ ਹੀ ਪਾਇਆ ਆਪਾਂ ਨੇ, ਕਾਪਰ ਹੈਡ ਲਿਖਣਾ, ਇਕੱਲਾ ਕਾਪਰ ਹੈਡ ਵੀ ਲਿਖ ਦੋ। ਕਾਰਪੇਟ ਬੈਂਡੀ ਬੈਂਡੀ ਪਾਈਥਨ ਸਨੇਕ, ਸਿਰਫ ਜਿਵੇਂ ਬੈਂਡੀ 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 ਸਨੇਕ। ਹਾਂ ਬੈਂਡੀ ਬੈਂਡੀ ਸਨੇਕ ਵੀ ਲਿਖ ਸਕਦੇ ਸੀਗੇ। ਠੀਕ ਹੈ। ਹੈਲੋ ਮੈਮ ਮੈਨੂੰ ਤੁਸੀਂ 43 ਦੇ 43 ਮੇ ਵੀ ਹੋਊ ਸੀ 44 ਤੇ 45 ਰੀਡਿੰਗ ਦੇ ਆਨਸਰ ਭੇਜ ਦੋਗੇ? ਹਾਂਜੀ ਹਾਂਜੀ ਭੇਜ ਦਾਂਗੇ ਜੀ। ਮੈਮ ਮੈਨੂੰ ਵੀ ਭੇਜ ਦਿਓ ਨਿਊ ਵਾਲਾ ਪੀਡੀਐਫ। ਵੀਰਪਾਲ ਓਕੇ। ਹਾਂਜੀ ਭੇਜਤਾ ਜੀ ਮੈਂ, ਠੀਕ ਹੈ। ਸੋ ਹੁਣ ਇਹਨਾਂ ਦੇ ਵਿੱਚੋਂ ਮੈਨੂੰ 26 ਚੋਂ ਪਹਿਲੇ ਚੋਂ ਡਾਊਟ ਦੱਸ ਦਿਓ ਜੀ ਸਾਰੇ ਆਪਣੇ। ਮੈਮ 5। ਇੱਕ ਵਾਰੀ ਪਹਿਲੇ ਉਹਦੇ ਵਿੱਚੋਂ ਲਿਖਵਾ ਦਿਓ 5। ਹਾਂਜੀ 5 ਤੋਂ ਮੈਮ ਨੈਕਸਟ ਇੱਕ ਡਾਊਟ 8। 8। ਮੈਮ 10 ਵਾਲਾ ਵੀ ਗਲਤ ਹੈ। 10 ਵਾਲਾ ਵੀ ਗਲਤ ਹੈ। 11th 12th ਹੋਰ ਕੋਈ? 15 16 and 17 ਬਸ ਜੀ। ਠੀਕ ਹੈ। ਸੋ ਆਨਸਰਸ ਹੁਣ ਆਪਾਂ ਤੁਹਾਨੂੰ ਮੈਂ ਦੂਸਰਾ ਪੀਡੀਐਫ ਸ਼ੇਅਰ ਕਰਦੇ ਹਾਂ ਰੀਡਿੰਗ ਵਾਲਾ, ਤੇ ਆਪਾਂ ਆਨਸਰਸ ਚੈੱਕ ਉਹ ਕਰਦੇ ਹਾਂ ਜਿਹੜੇ ਤੁਹਾਡੇ ਡਾਊਟਸ ਨੇ। ਕਿਸੇ ਦੇ ਮਾਈਕ ਚੋਂ ਬਹੁਤ ਜ਼ਿਆਦਾ ਡਿਸਟਰਬੈਂਸ ਆ ਰਹੀ ਆ, ਪਲੀਜ਼ ਮਿਊਟ ਕਰ ਲਓ। ਹਰਪ੍ਰੀਤ ਅੱਜ ਤੁਹਾਡੀ ਸਾਈਡ ਕੋਈ ਉਹ ਹੈ ਜਾਂ ਤਾਂ ਤੁਹਾਡਾ ਮਾਈਕ ਵਗੈਰਾ ਹੈਡਫੋਨਸ ਵਗੈਰਾ ਚ ਕੋਈ ਪ੍ਰੋਬਲਮ ਆ, ਬਹੁਤ ਜ਼ਿਆਦਾ ਆਵਾਜ਼ ਕਰ ਰਿਹਾ। ਚਲੋ ਦੇਖੋ ਜੀ, ਹੁਣ ਮੈਂ ਸਕਰੀਨ ਸ਼ੇਅਰ ਕਰਦੀ ਹਾਂ ਜਿਹੜੇ ਜਿਹੜੇ ਡਾਊਟਸ ਪੁੱਛੇ ਨੇ। ਬਾਕੀ ਵੀ ਆਪਣੇ ਕੁਐਸਚਨਸ ਵਗੈਰਾ ਅਟੈਂਪਟ ਕਰ ਲਿਆ ਕਰੋ। ਜੇ ਕੁਐਸਚਨਸ ਗਲਤ ਹੋਣਗੇ ਤਾਂ ਹੀ ਪਤਾ ਲੱਗੂਗਾ ਵੀ ਕਿਵੇਂ ਕਰਨੇ ਨੇ। ਸੋ ਦੇਖੋ ਜੀ, ਹੁਣ ਪਹਿਲਾਂ ਹੀ 5ਵਾਂ ਕੁਐਸਚਨ ਪੁੱਛਿਆ ਗਿਆ, ਕਹਿੰਦੇ ਕਿਹੜਾ ਹੋਟਲ which hotel helps you with water sports? ਸੋ ਕਿਹੜਾ ਹੋਟਲ ਆ ਜਿਹੜਾ ਤੁਹਾਨੂੰ ਵਾਟਰ ਸਪੋਰਟਸ ਚ ਹੈਲਪ ਕਰੇਗਾ? ਸੋ ਹਾਂਜੀ ਆਨਸਰ ਲੱਗਿਆ ਹੈ ਆਪਣਾ B1। ਸੋ ਇਹਦੇ ਵਿੱਚ ਐਡਵਰਟਾਈਜ਼ਮੈਂਟ ਸੀ, ਉਹਦੇ ਵਿੱਚ ਚੂਜ਼ ਕਰਨੀਆਂ ਸੀਗੀਆਂ। which hotel helps you with water sports? ਦੇਖੋ ਕੀ ਇਨਫੋਰਮੇਸ਼ਨ ਆ। ਆਈ ਵਾਲੀ ਆਪਸ਼ਨ ਆ 1 star ਹੋਟਲ ਆ, ਡਬਲ ਰੂਮ ਆ, ਸ਼ੇਅਰਡ ਬਾਥਰੂਮ ਆ, 15 minutes from beach, 15 ਮਿੰਟ ਨੇ ਬੀਚ, ਸਿਰਫ ਬੀਚ ਵਰਡ ਇਜ਼ ਇਹ ਚ। ਬੱਸ ਰੂਟ ਟੂ ਸਿਟੀ ਸੈਂਟਰ, ਸਰਫ ਇਕਵਿਪਮੈਂਟ ਹਾਇਰ ਅਵੇਲੇਬਲ, ਮੋਡੈਸਟੀ ਪ੍ਰਾਈਸਡ ਰੈਸਟੋਰੈਂਟ, ਇਹ ਤੇ ਇਹ ਦਿੱਤਾ ਹੋਇਆ ਸੀ। ਸੋ ਬੀਚ ਦੀ ਗੱਲ ਹੋਈ ਸੀ, ਇਹਦਾ ਮਤਲਬ ਕੀ ਸੀ? ਉਹ ਵਾਟਰ ਸਪੋਰਟਸ ਨੂੰ ਮੈਂਸ਼ਨ ਕਰ ਰਹੀ ਸੀ। ਮੈਮ ਇਹਦੀ ਨਾ ਕਨਫਿਊਜ਼ਨ ਸੀਗੀ ਮੈਮ ਡੀ ਨੀਚੇ ਨਾਲ। ਸਵਿਮਿੰਗ ਪੂਲ ਵੀ ਲਿਖਿਆ ਹੋਇਆ, ਉਹ ਵੀ ਤਾਂ ਵਾਟਰ ਸਪੋਰਟ ਹੀ ਹੋਇਆ। ਸਵਿਮਿੰਗ ਪੂਲ ਬੱਚੇ ਕਿੱਥੋਂ ਵਾਟਰ ਸਪੋਰਟ ਕਿਹੜਾ ਕਰ ਲਓਗੇ ਸਵਿਮਿੰਗ ਪੂਲ ਦੇ ਵਿੱਚ? ਨਹੀਂ ਮੈਮ ਜਿਹੜਾ ਡੀ ਹੈ ਉਹਦੇ ਵਿੱਚ ਲਿਖਿਆ ਹੋਇਆ ਪ੍ਰਾਈਵੇਟ ਬੀਚ ਬੀ ਆਨਸਰ ਹੈ ਨਾ ਇਹਦਾ। 2 ਸਵਿਮਿੰਗ ਪੂਲਸ। ਹਾਂਜੀ ਸਵਿਮਿੰਗ ਪੂਲ ਚ ਪਹਿਲਾਂ ਮੈਨੂੰ ਦੱਸੋ ਕਿਹੜੀ ਵਾਟਰ ਐਕਟੀਵਿਟੀ ਕਰ ਸਕਦੇ ਹੋ ਤੁਸੀਂ? ਮੈਮ ਬੀ ਸਵਿਮਿੰਗ ਆਨਸਰ ਹੀ ਹੋ ਪ੍ਰਾਈਵੇਟ ਸਕਦੇ ਬੀਚ ਆ। ਤਾਂ ਹੈਗਾ। ਪ੍ਰਾਈਵੇਟ ਬੀਚ ਵੀ ਹੈ ਮੈਮ ਇਹਦੇ ਵਿੱਚ। ਪ੍ਰਾਈਵੇਟ ਬੀਚ ਚ ਵੀ ਨਹੀਂ ਹੋ ਸਕਦੀ। ਪ੍ਰਾਈਵੇਟ ਬੀਚ ਦਾ ਮਤਲਬ ਤਾਂ ਹੁੰਦਾ ਕਿ ਕਿਸੇ ਪਰਸਨ ਦਾ ਖੁਦ ਦਾ ਬੀਚ ਹੈ, ਉੱਥੇ ਕੋਈ ਹੋਰ ਐਂਟਰੀ ਨਹੀਂ ਹੋ ਸਕਦੀ। ਉਹਨਾਂ ਨੇ ਕੀ ਕਿਹਾ ਹੋਇਆ ਤੁਹਾਨੂੰ? ਕੁਐਸਚਨ ਸਮਝੋ।
ਹੋਟਲ ਹੈਲਪ ਵਿਦ ਵਾਟਰ ਸਪੋਰਟਸ, ਕਿਹੜਾ ਹੋਟਲ ਹੈਲਪ ਕਰਦਾ ਹੈ? ਸੋ ਵਾਟਰ ਸਪੋਰਟਸ, ਉਹਨਾਂ ਨੇ ਕੋਈ ਇੱਥੇ ਆਪਾਂ ਨੂੰ ਪ੍ਰੋਪਰ ਇਹ ਨਹੀਂ ਸੀ ਕਿਹਾ ਕਿ ਤੁਸੀਂ ਉਹਨਾਂ ਨੇ ਜਸਟ ਇੱਕ ਵਾਟਰ ਐਕਟੀਵਿਟੀ ਦੇ ਲਈ ਪੁੱਛਿਆ ਸੀ। ਸੋ ਆਨਸਰ ਬੀਚ ਤੋਂ ਲੱਗਿਆ, ਕਿਉਂਕਿ ਬੀਚ ਏਰੀਆ ਕਾਮਨ ਹੈ ਜਿੱਥੇ ਕੋਈ ਵੀ ਵਾਟਰ ਸਪੋਰਟ ਕਰ ਸਕਦਾ। ਸਵਿਮਿੰਗ ਪੂਲ 'ਚ ਕਦੇ ਵੀ ਵਾਟਰ ਸਪੋਰਟ ਕੋਈ ਨਹੀਂ ਹੋ ਸਕਦਾ, ਸਵਿਮਿੰਗ ਹੀ ਹੋ ਸਕਦੀ ਆ ਸਵਿਮਿੰਗ ਪੂਲ ਦੇ ਵਿੱਚ, ਉਹ ਵੀ ਇੰਨੀ ਕੋਈ ਉਹ ਨਹੀਂ। ਸੋ ਉਹਦੇ ਲਈ ਵੀ ਤੁਹਾਨੂੰ ਬੀਚ ਜਾਂ ਕੋਈ ਆਪਾਂ ਕਹਿੰਦੇ ਓਸ਼ਨ ਦੀ ਜ਼ਰੂਰਤ ਪੈਂਦੀ ਆ। ਠੀਕ ਮੈਮ ਹੈ, ਜਿਹੜਾ ਫਿਰ ਮਤਲਬ ਪ੍ਰਾਈਵੇਟ ਬੀਚ ਹੈ ਉਹ ਬਹੁਤ ਛੋਟਾ ਹੋਏਗਾ ਹੀ। ਛੋਟਾ ਹੋਏਗਾ ਬਿਲਕੁਲ, ਉਹ ਤਾਂ ਸਵਿਮਿੰਗ ਪੂਲ ਦੇ ਜਿੰਨਾ ਹੀ ਹੋਏਗਾ ਜੀ ਪ੍ਰਾਈਵੇਟ ਬੀਚ ਤਾਂ। ਮੈਮ ਬੀ ਆਂਸਰ ਹੈ ਨਾ ਇਹਦਾ। ਆਂਸਰ ਇਜ਼ ਬੀ। ਪ੍ਰਾਈਵੇਟ ਐਂਡ ਬੀਚ ਦੇ ਸਰਫ ਇਕਵਿਪਮੈਂਟ ਕੀ ਹੈ? ਇਹ ਸਰਫ ਕੀ ਉਹਦੇ ਵਾਟਰ ਰਿਲੇਟਡ? ਸਰਫ ਇਕਵਿਪਮੈਂਟ ਹਾਇਰ ਅਵੇਲੇਬਲ, ਸੋ ਇਹ ਤਾਂ ਉਹਨਾਂ ਨੇ ਇਕਵਿਪਮੈਂਟਸ ਦੱਸਿਆ ਨੇ। ਹਾਂਜੀ, ਸਰਫ ਕੀ ਹੁੰਦਾ ਮੈਮ? ਸਰਫ ਦਾ ਮਤਲਬ ਵੈਸੇ ਤਾਂ ਆਪਾਂ ਸਰਚ ਤੋਂ ਕਰਦੇ ਹਾਂ ਜੀ। ਸੋ ਇੱਥੇ ਉਹਨਾਂ ਨੇ ਤੁਹਾਨੂੰ ਸਿਰਫ ਇਕਵਿਪਮੈਂਟਸ ਦੇ ਲਈ ਕਿਹਾ ਵੀ ਤੁਹਾਨੂੰ ਇਕਵਿਪਮੈਂਟਸ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਓਕੇ, ਠੀਕ ਹੈ, ਸੋ ਪ੍ਰਾਈਵੇਟ ਬੀਚ ਬਿਲਕੁਲ ਜਿਹੜਾ ਛੋਟਾ ਜਿਹਾ ਹੋਊਗਾ। ਠੀਕ ਹੈ, ਹਾਂਜੀ ਮੈਮ, ਨਾਲੇ ਮੈਨੂੰ ਲੱਗਦਾ ਇਹ ਵੀ ਹੋਊਗਾ ਵੀ ਪ੍ਰਾਈਵੇਟ ਬੀਚ ਇੱਕ ਜਣੇ ਦਾ ਹੀ ਹੋਊਗਾ, ਹਰ ਕੋਈ ਨਹੀਂ ਅਲਾਉਡ ਹੋਊਗਾ ਉੱਥੇ। ਐਂਡ ਸਰਫ ਇਕਵਿਪਮੈਂਟ ਵੀ ਸਿਰਫ ਬੀਚ ਤੇ ਹੀ ਹੁੰਦੀਆਂ ਨੇ। ਜਦੋਂ ਸਮੁੰਦਰ ਦੀਆਂ ਲਹਿਰਾਂ ਚੱਲਦੀਆਂ ਹੋਣ ਉਦੋਂ ਇਹ ਇਕਵਿਪਮੈਂਟਸ ਯੂਜ਼ ਕੀਤੀਆਂ ਜਾਂਦੀਆਂ ਨੇ ਵੇਵਸ ਦੇ ਟਾਈਮ। ਸੋ ਦੋ ਚੀਜ਼ਾਂ ਸੀ ਆਪਾਂ ਨੂੰ ਇਸ ਪੈਰਾਗ੍ਰਾਫ ਦੇ ਵਿੱਚ। ਹੁਣ ਨੈਕਸਟ ਤੇ ਮੂਵ ਕਰਦੇ ਹਾਂ ਜੀ 8th ਤੇ। 8th ਕੁਐਸਚਨ ਹੈ, ਕਹਿੰਦੇ ਔਨ ਵਟ 2 pages ਕੈਨ ਯੂ ਰੀਡ ਅਬਾਊਟ ਦਾ ਸਪੋਰਟਸ, ਕਿਹੜੇ 2 pages ਤੇ ਤੁਸੀਂ ਸਪੋਰਟਸ ਦੇ ਥਰੂ ਕਹਿੰਦੇ ਬਾਰੇ ਰੀਡ ਕਰ ਸਕਦੇ ਹੋ। ਸੋ 2 ਪੇਜ ਦੱਸਣੇ ਸੀਗੇ ਸਪੋਰਟਸ ਦੀ ਗੱਲ। ਹਰਪ੍ਰੀਤ ਤੁਸੀਂ ਨਾ ਅੱਜ ਮਿਊਟ ਰੱਖੋ ਆਪਣੀ ਸਾਈਡ ਤੋਂ, ਜਾਂ ਤਾਂ ਹੈਡਫੋਨਸ ਕਰ ਦਿਓ ਅਗਰ ਤੁਸੀਂ ਹੈਡਫੋਨ ਯੂਜ਼ ਕਰਦੇ ਹੋ, ਹੈਡਫੋਨਸ ਉਤਾਰ ਦਿਓ ਕਿਉਂਕਿ ਬਹੁਤ ਜ਼ਿਆਦਾ ਆਵਾਜ਼ ਆ ਰਹੀ ਆ। ਹੁਣ ਠੀਕ ਹੈ, ਨਹੀਂ ਹੁਣ ਵੀ ਆ ਰਹੀ ਆ, ਹੁਣ ਠੀਕ ਹੈ ਜੀ। ਸੋ ਦੇਖੋ ਹੁਣ ਇਹਦੇ ਵਿੱਚ ਆਨਸਰ ਆਉਣਾ ਸੀ, ਸਪੋਰਟਸ ਦੀ ਗੱਲ ਹੋਈ ਸੀ। ਸੋ ਆਪਣਾ ਆਨਸਰ ਜਿਹੜਾ ਲੱਗਿਆ 20 ਐਂਡ 65 ਹਨਾ। ਧਿਆਨ ਨਾਲ ਦੇਖੋ, ਪਹਿਲਾਂ 65 ਕਿਉਂ ਲੱਗਿਆ? ਕਿਉਂਕਿ ਉਹਦੇ ਵਿੱਚ ਜਿਮਸ ਦੀ ਗੱਲ ਕੀਤੀ ਹੋਈ ਸੀਗੀ। ਕੁਐਸਚਨ ਨੰਬਰ 8 ਸੀ, ਕਹਿੰਦੇ 2 ਪੇजेस ਤੁਸੀਂ ਸਪੋਰਟਸ ਦੇ ਬਾਰੇ ਕਿੱਥੋਂ ਰੀਡ ਕਰ ਸਕਦੇ ਹੋ। ਸੋ ਇੱਕ ਤਾਂ ਉਹਨਾਂ ਨੇ 2 ਪੇजेस, ਕੱਪ ਫੀਵਰ ਦਾ ਮਤਲਬ ਹੀ ਕੀ ਸੀ? ਸਪੋਰਟਸ ਦਾ ਨੇਮ ਦਿੱਤਾ ਹੋਇਆ ਸੀ। ਇਹ ਅੱਗੇ ਦਿੱਤਾ ਸੀ ਨਾ ਫੁੱਟਬਾਲ ਵਗੈਰਾ ਦੀ ਇਨਫੋਰਮੇਸ਼ਨ। ਸੋ ਇਹ ਕੀ ਸੀਗਾ? ਕੱਪ ਫੀਵਰ ਹੀ ਕੀ ਸੀ? ਇੱਕ ਸਪੋਰਟ ਸੀ। ਕਵਰ ਸਟੋਰੀ ਕੱਪ ਫੀਵਰ ਤੋਂ ਰੀਡ ਕਰ ਸਕਦੇ ਹੋ। ਦੂਸਰਾ ਉਹਨਾਂ ਨੇ ਮੈਗਜ਼ੀਨ ਦੇ ਵਿੱਚ ਕੀ ਗੱਲ ਕੀਤੀ ਸੀ? ਜਿਮਸ ਦੀ ਗੱਲ ਕੀਤੀ ਸੀ, ਸਪਾ ਐਂਡ ਹੈਲਥ ਕੈਂਟਰਸ ਇਨ ਵੈਸਟਲੇ। ਸੋ ਇਹਨਾਂ ਨੇ 2 ਇਨਫੋਰਮੇਸ਼ਨ ਦਿੱਤੀਆਂ ਹੋਈਆਂ ਸੀ ਇਹਦੇ ਵਿੱਚ। ਕੀ ਇਨਫੋਰਮੇਸ਼ਨ ਦਿੱਤੀ ਸੀ? ਜਿਮਸ ਵੀ ਹੋਣਗੀਆਂ ਤੁਹਾਨੂੰ, ਸਪਾ ਵੀ ਹੋਊਗੀ, ਹੈਲਥ ਕੈਂਟਰਸ ਵੀ ਹੋਣਗੇ। ਸੋ ਇਹਦਾ ਮਤਲਬ ਵੀ ਕੀ ਹੈ? ਇਹ ਵੀ ਤੁਹਾਨੂੰ ਸਪੋਰਟਸ ਦੀ ਗੱਲ ਕਰ ਰਿਹਾ ਸੀ। ਹੁਣ ਤੁਸੀਂ ਕੋਈ ਹੋਰ ਆਨਸਰ ਲਗਾਇਆ ਮੈਨੂੰ ਉਹ ਵੀ ਦੱਸ ਦਿਓ ਜੀ। ਮੈਮ 20 ਵਾਲਾ ਤਾਂ ਠੀਕ ਸੀਗਾ, ਇੱਕ 18 ਲਗਾਤਾ ਸੀਗਾ ਵੀ ਲੇਟੈਸਟ ਸਟੋਰੀਜ਼ ਨਿਊਜ਼ ਬਾਰੇ ਦੱਸੇਗਾ। ਮੈਨੂੰ ਇਦਾਂ ਲੱਗਿਆ ਵੀ ਨਹੀਂ ਸਟੋਰੀਜ਼ ਨਿਊਜ਼ ਦੇ ਵਿੱਚ ਹੀ ਉਹ ਸਾਰਾ ਕਵਰ ਕਰ ਦੇਗਾ, ਸਪੋਰਟਸ ਵਗੈਰਾ ਸਭ ਕੁਝ ਕਵਰ ਨਹੀਂ ਕਰੇਗਾ। ਸਪੋਰਟ ਅਗਰ ਜਿਮਸ ਵਗੈਰਾ ਦਿੱਤਾ ਪ੍ਰੋਪਰ ਤਾਂ ਇਹਨੂੰ ਹੀ ਆਪਾਂ ਸਪੋਰਟਸ ਚ ਮੰਨਾਂਗੇ। ਜਿਮ ਵੀ ਤੇ ਮੈਮ ਸਪੋਰਟਸ ਆ ਜਿਹੜੇ ਗਿਆ। ਸਪਾਸ ਹੁੰਦੇ ਆ ਮੈਮ, ਇਹ ਮੈਨੂੰ ਐਗਜ਼ੈਕਟ ਨਹੀਂ ਪਤਾ। ਸਪਾਸ ਸਪਾ ਵਗੈਰਾ ਲਾਈਕ ਜਿਵੇਂ ਆਪਾਂ ਕਹਿੰਦੇ ਨਹੀਂ ਕੋਈ ਅਲੱਗ ਹੁੰਦੇ ਹੀਟ, ਸਟੀਮ ਵਾਲੀ ਸਪਾ ਹਾਂਜੀ ਹੀਟ ਲੈਂਦਾ ਵਗੈਰਾ ਹੈ। ਮੈਮ। ਠੀਕ ਹੈ, ਹੀਟ ਵਗੈਰਾ ਹਾਂਜੀ ਬਿਲਕੁਲ ਠੀਕ ਹੈ। ਠੀਕ ਹੈ ਜੀ। ਹੁਣ ਨੈਕਸਟ ਤੇ ਮੂਵ ਕਰਦੇ ਹਾਂ 10th ਕੁਐਸਚਨ ਸੀ, ਕਹਿੰਦੇ what page would you turn to if you wanted to go to the cinema, ਕਿਹੜਾ ਪੇਜ ਤੁਸੀਂ ਟਰਨ ਕਰੋਗੇ? ਸੋ ਆਨਸਰ ਸੀਗਾ ਜੀ 73। ਕਹਿੰਦੇ new movies out, what are movie buff Alan Richards think about them, so answer is 73 movies ਦੀ ਗੱਲ ਇੱਥੇ ਹੋਈ ਸੀ। ਮੈਮ ਮੇਰੀ 80 ਨੰਬਰ ਨਾਲ ਕਨਫਿਊਜ਼ਨ ਸੀਗੀ ਕਿ ਇਨਫੋਰਮੇਸ਼ਨ ਔਨ ਲਾਈਵ 뮤직 ਅਰਾਊਂਡ ਟਾਊਨ, ਇਹ ਵਾਲਾ ਉਹ ਮੈਮ ਮਿਊਜ਼ਿਕ ਬਾਰੇ ਲੇਟੈਸਟ ਸੀ। ਸਿੰਗਰ। ਨਹੀਂ ਇੱਥੇ ਸਮਝੋ, ਉਹਨੇ ਸਿਰਫ ਆਪਾਂ ਨੂੰ ਸਿਨੇਮਾ ਦੀ ਗੱਲ ਕੀਤੀ ਸੀ। ਜੇ ਹੁਣ ਆਪਾਂ ਸਿਨੇਮਾ ਨੂੰ ਰਿਲੇਟ ਕਰੀਏ ਤਾਂ ਉਹ ਬੇਸਿਕਲੀ ਮੂਵੀਜ਼ ਦੇ ਲਈ ਹੀ ਹੁੰਦਾ ਜਾਂ ਫਿਲਮ ਦੇ ਲਈ ਹੁੰਦਾ। ਮਿਊਜ਼ਿਕ ਤਾਂ ਇੱਕ ਲਾਈਵ ਕਨਸਰਟ ਹੁੰਦੇ ਆ ਜੀ। ਠੀਕ ਹੈ ਮੈਮ। ਠੀਕ ਹੈ, ਸਾਰਾ ਕੁਝ ਹੀ ਪ੍ਰੈਕਟੀਕਲ ਆ। ਦੇਖੋ ਉਹਨਾਂ ਨੇ ਤੁਹਾਨੂੰ ਕਿੰਨਾ ਅਲਝਾਵਾਂ ਦਿੱਤਾ, ਕੁਐਸਚਨ ਬੀਚ ਵਾਲਾ ਕਿੰਨਾ ਉਹ ਦਿੱਤਾ, ਨਾਲ ਸਵਿਮਿੰਗ ਪੂਲ ਦਿੱਤਾ। ਉਹ ਸਿਰਫ ਇੱਕ ਕਨਫਿਊਜ਼ਨ ਸੀ, ਥੋੜਾ ਬ੍ਰੌਡ ਆਪਾਂ ਥੋੜਾ ਪ੍ਰੈਕਟੀਕਲ ਵੇ ਨਾਲ ਸੋਚਣਾ ਸੀ ਤਾਂ ਇਹ ਕੁਝ ਵੀ ਨਹੀਂ ਸੀ ਕੁਐਸਚਨ। ਤੇ ਇੰਨੇ ਜ਼ਿਆਦਾ ਇਹਨਾਂ ਚੋਂ ਨਹੀਂ ਤੁਹਾਡੇ ਗਲਤ ਹੋਣੇ ਚਾਹੀਦੇ ਸੀ ਜਿਹੜੇ ਸਾਰਿਆਂ ਨੇ ਇੰਨੇ ਹਾਂਜੀ ਡਾਊਟਸ ਹਾਂਜੀ ਦੱਸੇ ਆ। ਮੈਮ ਹਾਂਜੀ। ਸਿਲੀ ਐਰਰਸ ਨੇ ਇਹ ਸਾਰੇ। ਹੁਣ 11th ਕੁਐਸਚਨ ਵੀ ਦੇਖੋ, ਕਹਿੰਦੇ what does Alan Richard write about,
ਸੋ ਉਹਨੇ ਐਲਨ ਰਿਚਰਡ ਇੱਥੋਂ ਹੀ ਆਨਸਰ ਲੱਗਣਾ ਸੀ। ਉਹਨੇ ਕਾਦੇ ਬਾਰੇ ਰਾਈਟ ਕੀਤਾ ਸੀਗਾ ਜੀ? ਫਿਲਮ ਬਾਰੇ ਹੀ ਕੀਤਾ ਸੀ, ਕਿਉਂਕਿ ਹੋਰ ਤਾਂ ਕੁਝ ਬਣਦਾ ਹੀ ਨਹੀਂ ਸੀਗਾ। ਆਨਸਰ ਫਿਲਮ ਹੀ ਬਣੂਗਾ। ਨਿਊ ਮੈਮ ਮੂਵੀਜ਼ ਆਨਸਰ 'ਚ ਆਊਟ, ਫਿਲਮਸ ਲਿਖਿਆ ਹੋਇਆ ਹੈ, ਫਿਲਮਸ। ਫਿਲਮ ਹੀ ਆਏਗਾ ਜੀ, ਫਿਲਮ ਆਏਗਾ, ਠੀਕ ਹੈ ਮੈਮ, ਐਸ ਫਿਰ ਤਾਂ ਨਹੀਂ ਹੀ ਆਏਗਾ। ਸਾਡਾ ਗਲਤ ਸੀ ਐਸ। ਨਹੀਂ ਨਹੀਂ, ਫਿਲਮ ਹੀ ਆਏਗਾ। ਸੋ ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 12। ਕਹਿੰਦੇ what is the subject of Pere Arelang's photographs in his new book? What is the subject? Subject ਕੀ ਸੀਗਾ? ਸੋ ਆਨਸਰ ਤੁਸੀਂ ਦੇਖੋ ਜੀ, ਇਸ ਪਰਸਨ ਦੀ ਗੱਲ ਹੋਈ ਸੀਗੀ। ਤੁਸੀਂ ਐਲਪਸ ਲਿਖ ਸਕਦੇ ਸੀਗੇ, ਪੀਕਸ ਲਿਖ ਸਕਦੇ ਸੀ, ਮਾਊਂਟੇਨਸ, ਕੋਈ ਵੀ ਇੱਕ ਆਨਸਰ ਚੂਜ਼ ਕਰ ਸਕਦੇ ਸੀਗੇ। ਸੋ ਦੇਖੋ ਜੀ, ਕੀ ਆਨਸਰ ਲਗਾਤਾ ਸੀ? ਦੇਖੋ ਉਹਨਾਂ ਨੇ ਦਿੱਤਾ ਤਾਂ ਹੈ ਸੀ, ਕਹਿੰਦੇ ਫ੍ਰੈਂਚ ਫੋਟੋਗ੍ਰਾਫ ਪੇਅਰ। ਉਹਨੇ ਕੌਮੇ ਪਾਪਾ ਕੇ ਦਿੱਤਾ ਸੀ, ਕਹਿੰਦੇ ਮੋਸਟ ਫੇਮਸ ਪੀਕਸ ਇਨ ਦਾ ਆਲਪਸ, ਲੋਕਲ ਆਥਰ ਜੌਨ ਰੋਬਰਟਸ, ਲੋਟਸ ਆਫ ਇੰਟਰਨੈਸ਼ਨਲ ਲਿਟਰੇਰੀ ਨਿਊਜ਼। ਮੈਮ ਲਗਾਇਆ ਤਾਂ ਪੀਕਸ ਹੀ ਹੈ, ਬਟ ਇਹਦੇ 'ਚ ਇਹ ਕਨਫਿਊਜ਼ਨ ਸੀਗੀ ਕਿ ਪੀਕਸ ਦੇ ਅੱਗੇ ਐਲਿਪਸ, ਪੀਕਸ ਇਨ ਐਲਿਪਸ ਆਏਗਾ ਜਾਂ ਕੱਲਾ ਹੀ ਪੀਕਸ ਆਏਗਾ। ਕੱਲਾ ਪੀਕਸ ਆਊਗਾ, ਕਿਉਂਕਿ ਫਿਰ ਜਾਂ ਤਾਂ ਪੂਰਾ ਲਿਖਣਾ ਪੈਂਦਾ, ਫਿਰ ਉਹ 4 ਵਰਡਸ ਹੋ ਜਾਂਦੇ, ਜਾਂ ਹਾਂਜੀ ਫਿਰ ਮੈਮ। ਸਿਰਫ ਐਲਪਸ। ਤਾਂ ਕਰਕੇ ਉਹਨਾਂ ਨੇ ਇੱਕ ਇੱਕ ਵਰਡ ਚੂਜ਼ ਕੀਤਾ, ਨਹੀਂ ਤਾਂ 4 ਵਰਡ ਹੋ ਜਾਣਗੇ, 4 ਨੂੰ ਆਪਾਂ ਲਿਖ ਨਹੀਂ ਸਕਦੇ। ਮੈਮ ਜੇ ਇਦਾਂ ਦੀ ਕੋਈ ਕੰਡੀਸ਼ਨ ਆ ਜਾਏ, ਜਿਵੇਂ ਵਿੱਚੋਂ ਆਪਾਂ ਸੋਚੀਏ ਵੀ ਇਨ ਹਟਾ ਦਈਏ ਜਾਂ ਕੁਝ ਇਦਾਂ ਦਾ ਹਟਾ ਦਈਏ, ਤਾਂ ਇਦਾਂ ਨਹੀਂ ਪੋਸੀਬਲ ਨਹੀਂ ਹੁੰਦਾ? ਨਹੀਂ ਨਹੀਂ ਨਹੀਂ, ਏਦਾਂ ਪੋਸੀਬਲ ਨਹੀਂ। ਉਹ ਸਿਰਫ ਆਪਾਂ ਇੱਕ ਕਾਮਨ ਵਰਡ ਕੱਢਣਾ ਪਊਗਾ, ਇਨ ਜਾਂ ਦਾ ਨਹੀਂ ਹਟਾਵਾਂਗੇ। ਅੱਗੇ ਵੀ ਜਦੋਂ ਆਪਾਂ ਨੂੰ 4 ਵਰਡ ਲਿਮਿਟ ਹੋ ਜਾਂਦੇ ਆ, ਆਪਾਂ ਇੱਕ ਵਰਡ ਹਟਾਉਂਦੇ ਨਹੀਂ ਆ, ਆਪਾਂ ਕਾਮਨ ਕੱਢ ਲੈਣੇ ਹੁੰਦੇ। ਠੀਕ ਹੈ ਮੈਮ। ਠੀਕ ਹੈ ਜੀ, ਸੋ ਕਲੀਅਰ ਹੈ। ਹੁਣ ਦੇਖੋ ਕੁਐਸਚਨ ਨੰਬਰ ਆਪਾਂ ਪਹੁੰਚਦੇ ਹਾਂ 15 ਤੇ। ਕਹਿੰਦੇ ਲੀਵ ਐਨੀ ਫਾਲਸ ਟੀਥ ਐਟ ਹੋਮ। ਹਾਂਜੀ, ਕੀ ਆਨਸਰ ਲਗਾਇਆ ਸੀ? ਲੀਵ ਐਨੀ ਫਾਲਸ ਟੀਥ ਐਟ ਹੋਮ। ਆਨਸਰ ਸੀ ਫਾਲਸ। ਹਾਂਜੀ ਦੱਸੋ, ਜਿਹੜੇ ਬੱਚੇ ਦਾ ਡਾਊਟ ਹੈ ਜੀ, ਕੀ ਆਨਸਰ ਲਗਾਇਆ ਦਾ? ਰੀਡਿੰਗ ਕੀਤੀ ਨਹੀਂ ਬਾਕੀਆਂ ਨੇ ਅਟੈਂਪਟ? ਇਹ ਠੀਕ ਨੇ? ਦੱਸੋ। ਮੈਮ ਹੂੰ ਮੈਮ ਜਿਹੜਾ ਉਹ ਕੁਐਸਚਨ ਉੱਪਰ ਸੀਗਾ, ਗ੍ਰੇ ਆਲ ਯੋਰ ਕੰਪਲੇਂਟਸ ਜਿੱਥੇ ਲਿਖਿਆ ਸੀਗਾ, ਉਹਨੂੰ ਮੇਰਾ ਆਨਸਰ ਉਹ ਸਹੀ ਸੀਗਾ। ਰੇਵਸ ਐਂਡ ਉਹਦੇ ਉਹੀ ਵਾਲਾ ਸੀਗਾ ਨਾ ਜਿੱਥੋਂ ਲੱਗਿਆ? ਇੱਕ ਵਾਰ ਤੁਸੀਂ ਸਕਰੋਲ ਕਰਿਓ ਨਾ, ਆ ਰੀਡਿੰਗ ਕੋ ਨਹੀਂ ਹੈਗੀ। ਹਾਂਜੀ ਆਹ ਵਾਲਾ, ਆਲ ਯੋਰ ਰੈਂਟਸ ਐਂਡ ਰੇਵਸ ਐਂਡ ਕੁਐਰੀਜ਼ ਹੈ ਨਾ। ਕੰਪਲੇਂਟ ਵਾਲਾ ਆਨਸਰ ਆਇਆ ਹੀ ਸੀਗਾ ਨਾ, ਪੇਜ 5 ਆਊਗਾ। ਹਾਂਜੀ ਹਾਂਜੀ। ਮੈਮ ਇਹ ਕੀ, ਇਹਦਾ ਮਤਲਬ ਕੀ ਹੈ? ਆਲ ਯੋਰ ਰੈਂਟਸ ਐਂਡ ਰੇਵਸ ਐਂਡ ਕੁਐਰੀਜ਼, ਕੁਐਰੀਜ਼ ਮਤਲਬ ਕੁਐਸਚਨ, ਕੁਐਸਚਨਸ, ਕੰਪਲੇਂਟਸ ਮਤਲਬ ਕੰਪਲੇਂਟਸ ਵੀ ਜਿਹੜੀਆਂ ਵੀ ਤੁਹਾਡੀਆਂ, ਕੋਈ ਵੀ ਕੰਪਲੇਂਟ ਆ, ਵੀ ਤੁਹਾਨੂੰ ਕੋਈ ਸ਼ਿਕਾਇਤ ਆ, ਕਿਹਦੇ ਤੋਂ ਉੱਥੇ ਲੱਗਿਆ ਦਰਜ ਇਹਨਾਂ ਕਰਵਾ ਚੋਂ ਸਕਦੇ। answer? ਹਾਂਜੀ, ਇਹਨਾਂ ਚੋਂ ਆਨਸਰ ਕਿਹੜੇ ਤੋਂ ਲੱਗਿਆ? ਰੈਂਟਸ ਐਂਡ ਰੇਵਸ ਤੋਂ? ਕੁਐਸਚਨ ਨੰਬਰ ਕਿਹੜਾ ਪੁੱਛ ਰਹੇ ਹੋ ਮੈਨੂੰ ਦੱਸੋ? ਉੱਪਰ ਹੈ ਮੈਮ ਜਿਹੜੇ ਕੁਐਸਚਨ ਆ 12 ਤੱਕ ਜਿਹੜੇ ਦਿੱਤੇ ਉੱਪਰ ਕੁਐਸਚਨ, ਉਹਨਾਂ ਚੋਂ ਇੱਕ ਕੁਐਸਚਨ ਹੈ ਕੰਪਲੇਂਟ ਕਰਕੇ ਕੁਛ। ਇੱਕ ਮਿੰਟ, ਹਾਂਜੀ, ਔਰ ਇੱਕ 9 ਔਨ ਵਾਟ ਪੇਜ ਕੈਨ ਯੂ ਰੀਡ ਅਬਾਊਟ ਰੀਡਰਸ ਕੰਪਲੇਂਟ। ਮੈਂ ਉਦਾਂ ਮੇਰਾ ਸਹੀ ਹੈ, ਬਟ ਮਤਲਬ ਆਈ ਵਾਂਟ ਟੂ ਨੋ ਐਂਡ ਮੇਕ ਇਟ ਕਲੀਅਰ ਕਿ ਕਿੱਦਾਂ ਆਇਆ। ਮੈਂ ਉਹਦੇ ਫਲੋ ਤੋਂ ਸਿਰਫ ਆਨਸਰ ਲਗਾਤਾ ਕਿ ਆਲ ਯੋਰ ਰੈਂਟਸ ਐਂਡ ਰੇਵਸ, ਮੈਨੂੰ ਏਦਾਂ ਲੱਗਿਆ ਕੰਪਲੇਂਟਸ ਹੋਊਗਾ। ਹਾਂਜੀ, ਉਹਨਾਂ ਬਟ ਨੇ ਦੇਖੋ ਸ਼ੋਰ ਬਿਲਕੁਲ ਕਰਨਾ ਚਾਹੀਦਾ। ਉਹਨਾਂ ਨੇ ਇੱਥੇ ਜਿਹੜੇ ਵਰਡ ਯੂਜ਼ ਕੀਤੇ ਹੋਏ ਨਾ, ਰੈਂਟ ਦਾ ਮੀਨਿੰਗ ਕੀ ਹੁੰਦਾ? ਜਦੋਂ ਤੁਹਾਨੂੰ ਲਾਈਕ ਤੁਸੀਂ ਗੁੱਸੇ ਹੋ, ਹਨਾ, ਤੁਹਾਡੀਆਂ ਕੋਈ ਕੰਪਲੇਂਟਸ ਹੋ, ਰੈਂਟ ਦਾ ਮੀਨਿੰਗ ਹੀ ਇਹ ਹੁੰਦਾ। ਤੇ ਜਿਹੜਾ ਦੂਸਰਾ ਵਰਡ ਯੂਜ਼ ਕੀਤਾ ਹੋਇਆ ਰੇਵਸ, ਰੇਵਸ ਵੀ ਰਿਲੇਟਡ ਟੂ ਆਪਣੀ ਇਨਕੁਆਇਰੀ ਹੀ ਆ। ਠੀਕ ਹੈ, ਜਦੋਂ ਤੁਸੀਂ ਬਹੁਤ ਗੁੱਸੇ ਜਾਂ ਕਨਫਿਊਜ਼ ਜਾਂ ਬਹੁਤ ਮੈਡਲੀ ਹੋ, ਤਾਂ ਉਹ ਸਾਰੀਆਂ ਜਿਹੜੀਆਂ ਕੁਐਰੀਜ਼ ਵਰਡ ਨੇ ਤੁਹਾਨੂੰ ਇੱਥੇ ਕਲੀਅਰ ਕਰਤਾ ਸੀ, ਜੇ ਇਹਦਾ ਮੀਨਿੰਗ ਨਹੀਂ ਸੀ ਪਤਾ। ਓਕੇ, ਠੀਕ ਹੈ, ਵੀ ਤੁਹਾਡੇ ਯੂਅਰ ਤੋਂ ਪਤਾ ਲੱਗਿਆ, ਰੀਡਰਸ ਦੇ ਬਾਰੇ ਯੂਅਰ ਤੋਂ ਪਤਾ ਲੱਗਿਆ, ਰੈਂਟਸ ਐਂਡ ਰੇਵਸ ਐਂਡ ਕੁਐਰੀਜ਼ ਤੋਂ ਪਤਾ ਲੱਗਿਆ ਵੀ ਜਿਹੜੀ ਵੀ ਤੁਹਾਡੀ ਕੰਪਲੇਂਟ। ਜਿਹੜਾ ਇਦਾਂ ਲਿਖਿਆ ਨਾ, ਉਸ ਤੋਂ ਮੈਨੂੰ ਲੱਗਿਆ ਕਿ ਸ਼ਾਇਦ ਆਹੀ ਕੰਪਲੇਂਟਸ ਹੋਊਗਾ।
ਬਟ ਮੈਂ ਹਾਂਜੀ ਕਲੀਅਰ ਰਹਿਣ ਸੀ। ਹੁਣ ਮੈਨੂੰ ਮੈਮ ਦੱਸੋ ਜੀ 13 ਆਂਸਰ, ਇੱਕ ਹੋਰ 14 ਔਰ 17 ਦੱਸੋ। 1 ਮਿੰਟ ਜੀ, ਪਹਿਲਾਂ ਆਪਾਂ 15 ਕਲੀਅਰ ਕਰਦੇ ਹਾਂ ਕਿਉਂਕਿ ਮੈਨੂੰ ਪਹਿਲਾਂ ਡਾਊਟ ਇਹ ਲਿਖਵਾਏ ਗਏ ਆ, ਸੋ ਬਾਅਦ ਚ ਤੁਹਾਡੇ ਡਾਊਟਸ ਵੀ ਕਰ ਲੈਣੇ ਕਲੀਅਰ। 15 ਕੁਐਸਚਨ ਚ ਕੀ ਡਾਊਟ ਸੀ, ਕਹਿੰਦੇ ਲੀਵ ਐਨੀ ਫਾਲਸ ਟੀਥ ਐਟ ਹੋਮ। ਸੋ ਦੱਸੋ ਜੀ ਕਿੱਥੋਂ ਲਗਾਇਆ, ਜਿਹਦਾ ਰੋਂਗ ਹੋਇਆ ਉਹਨੇ ਆਨਸਰ ਕੀ ਲਗਾਇਆ ਸੀਗਾ? ਫਾਲਸ ਲਗਾਇਆ। ਲੋਕੇਸ਼ਨ ਨਹੀਂ ਮਿਲੀ। ਬੱਚੇ ਫਾਲਸ ਤਾਂ ਹੈਗਾ ਆਨਸਰ ਤਾਂ। ਮੈਮ ਸੌਰੀ ਡੇਂਜਰਸ ਸੌਰੀ ਦਿੱਤਾ ਨਾਟ ਹੋਇਆ ਗਿਵਨ ਸੀ। ਲਗਾਇਆ ਬਟ ਆਂਸਰ ਫਾਲਸ ਹੈ ਕਿਉਂਕਿ ਇਹਦੀ ਗੱਲ ਨਹੀਂ ਹੋਈ। ਉਹਨਾਂ ਨੇ ਟੀਥ ਨੂੰ ਕੀ ਕਿਹਾ ਹੋਇਆ? ਡੈਂਚਰ। ਡੈਂਚਰਸ। ਟੀਥ ਦੀ ਹੀ ਗੱਲ ਕਰ ਰਹੇ ਹੋ ਉਹ। ਡੈਂਚਰਸ ਦਾ ਮਤਲਬ ਕੀ ਹੈ? ਟੀਥ ਹੀ ਮੈਂਸ਼ਨ ਕੀਤੇ ਗਏ ਆ। ਉਹ ਕਹਿੰਦੇ ਘਰੇ ਛੱਡਿਆ, ਉਹ ਕਹਿੰਦੇ ਕੀ ਹੈ? bring a selection of light clothing, personal belongings that may include night clothes, a track suit, sweater, fleece, bathrobe, slippers, socks, glasses, contact lenses, dentures. ਸੋ ਇਹਦਾ ਮਤਲਬ ਕੀ ਹੋ ਗਿਆ? false। ਡੈਂਚਰਸ, ਡੈਂਟਿਸਟ, ਇਹ ਸਾਰੇ ਹੀ ਵਰਡ ਟੀਥ ਨੂੰ ਹੀ ਸ਼ੋ ਕਰਦੇ ਆ। ਡੈਂਚਰ ਦਾ ਮਤਲਬ ਫਾਲਸ ਟੀਥ, ਜਿਹੜੇ ਆਪਾਂ ਨਕਲੀ ਦੰਦ ਲਗਾਉਂਦੇ ਆ ਉਹਨਾਂ ਨੂੰ ਡੈਂਚਰਸ ਹੀ ਕਹਿੰਦੇ ਆ। ਠੀਕ ਹੈ ਜੀ, ਕਲੀਅਰ ਆ। ਹੁਣ 16 ਕੁਐਸਚਨ ਚ ਵੀ ਡਾਊਟ ਦੱਸੋ ਕੀ ਸੀਗਾ? ਕਹਿੰਦੇ ਯੂ ਸ਼ੁਡ ਪੈਕ ਅ ਬੈਗ ਟੂ ਸਟੇ ਫॉर ਅ ਨਾਈਟ ਇਵਨ ਇਫ ਯੂ ਇੰਟੈਂਡ ਓਨਲੀ ਟੂ ਬੀ ਅ ਡੇ ਪੇਸ਼ੈਂਟ। ਤੁਹਾਨੂੰ ਕੀ ਕਰਨਾ ਚਾਹੀਦਾ? ਬੈਗ ਪੈਕ ਕਰਨਾ ਚਾਹੀਦਾ ਹੈ, ਕਹਿੰਦੇ ਟੂ ਸਟੇ ਫॉर ਦਾ ਇੱਕ ਨਾਈਟ ਸਟੇ ਕਰਨ ਦੇ ਲਈ। ਕਾਹਦੇ? ਇਵਨ ਇਫ ਯੂ ਇੰਟੈਂਡ ਓਨਲੀ ਟੂ ਬੀ ਅ ਡੇ ਪੇਸ਼ੈਂਟ, ਭਾਵੇਂ ਤੁਸੀਂ ਡੇ ਪੇਸ਼ੈਂਟ ਹੀ ਚੈੱਕ ਕਰਨਾ। ਸੋ ਆਨਸਰ ਟਰੂ ਸੀਗਾ। ਦੱਸੋ ਇਸ ਕੀ ਡਾਊਟ ਸੀਗਾ? ਕਿਉਂਕਿ ਜਦੋਂ ਤੱਕ ਤੁਸੀਂ ਨਹੀਂ ਦੱਸੋਗੇ ਕਿ ਅਸੀਂ ਟਰੂ ਲਾਇਆ ਫਾਲਸ, ਜਿਵੇਂ ਹੁਣ ਨਾਟ ਗਿਵਨ ਵਾਲਾ ਤੁਹਾਨੂੰ ਇੱਥੋਂ ਹੀ ਕਲੀਅਰ ਹੋ ਗਿਆ। ਹਾਂਜੀ ਦੱਸੋ ਜੀ, ਕਿਸ ਸਟੂਡੈਂਟ ਦਾ ਡਾਊਟ ਹੈ? ਮੈਮ ਲੋਕੇਸ਼ਨ ਨਹੀਂ ਸੀ ਮਿਲੀ ਇਹਦੀ। ਕੀ ਆਨਸਰ ਲਗਾਇਆ ਸੀ? ਨਾਟ ਗਿਵਨ ਲਗਾਇਆ ਸੀਗਾ। ਲਾਇਆ ਸੀ ਕੁਛ। ਧਿਆਨ ਨਾਲ ਦੇਖੋ, ਲੋਕੇਸ਼ਨ ਬਹੁਤ ਕਲੀਅਰ ਦਿੱਤੀ ਹੋਈ ਹੈ। ਕੀ ਕਿਹਾ ਹੋਇਆ ਉਹਨਾਂ ਨੇ? ਬੈਕਪੈਕ ਦੀ ਹੀ ਗੱਲ ਕੀਤੀ ਹੋਈ ਫਸਟ ਆ। ਲਾਈਨ ਤੇ ਹਮ ਟਰੂ। ਹਾਂਜੀ ਟਰੂ ਬਣੇਗਾ ਨਾ। ਸੋ ਧਿਆਨ ਨਾਲ ਬੱਚੇ, ਕੁਝ ਵੀ ਨਹੀਂ ਆ, ਜਸਟ ਤੁਸੀਂ ਧਿਆਨ ਨਾਲ ਦੇਖੋ। ਉਹਨਾਂ ਨੇ ਸੇਮ ਹੀ ਥਿੰਗ ਕਹੀ ਆ ਕਿ ਤੁਸੀਂ ਆਪਣੇ ਬੈਕਪੈਕ ਨੂੰ ਲੈ ਕੇ ਆਓ। ਠੀਕ ਹੈ, ਉਧਰ ਵੀ ਉਹਨਾਂ ਨੇ ਤੁਹਾਨੂੰ ਬ੍ਰਿੰਗ ਦੇ ਲਈ ਹੀ ਕਿਹਾ ਹੋਇਆ। ਤੇ ਸੇਮ ਕੁਐਸਚਨ 17 ਆ। ਹੁਣ 17 ਵੀ ਦੇਖੋ ਕੀ ਡਾਊਟ ਸੀ। ਕਹਿੰਦੇ ਟੈਲੀਫੋਨ ਸਰਵਿਸਿਜ਼ ਆਰ ਪ੍ਰੋਵਾਈਡਡ ਥਰੂ coin ਔਰ ਕਾਰਡ ਆਪਰੇਟਡ ਟੈਲੀਫੋਨਸ। ਟੈਲੀਫੋਨ ਸਰਵਿਸਿਜ਼ ਦੀ ਗੱਲ ਦੇਖੋ ਕਿੱਥੇ ਹੋਈ ਆ। ਆ ਲਾਸਟ ਦੇ ਵਿੱਚ ਉਹਨਾਂ ਨੇ ਕਿਹਾ ਹੋਇਆ ਤੁਹਾਨੂੰ। ਇਹਦੇ ਬਾਰੇ ਬਟ ਇਹਨਾਂ ਨੇ ਇੱਥੇ ਨਹੀਂ ਇਨਫੋਰਮੇਸ਼ਨ ਦਿੱਤੀ। ਟੈਲੀਫੋਨ ਸਰਵਿਸਿਜ਼ ਆਰ ਪ੍ਰੋਵਾਈਡਡ ਥਰੂ coin ਔਰ ਕਾਰਡ ਆਪਰੇਟਡ ਟੈਲੀਫੋਨਸ। ਹੁਣ ਇੱਥੇ ਨਾ ਉਹਨੇ ਦੋ ਜਗ੍ਹਾ ਤੁਹਾਡੇ ਗੱਲ ਕੀਤੀ ਸੀਗੀ। ਇੱਕ ਤਾਂ ਇਨਫੋਰਮੇਸ਼ਨ ਉਹਨਾਂ ਨੇ ਇੱਥੇ ਦਿੱਤੀ ਸੀਗੀ ਤੁਹਾਨੂੰ, ਜਿੱਥੇ ਉਹਨੇ ਕਿਹਾ ਸੀਗਾ, ਕਹਿੰਦੇ we ask that you do not bring electrical appliances with you. TV, radio and pay phones are provided. ਪੇ ਫੋਨਸ ਕਿਹੜੇ ਹੁੰਦੇ ਆ? ਮਤਲਬ ਕਿ ਜਿਹਦੇ ਵਿੱਚ ਤੁਸੀਂ ਉਹ ਪੈਸੇ ਪਾਉਨੇ ਹੋ, ਠੀਕ ਹੈ, ਜਾਂ ਤੁਹਾਨੂੰ ਪੇਮੈਂਟ ਕਰਨੀ ਪੈਂਦੀ ਆ, ਉਹ ਤੁਹਾਨੂੰ ਦਿੱਤੇ ਜਾਣਗੇ। ਸੋ ਇਹਨਾਂ ਨੇ ਕੁਐਸਚਨ ਵੀ ਕੀ ਕਿਹਾ ਸੀ? ਆਰ ਪ੍ਰੋਵਾਈਡਡ, ਠੀਕ ਹੈ, ਥਰੂ coin ਔਰ ਕਾਰਡ ਆਪਰੇਟਡ ਹੋਣਗੇ। ਪੈਸੇ ਤੁਹਾਡੇ ਹੀ ਲੱਗਣਗੇ ਬਟ ਉਹ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ, ਤੁਹਾਨੂੰ ਕੁਝ ਵੀ ਬ੍ਰਿੰਗ ਕਰਨ ਦੀ ਜ਼ਰੂਰਤ ਨਹੀਂ। ਕਲੀਅਰ ਹੈ ਜੀ ਕੁਐਸਚਨਸ? ਹੁਣ ਦੱਸੋ ਜੀ, ਇਸ ਤੋਂ ਬਿਨਾ ਹਰਪ੍ਰੀਤ ਆਈ ਥਿੰਕ ਤੁਸੀਂ ਪੁੱਛ ਰਹੇ ਸੀ ਕਿਹੜਾ ਕੁਐਸਚਨ 13 ਕਿ 14? Question number 13, 14. 13 and 14. 13 ਤੁਸੀਂ ਕੀ ਲਗਾਇਆ ਸੀ ਆਨਸਰ? ਮੈਨੂੰ ਨਾ ਕਲੀਅਰ ਨਹੀਂ ਮਿਲ ਰਿਹਾ ਸੀ। ਮਨੀ ਵਰਡ ਮਤਲਬ ਮੈਨੂੰ
ਉਹ ਨਹੀਂ ਹੋ ਰਿਹਾ ਸੀ ਸਮਝ। ਕੀ ਆਂਸਰ ਆਏਗਾ ਜੀ? ਹਾਂਜੀ ਬਾਕੀ ਦੱਸੋ, ਸਾਰਿਆਂ ਦਾ ਸਹੀ ਹੈ? ਕਿੱਥੇ ਸੇ ਦੀ ਲੋਕੇਸ਼ਨ ਡੋਂਟ ਬ੍ਰਿੰਗ ਐਨੀ ਮਨੀ ਟੂ ਦਾ ਹਸਪੀਟਲ। ਮੈਮ ਜਿੱਥੇ ਏ ਹੈ ਕਲੋਥਿੰਗ ਵਾਲਾ ਉਸਦੀ ਬਿਲਕੁਲ ਲਾਸਟ ਲਾਈਨ ਹੈ ਲਾਸਟ ਕੈਸ਼ ਟੂ ਲਾਈਨ ਚ ਹੈ ਪਰਚੇਜ਼ ਆਈਟਮ। cash to purchase items during your stay. cash money, ਉਹ ਕਹਿੰਦੇ don't bring any money to the hospital, please bring a selection of this and A ਵਾਲੀ last line। ਠੀਕ ਹੈ ਨੈਕਸਟ। ਹਾਂਜੀ 14 ਵੀ ਦੱਸੋ। radios can interfere with the hospital electronic equipment। ਮੈਮ ਇਹ ਨਾਟ ਗਿਵਨ ਹੈ Not ਕਿਉਂਕਿ given ਰੇਡੀਓਸ ਹੈ। ਦੀ ਇਹਨਾਂ ਨੇ ਵਿੱਚ ਇੱਕ ਗੱਲ ਤਾਂ ਕੀਤੀ ਬਟ ਹੋਰ ਤਰੀਕੇ ਨਾਲ ਕੀਤੀ ਹੋਈ ਹੈ। ਬਿਲਕੁਲ ਉਹਨਾਂ ਨੇ ਰੇਡੀਓਸ ਬਾਰੇ ਦਿੱਤਾ ਤਾਂ ਹੈ ਬਟ ਉਹਨਾਂ ਨੇ ਉਦਾਂ ਨਹੀਂ ਕਿਹਾ ਹੋਇਆ ਜਿੱਦਾਂ ਤੁਸੀਂ ਤੁਹਾਨੂੰ ਇੱਥੇ ਕੁਐਸਚਨਸ, ਕਿਉਂਕਿ ਕੁਐਸਚਨਸ ਤਾਂ ਉਹ ਕਲੀਅਰਲੀ ਤੁਹਾਨੂੰ ਕਹਿ ਰਹੇ ਨੇ ਇੰਟਰਫੇਅਰ ਹੋਏਗੀ ਕਹਿੰਦੇ ਹਸਪੀਟਲ ਦੇ ਵਿੱਚ ਇਲੈਕਟ੍ਰੋਨਿਕ ਇਕਵਿਪਮੈਂਟ ਦੀ। ਉਹਨੇ ਸਿਰਫ ਰੇਡੀਓਸ ਬਾਰੇ ਇਨਫੋਰਮੇਸ਼ਨ ਦੇ ਕੇ ਛੱਡੀ ਸੀਗੀ, ਹੋਰ ਉਹਨੇ ਤੁਹਾਨੂੰ ਪ੍ਰੋਪਰਲੀ ਕੁਝ ਵੀ ਨਹੀਂ ਕਿਹਾ ਵੀ ਕੋਈ ਇੰਟਰਫੇਅਰੈਂਸ ਹੋਊਗੀ ਜਾਂ ਨਹੀਂ ਹੋਊਗੀ ਜਾਂ ਕੋਈ ਡਿਸਟਰਬੈਂਸ ਹੋਊਗੀ ਜਾਂ ਨਹੀਂ ਹੋਊਗੀ। ਬਹੁਤ ਸੌਖੇ ਕੁਐਸਚਨ ਸੀ ਜਿਹਦੇ ਦੇ ਵਿੱਚ ਤੁਸੀਂ ਇੰਨੇ ਜ਼ਿਆਦਾ ਗਲਤ ਕਰ ਦਿੱਤੇ। ਲਾਸਟ ਟੌਪਿਕ ਵੀ ਇਹਦਾ ਈਜ਼ੀ ਸੀ ਸਗੋਂ। ਹੁਣ ਇੱਕ ਕੁਐਸਚਨ ਮੇਰੇ ਖਿਆਲ ਚ ਹੋਰ ਰਹਿ ਗਿਆ ਕਿ ਉਹ ਵੀ ਕਵਰ ਹੋ ਗਿਆ ਹਾਂਜੀ। ਹੋਰ ਦੱਸੋ ਜੀ, ਇਹੀ ਸੀ ਬਸ ਡਾਊਟਸ? ਕਿੰਨੇ ਕੁਐਸਚਨਸ ਠੀਕ ਹੋਏ ਜਿਨ੍ਹਾਂ ਨੇ ਫੁੱਲ ਰੀਡਿੰਗ ਅਟੈਂਪਟ ਕੀਤੀ ਸੀ? ਮੈਮ ਇੱਕ 22 ਵਾਲਾ ਗਲਤ ਹੈ। 22 ਵਾਲਾ 22 ਦੇਖੋ ਕਹਿੰਦੇ ਕੰਪਿਊਟਰ ਕੋਰਸਿਸ that are not instructor led for undergraduates and postgraduates can last as long as students like because they are। ਕੀ ਲਗਾਇਆ ਸੀ ਆਨਸਰ ਹਰਪ੍ਰੀਤ ਤੁਸੀਂ? ਮੈਮ ਮੈਨੇ ਓਪਨ ਐਕਸੈਸ ਲਗਾਇਆ ਸੀਗਾ ਬਟ ਮੈਨੂੰ ਲੱਗ ਰਿਹਾ ਸੀ ਮੇਰਾ ਗਲਤ ਹੈ ਬਟ ਓਪਨ ਐਕਸੈਸ ਲਾਇਆ ਹੋਇਆ ਮੈਨੇ। they are open access ਤਾਂ ਆਈ ਨਹੀਂ ਸੀ ਸਕਦਾ, open access ਤਾਂ ਕੰਪਿਊਟਰਸ ਦੀ ਸੀਗੀ ਬਟ ਉਹਨਾਂ ਨੇ ਇੱਥੇ they use ਕੀਤਾ ਹੋਇਆ ਸੀਗਾ। ਮੈਮ ਇਹਦੀ ਲੋਕੇਸ਼ਨ ਹੀ ਨਹੀਂ ਸੀ ਮੈਨੂੰ ਪਤਾ ਲੱਗ ਰਹੀ ਹੈਗੀ ਵੀ ਕਿੱਥੋਂ, ਮਤਲਬ ਆਹ ਤਾਂ ਪਤਾ ਲੱਗ ਰਿਹਾ ਵੀ ਸੈਕਿੰਡ ਪੈਰਾਗ੍ਰਾਫ 'ਚ ਹੈ ਵੀ ਜਿੱਥੇ ਯੂਨੀਵਰਸਿਟੀਜ਼ ਅੰਡਰ ਗ੍ਰੈਜੂਏਟ ਪੋਸਟ ਗ੍ਰੈਜੂਏਟ ਦੀ ਗੱਲ ਕੀਤੀ ਹੋਈ ਹੈ ਵੀ ਇੱਥੇ ਕਿਤੇ ਹੀ ਹੈ ਬਟ ਮੈਮ ਮੈਨੂੰ ਪਤਾ ਨਹੀਂ ਲੱਗਿਆ ਆਨਸਰ ਇਹਦਾ। ਦੇਖੋ ਧਿਆਨ ਨਾਲ। ਉਹਨਾਂ ਨੇ ਤੁਹਾਨੂੰ ਇੱਥੇ ਦੇਖੋ ਜਿਵੇਂ ਹੁਣ ਤੁਸੀਂ ਕੁਐਸਚਨ ਗਲਤ ਕਰਤਾ, ਕਿਉਂ ਗਲਤ ਕਰਤਾ? ਤੁਸੀਂ ਕੰਪਿਊਟਰ ਅਸੈਸ ਲਾਤਾ ਬਟ ਤੁਸੀਂ ਉੱਥੇ ਇਹ ਨਹੀਂ ਦੇਖਿਆ, ਉੱਥੇ ਤਾਂ ਉਹ ਆਪਾਂ ਨੂੰ ਦੇ ਦੀ ਗੱਲ ਕਰ ਰਹੇ ਆ। ਦੇ ਸੈਲਫ ਪੇਸਡ ਆਨਸਰ ਆਉਣਾ ਸੀਗਾ ਹਨਾ। ਦੇ ਸੈਲਫ ਪੇਸਡ ਉਹਨਾਂ ਨੇ ਵਰਡ ਕੀ ਚੂਜ਼ ਇੱਥੇ ਕੀਤਾ, ਇੱਥੋਂ ਇਨਫੋਰਮੇਸ਼ਨ ਸਟਾਰਟ ਕੀਤੀ ਸੀ ਆਪਾਂ ਨੂੰ। ਸੈਲਫ ਪੇਸਡ ਆਨਸਰ ਹੀ ਸੀ ਨਾ ਇਹਦਾ? ਹਾਂਜੀ ਮੈਮ ਸੈਲਫ ਪੇਸ। ਦੇਖੋ ਉਹਨਾਂ ਨੇ ਕੀ ਕਿਹਾ, ਇੱਕ ਮੈਮ ਮਿੰਟ ਹੈਡਿੰਗ ਚੋਂ ਚੱਕਿਆ ਉਹਨਾਂ ਨੇ ਆਨਸਰ? ਹਾਂ ਇੱਥੋਂ ਡਾਇਰੈਕਟਲੀ ਚੱਕਿਆ, ਕਹਿੰਦੇ ਸੈਲਫ ਪੇਸਡ ਟ੍ਰੇਨਿੰਗ ਮਟੀਰੀਅਲਸ ਨੇ। ਹੈਡਿੰਗ ਚੋਂ ਵੀ ਆਨਸਰ। ਹੁਣ ਕੰਪਿਊਟਰ ਦੇ ਲਈ ਤਾਂ ਇਟ ਵਗੈਰਾ ਯੂਜ਼ ਹੁੰਦਾ, ਜੇ ਤੁਸੀਂ ਓਪਨ ਐਸਐਸ ਦੀ ਗੱਲ ਕਰਦੇ ਤਾਂ ਉਹ ਕੰਪਿਊਟਰਸ ਬਾਰੇ ਗੱਲ ਹੁੰਦੀ, ਉਹ ਇੱਥੇ ਲੋਕਾਂ ਬਾਰੇ ਕਹਿ ਰਿਹਾ ਵੀ ਇਹ ਇੱਕ ਸੈਲਫ ਪੇਸਡ ਟ੍ਰੇਨਿੰਗ ਮਟੀਰੀਅਲਸ ਨੇ। ਕਹਿੰਦੇ ਲਾਈਕ ਬਿਕੋਜ਼ ਦੇ ਆਰ ਸੈਲਫ ਪੇਸਡ। ਠੀਕ ਹੈ ਮੈਮ। ਠੀਕ ਹੈ, ਜੇ ਇੱਥੇ ਕੰਪਿਊਟਰ ਦੀ ਗੱਲ ਹੁੰਦੀ ਉੱਥੇ ਦੇ ਨਾ ਦਿੰਦੇ, ਉਹ ਦੇ ਦੀ ਗੱਲ ਹੋ ਰਹੀ ਹੈ ਤਾਂ ਟ੍ਰੇਨਰਸ ਦੀ ਕੋਈ ਗੱਲ ਕੀਤੀ ਜਾ ਰਹੀ ਹੈ। ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਰੋ, ਤਾਂ ਤੁਹਾਡਾ ਕੁਐਸਚਨ ਗਲਤ ਹੋ ਗਿਆ। ਠੀਕ ਹੈ ਜੀ, ਸੋ ਹੁਣ ਮੈਨੂੰ ਇੱਕ ਵਾਰੀ ਦੱਸੋ ਕਿੰਨੇ ਆਨਸਰਸ ਤੁਹਾਡੇ ਕਰੈਕਟ ਗਏ ਨੇ, ਜਿਹੜਿਆਂ ਨੇ ਫੁੱਲ ਰੀਡਿੰਗ ਅਟੈਂਪਟ ਕੀਤੀ ਹੈ ਜਾਂ ਜਿਨ੍ਹਾਂ ਨੇ 27 ਤੱਕ ਅਟੈਂਪਟ ਕੀਤੇ ਸੀਗੇ? ਮੈਮ ਮੇਰੇ 31 ਸੀਗੇ ਸਹੀ। 31 ਸੀਗੇ ਸਹੀ। ਹਾਂਜੀ ਦੇਖੋ ਜਿਹੜੀ ਵੀ ਇੰਗਲਿਸ਼ ਯੂਜ਼ ਹੋਈ ਹੈ ਨਾ ਉਹ ਕੋਈ ਹਾਰਡ ਨਹੀਂ ਹੈ, ਬਸ ਤੁਹਾਨੂੰ ਕਨਫਿਊਜ਼ ਕਰਨ ਦੇ ਲਈ ਉਹਦੇ ਇੱਕ ਇੱਕ ਦੋ ਦੋ ਮੀਨਿੰਗ ਯੂਜ਼ ਕੀਤੇ ਹੋਏ ਆ, ਦੈਟਸ ਇਟ। ਤੁਸੀਂ ਧਿਆਨ ਮੈਮ ਦਿੱਤਾ? ਜਿਵੇਂ ਤੁਸੀਂ ਆਨਸਰ ਦੱਸੇ ਤਾਂ ਇਦਾਂ ਲੱਗਦਾ ਵੀ ਇਹ ਤਾਂ ਮਤਲਬ ਅਸੀਂ ਕੁਛ ਵੀ ਨਹੀਂ ਸੀ ਨਾ। ਮਿਸਟੇਕ ਬਹੁਤ ਕੀਤੀਆਂ ਹੋਈਆਂ। ਸਿਲੀ ਮਿਸਟੇਕ ਸੀ, ਥੋੜਾ ਜਿਹਾ ਉਹਨੂੰ ਬਸ ਪ੍ਰੈਕਟੀਕਲ ਹੋ ਕੇ ਸੋਚੋ, ਆਨਸਰ ਬਹੁਤ ਈਜ਼ੀਲੀ ਸਹੀ ਹੋ ਜਾਂਦੇ। ਤੁਸੀਂ ਥੋੜਾ ਜਿਹਾ ਇਹ ਚ ਮਿਸਟੇਕਸ ਸੀ ਇਹ ਕੀਤੀਆਂ ਨੇ, ਤੁਸੀਂ ਲਾਈਕ ਉਹਨੂੰ ਥੋੜਾ ਜਿਹਾ ਸਿੰਪਲ ਵੇ ਨਾਲ ਸੋਚਿਆ। ਹੁਣ ਤੁਸੀਂ ਕੱਲ ਨੂੰ ਨਾ ਰੀਡਿੰਗ ਜਿਹੜੀ ਕਰਨੀ ਆ, ਸੈਕਿੰਡ ਰੀਡਿੰਗ ਕਰਨੀ ਆ ਐਂਡ ਉਹਦੇ ਆਨਸਰਸ ਤੁਸੀਂ ਕਰਨੇ ਆ
ਮੈਮ ਇੱਕ ਮੈਨੂੰ ਵੱਡੀ ਪ੍ਰੋਬਲਮ ਆ ਰਹੀ ਹੈ ਫਿਲਿਪਸ ਦੇ ਵਿੱਚ। ਹਾਂਜੀ ਦੱਸੋ ਹਰਪ੍ਰੀਤ। ਮੈਮ ਮੇਰਾ ਟਾਈਮ ਬਹੁਤ ਜ਼ਿਆਦਾ ਕੰਜ਼ਿਊਮ ਹੁੰਦਾ ਹੈ, ਮਤਲਬ ਆਨਸਰ ਜਿੱਦਾਂ ਹੁਣ 4 ਸੀਗੀਆਂ, 4 ਚੋਂ 3 ਠੀਕ ਹੈ, 1 ਗਲਤ ਹੈ, ਬਟ ਟਾਈਮ ਬਹੁਤ ਕੰਜ਼ਿਊਮ ਹੁੰਦਾ ਹੈ। ਪਹਿਲਾਂ ਨਹੀਂ ਸੀ ਹੁੰਦਾ ਮੈਮ, ਆਪ ਪਿਛਲੇ 10-15 ਦਿਨ ਤੋਂ ਫਿਲਿਪਸ 'ਚ ਜ਼ਿਆਦਾ ਦਿੱਕਤ ਆ ਰਹੀ ਹੈ। ਫਿਲਿਪਸ ਦਾ ਜੇ ਤੁਹਾਨੂੰ ਐ ਲੱਗਦਾ ਹੁੰਦਾ ਵੀ ਮੇਰਾ ਇਹਨਾਂ ਤੇ ਜ਼ਿਆਦਾ ਹੀ ਟਾਈਮ ਕੰਜ਼ਿਊਮ ਹੋ ਰਿਹਾ, ਮਿਲ ਨਹੀਂ ਰਹੀ ਕੋਈ ਫਿਲਿਪ, ਜਿਵੇਂ ਹੁਣ ਅੱਜ ਆਪਾਂ ਲਾਸਟ ਸੈਕਸ਼ਨ ਕੀਤਾ, ਤੁਸੀਂ ਖੁਦ ਸਾਰੇ ਪ੍ਰੈਜ਼ੈਂਟ ਸੀਗੇ ਉਸ ਟਾਈਮ ਕਲਾਸ 'ਚ, ਆਪਾਂ ਨੂੰ ਇੱਕ ਕੁਐਸਚਨ ਨਹੀਂ ਮਿਲਿਆ, ਤੇ ਕੁਐਸਚਨ ਕਿਹੜਾ ਨਹੀਂ ਮਿਲਿਆ, ਪਹਿਲੇ ਵਾਲਾ। ਉਹਨੂੰ ਉਸ ਟਾਈਮ ਹਰਪ੍ਰੀਤ ਲੀਵ ਕਰ ਦੋ। ਸਭ ਤੋਂ ਬੈਸਟ ਆਪਸ਼ਨ ਤੁਹਾਡੇ ਲਈ ਉਦੋਂ ਹੀ ਹੋਊਗੀ ਜੇ ਤੁਹਾਨੂੰ ਇੱਕ ਕੁਐਸਚਨ ਨਹੀਂ ਨਾ ਮਿਲ ਰਿਹਾ, ਕੋਈ ਵੀ ਜ਼ਿਆਦਾ ਟਾਈਮ ਕੰਜ਼ਿਊਮ ਨਾ ਕਰੋ, ਉਹਨੂੰ ਲੀਵ ਕਰਕੇ ਅਗਲੇ ਕੁਐਸਚਨਸ ਨੂੰ ਚੂਜ਼ ਕਰ ਲਓ। ਅਗਲੇ ਕੁਐਸਚਨ ਤੁਹਾਡੇ ਸਹੀ ਹੋ ਜਾਣਗੇ। ਇਹ ਨਾ ਹੋਵੇ ਕਿ ਤੁਸੀਂ ਇੱਕ ਕੁਐਸਚਨ ਤੇ ਹੀ ਬੈਠੇ ਰਹੋ ਤੇ ਉਹਦੇ ਨਾਲ ਤੁਹਾਡਾ ਬਾਕੀ ਦਾ ਟਾਈਮ ਕਿੰਨਾ ਸਮਾਂ ਵੇਸਟ ਹੋ ਜਾਵੇ। ਮੈਮ ਹੁਣ ਜਿਹੜਾ ਓਪਨ ਐਕਸੈਸ ਵਾਲਾ ਇਹਦੇ 'ਚ ਮੈਂ 4 ਮਿੰਟ ਲਾਏ ਇਕੱਲੇ ਇਹਦੇ ਤੇ, ਹਾਂ ਫਿਰ ਵੀ ਮੈਨੂੰ ਉਹੀ ਆਨਸਰ ਕਹਿ ਨਹੀਂ ਰਹੀ ਹਾਂ, ਮਿਲਿਆ ਹੈਗਾ। ਫਿਰ ਉਹੀ ਤੁਹਾਨੂੰ ਸਮਝਾਈ ਜਾ ਰਹੀ ਹੈ ਗੱਲ ਵਾਰੀ-ਵਾਰੀ ਕਿ ਤੁਸੀਂ 1.5 ਮਿੰਟ ਤੋਂ ਜ਼ਿਆਦਾ ਕਿਸੇ ਵੀ ਕੁਐਸਚਨ ਤੇ ਟਾਈਮ ਸਪੈਂਡ ਨਹੀਂ ਕਰਨਾ। 1.5 ਮਿੰਟ ਤੋਂ ਜ਼ਿਆਦਾ ਕਿਸੇ ਵੀ ਕੁਐਸਚਨ ਤੇ ਟਾਈਮ ਸਪੈਂਡ ਨਹੀਂ ਕਰਨਾ। ਠੀਕ ਹੈ ਜੀ, ਕੱਲ ਨੂੰ ਹੁਣ ਸੈਕਿੰਡ ਟੈਸਟ ਅਟੈਂਪਟ ਕਰ ਲਿਓ ਰੀਡਿੰਗ ਦਾ। ਸੈਕਿੰਡ ਟੈਸਟ ਜੇ ਤਾਂ ਫੁੱਲ ਕਰ ਸਕਦੇ ਹੋ ਤਾਂ ਫੁੱਲ ਕਰ ਲਿਓ, ਅਦਰਵਾਈਜ਼ ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਇਕੱਲਾ ਸਿਰਫ ਇਹਦਾ ਥਰਡ ਪੈਸੇਜ ਅਟੈਂਪਟ ਕਰਿਓ, ਸਿਰਫ 20 ਮਿੰਟਸ ਲਾ ਕੇ, ਜੋ ਅੱਜ ਆਪਾਂ ਨੇ ਡਿਟੇਲ 'ਚ ਸਮਝਿਆ। 28 to 40 ਨੇ ਚਾਕਲੇਟ ਦਾ ਫੂਡ ਆਫ ਦਾ ਗॉड्स, ਠੀਕ ਹੈ। ਸੋ ਇਹਦੇ ਕੁਐਸਚਨਸ ਤੁਸੀਂ ਅਟੈਂਪਟ ਕਰਿਓ 28 to 33 ਹੈਡਿੰਗਸ ਨੇ, ਸਾਰਿਆਂ ਨੇ ਇਹ ਟਾਈਪ ਕੀਤੀ ਹੋਈ ਹੈ। ਦੂਸਰੀ ਟਾਈਪ ਹੈਗੀ ਹੈ ਯੈਸ ਨੋ ਨਾਟ ਗਿਵਨ ਦੀ। ਮੇਰਾ ਹੋਮਵਰਕ ਤੇ 38 to 40 ਫਿਲਅਪਸ ਨੇ, ਤੁਸੀਂ ਜਸਟ ਅਟੈਂਪਟ ਕਰਨਾ ਹੈ ਲਾਸਟ ਸੈਕਸ਼ਨ ਸੈਕਿੰਡ ਨੰਬਰ ਰੀਡਿੰਗ ਦਾ। ਫੁੱਲ ਰੀਡਿੰਗ ਨਾ ਅਟੈਂਪਟ ਕਰਿਓ ਕਿਉਂਕਿ ਇਹ ਦੋਨੇ ਟਾਈਪਸ ਆਪਾਂ ਕੀਤੀਆਂ ਨੇ, ਹੈਡਿੰਗ ਵੀ ਸਾਰਿਆਂ ਨੇ ਕੀਤੀ ਹੈ ਕਲਾਸ 'ਚ, ਠੀਕ ਹੈ। ਪਲੱਸ ਯੈਸ ਨੋ ਦਾ ਮਤਲਬ ਵੀ ਟਰੂ ਫਾਲਸ ਦੀ ਤਰ੍ਹਾਂ ਹੀ ਆਨਸਰ ਸੋਲਵ ਹੋਣਗੇ, ਤੇ ਫਿਲਅਪਸ ਵੀ ਤੁਸੀਂ ਕੀਤੀਆਂ ਨੇ। ਚਾਕਲੇਟ ਪ੍ਰੋਡਕਸ਼ਨ ਪ੍ਰੋਸੈਸ ਆ, ਸਿਰਫ ਲਾਸਟ ਪੈਸੇਜ ਕਰਿਓ। ਇੱਕ ਵਾਰੀ ਇਹ ਨਾ ਸੋਚਿਆ ਕਰੋ ਅਸੀਂ ਫੁੱਲ, ਜਿਹੜਿਆਂ ਨੇ ਫੁੱਲ ਕਰਨੀ ਆ ਉਹ ਵੀ ਕੋਈ ਦਿੱਕਤ ਨਹੀਂ, ਬਟ ਮੇਰੇ ਵੱਲੋਂ ਜਿਹੜਾ ਹੋਮਵਰਕ ਆ ਉਹ ਸਿਰਫ ਲਾਸਟ ਪੈਸੇਜ ਦਾ। ਸੋ ਕੱਲ ਮੈਂ ਲਾਸਟ ਪੈਸੇਜ ਚੈੱਕ ਕਰਵਾਉਂਗੀ ਐਂਡ ਤੁਸੀਂ ਲਾਸਟ ਪੈਸੇਜ ਹੀ ਇਸ ਦਾ ਅਟੈਂਪਟ ਕਰਨਾ। ਸੋ ਜੀਡੀ ਸਟੂਡੈਂਟ ਦਾ ਜਿਹੜਾ ਹੋਮਵਰਕ ਹੈ ਸੈਕਿੰਡ ਰੀਡਿੰਗ ਦਾ ਲਾਸਟ ਪੈਸੇਜ ਉਹੀ ਕਰਿਓ ਅਟੈਂਪਟ। ਉਹਦੇ ਵਿੱਚ ਹੈਡਿੰਗਸ ਨੇ, ਫਿਲਅਪਸ ਨੇ, ਯੈਸ ਨੋ ਨਾਟ ਗਿਵਨ ਹੈ। ਸੋ ਜਸਟ ਹੁਣ 2 ਮਿੰਟ ਵੇਟ ਕਰ ਲਓ, ਠੀਕ ਆ। ਅਗਰ ਕਿਸੇ ਨੂੰ ਹੋਮਵਰਕ ਟਾਸਕ 1 ਦਾ ਚਾਹੀਦਾ ਹੋਇਆ ਤਾਂ ਮੈਂ ਜੀਟੀ ਵਾਲਿਆਂ ਨੂੰ ਸੈਂਡ ਕਰ ਦੂੰਗੀ, ਤੁਸੀਂ ਮੈਨੂੰ ਉਹ ਅਟੈਂਪਟ ਕਰਕੇ ਭੇਜ ਦਿਓ, ਕਿਉਂਕਿ ਮੈਂ ਸੈਮੀ ਫਾਰਮਲ ਕਿਹਾ ਸੀ ਨਾ ਅੱਜ ਲੈਟਰ ਤੁਸੀਂ ਲਿਖਣੀ ਆ, ਖੁਦ ਲਿਖਣੀ ਆ। ਸੋ ਉਹਦੀ ਤੁਹਾਨੂੰ ਸਟੇਟਮੈਂਟ ਸ਼ੇਅਰ ਹੋ ਜੂਗੀ, ਠੀਕ ਆ। ਸੋ ਲਿਸਨਿੰਗ ਤੋਂ ਬਾਅਦ ਮੈਂ ਸ਼ੇਅਰ ਕਰ ਦੂੰਗੀ। ਸੋ ਉਹਨੂੰ ਤੁਸੀਂ ਖੁਦ ਤੋਂ ਅਟੈਂਪਟ ਕਰਿਓ, ਕਿਉਂਕਿ 2 ਦਿਨ ਤੋਂ ਮੈਂ ਹੀ ਕਰਵਾ ਰਹੀ ਸੀ, ਹੁਣ ਤੁਸੀਂ ਖੁਦ ਅਟੈਂਪਟ ਕਰ ਲਿਓ। ਮੈਨੂੰ ਸਪੀਕਿੰਗ ਦਾ ਟਾਈਮ ਦੇ ਦਿਓ। ਰਵਨੀਤ ਲੇਟ ਈਵਨਿੰਗ ਦੇਖੋ 9 to 10 ਮੈਂ ਸਪੀਕਿੰਗ ਕੰਡਕਟ ਕਰਦੀ ਹੁੰਦੀ। ਇੱਕ ਤਾਂ ਮੈਨੂੰ ਸਰਬਜੀਤ ਡੇਲੀ ਕਾਲ ਕਰ ਲੈਂਦੇ ਹੁੰਦੇ, ਇੱਕ ਲਵਪ੍ਰੀਤ, 2 ਸਟੂਡੈਂਟ ਨੇ, ਲਵਪ੍ਰੀਤ ਕੈਨੇਡਾ ਤੋਂ, ਇੱਕ ਲਵਪ੍ਰੀਤ ਕਰ ਲੈਂਦੇ ਹੁੰਦੇ ਆ। ਤੁਸੀਂ ਮੈਨੂੰ ਟਾਈਮ ਦੇ ਦਿਓ ਲੇਟ ਈਵਨਿੰਗ ਦਾ ਕੋਈ ਵੀ। ਸੋ ਉਹ ਇੱਕ ਵਾਰੀ ਤੁਸੀਂ ਖੁਦ ਤੋਂ ਕਾਲ ਕਰਿਓ, ਦੈਨ ਫਿਰ ਤੁਹਾਡੀ ਟਾਈਮਿੰਗ ਸੈੱਟ ਹੋ ਜੂ। ਹਾਂਜੀ ਸਿਮਰਨ। ਮੈਮ ਮੇਰੀ ਇੱਕ ਦਿਨ ਹੀ ਸਪੀਕਿੰਗ ਹੋਈ, ਬਾਅਦ ਵਿੱਚ ਹੋਈ ਨਹੀਂ। ਬੱਚੇ ਇਹ ਦੇਖੋ ਤੁਹਾਨੂੰ ਮਾਰਨਿੰਗ ਟਾਈਮ ਤੁਸੀਂ ਖੁਦ ਤੋਂ ਜੇ ਕਾਲ ਜਾਂ ਮੈਸੇਜ ਕਰੋਗੇ ਫੇਰ ਹੀ ਪਤਾ ਲੱਗੂ। ਹੁਣ ਕੁਲਦੀਪ ਸਟੂਡੈਂਟ ਨੇ, ਉਹ ਡੇਲੀ ਸਪੀਕਿੰਗ ਦੇ ਦਿੰਦੇ ਆ, ਬਟ ਤੁਸੀਂ ਖੁਦ ਕਾਲ ਜਾਂ ਮੈਸੇਜ ਕਰੋ, ਤੁਹਾਡੀ ਸਪੀਕਿੰਗ ਅਰੇਂਜ ਕਰਵਾਈ ਜਾਊਗੀ। ਬਟ ਤੁਹਾਨੂੰ ਇੱਕ ਵਾਰੀ ਖੁਦ ਤੋਂ, ਇੱਕ ਵਾਰੀ ਜਦੋਂ ਫਿਕਸ ਟਾਈਮ ਹੋ ਗਿਆ ਫਿਰ ਤੁਹਾਨੂੰ ਸੇਮ ਟਾਈਮ ਤੇ ਕਾਲ ਆਉਣ ਲੱਗ ਜੂ। ਓਕੇ ਮੈਮ। ਜਾਂ ਤਾਂ ਲੇਟ 9 to 10 ਈਵਨਿੰਗ, 9 to 10 ਜਾਂ 9 to 11 ਈਵਨਿੰਗ ਚੋਂ ਕਰ ਸਕਦੇ ਹੋ, ਇੰਡੀਆ ਦੀ ਈਵਨਿੰਗ ਜਦੋਂ ਤੁਹਾਡੇ ਕੋਲ ਮਾਰਨਿੰਗ ਹੁੰਦੀ ਹੈ, ਠੀਕ ਹੈ ਜੀ। ਮੈਮ ਉਹ ਟਾਈਮ ਕਾਲ ਕਰਨੀ ਹੈ ਕਿ ਮੈਸੇਜ? ਹਾਂਜੀ ਮੈਮ। ਮੈਮ ਹਾਂਜੀ ਦੱਸੋ। ਮੈਮ ਰੀडिंग 1 ਦਾ ਲਾਸਟ ਦੇ ਆਨਸਰ ਇੱਕ ਵਾਰ ਦੁਬਾਰਾ ਸੈਂਡ ਕਰ ਦਿਓ 29 ਤੋਂ 40 ਵਾਲੇ। 29 to 40 ਵਾਲੇ ਫਸਟ ਟੈਸਟ ਦੇ ਜੀ? ਹਾਂਜੀ
ठीक है जी, शेयर कर देंगे। ठीक है। सिमरन या फिर रवनीत, अगर तुसी हुण स्पीकिंग देना चाहुंदे हो तो तुसी हुण भी स्पीकिंग दे सकदे हो। कैनेडा तो जेडे स्टूडेंट ने, अगर तुसी हुण अपनी स्पीकिंग करना चाहुंदे हो तो तुसी कर सकदे हो, तुहाडी स्पीकिंग अरेंज करवा दित्ती जाऊगी। हाँ जी मैम, करवा दो मेरी। ठीक है जी, वेट। मैम एक ਜਿਹੜਾ ਕੱਲ ਟੌਪਿਕ ਸੀਗਾ ਜੀ, ਹਾਂਜੀ ਦੱਸੋ ਹਰਪ੍ਰੀਤ। ਮੈਮ ਉਹਦੇ ਕਨਕਲੂਜਨ ਚ ਮਤਲਬ ਮਿਸਟੇਕ ਸੀਗੀ ਮੇਰੀ, ਤਾਂ ਮੈਮ ਉੱਥੇ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਆਲਦੋ ਤੋਂ ਪਹਿਲਾਂ ਆਪਾਂ ਮੈਰਿਟਸ ਲਿਖਣੀ ਹੈ ਕਿ ਡੀਮੈਰਿਟਸ ਲਿਖਣੀ ਹੈ, ਮਤਲਬ ਜਦੋਂ ਆਲਦੋ ਤੋਂ ਬਾਅਦ ਮਤਲਬ ਆਪਾਂ ਬਟ ਤੋਂ ਪਹਿਲਾਂ। ਹਾਂਜੀ ਹਾਂਜੀ ਦੱਸੋ। ਮੈਮ ਉਹਦੇ ਚ ਮਿਸਟੇਕ ਸੀਗੀ ਨਾ ਵੀ ਮਤਲਬ ਬਟ ਤੋਂ ਪਹਿਲਾਂ ਮੈਮ ਪਤਾ ਨਹੀਂ ਲੱਗਿਆ ਵੀ ਮੈਰਿਟਸ ਲਿਖਣੀਆਂ ਨੇ ਕਿ ਡੀਮੈਰਿਟਸ ਲਿਖਣੀਆਂ ਨੇ ਆਲਦੋ ਵਾਲੀ ਸਟੇਟਮੈਂਟ ਦੇ ਵਿੱਚ ਕਨਕਲੂਜਨ ਦੇ ਵਿੱਚ ਮੈਮ। ਆਲਦੋ ਤੋਂ ਬਾਅਦ ਬੱਚੇ ਤੁਸੀਂ ਉਹ ਚੀਜ਼ ਕੁਝ ਵੀ ਲਿਖ ਸਕਦੇ ਸੀ, ਕਿਉਂਕਿ ਇਹਦੇ ਵਿੱਚ ਤਾਂ ਅੱਜ ਤੁਹਾਡਾ ਵਿਊ ਪੁਆਇੰਟ ਸੀਗਾ, ਜਿਸ ਸਾਈਡ ਤੁਸੀਂ ਆਪਣਾ ਓਪੀਨੀਅਨ ਦਿੱਤਾ ਸੀ ਲੱਗ ਵਾਲਾ ਹਨਾ, ਉਹ ਤੋਂ ਹਾਂਜੀ ਮੈਮ, ਆਪੋਜ਼ਿਟ ਆਲਦੋ ਤੋਂ ਬਾਅਦ ਲਿਖਣਾ ਸੀਗਾ। ਠੀਕ ਹੈ ਮੈਮ। ਮੈਂ ਚੈੱਕ ਕਰ ਲੂੰਗੀ, ਕਿਉਂਕਿ ਆਪਾਂ ਤਾਂ ਆਪੋਜ਼ਿਟ ਸਾਈਡ ਹੀ ਲਿਖਦੇ ਹੁੰਦੇ ਨਾ ਆਲਦੋ ਤੋਂ, ਬਲਕਿ ਜਿਸ ਸਾਈਡ ਹਾਂਜੀ ਤੁਸੀਂ ਮੈਮ, ਓਪੀਨੀਅਨ ਦਿੱਤਾ ਉਹ ਤੋਂ ਆਪੋਜ਼ਿਟ ਲਿਖਣਾ ਸੀ। ਠੀਕ ਹੈ ਮੈਮ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ। ਸੋ ਮੈਨੂੰ morning, ਪਹਿਲਾਂ ma'am. ਸਭ ਤੋਂ ਅੱਜ ਪੁਆਇੰਟ ਦੇਣਗੇ ਦਲਜੋਤ। ਅੱਜ ਬੱਚਿਆਂ ਦੀ ਟਰਨ ਹੈ, ਉਸ ਤੋਂ ਬਾਅਦ ਮੈਂ ਪੋਸਟ ਡਿਸਕਸ਼ਨ ਕਰਾਉਂਗੀ। ਜਸਟ ਪੁਆਇੰਟਸ ਦੇਣੇ ਆ। ਦਲਜੋਤ ਮੈਨੂੰ ਇਸ ਐਸੇ ਦੇ Okay, ma'am. ਪੁਆਇੰਟਸ ਦੱਸੋ। ਕਹਿੰਦੇ ਮੈਨੀ ਮਿਊਜ਼ੀਅਮ ਚਾਰਜ ਫॉर ਐਡਮਿਸ਼ਨ ਵਾਈਲ ਅਦਰਸ ਆਰ ਫ੍ਰੀ। ਬਹੁਤ ਸਾਰੇ ਜਿਹੜੇ ਮਿਊਜ਼ੀਅਮ ਨੇ ਐਂਟਰੀ ਫੀਸ ਚਾਰਜ ਕਰਦੇ ਨੇ ਤੇ ਬਹੁਤ ਅਦਰਸ ਕਹਿੰਦੇ ਫ੍ਰੀ ਨੇ। ਤੁਹਾਨੂੰ ਕੀ ਲੱਗਦਾ, ਡੂ ਯੂ ਥਿੰਕ the advantages of charging people for admission to museums outweigh the disadvantages?
ਹਾਂਜੀ ਕੀ ਕਾਰਨ ਹੈ? ਤੁਸੀਂ ਕੀ ਸੋਚਦੇ ਹੋ ਕਿ ਇਹਦੇ ਜ਼ਿਆਦਾ ਫਾਇਦੇ ਨੇ ਜਾਂ ਨੁਕਸਾਨ ਨੇ? 1 ਮਿੰਟ ਲਓ, ਸੋਚੋ। ਤੇ ਦਲਜੋਤ ਨੇ ਪੁਆਇੰਟ ਦੱਸਣੇ ਆ, ਬਾਕੀ ਹਾਲੇ ਕਿਸੇ ਨੇ ਨਹੀਂ ਦੱਸਣਾ। ਬਹੁਤਿਆਂ ਦੀ ਟਰਨ ਆਏਗੀ ਅੱਜ, ਸੋ ਜਸਟ ਵੇਟ ਕਰੋ। ਓਕੇ ਮੈਮ। ਇਸ ਲਈ ਜਿਵੇਂ ਐਡਵਾਂਟੇजेस ਨੇ ਜਾਂ ਡਿਸਐਡਵਾਂਟੇਜ। ਐਡਵਾਂਟੇਜ ਕਿਵੇਂ ਤੁਸੀਂ ਕਿਤੇ ਕੁਝ ਕਰ ਰਹੇ ਹੋ ਉਹਦਾ ਇਨਕਮ ਸੋਰਸ ਜਨਰੇਟ ਹੁੰਦਾ। ਮੈਮ ਦੱਸ ਦਵਾਂ ਪੁਆਇੰਟਸ? ਹਾਂਜੀ ਹਾਂਜੀ ਦਲਜੋਤ ਦੱਸੋ। ਮੈਮ ਪਹਿਲਾ ਐਡਵਾਂਟੇਜ ਇਹ ਹੈ ਇਹਦਾ ਕਿ ਜਿੱਦਾਂ ਕਿ ਰੈਨੋਵੇਸ਼ਨ ਦੇ ਲਈ ਗਵਰਨਮੈਂਟ ਦੇ ਉੱਤੇ ਬਜਟ ਜਿੱਦਾਂ ਜ਼ਿਆਦਾ ਹੋ ਜਾਂਦਾ ਜਦੋਂ ਕੀ ਕਰਦੇ ਪਏ ਆ, ਬਾਕੀ ਫੈਸਿਲਿਟੀਜ਼ ਨੂੰ ਨਹੀਂ ਇੰਪੋਰਟੈਂਸ ਦੇ ਪਾਉਂਦੇ। ਜੇ ਮਿਊਜ਼ੀਅਮ ਵਾਲੇ ਸਾਡੇ ਕੋਲੋਂ ਚਾਰਜ ਲੈਣਗੇ ਤਾਂ ਫਿਰ ਉਹ ਜਿਹੜੀ ਮਨੀ ਆ ਰੈਨੋਵੇਸ਼ਨ ਦੇ ਲਈ ਯੂਜ਼ ਕਰਨਗੇ। ਪਹਿਲਾ ਐਡਵਾਂਟੇਜ ਇਹ ਆ। ਤੇ ਦੂਸਰਾ ਇਹ ਆ ਕਿ ਉਹਨਾਂ ਨੂੰ ਦੋ ਦੀ ਮੈਂ ਡਿਸਐਡਵਾਂਟੇਜ ਦੇ ਸਕਦੀ ਹਾਂ। ਗੁੱਡ ਮਾਰਨਿੰਗ ਪਹਿਲਾਂ ਮੈਮ। ਤਾਂ ਤੁਸੀਂ ਦੱਸੋ ਕਿ ਤੁਸੀਂ ਪਹਿਲਾਂ ਮੈਨੂੰ ਇਹ ਚੀਜ਼ ਦੱਸੋ ਦਲਜੋਤ ਕਿ ਤੁਸੀਂ ਕੀ ਸੋਚਦੇ ਹੋ ਵੀ ਫਾਇਦੇ ਜ਼ਿਆਦਾ ਨੇ ਕਿ ਨੁਕਸਾਨ ਜ਼ਿਆਦਾ ਨੇ? ਪਹਿਲਾਂ ਇਹ ਚੀਜ਼ ਮੈਨੂੰ ਕਲੀਅਰ ਨੁਕਸਾਨ ਕਰੋ। ਜ਼ਿਆਦਾ ਆ। ਨੁਕਸਾਨ ਇਹਦੇ ਜ਼ਿਆਦਾ ਨੇ? ਜ਼ਿਆਦਾ ਆ। ਓਕੇ। ਹਾਂਜੀ ਮੈਮ। ਨੁਕਸਾਨ ਦੇ ਵਿੱਚ ਡੀਮੈਰਿਟ ਚ ਪਹਿਲਾ ਪੁਆਇੰਟ ਇਹ ਆ ਸਕਦਾ ਕਿ ਇਹਦਾ ਪ੍ਰੈਸ਼ਰ ਪੈਂਦਾ ਪੀਪਲ ਦੇ ਉੱਤੇ ਕਿ ਜਦੋਂ ਕਰਦੇ ਪਏ ਆ ਪੇ ਕਰਦੇ ਆ ਜ਼ਿਆਦਾ ਜ਼ਿਆਦਾ। ਤੇ ਦੂਸਰਾ ਇਹ ਆ ਕਿ ਉਹਨਾਂ ਦਾ ਇੰਟਰਸਟ ਸ਼ੋ ਨਹੀਂ ਕਰਨਾ, ਉਹ ਨਹੀਂ ਦੂਜਾ ਵਿਜ਼ਿਟ ਕਰਨ ਦੇ ਲਈ, ਕਿਉਂਕਿ ਉਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਬਰਡਨ ਹੁੰਦੇ ਆ ਆਪਣੇ ਡੇਲੀ ਦਾ ਬਜਟ ਦੇ ਲਈ। ਉਹ ਨਹੀਂ ਫਿਰ ਜਾਣਾ ਓਕੇ ਨਹੀਂ ਹੈਗਾ। ਉਹ ਡੀਮੋਟੀਵੇਟ ਕਰਨਗੇ ਲੋਕਾਂ ਨੂੰ ਉੱਥੇ ਜਾਣ ਲਈ, ਕਿਉਂਕਿ ਹਾਈ ਚਾਰजेस ਹੋਣੇ ਆ। ਜੇ ਫ੍ਰੀ ਹੋਏ ਫਿਰ ਤਾਂ ਹੀ ਅਟਰੈਕਟ ਹੋਣਗੇ। ਓਕੇ ਤੁਸੀਂ ਕਹਿ ਰਹੇ ਹੋ ਕਿ ਐਡਵਾਂਟੇजेस ਘੱਟ ਨੇ, ਡਰਾਬੈਕਸ ਜ਼ਿਆਦਾ ਨੇ। ਠੀਕ ਹੈ ਜੀ, ਓਕੇ। ਵੀ ਤਾਂ ਕਰਕੇ ਲੋਕ ਉੱਥੇ ਨਹੀਂ ਤਾਂ ਜਾਣਗੇ ਨਹੀਂ। ਠੀਕ ਹੈ ਜੀ। ਨੈਕਸਟ ਟਰਨ ਹੈ ਅਨਿਲ। ਤੁਸੀਂ ਦੱਸੋ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜੇ ਮਿਊਜ਼ੀਅਮ ਵਾਲੇ ਐਂਟਰੀ ਫੀਸ ਲੈਂਦੇ ਨੇ ਇਸਦੇ ਜ਼ਿਆਦਾ ਫਾਇਦੇ ਨੇ ਜਾਂ ਨੁਕਸਾਨ ਹੈ? ਜਸਟ ਮੇਰਾ ਇਹੀ ਕੁਐਸਚਨ ਕਲੀਅਰ ਕਰਨਾ ਹੈ। ਐਂਡ ਜੇ ਤੁਹਾਨੂੰ ਲੱਗਦਾ ਫਾਇਦੇ ਜ਼ਿਆਦਾ ਤਾਂ ਮੈਨੂੰ ਜਸਟ 2 ਫਾਇਦੇ ਦੱਸ ਦਿਓ, ਜੇ ਤੁਹਾਨੂੰ ਲੱਗਦਾ ਨੁਕਸਾਨ ਜ਼ਿਆਦਾ ਤਾਂ 2 ਨੁਕਸਾਨ। ਦੈਟਸ ਇਟ। इससे फायदे ये हैं कि पीरियोडिक मेंटेनेंस के लिए वो मनी को यूज कर सकते हैं। लोकल पीपल होंगे, उन्होंने एम्प्लॉयमेंट मिलेगा, नंबर ऑफ वर्कर्स काम करते हैं लाइक काउंटर पे। ਓਕੇ ਠੀਕ ਹੈ। ਦੈਨ ਨੈਕਸਟ ਮੈਨੂੰ ਹੁਣ ਦੱਸਣਗੇ ਇਹਦੇ ਪੁਆਇੰਟਸ ਕੁਲਦੀਪ। ਹਾਂਜੀ ਕੁਲਦੀਪ, ਆਪਣੇ ਪੁਆਇੰਟਸ ਤੋਂ ਤੁਸੀਂ ਕੀ ਸੋਚਦੇ ਹੋ, ਐਡਵਾਂਟੇजेस ਨੇ ਜ਼ਿਆਦਾ ਜਾਂ ਡਿਸਐਡਵਾਂਟੇजेस ਨੇ? ਹਾਂਜੀ ਨੈਕਸਟ ਸਟੂਡੈਂਟ ਮੈਨੂੰ ਦੱਸਣਗੇ ਕਲਾਸ ਦੇ ਵਿੱਚ। ਆਈ ਥਿੰਕ ਕੁਲਦੀਪ ਨੇ ਕਲਾਸ ਲੀਵ ਕੀਤੀ ਆ, ਸੋ ਮੈਨੂੰ ਨੈਕਸਟ ਸਟੂਡੈਂਟ ਨਵਦੀਪ ਕੌਰ ਦੱਸਣਗੇ ਜੀ ਤੁਸੀਂ ਕੀ ਸੋਚਦੇ ਹੋ, ਫਾਇਦੇ ਜ਼ਿਆਦਾ ਨੇ ਕਿ ਨੁਕਸਾਨ ਜ਼ਿਆਦਾ ਨੇ? ਦੱਸੋ। ਗੁੱਡ ਮਾਰਨਿੰਗ ਮੈਮ। ਗੁੱਡ ਮਾਰਨਿੰਗ। ਯੈਸ ਹਾਂਜੀ ਮੈਮ, ਨਵਦੀਪ। ਇਹਦੀਆਂ ਡਿਸਐਡਵਾਂਟੇजेस ਜ਼ਿਆਦਾ ਨੇ ਐਡਵਾਂਟੇजेस ਤੋਂ। ਕਿਉਂਕਿ ਮੈਮ ਜਦੋਂ ਆਪਾਂ ਮਿਊਜ਼ੀਅਮ ਲਈ ਫੀਸ ਚਾਰਜ ਕਰਾਂਗੇ ਤਾਂ ਹੀ ਆਪਾਂ ਉਹਨਾਂ ਦੀ ਲਾਈਕ ਜਿਵੇਂ ਗਵਰਨਮੈਂਟ ਨੂੰ ਇੱਕ ਜਿਹੜੀ ਜਿਸ ਕੰਟਰੀ 'ਚ ਮਿਊਜ਼ੀਅਮ ਹੈਗੇ ਨੇ ਤੇ ਟੂਰਿਸਟ ਬਾਹਰੋਂ ਆਉਣਗੇ ਉਹਨਾਂ ਨੂੰ ਇੱਕ ਹਨਾ ਸਪੋਰਟ ਮਿਲੇਗੀ, ਇਨਕਮ ਸੋਰਸ ਹੋਏਗਾ ਇੱਕ ਤਾਂ ਮੇਨਟੇਨੈਂਸ। ਕੰਟਰੀ ਲਈ। ਐਂਡ ਜਿਹੜੀ ਮੇਨਟੇਨੈਂਸ। ਉਹਨਾਂ ਦੀ ਇੱਕ ਰੈਸਟੋਰੇਸ਼ਨ ਹੈ, ਉਹਨਾਂ ਦੀ ਮਿਊਜ਼ੀਅਮਸ ਦੀ ਉਹਨਾਂ ਦੀ ਮੇਨਟੇਨੈਂਸ ਹੈ, ਉਹ ਉਹਦੇ ਨਾਲ ਉਹ ਇਨਕਮ ਦੇ ਨਾਲ ਹੀ ਹੋਏਗੀ। ਬਿਕਾਜ਼ ਕਿਉਂਕਿ ਕੰਟਰੀ ਕਿਸੇ ਵੀ ਕੰਟਰੀ ਕੋਲ ਇੰਨੇ ਉਹ ਨਹੀਂ ਹੁੰਦੇ ਸੋਰਸਸ ਵੀ ਉਹ ਖੁਦ ਤੋਂ ਉਹ ਕਰ ਸਕਣ। ਕਿਉਂਕਿ ਜਿਹੜੇ ਲਾਈਕ ਲੋਕ ਆਣਗੇ ਉਹਨਾਂ ਨੂੰ ਵੈਲਿਊ, ਇੱਕ ਤਾਂ ਮਿਊਜ਼ੀਅਮ ਦੀ ਵੈਲਿਊ ਵੀ ਉਦੋਂ ਹੀ ਹੋਏਗੀ ਜਦੋਂ ਉਹਨੂੰ ਇੱਕ ਸਰਟਨ ਫੀਸ ਲੱਗੇਗੀ ਤੇ ਉਹ ਜਿਹੜੀਆਂ ਉੱਥੇ ਜਿਹੜਾ ਵੀ ਕੁਝ ਬਣਿਆ ਹੋਏਗਾ ਉਹਨੂੰ ਪ੍ਰੋਪਰਲੀ ਲਾਈਕ ਉਹ ਵੀ ਖੁਦ ਵੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰਨਗੇ ਜਿਹੜੇ ਲੋਕ ਵਿਜ਼ਿਟ ਕਰਨਗੇ। ਅਗਰ ਉਹ ਫ੍ਰੀ ਆਫ ਕਾਸਟ ਹੋਏਗੀ, ਕੋਈ ਉੱਥੇ ਰਿਸਟ੍ਰਿਕਸ਼ਨ ਨਹੀਂ ਹੋਏਗੀ ਤੇ ਉਹ ਜਿਹੜੇ ਲੋਕੀ ਨੇ ਤੇ ਉਹ ਮਤਲਬ ਕਿ ਇੰਨਾ ਕੋਈ ਉਹਨਾਂ ਦਾ ਖਾਸ ਧਿਆਨ ਨਹੀਂ ਹੋਏਗਾ ਉਹ ਚੀਜ਼ ਤੇ। ਕਿ ਜਿੱਦਾਂ ਹੁਣ ਉੱਥੇ ਬੱਚੇ ਆਉਂਦੇ ਆ ਮੰਨ ਲਓ ਤੁਸੀਂ ਹਨਾ, ਤੇ ਉਹ ਨਾ ਮਤਲਬ ਕੋਈ ਵੀ ਚੀਜ਼ ਨਾਲ ਛੇੜਛਾੜ ਕਰ ਦੇਣ
ਉਹਦੇ ਲਈ ਵੀ ਜੇ ਪ੍ਰੋਪਰ ਫਾਈਨ ਰੱਖਣਗੇ ਤਾਂ ਮਤਲਬ ਇਹਨਾਂ ਚੀਜ਼ਾਂ ਤੋਂ ਮਿਊਜ਼ੀਅਮਸ ਨੂੰ ਮਤਲਬ ਸਹੀ ਰੱਖਿਆ ਜਾ ਸਕਦਾ ਹੈ ਮੇਰੇ ਅਕੋਰਡਿੰਗ। ਓਕੇ ਠੀਕ ਹੈ ਨਵਦੀਪ, ਮੈਂ ਐਂਡ ਤੇ ਦੱਸੂਗੀ ਸਭ ਤੋਂ ਪੁਆਇੰਟ ਬੈਟਰ ਕਿਸ ਦੇ ਸੀ। ਠੀਕ ਹੈ ਤੁਹਾਡੇ ਪੁਆਇੰਟਸ। ਓਕੇ ਹੁਣ ਮੈਨੂੰ ਨੈਕਸਟ ਸਟੂਡੈਂਟ ਦੱਸਣਗੇ ਜੀ ਕਲਾਸ ਦੇ ਵਿੱਚ ਗੁਰਲੀਨ ਕੌਰ। ਹਾਂਜੀ ਗੁਰਲੀਨ ਤੁਸੀਂ ਦੱਸੋ ਬੱਚੇ ਵੀ ਤੁਹਾਨੂੰ ਕੀ ਲੱਗਦਾ ਕਿ ਇਹਦੇ ਜ਼ਿਆਦਾ ਫਾਇਦੇ ਨੇ ਜਾਂ ਨੁਕਸਾਨ ਨੇ? ਯੈਸ ਗੁਰਲੀਨ। ਯੈਸ ਯੈਸ ਯੈਸ। ਹਾਂਜੀ ਨੈਕਸਟ ਮੈਨੂੰ ਸਟੂਡੈਂਟ ਦੱਸਣਗੇ ਜੀ ਮੁਸਕਾਨ ਤੁਸੀਂ ਦੱਸੋ। ਹਾਂਜੀ ਮੁਸਕਾਨ। ਮੈਮ ਆਈ ਥਿੰਕ ਐਡਵਾਂਟੇजेस ਜ਼ਿਆਦਾ ਆ। ਕੀ ਐਡਵਾਂਟੇजेस ਨੇ ਫਿਰ? ਮੈਮ ਅਗਰ ਉਹ ਮਿਊਜ਼ੀਅਮ ਵਿੱਚ ਅਗਰ ਉਹ ਪੀਪਲ ਨੂੰ ਲਾਈਕ ਚਾਰਜ ਕਰਨਗੇ ਇਹਦੇ ਨਾਲ ਕਿ ਗਵਰਨਮੈਂਟ ਫੰਡਸ ਕਲੈਕਟ ਕਰੇਗੀ, ਉਹਦੇ ਨਾਲ ਕਿ ਉਹ ਮੇਨਟੇਨ ਰੱਖ ਪਾਉਣਗੇ ਹਿਸਟੋਰੀਕਲ ਬਿਲਡਿੰਗਸ ਨੂੰ। ਫਿਰ ਤਾਂ ਡਿਸਐਡਵਾਂਟੇजेस ਜ਼ਿਆਦਾ ਨੇ ਕਿ ਐਡਵਾਂਟੇजेस ਜ਼ਿਆਦਾ ਨੇ? ਐਡਵਾਂਟੇजेस ਤੁਸੀਂ ਕਹਿ ਰਹੇ ਹੋ ਜ਼ਿਆਦਾ ਨੇ, ਮੈਂ ਠੀਕ ਹੈ ਜੀ। ਹਜੇ ਜੁਆਇਨ ਕੀਤੀ, ਮੈਂ ਜਸਟ ਰੀਡ ਕੀਤੀ ਸੀਗੀ। ਠੀਕ ਹੈ ਜੀ ਐਡਵਾਂਟੇਜ ਦਾ ਹੀ ਪੁਆਇੰਟ ਦਿੱਤਾ। ਠੀਕ ਹੈ ਤੁਸੀਂ ਵੇਟ ਕਰੋ ਫਿਰ। ਓਕੇ ਨੈਕਸਟ ਮੈਨੂੰ ਦੱਸਣ ਜੀ ਹਰਪ੍ਰੀਤ ਸੰਗਰੂਰ। ਮੈਮ ਮੈਨੂੰ ਇਦਾਂ ਲੱਗਦਾ ਹੈਗਾ ਕਿ ਡਿਸਐਡਵਾਂਟੇਜ ਜ਼ਿਆਦਾ ਹੈ, ਆਪਾਂ ਨੂੰ ਚਾਰਜ ਨਹੀਂ ਕਰਨਾ ਚਾਹੀਦਾ ਹੈਗਾ। ਕਿਉਂਕਿ ਮੈਮ ਇਹਦੇ 'ਚ ਇਹ ਹੈ ਕਿ ਜੇ ਆਪਾਂ ਦੇਖੋ ਲੋਕਾਂ ਤੋਂ ਚਾਰਜ ਕਰਾਂਗੇ, ਇੱਕ ਤਾਂ ਲੋਕਾਂ ਦੇ ਅੰਦਰ ਕਿਉਰਿਓਸਿਟੀ ਘਟੇਗੀ ਕਿ ਉਹ ਮਤਲਬ ਉਸ ਜਗ੍ਹਾ ਵੱਲ ਜਾਣਗੇ ਨਹੀਂ, ਉਹਨੂੰ ਦੇਖਣਗੇ ਨਹੀਂ। ਦੂਜੀ ਗੱਲ ਇਹ ਹੈ ਕਿ ਜਿਹੜੇ ਹੁਣ ਅੱਜ ਦੀ ਯੂਥ ਹੈ ਇਹ ਤਾਂ ਪਹਿਲਾਂ ਹੀ ਮੈਮ ਇਸ ਤਰ੍ਹਾਂ ਦੀ ਜਗ੍ਹਾ ਤੇ ਜਾ ਕੇ ਨਹੀਂ ਰਾਜੀ ਹੈਗੀ, ਕਿਉਂਕਿ ਐਂਟਰਟੇਨਮੈਂਟ ਦੇ ਹੋਰ ਕਾਫੀ ਸੋਰਸਿਸ ਹੈਗੇ ਅੱਜ ਕੱਲ੍ਹ, ਉਧਰ ਜ਼ਿਆਦਾ ਮੈਮ ਪ੍ਰੈਫਰੈਂਸ ਦੇ ਰਹੇ ਹੈਗੇ ਆ। ਅਗਰ ਮੈਮ ਫ੍ਰੀ ਆਫ ਕਾਸਟ ਮਿਲੀ ਜਾਏਗੀ ਚੀਜ਼ ਤਾਂ ਇਹ ਮਤਲਬ ਜਿਵੇਂ ਹੁਣ ਸਕੂਲ ਜਾਂ ਕਾਲਜ ਵੀ ਆਪਣਾ ਮਤਲਬ ਇਹਦੇ 'ਚ ਐਨਰੋਲ ਹੋ ਸਕਦੇ ਹੈਗੇ, ਇਹਨਾਂ ਨੂੰ ਉੱਥੇ ਲਿਜਾ ਸਕਦੇ ਹੈਗੇ ਆ ਤੇ ਇਹਨਾਂ ਨੂੰ ਉੱਥੋਂ ਦਿਖਾ ਸਕਦੇ ਹੈਗੇ ਆ। ਅਗਰ ਮੈਮ ਕਾਸਟ ਜ਼ਿਆਦਾ ਹੋਏਗੀ ਤਾਂ ਫਿਰ ਔਖਾ ਹੈਗਾ, ਕਿਉਂਕਿ ਇੱਕ ਜਿਹੜਾ ਮੈਮ ਇੱਕ ਵਾਰੀ ਐਗਜ਼ਾਮਪਲ ਵੀ ਦਿੱਤੀ ਸੀਗੀ ਇਸ ਬਾਰੇ ਮੈਮ ਨੇ, ਪਤਾ ਨਹੀਂ ਪੈਰਿਸ ਦੇ ਵਿੱਚ ਹੈ ਮੈਮ ਕੋਈ ਮਿਊਜ਼ੀਅਮ, ਉਹਦੀ ਫੀਸ ਬਹੁਤ ਜ਼ਿਆਦਾ ਤੇ ਉੱਥੇ ਲੋਕ ਬਹੁਤ ਘੱਟ ਜਾਂਦੇ ਹੈਗੇ ਆ ਕਿਉਂਕਿ ਉੱਥੇ ਲੋਕ ਅਫੋਰਡ ਹੀ ਨਹੀਂ ਕਰ ਪਾਉਂਦੇ ਹੈਗੇ। ਦੂਜੀ ਗੱਲ ਇਹ ਮੈਮ ਵੀ ਗਵਰਨਮੈਂਟ ਨੂੰ ਚਾਹੀਦਾ ਹੈਗਾ ਕਿ ਗਵਰਨਮੈਂਟ ਇਹਨੂੰ ਮੇਨਟੇਨ ਕਰੇ, ਕਿਉਂਕਿ ਜਦੋਂ ਆਪਾਂ ਟੈਕਸ ਪੇ ਕਰ ਰਹੇ ਹੈਗੇ ਤਾਂ ਗਵਰਨਮੈਂਟ ਦੀ ਡਿਊਟੀ ਹੈ ਕਿ ਉਹ ਜਿੰਨੇ ਵੀ ਮਿਊਜ਼ੀਅਮ ਵਗੈਰੇ ਹੈਗੇ ਨੇ ਇਹਨਾਂ ਦੇ ਵਿੱਚ ਚੇਂਜਿਸ ਗਵਰਨਮੈਂਟ ਕਰੇ, ਨਾ ਕਿ ਲੋਕ ਕਰਨ। ਠੀਕ ਹੈ। ਜਦੋਂ ਆਪਾਂ ਟੈਕਸ ਪੇਅਰ ਹੈਗੇ ਆ ਤਾਂ ਮੈਮ ਇਹ ਫਿਰ ਇਹ ਰਿਸਪੌਂਸਿਬਿਲਿਟੀਜ਼ ਤਾਂ ਉਹਨਾਂ ਦੀ ਚਾਹੀਦੀ ਹੈ ਨਾ। ਤੇ ਮੈਮ ਯੰਗਸਟਰਸ ਨੂੰ ਫਿਰ ਆਪਾਂ ਜੇ ਆਪਾਂ ਹਿਸਟਰੀ ਦਿਖਾਉਣਾ ਚਾਹੁੰਦੇ ਹੈਗੇ, ਆਪਣਾ ਪਾਸਟ ਰਿਪਰੈਜ਼ੈਂਟ ਕਰਨਾ ਚਾਹੁੰਦੇ ਤਾਂ ਮੈਮ ਓਬਵੀਅਸ ਹੈ ਕਿ ਇਹ ਫ੍ਰੀ ਆਫ ਕਾਸਟ ਹੋਣਾ ਚਾਹੀਦਾ। ਠੀਕ ਹੈ ਜੀ ਓਕੇ। ਸੋ ਤੁਸੀਂ ਵੀ ਡਿਸਐਡਵਾਂਟੇजेस ਸਾਈਡ ਹੋ। ਦੇਖੋ ਇਹ ਕੋਈ ਐਸੇ ਇਦਾਂ ਦਾ ਨਹੀਂ ਹੁੰਦਾ ਕਿ ਆਪਾਂ ਇੱਕੋ ਹੀ ਸਾਈਡ, ਤੁਹਾਡੇ ਪੁਆਇੰਟਸ ਵੈਲਿਡ ਹੋਣੇ ਚਾਹੀਦੇ, ਤੁਸੀਂ ਦੋਨੇ ਸਾਈਡ ਲਿਖ ਸਕਦੇ ਹੋ। ਠੀਕ ਹੈ, ਮਤਲਬ ਕਿ ਦੋਨੇ ਸਾਈਡ ਜਾ ਸਕਦੇ ਹੋ, ਚਾਹੇ ਫਾਇਦੇ ਵਾਲੀ ਵੱਧ ਲਿਖ ਦੋ ਚਾਹੇ ਨੁਕਸਾਨ। ਓਕੇ ਸੋ ਹੁਣ ਇੱਕ ਹੋਰ ਬੱਚੇ ਦੀ ਟਰਨ ਹੈ ਨੈਕਸਟ ਗੁਰਪ੍ਰੀਤ ਮੋਗਾ। ਹਾਂਜੀ ਦੱਸੋ ਤੁਸੀਂ ਕੀ ਸੋਚਦੇ ਹੋ ਇਸ ਐਸੇ ਬਾਰੇ? ਯੈਸ ਹਾਂਜੀ ਮੈਮ ਜਿਵੇਂ ਕਿ ਇਹਨਾਂ ਨੇ ਲਾਸਟ ਹੁਣੇ ਕਿਹਾ ਨਾ, ਤੇ ਇਹ ਵਾਲੀਆਂ ਸਾਰੀਆਂ ਗੱਲਾਂ ਠੀਕ ਨੇ। ਓਕੇ ਤੁਸੀਂ ਵੀ ਡਰਾਬੈਕਸ ਦੇ ਸਾਈਡ ਹੋ, ਸ਼ਾਰਟਕਟ ਦੱਸਤਾ ਤੁਸੀਂ। ਠੀਕ ਹੈ ਹਾਂਜੀ ਮੈਮ, ਕਿਉਂਕਿ ਸੇਮ ਸਾਰੇ ਪੁਆਇੰਟ ਰਿਪੀਟ ਹੋ ਜਾਣੇ ਸੀਗੇ ਹਨਾ। ਠੀਕ ਹੈ ਜੀ ਠੀਕ ਹੈ। ਸੋ ਠੀਕ ਹੈ ਦੇਖੋ ਇਸ ਨੂੰ ਤੁਸੀਂ ਜਿਹੜੇ ਸਟੂਡੈਂਟ ਸੋਚਦੇ ਆ ਕਿ ਇਹਦੇ ਡਰਾਬੈਕਸ ਜ਼ਿਆਦਾ ਨੇ ਉਹ ਵੀ ਬਿਲਕੁਲ ਸਹੀ ਸੋਚ ਰਹੇ ਨੇ, ਕਿਉਂਕਿ ਉਹਨਾਂ ਦੇ ਵੀ ਵੈਲਿਡ ਪੁਆਇੰਟ ਨੇ। ਉਹ ਇਸ ਲਈ ਡਰਾਬੈਕਸ ਸੋਚ ਰਹੇ ਨੇ, ਉਹਨਾਂ ਨੂੰ ਲੱਗਦਾ ਵੀ ਇਹਦੇ ਨੁਕਸਾਨ ਕਿਉਂ ਜ਼ਿਆਦਾ ਨੇ, ਕਿਉਂਕਿ ਜਿਹੜਾ ਯੂਥ ਹੈ ਅਗਰ ਚਾਰजेस ਹੋਣਗੇ ਤਾਂ ਉਹ ਜਾਣਾ ਪਸੰਦ ਨਹੀਂ ਕਰੂਗਾ, ਕਿਉਂਕਿ ਯੂਥ ਪਹਿਲਾਂ ਹੀ ਇੰਟਰਸਟ ਨਹੀਂ ਰੱਖਦਾ ਹੁੰਦਾ। ਦੂਸਰਾ ਉਹਨਾਂ ਨੇ ਪੁਆਇੰਟ ਦਿੱਤਾ ਕਿ ਜੇ ਆਲਰੇਡੀ ਆਪਾਂ ਟੈਕਸ ਪੇ ਕਰ ਰਹੇ ਹਾਂ ਗਵਰਨਮੈਂਟ ਨੂੰ ਤਾਂ ਇਹਦੀ ਮੇਨਟੇਨੈਂਸ ਹੈ ਜਿਹੜੀ ਗਵਰਨਮੈਂਟ ਨੂੰ ਹੀ ਕਰਨੀ ਚਾਹੀਦੀ ਹੈ। ਠੀਕ ਹੈ, ਸੋ ਤੁਸੀਂ ਡਿਸਐਡਵਾਂਟੇਜ ਦੇ 2 ਪੁਆਇੰਟ ਲਿਖ ਦੋਗੇ, ਇੱਕ ਤੁਸੀਂ ਐਡਵਾਂਟੇਜ ਦਾ ਦੱਸ ਦੋਗੇ ਵੀ ਹਾਂ ਐਂਟਰੀ ਚਾਰजेस ਰੱਖਣੀ ਚਾਹੀਦੀ ਹੈ ਤਾਂ ਕਿ ਜਿਹੜੇ ਕਈ ਵਾਰ ਕੀ ਹੁੰਦੇ ਆ, ਕੋਈ ਆਪਾਂ ਕਹਿ ਸਕਦੇ ਹਾਂ ਵੀ ਕੋਈ ਲੋਕ ਏਦਾਂ ਦੇ ਹੁੰਦੇ ਜਿਹੜਾ ਉੱਥੇ ਲਾਈਕ ਗਾਰਬੇਜ ਵਗੈਰਾ ਥਰੋ ਕਰ ਦਿੰਦੇ ਆ, ਸੋ ਉਹਦੇ ਗਾਰਬੇਜ ਜਾਂ ਕਿਸੇ ਬਿਲਡਿੰਗ ਨੂੰ ਨੁਕਸਾਨ ਪਹੁੰਚਾਉਂਦੇ ਆ ਨਾ, ਵੀ ਖਰਾਬ ਕਰ ਦਿੰਦੇ ਆ, ਸੋ ਉਹਦੀ ਮੇਨਟੇਨੈਂਸ ਦੇ ਲਈ ਐਂਟਰੀ ਚਾਰजेस ਹੋਣੇ ਚਾਹੀਦੇ ਆ, ਮਤਲਬ ਕਿ ਕੰਟਰਡਿਕਸ਼ਨ ਨਾ ਕਰੇ।
ਹੁਣ ਜਿਹੜੇ ਨੇ ਫਾਇਦੇ ਲਿਖੇ ਜਿਹੜੇ ਫਾਇਦੇ ਦੱਸ ਰਹੇ ਸੀ ਉਹ ਵੀ ਆਪਣੀ ਜਗ੍ਹਾ ਸਹੀ ਸੀ ਬਟ ਫਾਇਦੇ ਤੁਸੀਂ ਇੰਨੇ ਜ਼ਿਆਦਾ ਕਿਸੇ ਨੇ ਵਧੀਆ ਨਹੀਂ ਦਿੱਤੇ ਸੋ ਮੈਂ ਜਿਹੜਾ ਐਸੇ ਕਰਵਾਉਂਗੀ ਉਹਦੇ ਐਡਵਾਂਟੇजेस ਤੇ ਕਰਾਉਂਗੀ ਸੋ ਤੁਹਾਡੀ ਵਿਸ਼ ਹੋਊਗੀ ਤੁਸੀਂ ਇਹਨੂੰ ਚਾਹੇ ਡਿਸਐਡਵਾਂਟੇजेस ਦੋ ਦੇ ਦਿਓ ਇੱਕ ਐਡਵਾਂਟੇਜ ਦੇ ਦਿਓ ਬਟ ਜਿਹੜਾ ਮੈਂ ਤੁਹਾਨੂੰ ਸੈਂਪਲ ਆਨਸਰ ਕਰਵਾਉਂਗੀ ਉਹ ਹੋਣਗੇ ਫਾਇਦੇ ਤੇ ਐਂਡ ਦੋਨੋਂ ਆਨਸਰ ਬਹੁਤ ਸਹੀ ਨੇ ਤੇ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਨਵਦੀਪ ਐਂਡ ਹਰਪ੍ਰੀਤ ਦੇ ਪੁਆਇੰਟਸ ਅੱਛੇ ਲੱਗੇ ਕਿਉਂਕਿ ਉਹਨਾਂ ਨੇ ਆਪਣੇ ਪੁਆਇੰਟ ਪ੍ਰੋਪਰਲੀ ਰੀਜ਼ਨ ਦਿੱਤੇ ਕਿ ਤੁਸੀਂ ਕਿਉਂ ਇਸ ਸਾਈਡ ਜਾ ਰਹੇ ਹੋ ਠੀਕ ਹੈ ਜੀ ਸੋ ਹੁਣ ਆਪਾਂ ਇੱਕ ਵਾਰੀ ਆਨਸਰ ਦੇਖਦੇ ਹਾਂ ਕੁਐਸਚਨ ਇਹਦਾ ਪੈਟਰਨ ਕੀ ਰਹੂਗਾ ਅੱਜ ਵਾਲੇ ਐਸੇ ਦਾ 5 ਪੈਰਾਗ੍ਰਾਫਸ ਬਣਾਵਾਂਗੇ ਟੋਟਲ ਠੀਕ ਹੈ 5 ਪੈਰਾਗ੍ਰਾਫਸ ਹੋਣਗੇ 5 ਪੈਰਾਗ੍ਰਾਫਸ ਦੇ ਵਿੱਚ ਪਹਿਲਾ ਬਣੇਗਾ ਤੁਹਾਡਾ ਇੰਟਰੋ ਦਾ ਸੈਕੰਡ ਬੀਪੀ ਬਣੇਗਾ ਜੀ ਇਹਦੇ ਤੁਸੀਂ ਜਿਸ ਸਾਈਡ ਹੈਗੇ ਹੋ ਉਹਦਾ ਬਣਾ ਸਕਦੇ ਹੋ ਜਾਂ ਜਿਸ ਸਾਈਡ ਨਹੀਂ ਹੈਗੇ ਉਹਦੇ ਬਣਾ ਸਕਦੇ ਹੋ ਫॉर एग्जांपल ਮੈਂ ਕਹਿ ਦਿੰਦੀ ਹਾਂ ਕਿ ਮੈਂ ਇਹਦੇ ਬੈਨੀਫਿਟਸ ਹੀ ਦੱਸਣੇ ਆ ਠੀਕ ਹੈ ਸੋ ਜੇ ਬੈਨੀਫਿਟਸ ਦੱਸਣੇ ਨੇ ਸੋ ਪਹਿਲਾਂ ਆਪਾਂ ਕੀ ਕਰ ਦਾਂਗੇ ਦੋ ਪੈਰਾਗ੍ਰਾਫ ਬਣਾ ਦਾਂਗੇ ਬੈਨੀਫਿਟਸ ਦੇ BP1 ਵੀ ਐਂਡ BP2 ਵੀ ਬੈਨੀਫਿਟਸ ਦਾ ਐਂਡ ਇੱਕ ਆਪਾਂ ਨੇ ਪੈਰਾਗ੍ਰਾਫ ਦੇ ਦੇਣਾ ਲਾਸਟ ਵਾਲਾ ਡਰਾਬੈਕਸ ਦਾ ਤੇ ਲਾਸਟ ਜਿਹੜਾ ਆਪਣਾ ਬਣੇਗਾ ਜੀ ਕਨਕਲੂਜਨ ਠੀਕ ਹੈ ਮੈਮ ਜਿਹੜੀ ਸਾਈਡ ਆਪਾਂ ਗਏ ਹੁੰਦੇ ਆ ਉਹਦੇ ਉਹਦੇ ਬੀਪੀ ਦੋ ਜ਼ਿਆਦਾ ਲਿਖਣੇ ਪੈਰਾਗ੍ਰਾਫ ਹੁੰਦੇ ਆ। ਹਾਂਜੀ ਜਿਸ ਸਾਈਡ ਆਪਾਂ ਗਏ ਆ ਉਹਦੇ ਦੋ BP ਲਿਖਣੇ ਆ ਮੈਮ ਮੈਂ ਪੁੱਛਣਾ ਸੀ ਕਨਕਲੂਜਨ ਦੇ ਵਿੱਚ ਓਪੀਨੀਅਨ ਸਹੀ ਆ ਹੈਲੋ ਮੈਮ ਹਾਂਜੀ ਅਮਰਪ੍ਰੀਤ ਹਾਂਜੀ ਮੈਮ ਕਨਕਲੂਜਨ ਦੇ ਵਿੱਚ ਓਪੀਨੀਅਨ ਸਹੀ ਆ ਓਪੀਨੀਅਨ ਸਹੀ ਹੈ ਜੀ ਲਿਖ ਸਕਦੇ ਹੋ ਸੋ ਹੁਣ ਦੇਖੋ ਆਪਾਂ ਇਹਦੀ ਇੰਟਰੋ ਕੀ ਬਣਾਈ ਸਟਾਰਟਿੰਗ ਕੀਤਾ ਆਪਾਂ ਨੇ ਇੱਕ ਹੋਰ ਇੱਥੇ ਵਰਡ ਸਿੱਖ ਲਓ ਇੱਥੇ ਐਂਟਰੀ ਫੀਸ ਨੂੰ ਤੁਸੀਂ ਕੀ ਲਿਖ ਸਕਦੇ ਹੋ ਐਂਟਰੈਂਸ ਫੀਸ ਕਹਿ ਸਕਦੇ ਹੋ ਐਂਟਰੀ ਫੀਸ ਨੂੰ ਟਿਕਟ ਪ੍ਰਾਈਸ ਕਹਿ ਸਕਦੇ ਹੋ ਠੀਕ ਹੈ ਜੀ ਸੋ ਐਂਟਰੀ ਚਾਰजेस ਵੀ ਕਹਿ ਸਕਦੇ ਹੋ ਤੁਸੀਂ ਇਹਨੂੰ ਐਡਮਿਸ਼ਨ ਫੀਸ ਵੀ ਕਹਿ ਸਕਦੇ ਹੋ ਇਹਨਾਂ ਨੂੰ ਕਹਿ ਦੋ ਨਾ ਐਡਮਿਸ਼ਨ ਫੀਸ ਕਹਿ ਸਕਦੇ ਹੋ ਠੀਕ ਹੈ ਜੀ ਐਡਮਿਸ਼ਨ ਪ੍ਰਾਈਸ ਕਹਿ ਸਕਦੇ ਹੋ ਮੈਂ ਐਡਮਿਸ਼ਨ ਨਹੀਂ ਪਾ ਰਹੀ ਐਂਟਰੀ ਪ੍ਰਾਈਸ ਕਹਿ ਸਕਦੇ ਹੋ ਐਂਟਰੀ ਚਾਰਜ ਕਹਿ ਸਕਦੇ ਹੋ ਸੋ ਇਹ ਵਰਡਸ ਤੁਸੀਂ ਯੂਜ਼ ਕਰ ਸਕਦੇ ਹੋ ਮੈਮ ਜਿਹੜਾ ਮਤਲਬ ਆਪਣੇ ਪੰਜਾਬ ਚ ਫੇਮਸ ਹੈਗਾ ਮਤਲਬ ਉਹਦਾ ਆਪਾਂ ਨੇਮ ਲਿਖ ਸਕਦੇ ਆ ਨਾ ਹਾਂ ਐਗਜ਼ਾਮਪਲ ਦੇ ਵਿੱਚ ਵਿਰਾਸਤ-ਏ ਖਾਲਸਾ ਬਿਲਕੁਲ ਤੁਸੀਂ ਕਹਿ ਸਕਦੇ ਹੋ ਸੋ ਦੇਖੋ ਜੀ ਹੁਣ ਇਹਦੀ ਸਟਾਰਟਿੰਗ ਕਿੱਦਾਂ ਕਰਾਂਗੇ ਕਹਿੰਦੇ ਹੈਵਿੰਗ ਐਨ ਐਂਟਰੀ ਫੀ ਫॉर ਵਿਜ਼ਿਟਰਸ ਐਟ ਆਰਟ ਗੈਲਰੀਜ਼ ਐਟ ਆਰਟ ਗੈਲਰੀਜ਼ ਕਿਹਨੂੰ ਕਿਹਾ ਗਿਆ ਹੈ ਮਿਊਜ਼ੀਅਮਸ ਨੂੰ ਆਪਾਂ ਆਰਟ ਗੈਲਰੀਜ਼ ਕਹਿੰਦੇ ਆ ਹੈਜ਼ ਬਿਕਮ ਐਨ ਇਸ਼ੂ ਆਫ ਡਿਬੇਟ ਇੱਕ ਇਸ਼ੂ ਹੀ ਹੈ ਇਹ ਡਿਬੇਟ ਦਾ ਹੀ ਮੁੱਦਾ ਕਿ ਚਾਰजेस ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ ਸੋ ਆਪਾਂ ਸਟਾਰਟਿੰਗ ਕਰ ਦਿੱਤੀ ਕਹਿੰਦੇ ਫੀਸ ਹੋਣਾ ਵਿਜ਼ਿਟਰਸ ਦੇ ਲਾਈਕ ਆਰਟ ਗੈਲਰੀਜ਼ ਦੇ ਵਿੱਚ ਐਂਟਰੀ ਫੀਸ ਹੋਣਾ ਕਹਿੰਦੇ ਇੱਕ ਇਸ਼ੂ ਆਫ ਡਿਬੇਟ ਬਣ ਚੁੱਕਿਆ ਹੈ ਐਜ਼ ਸਮ ਇੰਡੀਵਿਜੂਅਲ ਸੁਜੈਸਟ that it should be free of cost ਕਈ ਕਹਿੰਦੇ ਵੀ ਇਹ free of cost ਹੋਣਾ ਚਾਹੀਦਾ ਹੈ ਠੀਕ ਹੈ I believe that it has ਸੋ ਕਹਿੰਦੇ ਕਈ ਬਹੁਤ ਸਾਰੇ ਕਿਉਂਕਿ ਮੈਜੋਰਿਟੀ ਆਫ ਇਹੀ ਕਹਿ ਰਹੇ ਨੇ ਕਹਿੰਦੇ ਵੀ ਇਹ ਫ੍ਰੀ ਹੋਣਾ ਚਾਹੀਦਾ ਜਾਂ ਸਿੰਪਲੀ ਤੁਸੀਂ ਇਹਨੂੰ ਅੱਗੇ ਇਹ ਵੀ ਕਹਿ ਸਕਦੇ ਹੋ ਵੀ ਫ੍ਰੀ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ ਔਰ ਨਾਟ ਦੇ ਨਾਲ ਵੀ ਕਰ ਸਕਦੇ ਸੀਗੇ ਵੀ ਫ੍ਰੀ ਹੋਵੇ ਔਰ ਨਾ ਹੋਵੇ I believe that it has more benefits than its drawbacks which I will be discussed in the subsequent paragraphs. Yeah, simply I ponder that it has far more benefits than its drawbacks, which I will be discussed in the ensuing paragraph, forthcoming paragraph. Simply ਆਪਾਂ ਨੇ ਇਹਨੂੰ ਪੈਰਾਫਰੇਜ਼ ਕਰ ਦਿੱਤਾ ਕਹਿੰਦੇ ਕੀ ਹੈ ਜੀ ਉਹਦੀ ਆਪਾਂ ਨੇ ਸਟੇਟਮੈਂਟ ਦੱਸਦੀ ਵੀ ਬਹੁਤ ਸਾਰੇ ਲੋਕ ਕਹਿੰਦੇ ਕੀ ਆ ਵੀ ਇਹ ਫ੍ਰੀ ਹੋਵੇ ਠੀਕ ਹੈ ਫ੍ਰੀ ਆਫ ਕਾਸਟ ਹੋਵੇ
ਔਰ ਨੋਟ ਪਾ ਦੋ ਵੀ ਫ੍ਰੀ ਵੀ ਹੋਵੇ ਜਾਂ ਕਈ ਕਹਿੰਦੇ ਵੀ ਨਾ ਹੋਵੇ ਠੀਕ ਹੈ ਐਸ ਸਮ ਇੰਡੀਵਿਜੂਅਲ ਸੁਜੈਸਟ ਉਹ ਸੁਜੈਸਟ ਕਹਿੰਦੇ ਆ ਵੀ ਫ੍ਰੀ ਹੋਣੇ ਚਾਹੀਦੇ ਆ ਕਿਉਂਕਿ ਫ੍ਰੀ ਦੀ ਹੀ ਗੱਲ ਕੀਤੀ ਹੈ ਕਹਿੰਦੇ ਵਾਈਲ ਅਦਰਸ ਆਰ ਫ੍ਰੀ ਠੀਕ ਹੈ ਜਾਂ ਸਿੰਪਲੀ ਇਹਨੂੰ ਹੀ ਪੈਰਾਫ੍ਰੇਜ਼ ਕਰਨਾ ਤਾਂ ਤੁਸੀਂ ਇਹਨੂੰ ਵੀ ਕਰ ਸਕਦੇ ਆ ਠੀਕ ਹੈ nowadays many art galleries ਜਾਂ many museums charge for admission fees ਜਾਂ ticket price for the entrance ਤੁਸੀਂ ਇੱਥੇ ਆਹ ਵਾਲੀ ਲਾਈਨ 'ਚ ਜੇ ਕਨਫਿਊਜ਼ ਹੋ ਰਹੇ ਹੋ ਤਾਂ ਤੁਸੀਂ ਇਹਦੀ ਜਗ੍ਹਾ ਤੇ ਇਹ ਲਾਈਨ ਲਿਖ ਸਕਦੇ ਆ nowadays ਜਾਂ in recent time majority of museums charge entrance ਕੌਣ ਹੋਣਗੇ ਜਿਹੜੇ ਉੱਥੇ ਵਿਜ਼ਿਟਰਸ ਹੋਣਗੇ entrance word ਲਿਖਤਾ ਮੈਂ ਉਹਨਾਂ ਦੇ ਲਈ ਠੀਕ ਹੈ ਜੀ while ਲਿਖਣਾ while ਲਿਖ ਦੋ ਠੀਕ ਹੈ whereas ਲਿਖਣਾ whereas ਲਿਖ ਦੋ while some are free ਜਾਂ some are free of cost ਸੋ ਤੁਸੀਂ ਇਹਨੂੰ ਪੈਰਾਫ੍ਰੇਜ਼ ਵੀ ਕਰ ਸਕਦੇ ਹੋ ਪ੍ਰੋਪਰਲੀ ਠੀਕ ਹੈ ਫਿਰ ਆਹ ਲਾਈਨ ਲਿਖਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਠੀਕ ਹੈ ਸੋ ਇਸ ਤੋਂ ਬਾਅਦ ਜਸਟ ਆਪਣਾ ਓਪੀਨੀਅਨ ਦੇ ਦਿਓ ਆਈ ਬਲੀਵ that it has more benefits than its drawbacks ਮੇਰਾ ਮੰਨਣਾ ਕੀ ਹੈ ਕਿ ਇਹਦੇ ਕੀ ਨੇ ਜ਼ਿਆਦਾ ਬੈਨੀਫਿਟਸ ਨੇ ਹੁਣ ਉਹ ਬੈਨੀਫਿਟਸ ਨੂੰ ਚੰਗੀ ਤਰ੍ਹਾਂ ਇਲੈਬੋਰੇਟ ਕਰਨਾ ਪਊਗਾ ਸੋ ਸਟਾਰਟਿੰਗ ਕਿੱਦਾਂ ਕਰੋਗੇ ਕਹਿੰਦੇ with the view to discuss why putting ticket policy ਮਿਲ ਕੇ ticket price at cultural institutions are beneficial ਸੋ ਕਹਿੰਦੇ ticket policy ਲਗਾਉਣਾ ਕਲਚਰਲ ਇੰਸਟੀਟਿਊਸ਼ਨ ਹੁਣ ਕਲਚਰਲ ਇੰਸਟੀਟਿਊਸ਼ਨ ਕਿਸ ਨੂੰ ਕਿਹਾ ਗਿਆ ਜੀ ਮਿਊਜ਼ੀਅਮਸ ਨੂੰ ਸੋ ਵਰਡ ਚੇਂਜ ਕਰ ਕਰਕੇ ਲਿਖੇ ਗਏ ਆ ਕਹਿੰਦੇ ਕਿਉਂ ਬੈਨੀਫੀਸ਼ੀਅਲ ਹੋਊਗਾ ਸੋ ਪਹਿਲਾ ਪੁਆਇੰਟ ਹੈ ਕਹਿੰਦੇ ਮੇਜਰ ਰੀਜ਼ਨ ਇਜ਼ that collected money can be used for its regular maintenance and cleanliness ਕਿਉਂਕਿ ਕਹਿੰਦੇ ਜਿਹੜੀ ਮਨੀ ਕਲੈਕਟ ਕੀਤੀ ਜਾਊਗੀ ਉਹਦੀ ਰੈਗੂਲਰ ਮੇਨਟੇਨੈਂਸ ਜਾਂ ਕਲੀਨਲੀਨੈਸ ਦੇ ਲਈ ਯੂਜ਼ ਕੀਤੀ ਜਾਊਗੀ ਉਹਨੂੰ ਅੱਗੇ ਕਨੈਕਟਰ ਲਗਾ ਕੇ ਆਪਾਂ ਨੇ ਇਲੈਬੋਰੇਟ ਕੀਤਾ ਕਹਿੰਦੇ ਜੇਕਰ ਅਥਾਰਟੀਜ਼ ਇਨੈਕਟ ਦਾ ਮਤਲਬ ਹੁੰਦਾ ਲਾਗੂ ਕਰਨਾ enact rules of having admission fees in such places they can utilize these funds for the preservation of various things of historical times ਕਹਿੰਦੇ ਉਹ ਪੁਰਾਣੇ ਜ਼ਮਾਨੇ ਦੀਆਂ historical things ਨੂੰ preserve ਕਰਕੇ ਰੱਖ ਸਕਣਗੇ like war weapons old painting utensils and many more in other words to protect and secure the artifacts ਮਤਲਬ ਕਿ ਪੁਰਾਣੀਆਂ ਪੇਂਟਿੰਗਸ ਹੁੰਦੇ ਆਰਟ ਕਰਾਫਟ ਹੁੰਦਾ ਜਿਹੜਾ from natural disasters ਕਹਿੰਦੇ ਉਹਨਾਂ ਨੂੰ ਨੈਚੁਰਲ ਤਬਾਹੀ ਤੋਂ ਬਚਾਇਆ ਜਾ ਸਕਦਾ as well as surveillance of ancient marvels requires a hefty amount of money ਸੋ ਕਹਿੰਦੇ ਜਿਹੜੇ ancient ਆਪਾਂ ਇੱਥੇ ਮਾਰਵਲਸ ਦੇ ਸਪੈਲਿੰਗ ਗਲਤ ਹੋਇਆ ਵੀ ਜਿਹੜਾ ancient ਜੋ ਵੀ ਆਪਾਂ ਕਹਿ ਸਕਦੇ ਹਾਂ ancient things ਹੀ ਕਹਿ ਦਾਂਗੇ ਕਿ ਜਿਹੜੇ ancient things ਨੇ ਕਹਿੰਦੇ ਉਹਨਾਂ ਦੇ ਲਈ ਹਾਂਜੀ ਇਹਦਾ ਮੀਨਿੰਗ ਕੀ ਹੈ ਸਰਵੇਲੈਂਸ ਅੱਛਾ ਮੈਂ ਦੱਸ ਰਹੀ ਹਾਂ ਤੁਸੀਂ ਵੇਟ ਕਰੋ 2 ਮਿੰਟ ਸੋ ਇਹਦੇ ਵਿੱਚ ਕੀ ਕਿਹਾ ਹੈ ਕਹਿੰਦੇ ਪ੍ਰੋਟੈਕਟ ਐਂਡ ਸਿਕਿਉਰ ਦਾ ਆਰਟੀਫੈਕਟਸ ਫਰਮ ਨੈਚੁਰਲ ਡਿਜ਼ਾਸਟਰ ਦਾ ਮਤਲਬ ਹੈ ਉਹਨਾਂ ਨੇ ਤਬਾਹੀ ਤੋਂ ਨੈਚੁਰਲ ਜਿਹੜੀ ਆਪਾਂ ਕਹਿੰਦੇ ਕੁਦਰਤੀ ਤਬਾਹੀ ਆ ਉਸ ਤੋਂ ਬਚਾਇਆ ਜਾ ਸਕਦਾ ਹੈ as well as surveillance of ancient things requires hefty amount surveillance ਜਾਂਚ ਪੜਤਾਲ ਜਾਂ ਦੇਖ ਰੇਖ ਕਰਨੀ ਸਰਵੇਲੈਂਸ ਦਾ ਮਤਲਬ ਹੁੰਦਾ ਵੀ ਕਹਿੰਦੇ ਜਿਹੜੀਆਂ ancient ਪੁਰਾਣੀਆਂ ਜਿਹੜੀਆਂ ਪੁਰਾਣੇ ਜ਼ਮਾਨੇ ਦੀਆਂ ਕੋਈ ਵੀ ਥਿੰਗਸ ਨੇ ਉਹਨਾਂ ਨੂੰ ਮੇਨਟੇਨ ਕਰਨ ਦੇ ਲਈ ਕਹਿੰਦੇ ਬਹੁਤ ਹੈਫਟੀ ਅਮਾਉਂਟ ਬਹੁਤ ਵੱਡੀ ਅਮਾਉਂਟ ਦੀ ਜ਼ਰੂਰਤ ਹੁੰਦੀ ਹੈ ਜਾਂ ਤੁਸੀਂ ਲਿਖ ਸਕਦੇ ਹੋ ਡਿਮਾਂਡ ਫਾਈਨੈਂਸ਼ੀਅਲ ਅਸਿਸਟੈਂਸ ਇਹਨਾਂ ਨੂੰ ਕਹਿੰਦੇ ਮੇਨਟੇਨ ਕਰਕੇ ਰੱਖਣ ਦੇ ਲਈ ਬਹੁਤ ਵੱਡੀ ਤਾਦਾਦ ਦੇ ਵਿੱਚ ਅਮਾਉਂਟ ਦੀ ਜ਼ਰੂਰਤ ਹੁੰਦੀ ਹੈ ਸੋ ਕਹਿੰਦੇ ਗਵਰਨਮੈਂਟ alone cannot afford such heavy expenses for thousands of museums in a nation ਤੇ ਸਰਕਾਰ ਕਹਿੰਦੇ ਇੰਨੇ ਮਿਊਜ਼ੀਅਮ ਦੀ ਜਿਹੜੀ ਉਹ ਹੈ ਇਹ ਅਫੋਰਡ ਨਹੀਂ ਕਰ ਸਕਦੀ ਫॉर ਇੰਸਟੈਂਸ since in India ਜਿਵੇਂ ਕਿ ਕਹਿੰਦੇ ਇੰਡੀਆ ਦੇ ਵਿੱਚ India lawmakers had to start charge for entry at museum the maintenance did not become big challenge for them ਸੋ ਜਿਵੇਂ ਕਹਿੰਦੇ ਇੰਡੀਆ ਦੇ ਵਿੱਚ lawmakers ਨੇ ਕੀ ਕੀਤਾ ਕਹਿੰਦੇ ਉਹਨਾਂ ਨੇ had to start charge for entry ਉਹ already ਕਰ ਚੁੱਕੇ ਨੇ
ਐਂਡ ਕਹਿੰਦੇ ਉਹਨਾਂ ਲਈ ਫਿਰ ਇਹ ਬਿਗ ਚੈਲੰਜ ਨਹੀਂ ਆ ਉਹਨਾਂ ਨੂੰ ਮੇਨਟੇਨ ਕਰਨਾ। ਸਾਰੀ ਤੁਸੀਂ ਪਾਸਟ ਦੀ ਐਗਜ਼ਾਮਪਲ ਦਿੱਤੀ ਆ। ਸੋ ਫੀ ਫॉर ਐਂਟਰੈਂਸ ਪ੍ਰੋਵਾਈਡਸ them a number of advantages। ਇਸ ਕਾਰਨ ਕਹਿੰਦੇ ਜੇ ਫੀਸ ਲਈ ਜਾਂਦੀ ਆ ਤਾਂ ਉਹਦੇ ਤੁਹਾਨੂੰ ਫਾਇਦੇ ਹੀ ਹੋਣਗੇ। ਮਤਲਬ ਤੁਸੀਂ ਇੱਕ ਪੁਆਇੰਟ ਨੂੰ ਦੇਖੋ ਕਿਸ ਤਰ੍ਹਾਂ ਐਲੈਬੋਰੇਟ ਕੀਤਾ। ਇਹ ਨਹੀਂ ਕਿ ਤੁਸੀਂ 2-3 ਲਾਈਨਾਂ ਲਿਖਤੀਆਂ ਤੇ ਉਹ ਗੱਲ ਖਤਮ। ਪਹਿਲਾ ਪੁਆਇੰਟ ਦਿੱਤਾ ਕਹਿੰਦੇ ਉਹ ਮਨੀ ਕਲੀਨਲੀਨੈਸ ਦੇ ਲਈ ਜੋ ਆਪਾਂ ਯੂਜ਼ ਕਰਾਂਗੇ, ਠੀਕ ਹੈ, ਉਹਨੂੰ ਆਪਾਂ ਯੂਜ਼ ਕੀਤਾ ਜਾਊਗਾ। ਫਿਰ ਉਹਨੂੰ ਐਲੈਬੋਰੇਸ਼ਨ ਕੀਤੀ, ਜੇ ਐਡਮਿਸ਼ਨ ਫੀਸ ਰੱਖੀ ਜਾਊਗੀ ਤਾਂ ਆਪਾਂ ਹਿਸਟੋਰੀਕਲ ਥਿੰਗਸ ਨੂੰ ਪ੍ਰੀਜ਼ਰਵ ਕਰ ਰੱਖਾਂਗੇ, ਆਰਟੀਫੈਕਟਸ ਨੂੰ ਸਾਂਭ ਸਕਾਂਗੇ। ਤੇ ਗਵਰਨਮੈਂਟ ਕਹਿੰਦੇ ਨੇਸ਼ਨ ਦੇ ਵਿੱਚ ਤਾਂ ਹੁਣ ਕਿੰਨੇ ਸਾਰੇ ਮਿਊਜ਼ੀਅਮ ਨੇ ਤਾਂ ਉਹਨਾਂ ਨੂੰ ਕਹਿੰਦੇ ਅਲੋਨ ਨਹੀਂ ਅਫੋਰਡ ਕਰ ਸਕਦੀ ਕਿਉਂਕਿ ਇਹਨਾਂ ਦੀ ਮੇਨਟੇਨੈਂਸ ਦੇ ਲਈ ਬਹੁਤ ਹਿਊਜ ਪੈਸਾ ਚਾਹੀਦਾ ਹੁੰਦਾ। ਸੋ ਜੇ ਕਹਿੰਦੇ ਐਂਟਰੀ ਫੀਸ ਰੱਖੀ ਜਾਊਗੀ then ਇਹ ਬੈਨੀਫਿਟਸ ਹੀ ਪ੍ਰੋਵਾਈਡ ਕਰੂਗਾ। ਹੁਣ ਦੂਸਰਾ ਐਗਜ਼ਾਮਪਲ, ਦੂਸਰਾ ਪੁਆਇੰਟ ਦੇਣਾ ਆਪਾਂ ਨੇ ਕਿਉਂਕਿ ਮੈਂ ਕੀ ਕਿਹਾ ਬੈਨੀਫਿਟਸ। ਕਹਿੰਦੇ furthermore another merit ਕੀ ਹੈ of the entry fee is that the number of stray audience ਮਤਲਬ ਕਿ ਜਿਹੜੀ local audience ਹੈ ਕਹਿੰਦੇ people will be reduced। ਕਿਉਂ? ਕਹਿੰਦੇ ਕੀ ਹੈ ਜੀ ਜਿਹੜੇ ਹੁਣ ਲੋਕਲ ਲੋਕ ਉਹੀ ਚਲੇ ਜਾਂਦੇ ਆ ਕਹਿੰਦੇ ਉਹ ਵੀ ਘਟ ਜੂਗੀ। to explain it sometimes in museum rowdy or dangerous ਕਹਿੰਦੇ ਕਿਉਂ ਹੋ ਜਾਂਦਾ ਹੈ who have no interest in the historical arts as well as its heritage can be entered। ਜਿਨ੍ਹਾਂ ਦਾ ਕਹਿੰਦੇ ਕੋਈ ਇੰਟਰਸਟ ਨਹੀਂ ਹੁੰਦਾ ਵੀ ਵਿਹਲੇ ਲੋਕ, ਵਿਹਲੀ ਜਨਤਾ ਨਹੀਂ ਆਪਾਂ ਕਹਿੰਦੇ ਹੁੰਦੇ, ਸੋ ਕਹਿੰਦੇ ਉਹ ਵੀ ਕਹਿੰਦੇ ਐਂਟਰ ਹੋ ਜਾਂਦੇ ਆ ਜੋ ਕਿ ਕਹਿੰਦੇ ਕੀ ਹੁੰਦਾ ਉੱਥੋਂ ਦਾ ਮਾਹੌਲ ਖਰਾਬ ਕਰ ਸੋ ਨੈਕਸਟ ਇਹਨੂੰ ਅੱਗੇ ਹੀ ਇਲੈਬੋਰੇਟ ਕਰਾਂਗੇ। ਕਹਿੰਦੇ ਦੇ ਨਾਟ ਓਨਲੀ ਡਿਸਟਰਬ ਜਾਂ ਵਾਇਲੇਸ਼ਨ ਕਰਨਗੇ, ਵਾਇਲੇਸ਼ਨ ਮਤਲਬ ਕਿ ਹਿੰਸਾ ਨੂੰ ਕ੍ਰੀਏਟ ਕਰਨਗੇ ਆ ਮਿਊਜ਼ੀਅਮਸ ਕਾਮ, ਨਾ ਤਾਂ ਕਹਿੰਦੇ ਉਹ ਮਿਊਜ਼ੀਅਮ ਦੀ ਜਿਹੜੀ ਸ਼ਾਂਤੀ ਹੋਊਗੀ ਉਹਨੂੰ ਭੰਗ ਕਰੇਗਾ environment by making noise but also damage its precious or valuable materials by playing within the museum territory। ਸੋ ਕਹਿੰਦੇ ਇਹ ਕੀ ਹੋਊਗਾ ਹੁਣ ਜਿਹਨਾਂ ਦਾ ਇੰਟਰਸਟ ਨਹੀਂ ਹੋਊਗਾ ਕਹਿੰਦੇ ਜੇ ਕੋਈ ਫੀਸ ਨਹੀਂ ਰੱਖੀ ਜਾਊਗੀ ਉਹ ਸੋਚਣਗੇ ਵੀ ਇਹ ਤਾਂ ਫ੍ਰੀ ਆ ਵੀ ਆਪਾਂ ਵੀ ਇੱਥੇ ਚਲੇ ਜਾਂਦੇ ਆ। then ਉਹ ਕੀ ਕਰ ਸਕਦੇ ਨੇ ਜਿਹੜਾ ਉੱਥੇ environment ਖਰਾਬ ਕਰ ਸਕਦੇ ਨੇ, ਉੱਥੋਂ ਦੀ property ਨੂੰ ਖਰਾਬ ਕਰ ਸਕਦੇ ਆ। hence the only way to deal with it is by charging an entry fee from them। ਸੋ ਕਹਿੰਦੇ ਇਸ ਕਰਕੇ ਫੀਸ ਹੋਣੀ ਚਾਹੀਦੀ ਆ। For example, when visitors had to pay money for entrance to museums, the count of uncommon events never took place in such areas। ਤਾਂ ਕਹਿੰਦੇ ਇਦਾਂ ਦੇ ਜਿਹੜੇ ਲਾਈਕ ਕੋਈ ਵੀ ਇਦਾਂ ਦੀ ਹੈਪਨਿੰਗ ਹੈ ਉੱਥੇ ਨਹੀਂ ਹੋਊਗੀ। therefore with entry fees peaceful environment of museums cannot be disturb ਨਹੀਂ ਹੋਊਗਾ। ਫੀਸ ਐਕਸਟਰਾ ਲੱਗੀ ਹੋਈ ਆ। ਇਹਦੇ ਨਾਲ ਕਹਿੰਦੇ ਜਿਹੜਾ ਉੱਥੋਂ ਦਾ ਮਾਹੌਲ ਹੈ ਉਹ ਕਹਿੰਦੇ ਕੀ ਹੈ ਖਰਾਬ ਨਹੀਂ ਹੋਊਗਾ। ਮੈਮ ਇੱਕ ਵਾਰ ਹੈਂਸ ਤੋਂ ਦੱਸਿਓ ਦੁਬਾਰਾ। ਹੈਂਸ ਤੋਂ ਬਾਅਦ ਬੱਚੇ ਇੱਥੇ ਇਹ ਲਿਖਿਆ ਕਹਿੰਦੇ ਵੀ ਇਹੀ ਇੱਕ ਤਰੀਕਾ ਹੈ only way to deal with it is by charging an entry fee from them। ਸੋ ਕਹਿੰਦੇ ਇਹੀ ਤਰੀਕਾ ਹੈ ਕਿ ਜੇ ਉਹਨਾਂ ਤੋਂ ਪੈਸਾ ਲਿਆ ਜਾਂਦਾ ਹੈ ਤਾਂ ਇਦਾਂ ਦਾ ਕੁਝ ਵੀ ਨਹੀਂ ਹੋਊਗਾ। ਫॉर एग्जांपल ਜਿਹੜੇ ਕਹਿੰਦੇ ਲਾਈਕ ਫੀਸ ਪੇ ਕਰਕੇ ਉੱਥੇ ਆਉਣਗੇ ਤਾਂ ਅਨਕਾਮਨ ਇਵੈਂਟਸ ਨਹੀਂ ਹੋਣਗੇ ਵੀ ਲਾਈਕ ਇਦਾਂ ਦਾ ਕੋਈ ਵੀ ਲਾਈਕ ਜਿਹੜਾ ਉੱਥੋਂ ਦੇ ਮਾਹੌਲ ਨੂੰ ਖਰਾਬ ਕਰੇ ਇਦਾਂ ਦਾ ਇਨਸੀਡੈਂਟ ਉੱਥੇ ਹੈਪਨ ਨਹੀਂ ਹੋਊਗਾ। ਸੋ ਇਹਦੇ ਨਾਲ ਕੀ ਹੋਊਗਾ ਇੱਕ ਪੀਸਫੁਲ এনवायरमेंट ਹੈ ਜਿਹੜਾ ਮੇਨਟੇਨ ਰਹੂਗਾ। ਓਕੇ ਮੈਮ। ਕਲੀਅਰ ਹੈ ਜੀ। ਹੁਣ ਇਸ ਤੋਂ ਬਾਅਦ ਦੇਖੋ ਕਹਿੰਦੇ despite the aforementioned advantages। ਹੁਣ ਮੈਂ ਅਗਲੇ ਪੈਰਾਗ੍ਰਾਫ ਦੀ ਸਟਾਰਟਿੰਗ ਕਿੱਦਾਂ ਕੀਤੀ ਕਹਿੰਦੇ advantages ਤੋਂ ਬਿਨਾ ਇਸ ਦੇ ਬਾਵਜੂਦ despite the aforementioned advantages it also has some downsides। ਇਹਦੀਆਂ ਕੁਝ downsides ਵੀ ਨੇ, ਕੁਝ negative ਵੀ ਨੇ। the paramount is that those people who live under the poverty line cannot afford this। ਠੀਕ ਹੈ ਹੁਣ ਜਿਹੜੇ ਕਹਿੰਦੇ ਗਰੀਬ ਲੋਕ ਹੋਣਗੇ ਉਹ ਫੀਸ ਨੂੰ ਅਫੋਰਡ ਨਹੀਂ ਕਰ ਪਾਉਣਗੇ। to clarify it in order to acquire knowledge about their rich culture, tradition, values, historical facts, etc. people have a need to
ਵਿਜ਼ਿਟ ਆਰਟ ਐਗਜ਼ੀਬਿਸ਼ਨ। ਸੋ ਕਹਿੰਦੇ ਇਹਨਾਂ ਬਾਰੇ ਨੌਲੇਜ ਲੈਣ ਦੇ ਲਈ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਡਿਊ ਟੂ ਹੈਵ ਚਾਰजेस ਫॉर एंट्रेंस ਮੈਨੀ ਪੂਅਰ ਬੈਕਗ੍ਰਾਉਂਡ ਇੰਡੀਵਿਜੂਅਲਸ ਆਰ ਡਿਪਰਾਈਵਡ ਆਫ ਕਲੈਕਟਿੰਗ ਯੂਜ਼ਫੁਲ ਨੌਲੇਜ। ਵੰਚਿਤ ਰਹਿ ਜਾਣਗੇ। ਡਿਪਰਾਈਵਡ ਆਫ ਦਾ ਮਤਲਬ ਹੁੰਦਾ ਹੈ ਕਿ ਉਹ ਤਾਂ ਇਹਨਾਂ ਤੋਂ ਵਾਂਝੇ ਹੀ ਰਹਿ ਜਾਣਗੇ, ਕਿਉਂਕਿ ਉਹ ਪਲੇਸ ਜਾ ਹੀ ਨਹੀਂ ਸਕਣਗੇ, ਕਿਉਂਕਿ ਉੱਥੇ ਉਹਨਾਂ ਦੇ ਚਾਰजेस ਲਏ ਜਾਣਗੇ। ਦੇ ਸ਼ੋ ਮੋਰ ਇੰਟਰਸਟ ਇਨ other outdoor places like parks gardens in their free time। so park ਤੇ garden ਨੂੰ preference ਦੇਣਗੇ। consequently result ਕੀ ਨਿਕਲੇਗਾ? purpose of museums to serve their citizens cannot be fulfilled। so ਕਹਿੰਦੇ ਇਸ ਤਰ੍ਹਾਂ ਕੀ ਹੋਏਗਾ ਵੀ ਲਾਈਕ ਉਹ ਉੱਥੋਂ ਸੈਟੀਸਫਾਈ ਨਹੀਂ ਹੋ ਪਾਉਣਗੇ, ਲਾਈਕ ਉੱਥੋਂ ਨਹੀਂ ਜਾ ਪਾਉਣਗੇ, ਕਿਉਂਕਿ ਉਹਨਾਂ ਦਾ ਪਰਪਸ ਇਹੀ ਹੋਊਗਾ ਨਾ ਮਿਊਜ਼ੀਅਮ ਜਾਣ ਦਾ ਕਿ ਉਹ ਇਨਫੋਰਮੇਸ਼ਨ ਗੇਨ ਕਰਨਾ ਚਾਹੁੰਦੇ ਹੋਣਗੇ, ਬਟ ਫਿਰ ਉਹਨਾਂ ਦਾ ਕਹਿੰਦੇ ਜਿਹੜਾ ਮੇਨ ਪਰਪਸ ਹੋਊਗਾ ਉਹ ਤਾਂ ਫੁਲਫਿਲ ਹੀ ਨਹੀਂ ਹੋਊਗਾ। ਟੂ ਐਗਜ਼ਾਮਪਲੀਫਾਈ ਐਗਜ਼ਾਮਪਲ ਦੇਤੀ, ਕਹਿੰਦੇ in 2010 in India nearly 80% of underprivileged ਪੂਅਰ ਪੀਪਲ ਦੇ ਲਈ ਵਰਡ ਯੂਜ਼ ਕਰਦੇ ਆ, ਪਛੜੇ ਹੋਏ ਲੋਕ ਜਿਹੜੇ ਆਪਾਂ ਕਹਿ ਦਿੰਦੇ ਆ underprivileged people did not go to the museum because they could not pay the entry fees। ਕਿਉਂ ਨਹੀਂ ਕਹਿੰਦੇ ਗਏ 2010 ਦੇ ਵਿੱਚ? ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਸੀਗੇ ਉਹ ਅਫੋਰਡ ਨਹੀਂ ਸੀ ਕਰ ਪਾਏ, ਇਸ ਕਰਕੇ ਕਹਿੰਦੇ ਉਹ ਉੱਥੇ ਘੱਟ ਗਏ ਸੀਗੇ। ਤੇ ਹੁਣ ਇਹਦਾ ਕਨਕਲੂਜਨ ਕੀ ਨਿਕਲੇਗਾ? ਹਾਂਜੀ ਦੱਸੋ ਮੈਮ। ਤੁਸੀਂ ਕਹਿ ਰਹੇ ਸੀਗੇ ਵੀ ਜਿਵੇਂ 80% 60% ਤਾਂ ਪਾਉਣਾ ਨਹੀਂ ਹੁੰਦਾ ਹੈਗਾ। ਕਦੋਂ ਕਿਹਾ ਜੀ? ਜਦੋਂ ਆਪਾਂ ਨੇ ਰੀਅਲ ਐਗਜ਼ਾਮਪਲ ਪਾਉਣੀ ਆ, ਇਹ ਰੀਅਲ ਐਗਜ਼ਾਮਪਲ ਆ, ਜੇ ਸਰਵੇ ਵਗੈਰਾ ਨਹੀਂ ਲਿਖਣਾ ਹੈਗਾ ਜੀ। ਓਕੇ ਮੈਮ। ਠੀਕ ਹੈ, ਸਰਵੇ ਚ ਕਿਹਾ ਗਿਆ ਕਿ ਤੁਸੀਂ ਐਗਜ਼ਾਮਪਲ ਪਾਉਣੀ ਆ, ਸਰਵੇ ਨਹੀਂ ਕੋਈ ਵੀ ਲਿਖਣਾ ਹੁੰਦਾ। ਲਿਖ ਸਕਦੇ ਹੋ ਬਟ ਉਹ ਪ੍ਰੋਪਰ ਰੀਅਲ ਸਰਵੇ ਹੋਣਾ ਚਾਹੀਦਾ। ਸੋ ਟੂ ਕਨਕਲੂਡ, ਹੁਣ ਜਿਵੇਂ ਹਰਪ੍ਰੀਤ ਨੇ ਪੁੱਛਿਆ ਸੀ ਵੀ ਆਪਾਂ ਕਨਕਲੂਜਨ ਕਿਵੇਂ ਲਿਖਣਾ ਹੈ। ਕਨਕਲੂਡ ਕਹਿੰਦੇ ਆਪਾਂ ਜਿਸ ਸਾਈਡ ਨਹੀਂ ਹੈਗੇ ਆਲਦੋ ਤੋਂ ਬਾਅਦ ਆਪਾਂ ਉਹ ਲਾਈਨ ਬਣਾਵਾਂਗੇ। ਆਲਦੋ ਐਂਟਰੀ ਚਾਰजेस ਆਰ ਨਾਟ ਅਫੋਰਡੇਬਲ ਫॉर ਪੂਅਰ ਇੰਡੀਵਿਜੂਅਲਸ I ponder that। ponder that ਦਾ ਮਤਲਬ ਹੁੰਦਾ I believe that managing the expenses of its cleanliness and maintenance as well as stopping dangerous people are those advantages which are enough to overshadow its demerits। ਇਹਦਾ ਮਤਲਬ overshadow ਦਾ ਮਤਲਬ ਵੀ ਇੱਥੇ ਕੀ ਹੈ? ਉਹ ਕੀ ਕਰ ਦੇਣਗੇ? ਇਹਦੇ demerits ਨੂੰ ਖਤਮ ਕਰ ਦੇਣਗੇ। ਕਹਿੰਦੇ ਕੀ ਆ? ਨਾਲੇ ਤਾਂ ਉਹਨਾਂ ਨੇ ਐਕਸਪਲੇਨ ਕਰ ਦਿੱਤਾ ਵੀ ਇਹਦੇ ਨਾਲ ਕਲੀਨਿਨੈਸ ਵੀ ਰਹੂਗੀ, ਮੇਨਟੇਨੈਂਸ ਵੀ ਰਹੂਗੀ ਤੇ ਡੇਂਜਰਸ ਪੀਪਲ ਉੱਥੇ ਜਾ ਨਹੀਂ ਪਾਉਣਗੇ। ਕਹਿੰਦੇ ਕੀ ਨੇ? ਸਟਾਪਿੰਗ ਡੇਂਜਰਸ ਪੀਪਲ ਆਰ ਦੋਜ਼ ਤੋਂ ਬਾਅਦ ਜਾਂ ਤੁਸੀਂ ਇੱਥੇ ਸਿੰਪਲੀ ਵੀ ਲਿਖ ਸਕਦੇ ਹੋ ਜੇ ਲਾਈਨ ਕਨਫਿਊਜ਼ਿੰਗ ਲੱਗ ਰਹੀ ਆ। ਤੁਸੀਂ ਇਹ ਕਹਿ ਸਕਦੇ ਹੋ I ponder that managing the expenses of its cleanliness and maintenance as well as stopping dangerous people are ਕੌਮਾ ਲਗਾ ਕੇ ਆਪਾਂ ਕਹਿ ਦਾਂਗੇ। ਸੋ ਜਾਂ ਸਿੰਪਲੀ ਇਹ ਕਹਿ ਦਾਂਗੇ ਉਸ ਦਿਨ ਇੱਕ ਵਰਡ ਯੂਜ਼ ਕੀਤਾ ਸੀ ਲਾਸਟ ਤੇ, ਇਵੈਂਚੁਅਲੀ ਵੀ ਕਰ ਸਕਦੇ ਹੋ ਜਾਂ ਫਿਰ ਅਲਟੀਮੇਟਲੀ। ਮੈਮ ਹਾਂਜੀ ਹੈਲੋ ਮੈਮ ਮੈਂ ਇੱਕ ਗੱਲ ਕਲੀਅਰ ਕਰਨੀ ਸੀ। ਜਿੱਦਾਂ ਕੱਲ ਵਾਲੇ ਉੱਚ ਟਾਸਕ ਦੇ ਵਿੱਚ ਓਪੀਨੀਅਨ ਸੀ ਕਿ ਜਿਹੜੇ BP 1 ਤੇ BP 2 ਚ ਆਪਾਂ ਪੁਆਇੰਟ ਲਿਖਿਆ ਉਹਨਾਂ ਤੋਂ ਬਿਲਕੁਲ ਡਿਫਰੈਂਟ ਲਿਖਣਾ ਹੈ ਆਪਾਂ ਓਪੀਨੀਅਨ, ਜਾਂ ਉਹਨਾਂ ਨਾਲ ਥੋੜਾ ਬਹੁਤਾ ਰੈਲੇਵੈਂਟ ਹੋਵੇ? ਰੈਲੇਵੈਂਟ ਹੋਵੇ ਪਰ ਲਾਈਨਾਂ ਸੇਮ ਨਾ ਹੋਣ। ਰੈਲੇਵੈਂਟ ਵੀ ਲਿਖ ਸਕਦੇ ਹੋ, ਡਿਫਰੈਂਟ ਵੀ ਲਿਖ ਸਕਦੇ ਹੋ। ਜੇ ਡਿਫਰੈਂਟ ਆਈਡੀਆ ਉਸ ਟਾਈਮ ਨਹੀਂ ਆ ਰਿਹਾ ਤਾਂ ਉਹਨੂੰ ਹੀ ਪੈਰਾਫਰੇਜ਼ ਕਰਕੇ ਅਲੱਗ ਕਰਕੇ ਲਿਖ ਦਿਓ। ਓਕੇ ਮੈਮ। मैम ਹਾਂਜੀ ਦੱਸੋ।
ਮੈਮ ਮੈਮ ਇੱਕ ਮੈਂ ਨਾ ਚਲੋ ਤੁਸੀਂ ਬੋਲੋ ਪਹਿਲਾਂ। ਨਹੀਂ ਪੁੱਛ ਲਓ ਤੁਸੀਂ, ਮੈਂ ਕੋਈ ਹੋਰ ਟਾਸਕ ਬਾਰੇ ਪੁੱਛਣਾ ਹੈ, ਪੁੱਛ ਲਓ। ਹਾਂ ਥੈਂਕ ਯੂ ਮੈਮ। ਮੈਂ ਨਾ ਤੁਹਾਨੂੰ ਇੱਕ ਮੈਸੇਜ ਕੀਤਾ ਹੈ ਚੈਟ 'ਚ, ਉਹਦੇ ਵਿੱਚ ਮੈਂ ਪਰਸੋਂ ਵਾਲਾ ਲਿਖਿਆ ਸੀਗਾ, ਕੱਲ ਮੈਂ ਕਲਾਸ ਨਹੀਂ ਲਗਾ ਸਕੀ। ਉਹਦੇ 'ਚ ਲਾਈਨ ਲਿਖੀ ਹੋਈ ਹੈ, ਐਜ਼ ਅ ਰਿਜ਼ਲਟ ਆਫ ਦਿਸ देयर ਬੌਂਡਿੰਗ ਵਿਦ ਫੈਮਿਲੀ ਐਂਡ ਫਰੈਂਡਸ ਗੈਟਸ ਵੀਕਨ। ਮੈਂ ਉਹਦੇ ਅਕੋਰਡਿੰਗ ਲਿਖੀ ਸੀ, ਜਿਹੜਾ ਤੁਸੀਂ ਕਰਵਾਇਆ ਸੀ ਨਾ, ਜਿੱਦਾਂ ਪਲੇਇੰਗ ਗੇਮਸ ਇਜ਼ ਪਲੇਇੰਗ ਆਪਣਾ ਸਬਜੈਕਟ ਆਉਂਦਾ, ਉਹਦੇ ਅਕੋਰਡਿੰਗ ਮੈਂ ਲਿਖਿਆ ਸੀ देयर ਬੌਂਡਿੰਗ ਦੇ ਅਕੋਰਡਿੰਗ ਮੈਂ ਉੱਥੇ ਗੈਟਸ ਲਿਖਿਆ ਸੀ। ਗੈਟ देयर ਨਹੀਂ ਲਗਾ ਰਹੇ ਤੁਸੀਂ, ਸਬਜੈਕਟ ਦੇਖੋ ਨਾ, ਓਕੇ ਪਲੂਰਲ ਮੈਮ, ਨਹੀਂ ਹੋ ਗਿਆ। ਓਕੇ ਓਕੇ ਮੈਮ, ਠੀਕ ਹੈ ਜੀ। ਠੀਕ ਹੈ, ਸਬਜੈਕਟ ਦੇਖਣਾ ਸੀਗਾ। ਹਾਂਜੀ ਮੈਮ, ਠੀਕ ਹੈ। ਠੀਕ ਹੈ ਜੀ, ਥੈਂਕ ਯੂ ਮੈਮ। ਹਾਂਜੀ ਦੱਸੋ ਜੀ ਬਾਕੀ ਵੀ। ਤੇ ਕੁਝ ਕੁ ਸਟੂਡੈਂਟਸ ਦੀਆਂ ਰਾਈਟਿੰਗਸ ਕੱਲ ਵਾਲੀਆਂ ਰਹਿੰਦੀਆਂ, ਉਹ ਥੋੜੀ ਕੁ ਦੇਰ ਤੱਕ ਬਸ ਚੈੱਕ ਹੋ ਜਾਣਗੀਆਂ। ਹਾਲੇ ਮੇਰੇ ਕੋਲ ਫੋਨ ਮੇਰਾ ਹੈ ਨਹੀਂ, ਸੋ ਥੋੜੀ ਕੁ ਦੇਰ ਤੱਕ ਤੁਹਾਡੀ ਆਹ ਕਲਾਸ ਲੱਗਦੇ ਲੱਗਦੇ ਜਿਹੜਾ ਤੁਹਾਡਾ ਕੱਲ ਵਾਲਾ ਹੋਮਵਰਕ ਜਿਹੜੇ ਕੁਝ ਕੁ ਸਟੂਡੈਂਟਸ ਦਾ ਪੈਂਡਿੰਗ ਹੈ ਰਹਿੰਦਾ, ਉਹ ਤੁਹਾਨੂੰ ਮਿਲ ਜੂਗਾ ਜੀ। ਸੋ ਮੈਮ ਇੱਕ ਨਾ ਇਹ ਟਾਸਕ ਸੀ। ਹਾਂਜੀ At a present time, the population of some countries include relatively large number of younger adults compared with the number of older people. ਇਹ ਨਾ ਮੈਮ ਮੈਂ ਲਿਖ ਰਹੀ ਸੀ, ਤੇ ਇਹਦੇ ਚ ਕਿ ਮੈਨੂੰ ਆਈਡੀਆਜ਼ ਨਹੀਂ ਆਏ ਹੈਗੇ। ਇੱਕ ਆਈਡੀਆ ਤਾਂ ਦਿੱਤਾ ਸੀ ਵੀ ਜੇ ਯੰਗਸਟਰਸ ਹੋਣਗੇ ਤੇ ਜਿਹੜੇ ਵਰਕ ਫੋਰਸ ਹੋਏਗਾ ਤੇ ਐਕਟਿਵ ਲੋਕ ਹੋਣਗੇ, ਫਿਜ਼ੀਕਲੀ ਫਿਟ ਹੁੰਦੇ ਆ ਨਾ, ਉਹ ਆਪਣੇ ਟਾਈਮ ਤੇ ਵੀ ਕੰਪਨੀਜ਼ ਜ਼ਿਆਦਾ ਉਹਨਾਂ ਨੂੰ ਉਹ ਕਰਦੀਆਂ ਨੇ, ਪ੍ਰੈਫਰ ਕਰਦੀਆਂ ਨੇ ਐਲਡਰ ਪੀਪਲ ਨਾਲ, ਵੀ ਉਹ ਐਡਵਾਂਟੇजेस ਹੀ ਨੇ ਵੀ ਜੇ ਉਹ ਜ਼ਿਆਦਾ ਹੋਣਗੇ। ਤੇ ਸੈਕਿੰਡ ਬੀਪੀ ਦਾ ਮੈਨੂੰ ਕੋਈ ਆਈਡੀਆ ਨਹੀਂ ਆਇਆ ਹੈਗਾ ਸੈਕਿੰਡ ਦਾ ਮੈਮ। ਤੁਸੀਂ ਕਹਿ ਸਕਦੇ ਹੋ ਜਿਹੜੇ ਯੰਗ ਹੋਣਗੇ ਜ਼ਿਆਦਾ, ਕਿਉਂਕਿ ਉਹ ਕੀ ਨੇ, ਯੂਜ਼ ਟੂ ਨੇ ਇਲੈਕਟ੍ਰੋਨਿਕ ਉਸ ਨੂੰ, ਠੀਕ ਹੈ, ਤਾਂ ਉਹ ਸੋਸ਼ਲ ਮੀਡੀਆ ਉਹਨਾਂ ਨੂੰ ਜ਼ਿਆਦਾ ਯੂਜ਼ ਕਰਨਾ ਆਉਂਦਾ ਹੈ। ਸੋ ਉਹ ਜਿਹੜਾ ਕੰਮ ਹੈ ਸਮਾਰਟ ਵੇ ਨਾਲ ਕਰਨਗੇ। ਉਹਨਾਂ ਨੂੰ ਫਿਜ਼ੀਕਲ ਐਫਰਟਸ ਘੱਟ ਕਰਨੇ ਪੈਣਗੇ, ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ ਇਸਦੀ, ਗੈਜਟਸ ਦੀ। ਓਕੇ ਮੈਮ, ਹਾਂਜੀ ਠੀਕ ਮੈਂ ਹੈ। ਇਹਨੂੰ ਟੈਕਨੋਲੋਜੀ ਨਾਲ ਥੋੜਾ ਜਿਹਾ ਰਿਲੇਟ ਕਰਨ ਲੱਗੀ ਸੀ, ਬਟ ਟੈਕਨੋਲੋਜੀ ਨਾਲ ਹਾਂਜੀ ਬਿਲਕੁਲ ਰਿਲੇਟ ਹੋ ਜਾਊਗਾ ਉਹ। ਮੈਮ ਓਕੇ ਜਿਹੜਾ ਮੈਮ। ਟੈਕਨੋ ਸੇਵੀ ਵਰਡ ਆ, ਉਹ ਆਪਾਂ ਇੱਥੇ ਯੂਜ਼ ਕਰ ਸਕਦੇ ਹਾਂ ਫਿਰ? ਕਾਹਦੇ ਲਈ ਜੀ? ਇਹ ਜਿਹੜਾ ਇਹ ਕਹਿ ਰਹੇ ਆ ਪੁਆਇੰਟ, ਇਹਦੇ ਹਾਂ 'ਚ ਕਰ ਸਕਦੇ ਹੋ ਜੀ, ਕਰ ਸਕਦੇ ਹੋ। ਮੈਮ ਹਾਂਜੀ ਅੰਡਰ ਪ੍ਰਿਵਿਲੇਜਡ ਜਿਹੜਾ ਵਰਡ ਆ, ਉਹ ਅਸੀਂ ਲੋਅਰ ਇਨਕਮ ਪੀਪਲ ਲਈ ਯੂਜ਼ ਕਰ ਸਕਦੇ ਹਾਂ? ਹਾਂ ਪੂਅਰ ਪੀਪਲ ਲਈ ਕਰ ਸਕਦੇ ਮੈਮ ਮੈਮ ਇਹਦਾ ਜਿਹੜਾ ਤੁਸੀਂ ਹੈਡ ਟੂ ਯੂਜ਼ ਕੀਤਾ ਆ ਇੱਕ ਪੈਰਾ ਦੇ ਵਿੱਚ, ਹੈਡ ਟੈਕਨੋ ਟੂ ਸੇਵੀ ਕਿਆ ਹੋਤਾ है? ਕੰਪਲੈਕਸ਼ਨ ਪਾਈ ਹੈ ਤੁਸੀਂ, ਉਹ ਮਤਲਬ ਹੈਵ ਟੂ ਉਹ ਕਿਉਂ ਕਰ ਨਹੀਂ ਹੋਏਗਾ ਚੁੱਕੇ ਨੇ, ਕਰ ਚੁੱਕੇ ਨੇ। ਮੈਮ ਇੱਕ ਇਹ ਚੀਜ਼ ਕਲੀਅਰ ਅੱਛਾ ਕਰਿਓ, ਹੈਵ ਪਾਸਟ ਦਾ, ਹੈਜ਼ ਕਿਉਂਕਿ ਹੈਡ। ਬੱਚੇ ਹੈਵ ਆਪਾਂ ਪਲੂਰਲ ਦੇ ਲਈ ਲਗਾਉਣੇ ਆ ਹਨਾ, ਜਿੱਥੇ ਲਗਾਉਣਾ, ਹਾਂਜੀ। ਸਬਜੈਕਟ ਪਲੂਰਲ ਹੈ, ਤੇ ਸਬਜੈਕਟ ਤੇ ਹੀ people ਸਾਰੇ ਨਿਰਭਰ ਕਰਦਾ ਤੁਹਾਡਾ। ਜੇ ਆਪਣਾ ਸਬਜੈਕਟ ਸਿੰਗੂਲਰ ਹੈ, ਉੱਥੇ ਹੈਜ਼ ਆ ਜਾਊਗਾ। ਹੈਡ ਆਪਾਂ ਉਦੋਂ ਲਗਾਉਣੇ ਆ ਜਦੋਂ ਆਪਾਂ ਕੋਈ ਪਾਸਟ ਦੀ ਐਗਜ਼ਾਮਪਲ ਦੇ ਰਹੇ ਹੋਈਏ। ओके मैम। मैम ठीक है। टेक्नो सेवी वर्ड क्या का मतलब है? टेक्नो सेवी जी, जिसको आप कह दिए टेक्नोलॉजी के रिलेटेड ही है वर्ड टेक्नो सेवी। इन द वर्ल्ड ऑफ टेक्नो सेवी आप स्टार्टिंग कर सकते हो कि आजकल जो टेक्नोलॉजिकल एरा है। मैम जो इंट्रोडक्शन में आपने लाइन रिमूव की है वो क्या थी, एक बार शो कर दो। ਇੰਟਰੋਡਕਸ਼ਨ ਚ ਬੱਚੇ ਉਹ ਸਿੰਪਲ ਲਾਈਨ ਸੀਗੀ, ਤੁਸੀਂ ਲਾਈਕ ਬਹੁਤ ਸਾਰੇ ਲੋਕ ਇਹ ਚਾਹੁੰਦੇ ਆ, ਉਹ ਮੈਂ ਆਈ ਥਿੰਕ ਇਹ ਲਾਈਨ ਲਿਖੀ ਹੋਈ ਸੀਗੀ, as some individuals suggest that, ਕੁਝ ਲੋਕ ਸੁਜੈਸਟ ਕਰਦੇ ਆ ਕਿ ਇਹ ਫ੍ਰੀ ਹੋਣਾ ਚਾਹੀਦਾ, ਬਟ ਤੁਸੀਂ ਪ੍ਰੋਪਰ ਪੈਰਾਫਰੇਜ਼ ਹੀ ਕਰੋ, ਉਹਨੂੰ ਰਹਿਣ ਦਿਓ, ਆਪਣਾ ਕੋਈ ਸੁਜੈਸ਼ਨ ਨਾ ਦਿਓ। ਇੰਟਰੋ ਦੀ ਪਹਿਲੀ ਲਾਈਨ ਡਿਬੇਟ ਵਾਲੀ ਬਣਾਤੀ ਆਪਾਂ ਨੇ, ਕਿਉਂਕਿ ਇਹ ਇੱਕ ਡਿਬੇਟ ਦਾ ਮੁੱਦਾ ਹੈ। ਦੂਸਰੀ ਆਪਾਂ ਨੇ ਪੈਰਾਫਰੇਜ਼ ਕਰਤੀ, ਤੀਸਰੀ ਆਪਾਂ ਨੇ ਥੀਸਿਸ ਲਾਈਨ ਦੇ। ओके मैम। ਠੀਕ ਹੈ ਜੀ। मैम ਸੋ ਇੱਕ मेरा ਵਾਰੀ ਜਿਹੜਾ ਇਹਦਾ ਮੈਂ ਤੁਹਾਨੂੰ ਸਾਰੇ ਟਾਸਕ ਦੱਸ ਸਕਰੀਨਸ਼ਾਟ ਲਓ ਜੀ ਪਹਿਲਾਂ ਇਸ ਦਾ ਸਾਰੇ ਸਟੂਡੈਂਟਸ, ਫਿਰ ਆਪਾਂ ਡਾਊਟਸ ਪੁੱਛਦੇ ਆ। ਪਹਿਲਾਂ ਸਾਰੇ ਇੱਕ ਵਾਰੀ ਸਕਰੀਨਸ਼ਾਟ ਲੈ ਲਓ ਜੀ, ਅੱਜ ਵਾਲੇ ਟੌਪਿਕ ਦਾ ਸਕਰੀਨਸ਼ਾਟ ਤੁਸੀਂ ਲਓ। ਕੱਲ ਨੂੰ ਤੁਸੀਂ ਲਿਖਣਾ ਹੈ, ਕੱਲ ਡੇ ਕੀ ਆ, ਹਾਂ ਕੱਲ ਮੈਂ ਬਿਲਕੁਲ ਵੀ ਨਹੀਂ ਕਰਵਾਉਂਗੀ, ਸੈਂਪਲ ਆਨਸਰ ਸ਼ੇਅਰ ਕਰ ਦੂੰਗੀ, ਬਟ ਜਦੋਂ ਤੁਸੀਂ ਲਿਖਣਾ। ਹਾਂਜੀ ਮੈਮ ਜਿਵੇਂ ਹੈ ਨਾ ਅੱਜ ਇਹ ਵਾਲਾ ਹੋਆ ਟਾਸਕ ਹੈ ਜਿਹੜਾ, ਇਹ ਇੱਕ ਵਾਰ ਲਿਖ ਕੇ ਤਾਂ ਭੇਜ ਸਕਦੇ ਹਾਂ ਆਪਣੀ ਵਰਡਿੰਗ ਚ ਹਾਂ ਹਾਂ ਭੇਜ ਦਿਓ ਜੀ, ਭੇਜ ਦਿਓ। ਓਕੇ ਮੈਮ। मैम ਲਓ ਜੀ स्क्रीन ਸਾਰੇ, स्क्रॉल करो। ਹਾਂਜੀ ਸਕਰੀਨ ਸਕਰੋਲ ਕਰ ਦਿੱਤੀ। ਸੋ ਸਟਾਰਟਿੰਗ ਤੋਂ ਆਨਸਰਸ ਚੈੱਕ ਕਰ ਲਓ, ਲਾਈਕ ਸਕਰੀਨਸ਼ਾਟ ਲੈ ਲਓ ਪਹਿਲਾਂ ਸਾਰੇ ਸਟੂਡੈਂਟ।
ਮੈਮ ਇੱਕ ਮੇਰਾ ਕੁਐਸਚਨ ਸੀ, ਜਿਵੇਂ ਕਿ ਤੁਸੀਂ 3 ਬੀਪੀ ਕਰਵਾਏ ਨੇ, ਉਹਨਾਂ ਵਿੱਚ ਹਮ ਨਾ ਐਗਜ਼ਾਮਪਲ ਆਪਾਂ ਤਿੰਨਾਂ 'ਚ ਜ਼ਰੂਰੀ ਹੁੰਦੀ ਹੈ ਜਾਂ ਫਿਰ ਨਹੀਂ ਇੱਕ 'ਚ ਨਹੀਂ ਵੀ? ਨਹੀਂ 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 ਬੱਚੇ, ਜੇ ਤੁਸੀਂ 3 ਬੀਪੀ ਬਣਾਇਆ ਨਾ, 2 ਚ ਦੇ ਦਿਓ ਚਾਹੇ 1 ਚ ਦੇ ਦਿਓ, ਕੋਈ ਮੈਂਡੇਟਰੀ ਨਹੀਂ ਹੈਗਾ। ਕਈ ਵਾਰ ਕਿਉਂਕਿ ਆਪਾਂ ਪੁਆਇੰਟ ਇਸ ਵੇ ਨਾਲ ਲਿਖ ਦਿੰਦੇ ਹੁੰਦੇ, ਆਪਣੀ ਐਗਜ਼ਾਮਪਲ ਵਿੱਚ ਹੀ ਕਵਰ ਹੋ ਜਾਂਦੀ ਹੈ। ਇੱਕ ਐਗਜ਼ਾਮਪਲ ਜ਼ਰੂਰ ਪਾ ਦਿਓ, ਠੀਕ ਹੈ, ਤਿੰਨਾਂ ਚ ਥੈਂਕ ਯੂ। ਮੈਂਡੇਟਰੀ ਨਹੀਂ ਹੈਗਾ। ਠੀਕ ਹੈ, ਲਾਸਟ ਵੀ ਲਓ ਜੀ ਸਕਰੀਨਸ਼ਾਟ। ਮੈਮ ਹਮ ਇਹਦੇ ਵਿੱਚ ਆਪਾਂ 2 ਬੀਪੀ ਬਣਾ ਸਕਦੇ ਹਾਂ, ਮਤਲਬ 2 ਐਡਵਾਂਟੇजेस ਲਿਖ ਦਈਏ, 2 ਡਿਸਐਡਵਾਂਟੇजेस ਲਿਖ ਦਈਏ। ਹਾਂਜੀ ਬੱਚੇ, ਕੀ ਡਾਊਟ ਪੁੱਛਿਆ ਦੱਸੋ ਦੁਬਾਰਾ। ਮੈਮ ਆਪਾਂ ਇਹ 'ਚ 2 ਬੀਪੀ ਬਣਾ ਸਕਦੇ ਹਾਂ, ਮਤਲਬ ਇੱਕ 'ਚ ਐਡਵਾਂਟੇਜ ਹੈ ਜੇ ਇੱਕ 'ਚ ਨਹੀਂ, ਡਿਸਐਡਵਾਂਟੇਜ। ਫਿਰ ਉਹਦੇ ਲਈ ਵੀ ਦੱਸ ਦਿੰਦੀ ਆ ਪਿੰਕੀ ਕੀ ਕਰਨਾ ਪਊਗਾ। ਉਹਦੇ ਲਈ ਮੰਨ ਲਓ ਜਿਸ ਸਾਈਡ ਤੁਸੀਂ ਹੈਗੇ ਹੋ ਨਾ, ਉਹ ਬੀਪੀ ਵੱਡਾ ਰੱਖਣਾ ਪਊਗਾ। ਸਭ ਕੁਝ ਹੋ ਸਕਦਾ, ਬਟ ਉਹਨੂੰ ਮੈਨਰਲੀ ਕਰਨਾ ਪਊਗਾ। ਜੇ ਤੁਸੀਂ 4 ਬੀਪੀ ਬਣਾਉਣੇ ਆ ਤਾਂ 2 ਐਡਵਾਂਟੇजेस ਇੱਕ ਪੈਰਾਗ੍ਰਾਫ 'ਚ, ਠੀਕ ਹੈ। ਮੰਨ ਲਓ ਤੁਸੀਂ ਐਡਵਾਂਟੇਜ ਸਾਈਡ ਹੋ ਤਾਂ ਪਹਿਲੇ ਬੀਪੀ ਦੇ ਵਿੱਚ ਉਹਦੀ ਲੈਂਥ ਵੀ ਜ਼ਿਆਦਾ ਹੋ ਜੂਗੀ। ਆਪਾਂ 3 ਕਿਉਂ ਕਰਤੇ ਵੀ ਲੈਂਥ ਇਕੁਅਲ ਰਹੇ, ਉਹ ਵੀ ਸਹੀ ਆ। ਫਿਰ 4 ਬੀਪੀ ਬਣਾ ਦਿਓ, ਪਰ ਪਹਿਲੇ ਬੀਪੀ ਦੇ ਵਿੱਚ 2 ਐਡਵਾਂਟੇजेस ਲਿਖ ਦਿਓ, ਅਗਲੇ ਵਾਲੇ ਬੀਪੀ 'ਚ 1 ਡਿਸਐਡਵਾਂਟੇਜ। ਸੋ ਬੈਟਰ ਇਹੀ ਹੈ ਕਿ ਤੁਸੀਂ 3 ਪੈਰਾਗ੍ਰਾਫ ਕਰ ਦਿਓ, ਇੱਕ ਦੇ ਵਿੱਚ ਐਡਵਾਂਟੇਜ, ਦੂਸਰੇ ਦੇ ਵਿੱਚ ਐਡਵਾਂਟੇਜ, ਤੀਸਰੇ ਦੇ ਵਿੱਚ ਡਿਸਐਡਵਾਂਟੇਜ। ਯੈਸ ਮੈਮ, ਕਈ ਵਾਰੀ ਨਾ ਇਹਦਾ ਮਤਲਬ ਇਲੈਬੋਰੇਸ਼ਨ ਨਹੀਂ ਹੁੰਦੀ, ਪੁਆਇੰਟ ਹੀ ਇਹੋ ਜਿਹਾ ਹੁੰਦਾ ਵੀ ਇਲੈਬੋਰੇਟ ਹੀ ਨਹੀਂ ਹੋ ਹਾਂ, ਪਾਉਂਦਾ। ਫਿਰ ਉਸ ਟਾਈਮ ਤੁਸੀਂ ਕਰ ਸਕਦੇ ਹੋ ਜੀ। ਓਕੇ ਮੈਮ, ਥੈਂਕ ਯੂ ਮੈਮ। ਮੈਮ ਇਹਦੇ ਚ ਜਿੱਦਾਂ ਕਨੈਕਟਰ ਹੁੰਦੇ ਆ, ਜਿਵੇਂ ਅਪਾਰਟ ਫਰੋਮ ਇਟ, ਫਰਦਰ ਮੋਰ, ਇਹਨਾਂ ਦੇ ਵਿੱਚ ਫਰਦਰ ਮੋਰ ਤਾਂ ਚਲੋ ਬਿਗਨਿੰਗ ਤੇ ਯੂਜ਼ ਕਰਿਆ ਹੋਇਆ, ਤੇ ਇਹਦੇ ਵਿੱਚ ਬੀਪੀ ਦੇ ਯੂਜ਼ ਕਰ ਸਕਦੇ ਆ ਉਹ? ਬੱਚੇ ਜ਼ਰੂਰਤ ਨਹੀਂ ਫਰਦਰ ਮੋਰ ਅਪਾਰਟ ਫਰੋਮ ਦਿਸ ਉਦੋਂ ਯੂਜ਼ ਕਰਨਾ ਜਦੋਂ ਆਪਾਂ 1 ਬੀਪੀ ਦੇ ਵਿੱਚ 2 ਪੁਆਇੰਟ ਦੇਣੇ ਆ, ਠੀਕ ਹੈ। ਤਾਂ ਆਪਾਂ 1 ਪੁਆਇੰਟ ਹੀ ਦੇ ਰਹੇ ਹਾਂ 1 ਬੀਪੀ ਦੇ ਵਿੱਚ, ਤਾਂ ਤੁਸੀਂ ਇਦਾਂ ਦੇ ਕਨੈਕਟਰ ਯੂਜ਼ ਕਰ ਸਕਦੇ। ਇਨ ਅਦਰ ਵਰਡਸ ਇਹਨੂੰ ਹੋਰ ਕਿਵੇਂ ਕਹਿ ਸਕਦੇ ਆ, ਠੀਕ ਹੈ। ਫੋਰ ਇੰਸਟੈਂਸ ਉਹ ਉਦੋਂ ਯੂਜ਼ ਕਰੋਗੇ ਜਦੋਂ 1 ਬੀਪੀ 'ਚ 2 ਪੁਆਇੰਟ ਦੇਣੇ ਆ, ਤਾਂ ਤੁਸੀਂ ਯੂਜ਼ ਕਰ ਸਕਦੇ ਹੋ ਮੋਰ ਓਵਰ, ਫਰਦਰ ਮੋਰ। ਓਕੇ ਮੈਮ। ਇੱਕ ਮੈਮ ਜਿਹੜਾ ਤੁਹਾਨੂੰ ਮੈਂ ਟਾਸਕ ਦੱਸਿਆ ਸੀ ਹੁਣੀ, ਤੇ ਉਹਦੇ ਚ ਜਿਹੜਾ 3rd ਬੀਪੀ ਆ, ਉਹਦੇ ਚ ਇਹ ਕਹਿ ਸਕਦੇ ਆ ਵੀ ਜਿਹੜੇ 올ਡਰ ਪੀਪਲ ਹੁੰਦੇ ਆ, ਉਹ ਐਕਸਪੀਰੀਅੰਸਡ ਹੁੰਦੇ ਆ, ਨਾ ਜ਼ਿਆਦਾ ਨੌਲੇਜ ਹੁੰਦੀ ਆ, ਵੀ ਜੋ ਘੱਟ ਹੋਣ ਮਤਲਬ ਉਹਨਾਂ ਨੂੰ ਘੱਟ ਹੋਏਗੀ, ਵੀ ਫਿਰ ਉਹ ਜਿਹੜੇ ਕੰਟਰੀਜ਼ ਨੇ ਉਹਨਾਂ ਨੂੰ ਇੰਨਾ ਨਹੀਂ ਹੋਏਗਾ, ਜਾਂ ਕੰਪਨੀਜ਼ ਐਵੇਂ ਦਾ ਪੁਆਇੰਟ ਦੇ ਸਕਦੇ ਆ? ਦੇ ਸਕਦੇ ਹੋ ਜੀ, ਦੇ ਸਕਦੇ ਹੋ। ਓਕੇ ਮੈਮ, ਠੀਕ ਹੈ। ਮੈਮ ਮੈਂ ਥੋੜੀ ਜਿਹੀ ਆਊਟ ਆਫ ਟੌਪਿਕ ਗੱਲ ਕਰਨੀ ਸੀ। ਮੇਰੀ ਦੱਸੋ ਸਪੀਕਿੰਗ ਰਹਿੰਦੀ ਹੈ ਜੀ, ਉਹ ਪਰਸੋਂ ਜੋ ਤੁਸੀਂ ਰਿਪਲਾਈ ਕੀਤਾ ਉਦੋਂ ਤੱਕ ਲੇਟ ਹੋ ਗਿਆ ਸੀ, ਮੈਂ ਦੇਖਿਆ ਨਹੀਂ ਫੋਨ ਦੁਬਾਰਾ। ਅੱਜ ਪਲੀਜ਼ ਕਰਵਾ ਦੋਗੇ? ਟਾਈਮ ਕਲਾਸ ਦੇ ਕਿਹੜਾ ਖਤਮ ਦਿੱਤਾ ਹੁੰਦੇ ਗਿਆ ਹੀ ਤੁਹਾਨੂੰ? ਮੈਨੂੰ ਕੋਈ ਟਾਈਮ ਨਹੀਂ ਮਿਲਿਆ। ਜਸਪ੍ਰੀਤ, ਤੁਸੀਂ ਹੁਣ ਦੇ ਦਿਓ ਜੀ। ਕੈਨੇਡਾ ਤੋਂ ਤੁਸੀਂ ਕਿ ਇੰਡੀਆ ਤੋਂ ਹੀ ਹਾਂਜੀ ਹੋ? ਮੈਮ, ਇਹ ਕੈਨੇਡਾ ਤੋਂ ਆ। ਹਾਂ, ਕਲਾਸ ਖਤਮ ਹੁੰਦੀ ਸਾਰੀ ਦੇ ਦਿਓ ਜੀ 12 ਵਜੇ। ਤੁਸੀਂ ਕਾਲ ਕਰ ਲਿਓ ਜਸਪ੍ਰੀਤ, ਜਦੋਂ ਤੁਹਾਨੂੰ ਕਿਹਾ ਜਾਂਦਾ ਨਾ ਵੀ ਤੁਸੀਂ ਕਲਾਸ ਲੀਵ ਕਰ ਦਿਓ, ਉਸੇ ਟਾਈਮ ਕਾਲ ਹਾਂਜੀ ਕਰ ਮੈਮ, ਲਿਆ ਕਰੋ। ਓਕੇ। ਮੈਨੂੰ ਪਤਾ ਨਹੀਂ ਸੀਗਾ, ਮੈਂ ਤੁਹਾਨੂੰ ਨਹੀਂ ਨਹੀਂ, ਪਰਸੋਂ ਮੈਸੇਜ ਹੀ ਕੀਤਾ ਸੀ, ਉਹ ਫਿਰ ਤੁਸੀਂ ਰਿਪਲਾਈ ਥੋੜਾ ਜਿਹਾ ਲੇਟ ਕੀਤਾ, ਉਦੋਂ ਤੱਕ ਮੈਂ ਸੋ ਗਈ ਸੀ। ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ। ਓਕੇ। ਠੀਕ ਹੈ ਸਟੂਡੈਂਟਸ, ਹੁਣ ਇਹ ਐਸੇ ਅੱਜ ਮਿਊਜ਼ੀਅਮ ਤੇ ਹੈ, ਕੱਲ ਨੂੰ ਕੋਈ ਵੀ ਐਸੇ ਹੋ ਸਕਦਾ ਹੈ। ਐਡਵਾਂਟੇजेस ਡਿਸਐਡਵਾਂਟੇजेस ਦਾ ਹੀ ਟੌਪਿਕ ਰਹੇਗਾ, ਤੇ ਤੁਸੀਂ ਟਰਾਈ ਕਰਨਾ ਹੁੰਦਾ ਹੈ ਕਿ ਉਹਨੂੰ ਜਿਸ ਸਾਈਡ ਥੀਸਿਸ ਲਾਈਨ ਲਿਖ ਰਹੇ ਹੋ ਉਹਦੇ 2 ਪੈਰਾਗ੍ਰਾਫ, ਤੇ ਦੂਸਰੀ ਸਾਈਡ ਜਿਸ ਸਾਈਡ ਤੁਸੀਂ ਨਹੀਂ ਹੈਗੇ 1 ਪੈਰਾਗ੍ਰਾਫ। ਐਟਲੀਸਟ ਇਹ ਤਾਂ ਟਰਾਈ ਕਰਿਓ ਕੱਲ ਨੂੰ ਕਿ ਸਟਾਰਟਿੰਗ ਵਗੈਰਾ ਸਹੀ ਕਰੋ, ਥੀਸਿਸ ਲਾਈਨ ਤੁਹਾਡੀ ਸਹੀ ਹੋਵੇ, ਜਿਹੜੇ ਇਹਦੇ ਵਿੱਚ ਕਨੈਕਟਰ ਯੂਜ਼ ਕੀਤੇ ਨੇ ਐਕਸਪਲੇਨੇਸ਼ਨ ਦੇ ਲਈ ਉਹ ਤੁਸੀਂ ਯੂਜ਼ ਕਰ ਪਾਓ, ਐਗਜ਼ਾਮਪਲ ਦੇ ਲਈ ਜਿਹੜੇ ਯੂਜ਼ ਕੀਤੇ ਆ ਉਹ ਤੁਸੀਂ ਯੂਜ਼ ਕਰ ਪਾਓ। ਇਨ ਅਦਰ ਵਰਡਸ ਜਿਵੇਂ ਦਿੱਤਾ ਗਿਆ ਹੈ, ਠੀਕ ਹੈ ਜੀ। ਐਕਸਪਲੇਨ ਇਟ ਕਿਹਾ ਗਿਆ, ਇਹ ਨਾ ਹੋਵੇ ਕਿ ਹਰੇਕ ਕਿਤੇ ਤੁਸੀਂ ਇਹੀ ਵਰਡ ਯੂਜ਼ ਕਰੀ ਚੱਲੋ, ਟੂ ਐਕਸਪਲੇਨ ਇਟ, ਟੂ ਡਿਸਕਸ ਇਟ, ਹਨਾ। ਸੋ ਅਲੱਗ-ਅਲੱਗ ਕਨੈਕਟਰ ਰਿਜ਼ਲਟ ਦੇ ਲਈ ਜਿਵੇਂ ਹਰੇਕ ਕਿਤੇ ਅਲੱਗ ਵਰਡ ਯੂਜ਼ ਕੀਤਾ ਗਿਆ, ਕੌਨਸੀਕੁਐਂਟਲੀ
hence, thus। ਸੋ ਇਸ ਤਰ੍ਹਾਂ ਵੇਰੀਏਸ਼ਨਸ ਲੈ ਕੇ ਆਇਓ। ਕੋਈ ਵੀ ਸਟਰਕਚਰ ਰਿਪੀਟ ਨਹੀਂ ਹੋਣੀ ਚਾਹੀਦੀ ਜਾਂ ਕੋਈ ਵੀ ਸੇਮ ਪੁਆਇੰਟ ਰਿਪੀਟ ਨਹੀਂ ਹੋਣਾ ਚਾਹੀਦਾ। ਮੇਨ ਸਾਰਾ ਐਸੇ ਤੁਹਾਡਾ ਪੁਆਇੰਟਸ ਤੇ ਹੀ ਨਿਰਭਰ ਕਰਦਾ। ਜੇ ਤੁਹਾਡੇ ਪੁਆਇੰਟਸ ਸਹੀ ਨੇ ਤਾਂ ਤੁਹਾਨੂੰ ਐਲੈਬੋਰੇਸ਼ਨ ਕਰਨੀ ਆ ਜਾਂਦੀ ਹੈ। ਜੇ ਤੁਹਾਡੇ ਪੁਆਇੰਟਸ ਗਲਤ ਨੇ ਤੁਸੀਂ ਕੰਟਰਾਡਿਕਟ ਨਹੀਂ ਕਰਨਾ। ਇਹ ਗੱਲ ਵੀ ਖਾਸ ਧਿਆਨ ਰੱਖਣੀ ਹੈ ਕਿ ਜਦੋਂ ਆਪਾਂ ਨੇ ਡਿਸਐਡਵਾਂਟੇजेस ਜਾਂ ਐਡਵਾਂਟੇजेस ਟਾਈਪ ਲਿਖਣੇ, ਤੁਸੀਂ ਧਿਆਨ ਦਿੱਤਾ ਕਿ ਆਪਾਂ ਕੋਈ ਵੀ ਪੁਆਇੰਟ ਕਿਸੇ ਨਾਲ ਵੀ opposite ਨਹੀਂ ਲਿਖਿਆ ਹੈਗਾ। ਕੋਈ ਪੁਆਇੰਟ opposite ਨਹੀਂ ਗਿਆ। ਸਾਰੇ ਪੁਆਇੰਟਸ ਆਪਾਂ ਅਲੱਗ ਬੈਨੀਫਿਟਸ ਹੀ ਦੇਣੇ ਹੁੰਦੇ ਆ ਜਾਂ ਨੁਕਸਾਨ ਹੀ ਦੇਣੇ ਹੁੰਦੇ ਆ, ਤਾਂ ਉਹਦਾ ਹੀ ਪੁਆਇੰਟ ਹੈ ਜਿਹੜਾ ਉਹ ਅਲੱਗ ਦੇਣਾ ਹੁੰਦਾ। ਕਦੇ ਵੀ ਇਹ ਨਹੀਂ ਕਹਿ ਦੇਣਾ ਵੀ ਜੇ ਉਹ ਚੀਜ਼ ਆਪਾਂ ਉੱਪਰ ਕਹਤੇ ਵੀ ਇਹ ਤਾਂ ਏਦਾਂ ਤੇ ਦੂਸਰੀ ਸਾਈਡ ਆਪਾਂ ਉਹਦਾ ਆਪੋਜ਼ਿਟ ਗੱਲ ਕਰੀਏ। ਟਰੂ ਫਾਲਸ ਨਹੀਂ ਕਰਨਾ ਹੁੰਦਾ। ਸੋ ਅਲੱਗ ਤੋਂ ਪੁਆਇੰਟ ਦੇਣਾ ਹੋਏਗਾ, ਫੇਰ ਤੁਹਾਡਾ ਐਸੇ ਸਹੀ ਮੰਨਿਆ ਜਾਊਗਾ। ਮੈਮ ਬਾਕੀ ਜਿਵੇਂ ਬਾਕੀ ਹੈਗੀਆਂ ਨੇ ਟਾਈਪਸ, ਉਹਨਾਂ 'ਚ ਵੀ ਐਵੇਂ ਨਹੀਂ ਕਰਨਾ ਹੈਗਾ ਆਪਾਂ ਨੇ ਵੀ ਜਿਵੇਂ ਹਾਂ, ਆਪਾਂ ਕਦੇ ਵੀ ਪੁਆਇੰਟ ਤੇ ਕੰਟਰਡਿਕਸ਼ਨ ਨਹੀਂ ਕਰਨੀ ਨਾ। ਓਕੇ ਮੈਮ। ਠੀਕ ਹੈ। ਮੈਮ ਸੋ ਹੁਣ ਹਾਂਜੀ ਹਾਂਜੀ ਦੱਸੋ। ਮੈਮ ਇੱਕ ਪੁਆਇੰਟ ਹੈ ਜਿਵੇਂ ਆਪਾਂ ਲਿਖ ਸਕਦੇ ਹਾਂ ਵੀ ਜਿਹੜੇ ਮੋਸਟ ਆਫ ਸਟੂਡੈਂਟਸ ਨੇਗੇ ਵੀ ਹਨਾ ਗੇਮਸ ਵਗੈਰਾ ਤੇ ਜ਼ਿਆਦਾ ਐਡਿਕਟ ਨੇ, ਮਤਲਬ ਘਰ ਬੈਠੇ ਹੀ ਦੇਖ ਸਕਦੇ ਨੇਗੇ ਵੀ ਉਹ ਜਾਣਾ ਨਹੀਂ ਪਸੰਦ ਕਰਦੇ ਹੈਗੇ, ਉਹ ਵੀ ਲਿਖ ਸਕਦੇ ਆ ਜਾਂ ਨਹੀਂ? ਹਾਂ, ਦੇ ਸਕਦੇ ਹੋ ਜੀ ਪੁਆਇੰਟ। ਮੈਮ ਉਹ ਵੈਲਿਡ ਪਰ ਮੰਨਿਆ ਜਾਊਗਾ? ਵੈਲਿਡ ਹਾਂਜੀ ਮੈਮ। ਐਕਸਪਲੇਨੇਸ਼ਨ ਤੇ ਡਿਪੈਂਡ ਕਰਦਾ ਵੀ ਤੁਸੀਂ ਉਹਨੂੰ ਐਕਸਪਲੇਨ ਕਿਵੇਂ ਕਰੋਗੇ। ਲਿਖ ਕੇ ਭੇਜ ਦਿਓ, ਪਤਾ ਲੱਗ ਜਾਊਗਾ। ਓਕੇ ਮੈਮ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕੁਝ ਲਿਸਨਿੰਗ ਦੇ ਵਰਡਸ ਸ਼ੇਅਰ ਕਰਦੇ ਹਾਂ ਕਿਉਂਕਿ ਅੱਜ ਆਪਣੇ ਕੋਲ ਟਾਈਮ ਹੈਗਾ। ਸੋ ਉਹਨਾਂ ਨੂੰ ਅੱਜ ਤੁਹਾਨੂੰ ਸਕਰੀਨ ਸ਼ੇਅਰ ਕੀਤੀ ਜਾਊ, ਬਟ ਕਿਸੇ ਵੀ ਦਿਨ ਤੁਹਾਡਾ ਸਰਪ੍ਰਾਈਜ਼ ਟੈਸਟ ਲਿਆ ਜਾ ਸਕਦਾ ਜਿਸ ਚ ਇੱਕ ਬੱਚੇ ਨੂੰ ਕਿਹਾ ਜਾ ਸਕਦਾ ਵੀ ਤੁਸੀਂ ਇਸ ਸਪੈਲਿੰਗ ਇੱਕ ਵੀ ਇਹਦੇ ਸਾਰਾ ਸਪੈਲਿੰਗ ਤੁਸੀਂ ਦੱਸਣਾ। ਤੁਹਾਨੂੰ ਸਿਰਫ ਪ੍ਰੋਨਾਂਸੀਏਸ਼ਨ ਦੱਸੀ ਜਾਊਗੀ ਉਸ ਵਰਡ ਦੀ ਐਂਡ ਤੁਸੀਂ ਕੱਲਾ ਕੱਲਾ ਲੈਟਰ ਉਹ ਦੱਸਣਾ ਹੋਊਗਾ। ਚਾਹੇ ਤੁਸੀਂ ਚੈਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਜਾਂ ਤੁਸੀਂ ਬੋਲ ਕੇ ਦੱਸ ਸਕਦੇ ਹੋਗੇ। ਸੋ ਅੱਜ ਤੁਹਾਨੂੰ ਇੱਕ ਲਿਸਨਿੰਗ ਵਰਡਸ ਦੀ ਲਿਸਟ ਸ਼ੇਅਰ ਕਰਦੇ ਹਾਂ ਕਿਉਂਕਿ ਕਈ ਬੱਚਿਆਂ ਨੂੰ ਹੁੰਦਾ ਕਿ ਉਹਨਾਂ ਦੇ ਸਪੈਲਿੰਗ ਸਹੀ ਨਹੀਂ ਹੁੰਦੇ। ਸੋ ਅੱਜ ਤੁਹਾਨੂੰ ਇੱਕ ਲਿਸਟ ਸ਼ੇਅਰ ਕਰਦੇ ਹਾਂ। ਸੋ ਲਿਸਟ ਨੂੰ ਆਪਣੀ ਨੋਟਬੁੱਕ ਤੇ ਲਿਖ ਲਿਓ, ਫੋਟੋ ਨਾ ਆਪਣੇ ਫੋਨ 'ਚ ਰੱਖਿਓ ਸਾਂਭ ਕੇ। ਸੋ मैम थोड़ी देर कष्ट कर लो। हाँ जी मैम लिसनिंग के जो मैप्स हैं उनका बेसिक जो लेक्चर होता है वो दे सकते हैं जो डायरेक्शन और वोकैबुलरी पे है? बच्चे वो वीडियो आपको YouTube पे मिल जाएगी। बेसिक जो लेक्चर है बिल्कुल क्लियर किया हुआ है, आप चेक करना। मैम वो मैंने देख लिया, उसमें थोड़े से डाउट हैं। एक तो मुझे क्या ऐसा हो नहीं सकता कि अगेन आप क्लास में दे सके? क्लास तो कोई चक्कर नहीं है, लिसनिंग होनी चाहिए उसके रिलेटेड ना, मैप्स के रिलेटेड लिसनिंग। अगर कोई भी लिसनिंग में आपको मैप आता है वो साथ के साथ आपको एक्सप्लेन किया जाता है। जैसे अभी आपने शायद लास्ट क्लास से शायद लास्ट टू लास्ट सो उस टाइम ਜਿਹੜਾ ਵੀ ਮੈਪ ਸੀ ਉਹ ਤੁਹਾਨੂੰ ਕਲੀਅਰ ਕਰਵਾਇਆ ਗਿਆ ਸੀ ਬੱਚੇ डिटेल ਦੇ ਵਿੱਚ। ਕੱਲ एंड ਵਾਲੀ ਜਿਹੜੇ ਲਿਸਨਿੰਗ 'ਚ स्टूडेंट ਸੀ ਮੈਮ ਮੈਪ। हाँ बिल्कुल सही, बट आप कल मुझे लगता है नहीं थे क्लास में। नहीं मैम मैं नहीं थी। फिर उस दिन आप गायब होते हो, जिस दिन मैप हो जाता है उसी दिन आप गायब होते हो क्लास मैं में। गायब नहीं होती। मैंने मैम को बताया हुआ है कि मेरे बहुत ज्यादा मसला यहाँ पे बना हुआ है टाइम का, क्लास के टाइम से रिलेटेड। ओके ਮੈਮ कोई ਆਪਣਾ बात नहीं। ਕਲਾਸ ਦੇ ਵਿੱਚ ਹੀ ਟੈਸਟ 19 ਚੱਲ ਰਿਹਾ ਤੇ ਮੈਂ ਬਿਗਿਨਿੰਗ ਤੋਂ ਸ਼ੁਰੂ ਕਰਿਆ ਇਹ ਟੈਸਟ ਤੇ ਮੈਮ ਕਈ YouTube ਵੀਡੀਓਜ਼ ਦੇ ਨਾਲ ਆਨਸਰ ਨਹੀਂ ਹੁੰਦੇ ਤਾਂ ਕਰਕੇ ਮੈਮ ਪ੍ਰੋਬਲਮ ਆਉਂਦੀ ਆ ਆਨਸਰ ਦੇਖਣ ਦੇ ਵਿੱਚ ਕਿਉਂਕਿ ਆਨਸਰ ਆਨਸਰ ਹੀ ਨਹੀਂ ਤੁਹਾਨੂੰ ਹੁੰਦੇ ਸ਼ੇਅਰ ਮੈਮ ਕਰ ਦਾਂਗੇ ਜੀ, ਆਨਸਰ ਸ਼ੇਅਰ ਕਰ ਦਾਂਗੇ। ਜਿਹੜੀ ਲਿਸਨਿੰਗ ਦੇ ਤੁਹਾਨੂੰ ਆਨਸਰ ਚਾਹੀਦੇ ਉਹ ਸ਼ੇਅਰ ਕਰ ਦਾਂਗੇ। ਓਕੇ मैम ओके। लास्ट वीडियो रिकॉर्डेड मैम कल आपने करवाया था मैथ से, वो रिकॉर्डेड लेक्चर तो होगा कल अगर हाँ जी करवाया आपने। सो चेक करो जी, ਤੁਹਾਨੂੰ ਸਕਰੀਨ ਦੇ ਉੱਤੇ 20 ਵਰਡਸ ਸ਼ੇਅਰ ਕੀਤੇ ਆ। ਸੋ ਇਹ 20 ਵਰਡਸ ਪਹਿਲਾ ਵਰਡ ਹੈ ਵੋਕੈਬਲਰੀ। ਲਿਸਨਿੰਗ 'ਚ ਖਾਸ ਕਰਕੇ ਇਹ ਸਪੈਲਿੰਗ ਆ ਜਾਂਦੇ ਹੁੰਦੇ ਆ। ਵੋਕੈਬਲਰੀ ਵਰਡ ਦਿੱਤਾ ਹੋਇਆ ਇੱਥੇ, ਠੀਕ ਹੈ। ਨੈਕਸਟ ਹੈ ਜੀ ਤੁਹਾਨੂੰ ਦੂਸਰਾ ਵਰਡ ਦਿੱਤਾ ਹੋਇਆ ਸਟੂਡੈਂਟ ਸਪੋਰਟ ਸਿਸਟਮ। ਸਪੋਰਟ ਇੱਥੇ ਜਦੋਂ ਸਿਸਟਮ ਦੀ ਗੱਲ ਹੋਊਗੀ ਨਾ ਉੱਥੇ ਯੂ ਵਾਲਾ ਸਪੋਰਟ ਹੀ ਪਏਗਾ। ਕਈ ਵਾਰ ਪ੍ਰੋਨਾਂਸੀਏਸ਼ਨ ਉਹ ਸੇਮ ਜੀ ਕਰ ਜਾਂਦੇ ਆ ਸਪੋਰਟਸ ਦੀ ਔਰ ਸਪੋਰਟ ਦੀ, ਵੈਸੇ ਤਾਂ ਅਲੱਗ ਹੈ ਬਟ ਕਈ ਵਾਰ ਬੱਚੇ ਨੂੰ ਸਮਝ ਨਹੀਂ ਆਉਂਦਾ। ਜਦੋਂ ਤੱਕ ਕਿਤੇ ਹੈਲਪ ਦੀ ਗੱਲ ਹੋਣੀ ਹੈ, ਮਦਦ ਦੀ ਗੱਲ ਹੋਣੀ ਹੈ ਤਾਂ ਤੁਸੀਂ ਸਪੋਰਟ ਕਿਹੜਾ ਲਿਖਣਾ ਹੈ, SUPPORT ਵਾਲਾ। ਅਗਰ ਕੋਈ ਗੇਮਸ ਦੀ ਗੱਲ ਹੋ ਰਹੀ ਹੈ, ਇਹ ਬਹੁਤ ਆਪਾਂ ਕਹਿੰਦੇ ਨਾ ਜਿਹੜੇ ਕਹਿ ਰਹੇ ਵੀ ਬਹੁਤ ਵਧੀਆ ਬੱਚੇ ਕਾਫੀ ਜ਼ਿਆਦਾ ਨੌਲੇਜ ਵੀ ਹੋਵੇ ਤਾਂ ਵੀ ਇਹ ਮਿਸਟੇਕਸ ਕਰ ਜਾਂਦੇ ਆ। ਸੋ ਤੁਸੀਂ ਧਿਆਨ ਰੱਖਣਾ ਇਸ ਦਾ।
ਸੋ ਸਪੋਰਟ SPORT ਸਪੋਰਟਸ ਉਦੋਂ ਪਾਉਣਾ ਜਦੋਂ ਕੋਈ ਗੇਮਸ ਦੀ ਗੱਲ ਹੋ ਰਹੀ ਹੈ, ਜਦੋਂ ਹੈਲਪ ਦੀ ਗੱਲ ਹੋ ਰਹੀ ਹੈ ਤਾਂ ਯੂ ਵਾਲਾ ਸਪੋਰਟ ਆਏਗਾ। ਨੈਕਸਟ ਹੈ ਸਟੂਡੈਂਟ ਰਿਟੈਂਸ਼ਨ ਦੇ ਸਪੈਲਿੰਗ ਦੇਖ ਲਓ ਜੀ ਧਿਆਨ ਨਾਲ ਕੀ ਪਏ ਹੋਏ ਆ। ਰਿਟੈਂਸ਼ਨ ਦਾ ਮਤਲਬ ਕੀ ਹੁੰਦਾ ਹੈ? ਸਟੂਡੈਂਟ ਦੇ ਸਪੈਲਿੰਗ ਤਾਂ ਸਭ ਨੂੰ ਪਤਾ ਹੈ। ਰਿਟੈਂਸ਼ਨ ਦਾ ਮੀਨਿੰਗ ਆਪਾਂ ਯੂਜ਼ ਕਰਦੇ ਆ ਕੋਈ ਵੀ ਲਾਈਕ ਕੰਟਰੋਲ ਆਫ ਸਮਥਿੰਗ, ਵੀ ਤੁਹਾਡਾ ਉਸ ਤੇ ਕੰਟਰੋਲ ਹੈਗਾ, ਠੀਕ ਹੈ, ਕਿਸੇ ਵੀ ਚੀਜ਼ ਦੇ ਉੱਤੇ ਕੰਟਰੋਲ ਹੋਣਾ। ਸਟੂਡੈਂਟ ਰਿਟੈਂਸ਼ਨ। ਐਡਮਿਸ਼ਨ ਅੱਜ ਹੀ ਵਰਡ ਕੀਤਾ ਆਪਾਂ ਨੇ, ਐਡਮਿਸ਼ਨ ਚ ਡਬਲ ਡੀ ਨਹੀਂ ਲੱਗਦੀ, ਸਿੰਗਲ ਡੀ ਡਬਲ ਐਸ ਆਉਂਦਾ। ਗਾਈਡਲਾਈਨਸ ਦੇ ਵਿੱਚ ਸਪੈਲਿੰਗ ਦੇਖ ਲਓ ਕੀ ਪਏ ਹੋਏ ਨੇ, ਡੀ ਤੋਂ ਬਾਅਦ ਈ ਆਏਗਾ। ਪ੍ਰਿੰਸੀਪਲ, ਇਹ ਵਾਲਾ ਕਿਹੜਾ ਪ੍ਰਿੰਸੀਪਲ ਲਿਖਿਆ ਹੋਇਆ ਮੈਨੂੰ ਦੱਸਿਓ? ਇਹ ਰੂਲਸ ਹੈ ਕਿ ਸਕੂਲਸ ਵਾਲਾ ਪ੍ਰਿੰਸੀਪਲ ਹੈ? ਰੂਲਸ ਵਾਲਾ ਮੈਮ। ਮੈਮ ਸਕੂਲ ਵਾਲਾ। नो मैम। ਸਕੂਲ ਵਾਲਾ ਪ੍ਰਿੰਸੀਪਲ ਦੇ ਸਪੈਲਿੰਗ ਹੈ ਜੀ ਇਹ, ਠੀਕ ਹੈ ਜੀ। PAL ਸਕੂਲ ਵਾਲੇ ਪ੍ਰਿੰਸੀਪਲ ਦੇ ਸਪੈਲਿੰਗ ਨੇ। ਐਂਡ PLE ਕਿਹੜਾ ਹੁੰਦਾ ਜੋ ਆਪਾਂ ਰੂਲਸ ਰੈਗੂਲੇਸ਼ਨਸ ਦੀ ਗੱਲ ਕਰਦੇ ਹਾਂ। ਸਟਾਫ ਦੇ ਸਪੈਲਿੰਗ ਦੇਖ ਲਓ ਡਬਲ F ਹੈ, ਠੀਕ ਹੈ। ਲੈਕਚਰਰਸ ਦੇ ਸਪੈਲਿੰਗ ਦੇਖ ਲਓ ਕੀ ਪੈਂਦੇ ਆ ਜੀ, ਲੈਕਚਰਰਸ RERS। ਨੈਕਸਟ ਪ੍ਰੂਫ ਰੀਡਿੰਗ ਡਬਲ O ਪੈਂਦਾ, ਡਬਲ F ਨਹੀਂ ਆਉਂਦੀ। ਐਕਸਪੈਰੀਮੈਂਟ ਸਿੰਪਲ ਆ। ਰਿਟਨ ਬੁੱਕ ਚ ਡਬਲ T ਪੈਂਦੀ ਆ, ਸਿੰਗਲ T ਨਹੀਂ ਲਗਾਣੀ। ਬੁੱਕ ਤਾਂ ਵੈਸੇ ਨੋਟਸ, ਠੀਕ ਹੈ। ਹੁਣ ਨੈਕਸਟ ਮੇਨ ਵਰਡ ਹੈ ਸਟੇਸ਼ਨਰੀ, ਬਹੁਤ ਆਨਸਰ ਆਉਂਦਾ ਇਹ ਵੀ ਲਿਸਨਿੰਗ ਦੇ ਵਿੱਚ। ਸਟੇਸ਼ਨਰੀ ਦੇ ਸਪੈਲਿੰਗ ਦੇਖ ਲਓ ਜੀ ਕੀ ਬਣਨਗੇ, ਸਟੇਸ਼ਨ ਦੈਨ ਨਰੀ, ਠੀਕ ਹੈ। ਪ੍ਰਿੰਟਿੰਗ, ਫੋਟੋਕਾਪੀ, ਕੋਰਸ ਆਊਟਲਾਈਨ। ਸਿਲੇਬਸ ਦੇ ਸਪੈਲਿੰਗ ਦੇਖੋ ਜੀ ਖਾਸ ਕਰਕੇ। ਪ੍ਰੋਗਰਾਮਸ, ਠੀਕ ਹੈ, ਪ੍ਰੋਗਰਾਮਸ ਅਗਰ ਡਬਲ MES ਪਾਉਣੇ ਉਹ ਵੀ ਠੀਕ ਹੁੰਦਾ। ਐਂਡ ਡਿਸਕਸ਼ਨ ਦੇ ਸਪੈਲਿੰਗ ਦੇਖ ਲਓ। ਕਲੀਅਰ ਹੈ ਜੀ ਇਹ ਸਪੈਲਿੰਗ? यस मैम। यस मैम। मैम थर्ड वर्ड ਕਿਹੜਾ ਸੀਗਾ? ਮੈਮ ਜਿਹੜਾ ਰੂਲ ਵਾਲਾ ਪ੍ਰਿੰਸੀਪਲ ਹੁੰਦਾ ਉਹਦੀ ਸਪੈਲਿੰਗ ਦੱਸਿਓ। ਉਹਦੇ ਸਪੈਲਿੰਗ ਹੁੰਦੇ ਆ ਜੀ LE। ਆ ਲਓ ਜੀ ਸਪੈਲਿੰਗ ਰਾਈਟ ਕਰ ਦਿੰਦੇ ਆ, ਇਹਦੀ ਬ੍ਰੈਕਟ ਚ ਪਾ ਦਿੰਦੇ ਆ ਸਕੂਲ। ਇਹ ਸਕੂਲ ਵਾਲਾ ਹੀ ਹੈ ਬੱਚੇ, 19 ਆ ਤੇ ਵਾਲਾ 20 ਸਕੂਲ ਹੈ। ਹਾਂਜੀ ਹਾਂਜੀ ਇੱਕ ਮਿੰਟ। ਤੇ ਰੂਲ ਵਾਲਾ ਹੁੰਦਾ PLE, ਰੂਲ ਐਂਡ ਰੈਗੂਲੇਸ਼ਨਸ। ਮੈਮ ਇੱਕ ਸਪੀਕਿੰਗ ਨਾਲ ਰਿਲੇਟਡ ਕੁਐਸਚਨ ਸੀ। ਪੁੱਛੋ ਜੀ ਪੁੱਛੋ। ਮੈਮ ਜੀ ਤੁਸੀਂ ਜੰਬੋ ਕਿਊ ਕਾਰਡ ਕਰਵਾਇਆ ਸੀ ਮੈਮ, ਉਹਦੇ ਨਾਲ 2-3 ਹੋਰ ਇਦਾਂ ਦੇ ਕਿਊ ਕਾਰਡ ਕਰਵਾ ਦਿਓ ਜਿੰਨਾ 20-25 ਟੌਪਿਕ ਇਦਾਂ ਸੈਟਰਡੇ ਕਲਾਸ ਹੁੰਦੀ ਆ, ਐਵਰੀ ਮੈਮ ਸੈਟਰਡੇ ਕਲਾਸ ਨਹੀਂ ਹੁੰਦੀ। ਮੈਮ YouTube ਤੇ ਵੀਡੀਓ ਪਾ ਦਿਓ। ਬੱਚੇ YouTube ਤੇ ਨਾ ਮੈਂ ਕਾਫੀ ਦਿਨਾਂ ਤੋਂ ਵੀਡੀਓ ਨਹੀਂ ਪਾ ਰਹੀ, ਐਕਚੁਅਲੀ ਬਿਜ਼ੀ ਸਕੇਜੂਲ ਚੱਲ ਰਿਹਾ। ਮੈਂ ਹੋਣਾ ਫ੍ਰੀ ਮੰਡੇ ਤੋਂ ਬਾਅਦ, ਫਿਰ ਉਸ ਤੋਂ ਬਾਅਦ ਵੀਡੀਓਜ਼ ਆਲਰੇਡੀ ਬਹੁਤ ਜ਼ਿਆਦਾ ਬਣਾਈਆਂ ਪਈਆਂ ਨੇ ਬਟ ਉਹ ਸ਼ੂਟ ਨਹੀਂ ਹੋਈਆਂ। ਮੇਰੇ ਵੱਲੋਂ ਮਟੀਰੀਅਲ ਡਨ ਕੀਤਾ ਪਿਆ, ਸੋ ਬਹੁਤ ਜ਼ਿਆਦਾ ਬਿਜ਼ੀ ਹੋਣ ਕਰਕੇ ਕਈ ਵਾਰ ਟੀਚਰਸ ਨਹੀਂ ਆਉਂਦੇ, ਕਈ ਵਾਰ ਕੋਈ ਹੋਰ ਕਿਤੇ ਬਾਹਰ ਜਾਣਾ ਪੈ ਜਾਂਦਾ ਹੈ। ਸੋ ਇਸ ਕਰਕੇ ਖੁਦ ਮੈਨੂੰ ਬਹੁਤ ਬੁਰਾ ਲੱਗਦਾ ਜਦੋਂ YouTube ਤੇ ਵੀਡੀਓ ਨਹੀਂ ਪੈਂਦੀ ਹੈਗੀ, ਵੀ ਮੇਰੀ ਸਿਚੁਏਸ਼ਨ ਤੁਸੀਂ ਸਮਝ ਨਹੀਂ ਸਕਦੇ ਹੋ। ਸੋ ਬਹੁਤ ਕੁਝ ਪਾਉਣਾ ਚਾਹੁੰਦੇ ਹੁੰਦੇ ਆ ਬਟ ਟਾਈਮ ਨਹੀਂ ਲੱਗਦਾ। ਮੈਮ ਹਾਂਜੀ ਟਰਾਈ ਕਰਿਓ ਮੈਮ ਜੰਬੋ ਕਿਊ ਕਾਰਡ ਦੀ ਵੀਡੀਓ ਪਾਉਣ ਦੀ। ਠੀਕ ਹੈ ਜੀ ਠੀਕ ਹੈ, ਕੋਈ ਗੱਲ ਨਹੀਂ। ਸੋ ਹਾਂਜੀ ਹੁਣ ਸਟਾਰਟ ਕਰਦੇ ਹਾਂ ਆਪਾਂ ਲਿਸਨਿੰਗ, ਠੀਕ ਹੈ। ਸੋ ਲਿਸਨਿੰਗ ਸਟਾਰਟ ਕਰਨ ਜਾ ਰਹੇ ਹਾਂ। ਹਾਂਜੀ ਹਾਂਜੀ ਦੱਸੋ ਮੈਮ। ਕੁਝ ਕੁ ਵਰਡਸ ਡਬਲ L ਤੇ ਸਿੰਗਲ L ਵਾਲੇ ਹੁੰਦੇ ਆ, ਤੁਸੀਂ ਉਹ ਲਿਖਵਾ ਦਿੰਦੇ ਜਿੱਦਾਂ ਫੁਲਫਿਲਮੈਂਟ ਹੁੰਦੀ ਆ ਹਨਾ, ਉਹਨਾਂ ਚ ਕਨਫਿਊਜ਼ਨ ਹੁੰਦੀ ਆ। ਕਰਵਾ ਦਾਂਗੇ ਜੀ, ਉਹ ਵੀ ਵਰਡਸ ਕਰਵਾ ਦਾਂਗੇ। ਜਿਵੇਂ ਫੁਲਫਿਲਮੈਂਟ ਹੋ ਗਿਆ, ਇੱਕ ਸਿੰਗਲ S ਔਰ ਡਬਲ S ਵਾਲੇ ਹੁੰਦੇ ਆ, ਜਿਵੇਂ ਓਕੇਜ਼ਨ, ਨੈਸੈਸਰੀ, ਕਰਵਾ ਦਾਂਗੇ ਜੀ, ਠੀਕ ਹੈ। ਡੇਲੀ ਆਪਾਂ ਲਿਸਨਿੰਗ ਤੋਂ ਪਹਿਲਾਂ ਵਰਡਸ ਦੀ ਲਿਸਟ ਕਰ ਹੀ ਲਿਆ ਕਰਾਂਗੇ। ਮੈਮ ਜਿੱਦਾਂ E ਪਏਗੀ ਜਾਂ A ਪਏਗੀ ਪਰਫਾਰਮੈਂਸ ਚ, ਕੁਛ ਕੁ ਏਦਾਂ ਦੇ ਵਰਡਸ ਚ
ਉਹਨਾਂ 'ਚ ਕਨਫਿਊਜ਼ਨ ਹੁੰਦੀ ਹੈ ਕਿ ਕੋਈ ਗੱਲ ਨਹੀਂ ਇਹ ਬੱਚੇ, ਕੱਲ ਨੂੰ ਤੁਹਾਡੇ ਆਹ ਵਾਲੇ ਵਰਡਸ ਤੁਸੀਂ ਮੈਨੂੰ ਬੋਲੀ ਚੱਲਿਓ, ਠੀਕ ਹੈ। ਆਪਾਂ ਜਿਹੜੇ ਜਿਹੜੇ ਤੁਹਾਨੂੰ ਕਹਿੰਦੇ ਆ ਡਾਊਟ ਆ, ਉਹ ਨਾਲ ਦੀ ਨਾਲ ਫਿਰ ਉਹੀ ਟਾਈਪ ਕਰਾਂਗੇ। 20 ਡੇਲੀ ਕਰ ਲਿਆ ਕਰਾਂਗੇ ਆਪਾਂ, ਠੀਕ ਹੈ। ਓਕੇ ਮੈਮ। ਇਦਾਂ ਮੈਮ ਜਿਹੜੇ ਜ਼ਿਆਦਾ ਉਹ ਤਾਂ ਆਪਾਂ ਗੂਗਲ ਤੇ ਕਰ ਲੈਂਦੇ ਆ ਸਰਚ, ਬਟ ਕਈ ਵਾਰੀ ਕੁਛ ਆਪਾਂ ਨੂੰ ਯਾਦ ਨਹੀਂ ਹੁੰਦੇ ਇੱਕੋ ਟਾਈਮ ਤੇ। ਆਪਾਂ ਨੂੰ ਅਗਰ ਕੀ ਕੁਛ ਯਾਦ ਨਹੀਂ local ਹੁੰਦੇ ਜੀ? book ਪੇਪਰ 'ਚ ਹੈਗੀ ਬੱਚਾ ਕੀ ਕਰਕੇ ਆਉਂਦਾ? ਪੇਪਰ 'ਚ ਬੱਚੇ ਨੂੰ ਗਾਰਡਨ ਦੇ ਸਪੈਲਿੰਗ ਨਹੀਂ ਯਾਦ ਆਉਂਦੇ ਹੁੰਦੇ। ਬੱਚਾ ਗਾਰਡਨ ਦੇ ਸਪੈਲਿੰਗ 'ਚ ਕਨਫਿਊਜ਼ ਹੋਈ ਬੈਠਾ। ਮੈਨੂੰ ਰੀਅਲ ਐਕਸਪੀਰੀਅੰਸ ਆ ਕੇ ਦੱਸਦੇ ਆ ਬੱਚੇ ਕਿ ਮੈਮ ਮੈਨੂੰ ਗਾਰਡਨ ਦੇ ਸਪੈਲਿੰਗ 'ਚ ਇੰਨੀ ਕਨਫਿਊਜ਼ਨ ਹੋਈ ਕਿ ਮੈਂ ਈ ਪਾਵਾਂ ਕਿ ਏ ਪਾਵਾਂ। ਸੋ ਉਦੋਂ ਦਾ ਤੁਸੀਂ ਪ੍ਰੈਸ਼ਰਾਈਜ਼ ਇੰਨਾ ਹੋਈ ਬੈਠੇ ਹੁੰਦੇ ਹੋ। ਸੋ ਤੁਸੀਂ ਗਾਰਡਨ, ਇੱਕ ਮੈਨੂੰ ਸਟੂਡੈਂਟ ਨੇ ਕਿਹਾ ਸੀ ਕਿ ਮੈਨੂੰ ਹੈਲੀਕਾਪਟਰ ਦੇ ਸਪੈਲਿੰਗ ਨਹੀਂ ਪਾਉਣੇ ਆਏ, ਕਿਉਂਕਿ ਹੈਲੀਕਾਪਟਰ 'ਚ ਵੀ ਹਰੇਕ ਜਗ੍ਹਾ ਈ ਲੱਗਣੀ ਆ, ਠੀਕ ਹੈ। ਤੇ ਗਾਰਡਨ ਦੇ ਵਿੱਚ ਪਹਿਲਾਂ ਏ ਆਏਗੀ, ਲਾਸਟ ਤੇ ਈ ਆਏਗੀ। ਸੋ ਇਹ ਜ਼ਰੂਰੀ ਨਹੀਂ ਹੈਗਾ ਵੀ ਕੋਈ ਔਖਾ ਹੀ ਵਰਡ ਹੋਵੇ। ਕਈ ਵਾਰ ਆਪਾਂ ਸੌਖੇ ਵਰਡ 'ਚ ਇੰਨਾ ਕਨਫਿਊਜ਼ ਹੋ ਜਾਂਦੇ ਆ। ਮੈਮ ਮੇਰੇ ਨਾਲ ਵੀ ਸੇਮ ਇਦਾਂ ਹੋਇਆ ਸੀ। ਆਪਾਂ ਰੋਜ਼ ਕਨਵੀਨੀਅੰਟ ਵਰਡ ਯੂਜ਼ ਕਰਦੇ ਸੀ, ਪੇਪਰ 'ਚ ਜਾ ਕੇ ਕਨਵੀਨੀਅੰਟ ਦੇ ਸਪੈਲਿੰਗ ਹੀ ਭੁੱਲ ਗਈ ਸੀ। ਉਹੀ ਗੱਲ ਹੈ ਨਾ ਫਿਰ ਵੀ, ਗੱਲ ਤਾਂ ਇੱਥੇ ਆਪਾਂ ਕਹਿ ਦਈਏ ਵੀ ਆਪਾਂ ਕਨਫਿਊਜ਼ ਹੋ ਜਾਂਦੇ ਆ। ਹੁਣ ਕੱਲ ਸੀਗਾ ਜਦੋਂ ਮੈਂ ਕੱਲ ਤੁਹਾਨੂੰ ਇੱਕ ਰਾਈਟਿੰਗ ਦੇ ਵਿੱਚ ਕਰਵਾਇਆ ਸੀ ਨਾ ਵੀ ਡੇਂਜਰਸ ਇਨਵਾਇਰਨਮੈਂਟ, ਉਸ ਟਾਈਮ ਮੇਰੇ ਮਾਈਂਡ 'ਚ ਵਰਡ ਨਹੀਂ ਆਇਆ, ਬਟ ਫਿਰ ਮੇਰੇ ਬਾਅਦ 'ਚ ਜਦੋਂ ਇੱਕ ਬੱਚੇ ਦੀ ਮੈਂ ਚੈਕਿੰਗ ਕੀਤੀ, ਉਦੋਂ ਉਹਨਾਂ ਨੇ ਕੁਝ ਡੇਂਜਰਸ ਦੇ ਲਈ ਕੋਈ ਵਰਡ ਲਿਖਿਆ ਸੀ, ਉਦੋਂ ਮੇਰੇ ਮਾਈਂਡ 'ਚ ਜਾ ਕੇ ਵਰਡ ਆਇਆ ਹੌਸਟਾਈਲ ਇਨਵਾਇਰਨਮੈਂਟ ਲਿਖ ਸਕਦੇ ਹੋ। ਸੋ ਮੈਂ ਇਹ ਉਹ ਇਨਵਾਇਰਨਮੈਂਟ ਹੁੰਦਾ ਜਦੋਂ ਇੰਜਰੀ ਵਗੈਰਾ ਹੋਣ ਦਾ ਡਰ ਹੋਵੇ। ਸੋ ਮੈਂ ਅੱਜ ਕਰਵਾ ਦਿੰਦੀ ਹਾਂ। ਕੱਲ ਮੇਰੇ ਮਾਈਂਡ 'ਚ ਵੀ ਉਸ ਟਾਈਮ ਆ ਨਹੀਂ ਸੀ ਰਿਹਾ ਵੀ ਉਹ ਕਿਹੜਾ ਵਰਡ ਆ। ਉਹਨੂੰ ਬੋਲਦੇ ਆ ਹੌਸਟਾਈਲ ਇਨਵਾਇਰਨਮੈਂਟ। ਹੌਸਟਾਈਲ ਇਨਵਾਇਰਨਮੈਂਟ ਕਿਹੜਾ ਹੁੰਦਾ ਵੀ ਜਿੱਥੇ ਰੋਬੋਟਸ ਵਗੈਰਾ, ਮਸ਼ੀਨਸ ਵਗੈਰਾ ਤੋਂ ਹੀ ਕੰਮ ਕਰਵਾਇਆ ਜਾਂਦਾ, ਵੀ ਜਿੱਥੇ ਸੱਟ ਵਗੈਰਾ ਲੱਗਣ ਦਾ ਡਰ ਹੋਵੇ। dangerous environment. ਠੀਕ ਹੈ ਜੀ। ਸੋ ਹੁਣ ਮੈਂ ਲਿਸਨਿੰਗ ਸਟਾਰਟ ਕਰਨ ਜਾ ਰਹੀ ਹਾਂ। ਸੋ ਧਿਆਨ ਨਾਲ ਕਰਿਓ ਸਾਰੇ ਸਟੂਡੈਂਟਸ। ਟੈਸਟ ਨੰਬਰ ਆਈ ਥਿੰਕ Ma'am, 19 ਕਵਰ ਹੋ ਗਿਆ। ਹਾਂਜੀ। ma'am, hostile environment, dangerous environment, जहाँ पे किसी डेंजरस, चैलेंजिंग एनवायरनमेंट हो जहाँ पे आपको काम करने समय डर हो कि आपको कोई भी इंजरी हो सकती है, जहाँ पे सिर्फ मशीन से ही वर्क करवाया जाए, जैसे कल टॉपिक था ना मशीन्स के रिलेटेड, तो वहां पर आप यूज कर सकते हो। okay, ma'am. सो स्टार्ट करते हैं जी। ਆਪਾਂ ਲਿਸਨਿੰਗ ਨੰਬਰ ਆਪਣੀ 19 ਹੋ ਗਈ ਸੀ, 20th ਲਿਸਨਿੰਗ ਕਰਦੇ ਹਾਂ ਜੀ। बस मैं राइटिंग शुरू कर सकते हैं। सो मैम हाँ जी। एक्सक्यूज मी मैम, कल मेरा ना मतलब क्यू कार्ड होया सीगा डिस्क्राइब इट मतलब टास्क दैट यू थिंक इज इंटरेस्टिंग। मैम ਉਹਦੇ ਵਿੱਚ ਨਾ ਮਤਲਬ ਪ੍ਰੈਜ਼ੈਂਟ ਪਾਸਟ ਵਿੱਚ ਬਹੁਤ ਕਨਫਿਊਜ਼ਨ ਹੁੰਦੀ ਹੈ ਮੈਮ, ਵੀ ਪ੍ਰੈਜ਼ੈਂਟ ਵਾਲੇ ਤਾਂ ਬੋਲੇ ਜਾਂਦੇ ਨੇ ਪਰ ਪਾਸਟ ਵਾਲੇ ਥੋੜੇ ਜਿਹੇ ਡਿਫਿਕਲਟ ਹੁੰਦੇ ਨੇ, ਪਤਾ ਨਹੀਂ ਕਿਉਂ। ਬੱਚੇ ਮੋਸਟਲੀ ਕਿਊ ਕਾਰਡ ਆਉਣੇ ਹੀ ਪਾਸਟ ਦੇ ਵਿੱਚ ਆ। ਬਹੁਤ ਰੇਅਰ ਚਾਂਸ ਆ ਵੀ ਤੁਹਾਨੂੰ ਪ੍ਰੈਜ਼ੈਂਟ ਚ ਪੁੱਛਿਆ ਜਾਵੇ। ਪਾਸਟ ਚ ਹੀ ਬਣਦੀ ਆ ਸਾਰੀ ਸਟੋਰੀ ਮੋਸਟਲੀ। ਓਕੇ ਮੈਮ। ਸੋ ਦੇਖੋ ਜੀ, ਲਿਸਨਿੰਗ ਦੇਖੋ ਧਿਆਨ ਨਾਲ। ਹੁਣ ਟੈਸਟ ਨੰਬਰ 20th, ਇਹਦੇ ਵਿੱਚ ਕੀ ਹੈ? no more than 2 words or a number for each gap, request for commercial lease। commercial lease ਲੈਣਾ ਤੁਸੀਂ, ਰੈਂਟ ਤੇ ਉਹ ਕਰਨੀ ਹੈ। ਕੰਪਨੀ ਦਾ ਨੇਮ ਦੱਸਣਾ ਹੈ, ਨੀਅਰ ਕਿਸ ਦੇ ਹੈ, ਸਾਈਜ਼ ਦੱਸਣਾ, ਮੀਟਰ ਸਕੁਅਰ ਦਿੱਤਾ ਹੋਇਆ, ਦੁਬਾਰਾ ਨਾ ਲਿਖ ਦਿਓ ਮੀਟਰ ਸਕੁਅਰ ਜਾਂ ਸਕੁਅਰ। ਨੰਬਰ ਆਫ ਸਟਾਫ ਕਿੰਨੇ ਆ, ਕਿਸ ਚੀਜ਼ ਦੀ ਅਸੈਸ ਹੈ, ਡਿਊਰਿੰਗ ਮੰਥ ਆਫ ਮੰਥ ਦਾ ਨੇਮ ਆ ਜਾਏਗਾ। 7 to 10 क्वेश्चन। रिमूवल ऑफ सम, की रिमूवल करना है, की बहुत छोटा है उत्थे, ठीक है। न्यू पेंट वर्क है, उस तो इलावा लाइट्स ने, ब्लाइंड्स है, होर की है। मिनिमम लेंथ ऑफ लीज, सो कितनी होएगी मिनिमम, घट तो घट लेंथ कितनी होएगी, टाइम पीरियड। सो फर्स्ट 10 क्वेश्चन, किसी का भी माइक अनम्यूट ना होवे, क्योंकि कल कई बच्चों को ये प्रॉब्लम आई है कि डिस्टरबेंस दूसरी साइड तो क्रिएट हो रही सी। This is the IELTS listening test. You will hear a number of different recordings
and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. You will hear a conversation between a commercial property letting agent and a businessman who wants to move his business to new premises. First, you have some time to look at questions 1 to 6. Now we shall begin. You should answer the questions as you listen, because you will not hear the recording a second time. Listen carefully and answer questions 1 to 6. Ah, good morning. Mr. Rich, isn't it? That's right. Raymond Rich of ICT Industries. ICT Industries. Just a moment while I put that on the form. Now, you're looking for new office space, is that right? Yes. Our present lease is due to expire soon, and as the company's expanding anyway, we need to find somewhere to move to. Do you prefer the suburbs, the city, or a commercial zone on the outskirts? Well, currently we're in a very pleasant suburb, but as I said, we've outgrown that building as we've got to move anyway. I think the city centre is where we want to be, right in the heart of things. I see. Anywhere in particular? Yes, somewhere in the vicinity of the main transport centre, because I have a large staff, and car parking in the city is terribly expensive. I think it would be a good idea if we didn't use our cars at all. Exactly what size premises are you looking for? Good question. Something more than the 10,000 square metres we have at present should do it. Shall we say 12,000 square metres? That's probably about right. Yes, I think that would meet our needs. Just how many employees do you have to accommodate? 40 in all, but only 14 will have their own offices. The rest will be in open-plan shared offices. Oh, I forgot to ask. Do any of your employees have extra requirements? Will we need to consider people with disabilities? Yes. Actually, there is one in a wheelchair who'll need suitable access and another who can walk just a few paces. She uses a mobility scooter, so we'd need to make sure all facilities, especially toilet facilities, were suitable and accessible, and we'd also need to be either on the ground floor or to find a secure place by the lifts for Mrs. Jackson to park her scooter. I'll need to keep that in mind when I come up with the property for you to look at. Now, when are you thinking of moving? Well, our current lease expires in August, so we'd like to have the move completed by then, of course. Well, there is a very suitable property that I have in mind here in the city, but the owners want a lease signed by the end of this month, May. Ooh, too early, I'm afraid. I'd be ready to sign up by the end of June, though. Shall we say signed up by the 1st of July and moved by the end of that month? Definitely. Before you hear the rest of the conversation, you have some time to look at questions 7 to 10. Now listen and answer questions 7
to 10. Well, I'll keep your requirements in mind and let you know when something comes up. Wait a minute. There is a vacant office space on the 10th floor of this very building. Would you care to take a look? It has only just become available, but I haven't started marketing it yet because it's in need of a bit of a makeover. The floor area is about the right size. Good. Let's see it then. Well, what do you think? Elevator access is great, and the lobby area is roomy enough for that disability vehicle you were telling me about. Oh, I don't know. There are too many small offices. Would we be able to take out a few of these walls and make bigger work areas? I don't see why not. Most of them are just partitions. Obviously, load-bearing walls can't be touched, but there aren't many of those to worry about. What about kitchen and dining facilities? We like our staff to feel comfortable eating at work. If they go out for lunch, it often leads to extended lunch hours and lost time. Come this way. This is the kitchen. Ooh, it's a bit pokey. We'd need to enlarge it somehow. What's behind the wall here? There's just a storeroom. You could take out that wall and expand into that space. Then what would we do for a storeroom? Ah, well, see that tiny office near the entrance? It has no external windows or natural light. It would make an ideal storeroom. Yes, you're right. The whole place is a bit dilapidated. Obviously in need of that redecoration you were talking about. And I don't just mean a coat of new paint. I think all the light fittings would have to be modernised. Those broken blinds have to be replaced, and this old blue carpet definitely has to go. I agree. That's something we can negotiate with the owner. But overall, do you think it would fit your requirements? Well, you haven't given me any indication of what the lease would cost. But before we get into that, what are the terms of the lease concerning length of tenancy? Well, generally in the city, leases are never less than 3 years. Oh? I mean, we don't mind signing up for that period of time initially, but we don't necessarily want to have to move after that. We've been in our last place for 10 years, you know. Well, the usual agreement is a 3x3x2. That's a contract for 3 years with entitlement to extension for 3 years, and then another 2 years after that. But let me speak to the owner first. And one more thing. We have to consider the time frame. Remember, my current lease is due to expire in August. Well, with reliable contractors, it shouldn't take more than a couple of months to do the necessary refits. That is the end of part 1. You now have 1 minute to check your answers to part 1. ਅੱਜ ਫੁੱਲ ਲਿਸਨਿੰਗ ਹੀ ਕਰਾਂਗੇ ਸੋ ਹੁਣ ਨੈਕਸਟ ਸੈਕਸ਼ਨ ਵੀ ਦੇਖ ਲਓ ਐਂਡ ਤੇ ਹੀ ਆਨਸਰਸ ਚੈੱਕ ਕਰਵਾਏ ਜਾਣਗੇ ਦੇਖੋ ਕੀ ਕਿਹਾ ਹੋਇਆ ਹੈ ਵਨ ਵਰਡ ਓਨਲੀ ਅੱਜ ਸੈਕਸ਼ਨ ਬਾਈ ਸੈਕਸ਼ਨ ਨਹੀਂ ਕਰਾਂਗੇ ਠੀਕ ਹੈ ਜੀ ਫੁੱਲ ਪਲੇ ਹੋਏਗੀ ਐਡਵਾਈਸ ਫॉर ਫਰਦਰ ਸਟੱਡੀ ਦੀ ਗੱਲ ਕਰ ਰਹੇ ਨੇ ਕੀ ਦਿੱਤਾ ਹੋਇਆ ਕਹਿੰਦੇ ਆਫਟਰ ਹਾਈ ਸਕੂਲ ਸਮ ਪੀਪਲ ਟਰੈਵਲ ਫਾਈਂਡ ਅ ਡੈਸ਼ ਔਰ ਟੇਕ ਔਨ ਟੈਂਪਰੇਰੀ ਵਰਕ ਟੂ ਹੈਵ ਫॉर ਫਰਦਰ ਐਜੂਕੇਸ਼ਨ ਸੋ ਫਾਈਂਡ ਕੀ ਕਰਦੇ ਆ ਉਹ ਠੀਕ ਹੈ have ਕਾਦੇ ਲਈ further education next ਹੈ you will also need to consider whether your dash will help you ਕੀ ਕਹਿੰਦੇ ਤੁਹਾਨੂੰ help ਕਰੇਗਾ last ਹੈ ਕਹਿੰਦੇ papers to take and what dash you want to achieve then ਕੀ ਤੁਸੀਂ achieve ਕਰਨਾ ਚਾਹੁੰਦੇ ਹੋ next question ਹੈ 15 to 20 ਤੁਹਾਨੂੰ ਦਿੱਤੇ ਹੋਏ ਨੇ list of destination list of places ਦਿੱਤੀਆਂ ਗਈਆਂ ਨੇ just matching ਕਰਨੀ ਹੈ 15 to 20 ਦੀ ਆ ਡੈਸਟੀਨੇਸ਼ਨਸ ਤੁਹਾਨੂੰ A to E ਨੇ A to E ਆਨਸਰ ਚੂਜ਼ ਕਰਨਾ ਹੈ ਹਾਇਰ ਐਜੂਕੇਸ਼ਨਲ ਪ੍ਰੋਵਾਈਡਰਸ ਕੀ ਇਨਫੋਰਮੇਸ਼ਨ ਦੇ ਰਹੇ ਨੇ ਆ ਫਟਾਫਟ ਰੀਡ ਕਰ ਲਿਆ ਕਰੋ ਕਿ ਇੰਟਰਨੈਟ ਵੈਬਸਾਈਟ ਦੀ ਗੱਲ ਹੋਈ ਆ ਪਰਸਨਲ ਦੀ ਗੱਲ ਹੋਈ ਆ ਐਡਵਾਈਸ ਦੀ ਗੱਲ ਹੋਈ ਆ ਅਵੇਲੇਬਿਲਿਟੀ ਦੀ ਫਾਈਨੈਂਸ਼ੀਅਲ ਅਸਿਸਟੈਂਸ ਜਿੱਥੇ ਉਹਨਾਂ ਨੇ ਗੱਲ ਕਰ ਦਿੱਤੀ ਕਿ ਕੋਈ ਵੈਬਸਾਈਟ ਦੀ ਗੱਲ ਕਰ ਰਿਹਾ ਤਾਂ ਆਨਸਰ ਇਹ ਆ ਜਾਊਗਾ ਜਿੱਥੇ ਉਹਨਾਂ ਨੇ ਕੋਈ ਪਰਸਨਲ
ਫਾਰਮ ਆਫ ਪਰਸਨਲ ਵੀ ਕਿਸੇ ਕਿਤੇ ਪਰਸਨਲ ਉਹਦੀ ਜ਼ਰੂਰਤ ਹੈ then ਆਂਸਰ B ਆ ਜਾਏਗਾ ਜਿੱਥੇ ਉਹਨਾਂ ਨੇ ਕੋਈ ਹੈਲਪ ਗਾਈਡੈਂਸ ਐਡਵਾਈਸ ਠੀਕ ਹੈ ਸੁਜੈਸ਼ਨ ਦੀ ਗੱਲ ਕੀਤੀ ਤਾਂ ਆਂਸਰ C ਆਏਗਾ ਅਵੇਲੇਬਿਲਿਟੀ ਜਿੱਥੇ ਉਹਨਾਂ ਨੇ ਕਹਤਾ ਅਵੇਲੇਬਲ ਹੈ ਅਵੇਲੇਬਿਲਿਟੀ ਹੈ ਜੇ ਕਿਤੇ ਉਹਨੇ ਮਨੀ ਦੀ ਗੱਲ ਕੀਤੀ ਫਾਈਨਾਂਸ ਦੀ ਗੱਲ ਕੀਤੀ ਫੰਡਸ ਦੀ ਗੱਲ ਕੀਤੀ ਤਾਂ ਉੱਥੇ ਆਂਸਰ E ਆ ਜਾਏਗਾ ਜਸਟ ਏਦਾਂ ਪੈਰਾਫਰੇਜ਼ਿੰਗ ਹੀ ਹੋਏਗੀ ਸੋ ਨੈਕਸਟ ਸੈਕਸ਼ਨ ਵੀ ਅਟੈਂਪਟ ਕਰਦੇ ਹਾਂ what it will cost, and the different ways you can support. Listen carefully and answer questions 11 to 14. Are you thinking about further study? Well, listen to this before you make a decision. It will help you decide if going on to tertiary study is right for you, and it will help you make good decisions for the right reasons. It includes information about student life, what it will cost, and the different ways you can support yourself. What should you think about first? Well, obviously, you're thinking about tertiary study, and it's one of the biggest decisions you'll make in your life. What you decide now will affect the rest of your life. It's the last year of high school for most of you, and you're busy and under pressure. Perhaps you're thinking of going abroad, getting a job, or working for just a year or two to save some money before getting back to study. Let's assume you're choosing to continue studying next year. It's important that you set yourself goals and plan how you're going to achieve them. First off, career goals. What career do you want to pursue, or what is it your parents want you to do? Then, you need to think about employment opportunities at the end of your study. Will your qualification assist you in finding a rewarding job? Thirdly, course selection. Exactly what qualifications will you need? For instance, a degree, a diploma, or something else. Now we're down to study goals. The number of papers you can study at a time, and what sort of grades you would like to attain. Before you hear the rest of the talk, you have some time to look at questions 15 to 20. Now listen and answer questions 15 to 20. Now, how do you make all that happen? You might feel overwhelmed by all the choices, but there are people and agencies to help. Career Services is a great website with lots of useful information and a search tool for finding courses and providers throughout the country. Then, there are the tertiary education institutions themselves. Universities and institutes of technology, for example, have comprehensive information on their particular websites. You can find out most anything there. Many campuses have a student support association, and they can tell you a lot about what to expect. Don't be afraid to ask them anything. I'm sure they've heard it all before. It might also be worthwhile to make inquiries with potential employers to see if they will fund or partially fund your studies. If it is a trade you want to learn, the apprenticeship scheme will help you earn while you learn. That way you'll get valuable work experience while you're studying. If you're still at school, then search out your school careers advisor, who will have a variety of information and resources at hand and be able to give you the kind of guidance you need to make a fully informed decision.
And, last but not least, don't forget your parents and other family members. They can be of enormous help too. Oh, one last thing that might help you make up your mind. Have you thought of applying for a scholarship? Some embassies, governments, and individual institutions offer scholarships to cover part or all of your study fees. Most large libraries have a comprehensive catalogue of the various grants, awards, and scholarships that are available. That is the end of part 2. You now have 30 seconds to check your answers to part 2. Part 3. You will hear a tutor discussing with 2 students their research for a paper in cyber psychology. First, you have some time to look at questions 21 to 25. Listen carefully and answer questions 21 to 25. I'm very glad that the 2 of you decided to pursue this research topic, because I think it's not only much needed, but very relevant to current psychological concerns about addiction issues in young people. Now, tell me, how did you get started? Well, we looked around for problems, or perceived problems, that teenagers in general might encounter, and we came up with the extremely popular phenomenon of instant messaging and the implications that the use or overuse of this form of communication might have on teen behaviour. Then we decided to propose the concept of instant messaging addiction. By the way, do you mind if we abbreviate instant messaging to IM in our discussion? Not at all. But before you go any further, tell me something about the demographic sample you used. We chose a random sample of teenagers from Jiangsu province from a typical public middle school, and we considered this group to be representative of teenagers in urban China. We distributed 500 questionnaires and 450 were returned. The sample group was on average aged between 14 and 15 years. Internet addiction, or technological addiction as it's sometimes called, has been studied many times before. What makes your research different? Well, previous studies indicated that internet-dependent students are more likely to use instant communication, but we wanted to find out primarily whether IM addiction actually exists, and if so, what the symptoms are. And secondly, we wanted to know whether IM addiction could be predicted. And finally, whether addiction has an impact on academic performance. Quite a large undertaking. Tell me, what IM addiction symptoms did you identify among teenagers in your sample? We found 4 major IM addiction symptoms, which are remarkably similar to the symptoms used to identify substance dependence. Although here we're looking at behavioural addiction, not chemical addiction to drugs, alcohol, or the like. Yes, loss of control was a significant factor, which indicates that the addicts had less self-discipline. They could not control the amount of time they spent on IM, and they neglected their schoolwork, as well as other responsibilities or obligations they might have. Obviously, academic performance was adversely affected. I'm sure that led to a lot of complaints from family and friends, not to mention teachers. Yes, of course. Another symptom was, as you would expect,
a preoccupation with instant messaging. They would be annoyed if interrupted when chatting online, and they would feel depressed and moody when they couldn't. They would go without sleep in order to chat, and when they were offline, they would still be thinking about online chatting. As in chemical addiction, they would need to increase the dose, in this case of IM time, to get satisfaction. That sounds quite disturbing. Yes, and as you can imagine, loss of relationships due to overuse of IM was a factor too. The addicted teenagers would rather chat online than go out with friends or spend time with family, which jeopardized their social relationships and their educational opportunities. The fourth addictive factor we found was escape. These teenagers used IM as a form of escape from reality and responsibilities. Before you hear the rest of the conversation, you have some time to look at questions 26 to 30. Now listen and answer questions 26 to 30. And can IM addiction be predicted? Well, we found a definite correlation between shyness and IM addiction. Not only shyness, but also a feeling of alienation was a predictor too. Alienation from family, peers, and school. So the more alienated they feel, the more they look for affection, friendship, and social support through IM. Exactly. But interestingly, what we found was that alienation was a predictor for addiction, but not necessarily related to a high level of IM use. How do you explain that? One possible explanation we considered was that those who were not alienated would communicate frequently with their friends through IM, but addicts, on the other hand, are probably looking for friendship through online chatting with strangers. Look, we're just about out of time. I'm really looking forward to reading your paper when you've finished it. But before I go, can you quickly sum up your conclusions? By looking at behavioural patterns and psychological characteristics, we were able to establish that there is a difference between high level of IM use and IM addiction as such. And that there are certain positive predictors for addiction. And our findings showed that teenagers' level of use of IM affected their academic performance. So you're saying that IM addiction detracts from the students' academic performance? That's what we set out to prove, and there's absolutely no doubt. Addicted students perform badly at school. But what we also found is that there is a correlation between the level of IM use and schoolwork. So not just the addicts suffer low scores? Precisely. Our results show that the higher the level of IM use, regardless of whether addiction is involved, the more negative impact there is on academic performance. Your research shows then that not only should teachers and parents be on the lookout for those teenagers who might be vulnerable to IM addiction, but that parents should pay close attention and provide proper guidance and monitor their teenagers' level of use of instant messaging. Yes, that's it in a nutshell. That is the end of part 3. You now have 30 seconds to check your answers to part 3. Part 4. You will hear a geography lecture on the British Isles.
First, you have some time to look at questions 31 to 40. Listen carefully and answer questions 31 to 40. Hello, I'm glad so many of you have turned out to hear what I have to say today about the British Isles, that area of the Eastern Atlantic that we Americans find so confusing. I'm afraid just looking at a map or a page in the atlas doesn't necessarily explain the geographic terminology. In referring to the British Isles, a word of apology for those of you of Irish descent, that is, those whose ancestors come from Ire, the Republic of Ireland. No matter how geographically accurate the place names that I use today are, some of you will be understandably upset to be included in anything termed British. I have a very useful image that might help you differentiate between the various labels that distinguish the political and geographic reality of the so-called British Isles. I want to show you a Venn diagram, which is a mathematical illustration that shows all the possible relationships between sets. Look at this Venn diagram, and you will see that the geographical terminology is in bold, while the political terms are in italics. See here the British Isles in bold and the British Islands in italics. The aim of this lecture is to explain the meanings of and relationships among those terms. In geographical terms, you will see that the British Isles is an archipelago made up of the two large islands of Great Britain and Ireland, and including many smaller surrounding islands. Of course, you can't tell from the Venn diagram the true comparative size of these islands. You'll need to look at the map for that. But take my word for it, Great Britain is the largest island of the archipelago, followed by Ireland, which in reality, geographically, lies to the west, and there are over 1,000 smaller islands. Now, in political terms, the United Kingdom of Great Britain and Northern Ireland is the constitutional monarchy, which includes the island of Great Britain, some small nearby islands, although not the Isle of Man or the Channel Islands, and the northeastern part of the island of Ireland. Thank goodness it is generally shortened to United Kingdom, the UK, Great Britain, or even the abbreviation GB, although none of these are strictly correct, of course. You'd better listen carefully to the next part, because, I warn you, it is very confusing. Ireland is the name of the sovereign republic occupying the larger part of the island of Ireland. But to distinguish it from the name of the island itself, and most importantly from the other part, which belongs to the UK, it is called the Republic of Ireland, or its Irish language name, Eire. That's E-I-R-E, even though Eire directly translates as Ireland. The smaller portion of the island is called Northern Ireland. The partition of Ireland took place in 1922, after a great history of struggle that we won't go into here. England, Scotland, Wales and Northern Ireland are legal jurisdictions within the United Kingdom, but Great Britain refers to the countries of England, Wales and Scotland as a unit. The British Islands contain the United Kingdom, the Channel Islands, made up of Guernsey and Jersey, and Isle of Man, which all have the British monarch as head of state. Interestingly, the Isle of Man, although governed as a British Crown dependency, has its own parliament, but relies on the UK for defence and in matters of external relations. So, you've learnt something about the geographical and political confusion surrounding the British Isles. Let's have a look at some of the linguistic confusion. To start with, there isn't an adjective to refer to the United Kingdom,
so the term British is generally used. However, that means that citizens of Northern Ireland, although not on the island of Great Britain, still describe themselves as British, because this reflects their political and cultural identity. Irish, in a political sense, refers to the Republic only, so sometimes citizens of Northern Ireland would call themselves Northern Irish as a point of difference. Of course, the Northern in Northern Irish is not completely accurate either, as the most northerly peninsula on the island is in the county of Donegal, which is part of the Republic. Okay, we might get in a muddle over the term Irish, but at least Scottish, Welsh and English should be self-explanatory. Apparently not to us Americans, and Europeans are often guilty of this too. We often use the term English incorrectly to mean British. I'd have to be the first to admit to calling my Welsh colleague English, which really gets his heckles up. He is Welsh, he tells me, and he may also be British, but he is definitely not English. Just one more thing. What is the British Commonwealth? It's a voluntary association of independent states, many of which were former British colonies. In fact, what was primarily the old British Empire. However, it's no longer known as the British Commonwealth, but is now called the Commonwealth of Nations instead, presumably because current members do not want to remember the old colonial ties. That is the end of part 4. You now have 1 minute to check your answers to part 4. GB, although none of these are strictly correct, of course. You'd better listen carefully to the next part, because, I warn you, it is very confusing. Ireland is the name of the sovereign republic occupying the larger part of the island of Ireland. But to distinguish it from the name of the island itself, and most importantly from the other part, which belongs to the UK, it is called the Republic of Ireland, or its Irish language name, Eire. That's E-I-R-E, even though Eire directly translates as Ireland. The smaller portion of the island is called Northern Ireland. The partition of Ireland took place in 1922, after a great history of struggle that we won't go into here. England, Scotland, Wales and Northern Ireland are legal jurisdictions within the United Kingdom, but Great Britain refers to the countries of England, Wales and Scotland as a unit. The British Islands contain the United Kingdom, the Channel Islands, made up of Guernsey and Jersey, and Isle of Man, which all have the British monarch as head of state. Interestingly, the Isle of Man, although governed as a British Crown dependency, has its own parliament, but relies on the UK for defence and in matters of external relations. So, you've learnt something about the geographical and political confusion surrounding the British Isles. Let's have a look at some of the linguistic confusion. To start with, there isn't an adjective to refer to the United Kingdom, so the term British is generally used. However, that means that citizens of Northern Ireland, although not on the island of Great Britain, still describe themselves as British, because this reflects their political and cultural identity. Irish, in a political sense, refers to the Republic only, so sometimes citizens of Northern Ireland would call themselves Northern Irish as a point of difference. Of course, the Northern in Northern Irish is not completely accurate either, as the most northerly peninsula on the island is in the county of Donegal, which is part of the Republic. Okay, we might get in a muddle over the term Irish, but at least Scottish, Welsh and English should be self-explanatory. Apparently not to us Americans, and Europeans are often guilty of this too. We often use the term English incorrectly to mean British. I'd have to be the first to admit to calling my Welsh colleague English,
which really gets his heckles up. He is Welsh, he tells me, and he may also be British, but he is definitely not English. Just one more thing. What is the British Commonwealth? It's a voluntary association of independent states, many of which were former British colonies. In fact, what was primarily the old British Empire. However, it's no longer known as the British Commonwealth, but is now called the Commonwealth of Nations instead, presumably because current members do not want to remember the old colonial ties. That is the मैं end दोबारा of प्ले part प्ले 4. करता सी क्योंकि पहला दो You now क्वेश्चन have थोड़े 1 मिस हो minute गए to सी check your कॉलोनियल answers to... आंसर आएगा जी लास्ट क्योंकि रिलेशनशिप्स लिखा हुआ है उन्होंने टाइज में ठीक है जी सो लास्ट बहुत क्लियरली आंसर सी कॉलोनियल तो मैं आंसर एक बारी सारे स्क्रीन पे शेयर कर रही हूं मैम ये लिसनिंग का कौन सा नंबर है? 20th नंबर है जी लिसनिंग का चेक करो जी आंसर फटाफट सारे कॉलोनियल द स्पेलिंग चेक कर लो मैम 12K लिख सकते हैं थर्ड में जहाँ पे इन्होंने 12,000 लिखा हुआ है नहीं जी 12,000 ही आएगा और 40 भी मैंने 40 वाला लिखा है हाँ जी वो ठीक है अगर वन वर्ड और नंबर दिया हुआ तो लिख सकते हो 4040 तो ठीक है लेकिन यहाँ पे के नहीं लिख सकते 1000 ही लिखना पड़ेगा आपको चेक करो एंड मैंने स्कोर दसो जी अपने मैम 21 और 22 दोनों इकट्ठे थे और अगर इनमें से एक गलत हो जाए दूसरा भी गलत है रॉन्ग है कौन सा जी 21 और 22 नहीं जी नहीं एक अगर रॉन्ग है तो एक ही रॉन्ग होगा एक ठीक जाएगा एनी ऑर्डर लिख सकते हो उसे लेकिन मैम वो एक ही क्वेश्चन बना हुआ था ना दोनों का नहीं क्वेश्चन तो एक है क्वेश्चन दो है अगर 21 में ही आपको दो ऑप्शंस होती तो ऐसा होता ठीक है मैम ਜਿਹੜੀ हाँ जी ਫਾਈਨਲ ਚ ਲਿਸਨਿੰਗ ਹੁੰਦੀ ਹੈ ਇਹ ਤੋਂ ਈਜ਼ੀ ਆਉਂਦੀ ਹੈ ਨਾ ਮੈਮ हाँ जी ਕਿਉਂਕਿ हाँ जी ਇਹਦੇ ਚ इन्नी ये तो ਘੱਟ बहुत हार्ड सी लास्ट लेवल ਬਹੁਤ ਟਫ ਥੀ ਇਸ ਤੋਂ ਘੱਟ ਆਉਂਦੇ ਆ 23 ਹੀ ਆਉਂਦੇ ਆ ਬਸ ਨਹੀਂ ਕੱਲ ਵਾਲੀ ਲਿਸਨਿੰਗ ਟਫ ਨਹੀਂ ਸੀ ਅੱਜ ਵਾਲੀ ਆਪਾਂ ਕਹਿ ਸਕਦੇ ਹਾਂ ਵੀ ਟਫ ਹੈ ਇੰਨੀ ਜ਼ਿਆਦਾ ਹਾਰਡ ਆ ਸਕਦੀ ਹੁੰਦੀ ਹੈ ਕਈ ਵਾਰ ਬਹੁਤ ਰੇਅਰ ਚਾਂਸ ਹੈ ਬਟ ਹਰੇਕ ਲਿਸਨਿੰਗ ਤਾਂ ਡੇਲੀ ਟਫ ਨਹੀਂ ਹੁੰਦੀ ਇਹ ਆਪਾਂ ਕਹਿ ਸਕਦੇ ਹਾਂ ਦਾ ਲਾਸਟ ਸੈਕਸ਼ਨ ਥੋੜਾ ਅੱਜ ਵਾਲੀ ਦਾ ਟਫ ਸੀ ਔਰ ਸਪੈਲਿੰਗ ਟਫ ਸੀਗੇ ਅਦਰਵਾਈਜ਼ ਤਾਂ ਡੇਲੀ ਜਿਹੜੀ ਆਪਾਂ ਲਿਸਨਿੰਗ ਕਰਦੇ ਹਾਂ ਉਹ ਤਾਂ ਠੀਕ ਹੁੰਦੀਆਂ ਨੇ ਮੈਮ ਕੱਲ ਮੈਂ ਕੀਤੀ ਨਹੀਂ ਪਹਿਲਾਂ ਜਦੋਂ ਕਰਦੇ ਨਾ ਉਹਦੇ ਮਤਲਬ ਕਿ 7 ਤੱਕ ਚੱਲ ਜਾਂਦੇ ਆ ਅੱਜ ਵਾਲੀ ਚ ਨਹੀਂ ਗਏ ਅੱਜ ਤਾਂ ਟਫ ਮੇਰੇ ਸੀ ਕੋਲ ਬੱਚੇ ਹੈਗੀ ਲਾਸਟ ਸੈਕਸ਼ਨ ਮੈਮ ਫਸਟ ਸਮਝ ਨਹੀਂ ਲਿਸਨਿੰਗ ਲੱਗੀ ਦੇ ਕੀ ਆਂਸਰ ਬੋਲਣਾ ਦਿਖਾਇਓ ਹਾਂਜੀ ਮੈਮ ਫਸਟ ਲਿਸਨਿੰਗ ਦੇ ਆਂਸਰ ਦਿਖਾਇਓ ਹਾਂਜੀ ਫਸਟ ਸਾਰਿਆਂ ਨੇ ਪਹਿਲਾਂ ਇਹਦੇ ਆਨਸਰ ਚੈੱਕ ਕਰ ਲਏ ਸਕਰੀਨਸ਼ਾਟ ਲੈ ਲਓ ਜੇ ਕਿਸੇ ਨੇ ਯੈਸ ਮੈਮ ਆਨਸਰਸ ਦਾ ਲੈਣਾ ਹੈ ਠੀਕ ਹੈ ਜੀ ਹੁਣ ਕੋਈ ਸਟੂਡੈਂਟ ਫਸਟ ਲਿਸਨਿੰਗ ਦੇ ਆਨਸਰ ਮੰਗ ਰਿਹਾ ਸੋ ਮੈਂ ਜਸਟ ਇੱਕ ਵਾਰੀ ਉਹਨਾਂ ਨੂੰ ਸ਼ੇਅਰ ਕਰਦਾ ਲਓ ਜੀ ਫਸਟ ਲਿਸਨਿੰਗ ਦੇ ਆਨਸਰਸ ਸਕਰੀਨਸ਼ਾਟ ਲਓ ਫਟਾਫਟ ਹਾਂਜੀ ਮੈਮ ਲੈ ਲਿਆ मुझे लिसनिंग की कीज शेयर करनी है ਨੈਕਸਟ ਚੈੱਕ ਕਰੋ ਜੀ ਲਿਸਨਿੰਗ ਟੈਸਟ 2 ਦੇ ਆਨਸਰਸ ਹਾਂਜੀ ਇਹ ਵੀ ਕਰ ਲਿਆ मैम 1 टेस्ट का 3 दोबारा दे भी दिखा कर दें लो जी लो फर्स्ट का दोबारा मैम देन सेकंड सेकंड टेस्ट
and third test. ਤਿੰਨ ਟੈਸਟ ਦੇ ਆਨਸਰਸ ਦੇ ਦਿੱਤੇ ਸੋ ਕੱਲ ਨੂੰ ਫਿਰ ਜਿਹੜਾ ਤੁਸੀਂ ਨੈਕਸਟ ਅਟੈਂਪਟ ਕਰੋਗੇ ਉਹਨਾਂ ਦੇ ਆਨਸਰ ਸ਼ੇਅਰ ਕਰ ਦਿੱਤੇ ਮੈਮ ਜਾਣਗੇ ਇਹਦੀ ਠੀਕ ਨਾ ਹੈ ਆਡੀਓ Okay, ਮਿਲਦੀ ma'am. ਨਹੀਂ ਹੈਗੀ YouTube ਤੇ। ਉਹ ਆਡੀਓ ਕਈ ਟੈਸਟ ਦੇ ਵਿੱਚ ਨਹੀਂ ਅਵੇਲੇਬਲ ਬਾਕੀਆਂ ਦੀ ਅਵੇਲੇਬਲ ਹੈਗੀ ਆ ਕਿਸੇ ਟੈਸਟ ਦੀ ਅਵੇਲੇਬਲ ਨਹੀਂ ਹੈਗੀ ਮੈਮ ਸੋ ਉਹ ਉਹਦੇ ਲਈ ਸੈਸ਼ਨ ਤੁਹਾਨੂੰ ਵਾਈਜ਼ ਕਰਨਾ ਪੈਂਦਾ ਹੈ। ਹਾਂ ਸੈਕਸ਼ਨ ਵਾਈਜ਼ ਕਰਨਾ ਪੈਂਦਾ ਸੈਕਸ਼ਨ ਵਾਈਜ਼ ਮਿਲ ਜਾਂਦੀ ਆਡੀਓ ਸੈਕਸ਼ਨ ਦਾ ਜਿਹੜਾ ਹੈਡਿੰਗ ਹੁੰਦਾ ਜਾਂ ਕੁਐਸਚਨ ਹੁੰਦਾ ਉਹ ਸਰਚ ਕਰ ਲਿਆ ਕਰੋ ਫਿਰ ਮਿਲ ਜਾਂਦੀ ਹੁੰਦੀ ਆ ਤੁਹਾਨੂੰ मैम ये सारी लिसनिंग किधर अवेलेबल है? सारी लिसनिंग आपको यूट्यूब या गूगल पे ऊपर मिल सकती है लेकिन सेक्शन वाइज मिलेगी मैम ये टेस्ट 20 है। टेस्ट 20 है जी मैम जो फर्स्ट है ना ਉਹਦਾ फर्स्ट सेक्शन ही मिले है सेकंड थर्ड वाले मिलते ही नहीं है मैम जो भी आपने ओके फीस दिखाई है वो 20 टेस्ट का ही फर्स्ट टेस्ट है। हाँ जी हाँ जी ओके जी सो ਹੁਣ जीटी स्टूडेंट्स कर सकते ਨੇ ਲੀਵ ਐਂਡ ਜਿਹੜਾ जीटी ਦਾ ਸਟੂਡੈਂਟ ਸਪੀਕਿੰਗ ਦੇਣਾ ਚਾਹੁੰਦਾ ਹੈ ਉਹ ਮੈਸੇਜ ਕਰ ਦਿਓ ਐਂਡ ਜਸਪ੍ਰੀਤ ਤੁਹਾਨੂੰ ਕਾਲ ਆ ਜਾਏਗੀ ਸਪੀਕਿੰਗ ਦੇ ਲਈ ਤੁਸੀਂ ਸਪੀਕਿੰਗ ਦੇਣਾ ਚਾਹੁੰਦੇ ਸੀ ਹੁਣੇ ਹਾਂਜੀ ਮੈਮ ਮੈਨੂੰ ਲਿਸਨਿੰਗ 'ਚ ਹੀ ਆ ਹਟੀ ਠੀਕ ਹੈ ਕੋਈ ਹੁਣ ਗੱਲ ਨਹੀਂ ਹੁਣ ਕਰਦੀ ਹਾਂ। ਤੁਹਾਨੂੰ ਦੁਬਾਰਾ ਕਾਲ ਆ ਜਾਂਦੀ ਆ ਅਗਰ ਕੋਈ ਹੋਰ ਜੀਟੀ ਸਟੂਡੈਂਟ ਇਸ ਟਾਈਮ ਸਪੀਕਿੰਗ ਦੇਣਾ ਚਾਹੁੰਦਾ ਤਾਂ ਉਹ ਵੀ ਮੈਸੇਜ ਛੱਡ ਦਿਓ ਤਾਂ ਤੁਹਾਡੀ ਸਪੀਕਿੰਗ 10-15 ਮਿੰਟ ਤੱਕ ਹੋ ਜਾਏਗੀ ਠੀਕ ਹੈ ਜੀ ਤੇ ਜੀਟੀ ਸਟੂਡੈਂਟਸ ਹੁਣ ਲੀਵ ਕਰ ਸਕਦੇ ਆ ਤੇ ਦੂਸਰੇ ਸਟੂਡੈਂਟਸ ਨੂੰ ਵੀ ਬ੍ਰੇਕ ਹੈ 12 ਤੇ ਤੁਹਾਡੀ ਟਾਸਕ 1 ਦੀ ਸੌਰੀ ਰੀਡਿੰਗ ਦੀ ਕਲਾਸ ਸਟਾਰਟ ਹੋਏਗੀ ਕੱਲ ਤੁਸੀਂ ਰੀਡਿੰਗ ਲਿਆ ਸੀ ਫੁੱਲ ਰੀਡਿੰਗ ਹੋਮਵਰਕ ਟੈਸਟ ਨੰਬਰ 12 ਟੀ ਇੰਡਸਟਰੀਅਲ ਰੈਵੋਲੂਸ਼ਨ ਤੇ ਆ ਟੈਸਟ ਨੰਬਰ 12 ਹੈ ਜੋ ਉਹਦੀ ਡਿਸਕਸ਼ਨ ਹੋਏਗੀ ਤੁਹਾਡੀ ਪ੍ਰੋਪਰ ਠੀਕ ਹੈ ਜੀ ਸੋ ਬ੍ਰੇਕ ਹੈ 12 ਵਜੇ ਤੁਹਾਡੀ ਐਗਜ਼ੈਕਟ ਕਲਾਸ ਸਟਾਰਟ ਹੋ ਜਾਏਗੀ ਰੀਡਿੰਗ ਦੀ ਮੈਮ ਟੈਸਟ 12 ਸਾਰਾ ਸੀ ਕੱਲ। ਰੀਡਿੰਗ ਦਾ ਕੀ ਚੱਲਦਾ ਪਿਆ? ਕੱਲ ਸਾਰਾ ਦੇਤਾ ਸੀਗਾ ਟੈਸਟ 12 ਤੇ ਅੱਜ ਨਵਾਂ ਪੀਡੀਐਫ ਸ਼ੇਅਰ ਹੋ ਜਾਏਗਾ ਰੀਡਿੰਗ ਦਾ ਉਹ ਪੀਡੀਐਫ ਕਿਉਂਕਿ ਸ਼ਾਇਦ ਉਹ ਚ 12 ਟੈਸਟ ਹੀ ਸੀਗੇ ਲਾਸਟ ਟੀ ਇੰਡਸਟਰੀਅਲ ਰੈਵੋਲੂਸ਼ਨ ਵਾਲੀ ਤੁਹਾਡੀ ਰੀਡਿੰਗ ਹੈ ਮੈਮ ਇੱਕ ਪੈਸਿੰਗ ਕਰਕੇ ਨਹੀਂ ਹੁੰਦਾ ਸੀ ਕਲਾਸ 'ਚ? ਬਾਅਦ ਵਿੱਚ ਸ਼ਾਇਦ ਬੱਚਿਆਂ ਨੇ ਮੈਨੂੰ ਲੱਗਦੀ ਫੁੱਲ ਰੀਡਿੰਗ ਲੈ ਲਈ ਸੀ यस ਕੋਈ मैम ਗੱਲ ਨਹੀਂ सारी ਬਾਕੀ रीडिंग ਦੋ ही कहती थी हाँ जी। ਹਾਂ ਸਾਰੀ ਕਹਿਤੀ ਸੀ ਦੈਨ ਕੋਈ ਗੱਲ ਨਹੀਂ ਤੁਹਾਨੂੰ ਡਿਸਕਸ਼ਨ ਹੋਏਗੀ ਸੋ ਤੁਸੀਂ ਉਸ ਟਾਈਮ ਸਮਝ ਲਿਓ मैम मेरे को हाँ जी रीडिंग का हाँ जी मटेरियल नहीं मैम। मिला है अभी तक आज फर्स्ट डे है मेरा। मैम वो सोनिका आपको सेंड किया रीडिंग की गया है पीडीएफ न्यू आएगी ए हाँ वाली तो हो जी गया मैम। हाँ जी रीडिंग दी नवी मिलेगी मैम ओके मैम। मैम मेरे को व्हाट्सअप किया है आपने? हाँ जी हाँ जी मैम मैम मैंने मैम चेक वो किया था वो ब्रेक है। स्पीकिंग का है। नहीं जी रीडिंग और लिसनिंग का भी है दूसरे नंबर से आपको व्हाट्सएप आया है 98 वाले नंबर से वहीं पे आपको सारा मटेरियल मिलेगा ओके मैम। मैम मैम थोड़ी फर्स्ट रीडिंग आ गया इलेक्ट्रो रिसेप्शन वाली मैम ਉਹਦੇ आंसर्स दे दोगे यस मैम ਉਹ ਮੈਂ ਵੀ ਕੀਤੀ ਸੀ ਨਾ ਉਹਦੀ ਲਾਈਕ ਡਿਸਕਸ਼ਨ ਚਾਹੀਦੀ ਹੈ ਮੈਮ ਮੈਂ ਮੈਮ ਨੂੰ ਕੱਲ ਕਿਹਾ ਵੀ ਸੀ ਬਿਕੋਜ਼ ਉਹ ਮੈਨੂੰ ਮੈਮ ਸੈਕੰਡ ਜਿਹੜਾ ਸੈਕਸ਼ਨ ਸੀ ਉਹਦਾ ਉੱਥੋਂ ਤੋਂ ਕੋਈ ਕੁਐਸਚਨ ਕਲੀਅਰ ਨਹੀਂ ਹੋਇਆ ਹੈਗਾ ਮੈਮ की कह रहे हो जी की कह रहे हो दोबारा दसो मैम ਮੈਮ ਜਿਹੜੀ ਜਿਹੜੀ ਇਲੈਕਟ੍ਰੋ ਕੰਸੈਪਸ਼ਨ ਵਾਲੀ ਰੀਡਿੰਗ ਹੈ ਨਾ हाँ ਉਹ हाँ ਅਟੈਂਪਟ ਕਰਕੇ ਦੇਖੀ ਸੀ ਮੈਮ ਫਸਟ ਸੈਕਸ਼ਨ ਓਕੇ ਸੀ ਕਰੈਕਟ ਸੀ ਉਹਦਾ ਜਿਹੜਾ ਸੈਕੰਡ ਤੇ ਥਰਡ ਸੀ ਉਹਦਾ ਮੈਨੂੰ ਲਾਈਕ ਨਹੀਂ ਕੁਝ ਵੀ ਕਿਉਂਕਿ ਸਮਝ ਜਿਹੜਾ ਆਇਆ ਉਹਦੇ ਹੈਗਾ ਕਈ ਸੈਕਿੰਡ ਸੈਕਸ਼ਨ ਹੈ ਨਾ ਉਹ ਕੁਐਸਚਨਸ ਬਹੁਤ ਜ਼ਿਆਦਾ ਹਾਰਡ ਨੇ ਠੀਕ ਹੈ ਕੋਈ ਗੱਲ ਨਹੀਂ ਉਹ ਯੈਸ ਤੁਹਾਨੂੰ ਮੈਮ ਕਿਸੇ ਦਿਨ ਸਮਝਾ ਦਿੱਤੇ ਜਾਣਗੇ ਜਿਹੜੇ ਉਹਦੇ 14 ਟੂ ਆਈ ਥਿੰਕ 20 ਕੁਐਸਚਨਸ ਨੇ ਜਿਹੜੇ ਮੈਚ ਕਰਨੇ ਨੇ ਉਹ ਸਿੰਪਲ ਲੈਂਗੁਏਜ ਨਹੀਂ ਦਿੱਤੇ ਹੋਏ ਬਹੁਤ ਜ਼ਿਆਦਾ ਟਫ ਲੈਂਗੁਏਜ ਦਿੱਤੇ ਹੋਏ ਨੇ ਤਾਂ ਕਰਕੇ ਯੈਸ ਮੈਮ मैम ਉਹਦੀ ਮੈਮ ਡਿਸਕਸ਼ਨ ਕਿਸੇ ਦਿਨ ਦੇ ਦਿਓ ਜੀ। ਜੀ ਤੁਹਾਨੂੰ ਉਹਦੀ ਡਿਸਕਸ਼ਨ ਦੇ ਦਿੱਤੀ ਜਾਊਗੀ ਠੀਕ ਹੈ ਸੋ ਹੁਣ ਜਸਟ ਬ੍ਰੇਕ ਲਓ ਤੇ 12 ਵਜੇ ਤੁਹਾਡੀ ਕਲਾਸ ਸਟਾਰਟ ਹੋਏਗੀ ਰੀਡਿੰਗ ਦੀ ਦੈਨ ਉਸ ਤੋਂ ਬਾਅਦ ਰਾਈਟਿੰਗ ਹੋਏਗੀ ਹਾਂਜੀ मैम ਦੱਸੋ मैम कल वाली राइटिंग नहीं मिली चेक होके। ਬੱਚੇ ਚੈੱਕ ਹੋ ਗਈਆਂ ਪਈਆਂ ਨੇ ਤੁਹਾਨੂੰ ਸੈਂਡ ਹੋ ਜਾਣਗੀਆਂ ਮੈਂ ਕਿਹਾ ਸੀ ਵੀ ਤੁਹਾਡੀ ਆਹ ਕਲਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮਿਲ ਜਾਣਗੀਆਂ ਠੀਕ ਹੈ ठीक है मैम। मैम ਹਾਂਜੀ मैम मैं ना बड़ा कंफ्यूज है मैम मैं ना पेपर फिल करना है ਹੂੰ ਮੈਨੂੰ ਆਏ ਨਹੀਂ ਸਮਝ ਆ ਰਹੀ ਪਲੇਸ ਕਿਹੜੀ ਕਰਾਂ ਕਿਉਂਕਿ ਮੈਂ ਮੈਨੂੰ ਇਦਾਂ ਕਿ ਮੇਰੀ ਨਾ ਆਨਲਾਈਨ ਸਪੀਕਿੰਗ ਹੋ ਜੇ ਸਕਦੀ ਹੈ ਮੈਮ ਕਿਉਂਕਿ ਮੈਨੂੰ ਪਲੇਸ ਆਫਲਾਈਨ ਬੱਚੇ ਦੇਖੋ ਤੁਸੀਂ ਕਿੱਥੇ ਤੋਂ ਮੈਮ ਮੈਂ ਮਲੋਟ ਤੋਂ ਆ ਮੈਮ
ਮਲੋਟ ਤੋਂ ਆ, ਤੁਸੀਂ ਸਰਚ ਕਰ ਲਓ ਇੱਕ ਵਾਰੀ YouTube ਦੇ ਅਤੇ Google ਦੇ ਉੱਤੇ ਵੀ ਆਨਲਾਈਨ ਸਪੀਕਿੰਗ ਸੈਂਟਰਸ ਕਿਹੜੇ-ਕਿਹੜੇ ਆ ਜਿੱਥੇ IELTS ਦੀ ਆਨਲਾਈਨ ਸਪੀਕਿੰਗ ਕੰਡਕਟ ਕੀਤੀ ਜਾਂਦੀ ਹੈ ਨੀਅਰ ਮਲੋਟ, ਠੀਕ ਹੈ। ਕਈ ਸੈਂਟਰ ਹੁੰਦੇ ਜਿੱਥੇ ਸਪੈਸੀਫਿਕਲੀ ਆਨਲਾਈਨ ਹੀ ਹੁੰਦੇ, ਜਿਵੇਂ ਸਾਡੇ ਇੱਧਰ ਸੰਗਰੂਰ ਹੈ, ਸੰਗਰੂਰ ਆਨਲਾਈਨ ਸਪੀਕਿੰਗ ਹੀ ਆਉਂਦੀ ਆ, ਤਾਂ ਤੁਸੀਂ ਉਹ ਸਰਚ ਕਰ ਲਓ, ਦੇਖੋ ਕਿਹੜੇ-ਕਿਹੜੇ ਸੈਂਟਰਸ ਆ ਰਹੇ ਨੇ ਉੱਪਰ। ਸੋ ਉੱਥੇ ਫਿਰ ਤੁਸੀਂ ਬੁੱਕ IDP ਨੂੰ ਕਾਲ ਕਰ ਲਓ, ਉਹ ਵੀ ਤੁਹਾਨੂੰ ਦੱਸ ਦੇਣਗੇ, ਜਿਹੜਾ ਉਹਨਾਂ ਦਾ ਕਸਟਮਰ ਕੇਅਰ ਨੰਬਰ ਹੁੰਦਾ IDP ਦਾ, ਗੂਗਲ ਤੇ ਸਰਚ ਕਰੋ, IDP ਦਾ ਨੰਬਰ ਮਿਲ ਜਾਏਗਾ ਤੁਹਾਨੂੰ, ਉਹਨਾਂ ਨੂੰ ਕਸਟਮਰ ਕੇਅਰ ਤੇ ਕਾਲ ਕਰੋ, ਵੇਟਿੰਗ 'ਚ ਰੱਖਣਗੇ ਥੋੜਾ ਜੀ ਬਹੁਤ ਮੈਮ। ਟਾਈਮ, ਦੈਨ ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ। ਮੈਮ ਹਾਂਜੀ ਮੈਮ ਗੱਲ ਸੁਣਿਓ, ਜਿਵੇਂ ਹੁਣ ਮੇਰੀ ਰੀਡਿੰਗ ਪਹਿਲਾਂ ਤਾਂ ਮੇਰੀ 5.5 ਆਉਂਦੀ ਸੀ, ਹੁਣ ਮੇਰੀ 6.5 ਆਉਣ ਲੱਗ ਗਈ, ਮਤਲਬ 3-4 ਦਿਨ ਹੋ ਗਏ, ਕਾਫੀ ਟਾਈਮ ਹੋ ਗਿਆ, ਹਫਤੇ ਕੁ ਵਾਂਗੂ। ਹਮ ਤੇ ਮੈਮ ਰਾਈਟਿੰਗ ਚੋਂ ਵੀ ਮਤਲਬ 6+ ਆ ਜਾਂਦੇ ਨੇ, ਸਪੀਕਿੰਗ ਦੇ ਵਿੱਚੋਂ ਵੀ 6++, ਤੇ ਮੈਮ ਲਿਸਨਿੰਗ ਚ ਤਾਂ ਆ ਹੀ ਜਾਂਦੇ ਨੇ। ਮੈਮ ਫਿਰ ਮੈਂ ਦਸੰਬਰ ਦੇ ਐਂਡ ਵਿੱਚ ਕਰ ਸਕਦੀ ਹਾਂ ਮਤਲਬ? ਹਾਂਜੀ ਬੱਚੇ, ਦਸੰਬਰ ਦੇ ਐਂਡ 'ਚ ਕਰ ਸਕਦੇ ਹੋ, ਜਦੋਂ ਤੁਹਾਡੇ 2-3 ਮੌਕ ਟੈਸਟ ਚੋਂ ਸਕੋਰ ਸਟੇਬਲ ਰਹਿਣ ਲੱਗ ਗਿਆ, ਉਦੋਂ ਟੈਸਟ ਦੇਣ ਦਾ ਫਾਇਦਾ ਹੁੰਦਾ। ਓਕੇ ਮੈਮ। ਮੈਮ ਅਸ ਤਾਂ ਮੇਰੀ ਕਾਫੀ ਠੀਕ ਟਾਈਮ ਹੈ, ਪਿਆ ਹਜੇ ਤਾਂ। ਹਾਂਜੀ ਹਾਂਜੀ ਹੈਲੋ ਬਹੁਤ ਟਾਈਮ ਪਿਆ, ਹਾਂਜੀ ਹਾਂਜੀ ਦੱਸੋ। ਮੈਮ, ਮੇਰੀ ਰੀਡਿੰਗ ਬਹੁਤ ਵੀਕ ਹੈ, ਤੇ ਮੈਂ ਅਗਰ ਇਹਨੂੰ ਇੰਪਰੂਵ ਕਰਨਾ ਤੇ ਮੈਂ ਕਿੱਥੋਂ ਸਟਾਰਟ ਕਰਨਾ? ਮੈਂ ਐਗਜ਼ਾਮ ਦਿੱਤਾ, ਬੱਚੇ ਮੇਰੇ ਤੁਹਾਨੂੰ 5 ਆਏ ਸੀ। ਕਲਾਸ ਚ ਹਰੇਕ ਡੇਲੀ ਕਲਾਸ ਦੇ ਵਿੱਚ ਐਕਸਪਲੇਨੇਸ਼ਨ ਹੁੰਦੀ ਹੈ, ਜਿਵੇਂ ਕੱਲ ਬੱਚਿਆਂ ਨੇ ਹੋਮਵਰਕ ਲਿਆ ਸੀ, ਹੁਣ ਜਦੋਂ ਨੈਕਸਟ ਕਲਾਸ ਲਗਾਉਂਗੇ ਉਹ ਚ ਬੱਚੇ ਹਰੇਕ ਟਾਈਪ ਤੁਹਾਨੂੰ ਕਲੀਅਰ ਕਰਵਾਈ ਜਾਂਦੀ ਹੈ ਕਿ ਇਹਨੂੰ ਕਿੱਦਾਂ ਅਟੈਂਪਟ ਕਰਨਾ। ਸੋ ਮੈਮ ਕੱਲ ਲੀਵ ਕਰ ਹੋਮਵਰਕ ਮਿਲਿਆ ਹੋਇਆ, ਹਾਂਜੀ ਹਾਂਜੀ ਲੀਵ ਕਰੋ ਜੀ, ਤੁਸੀਂ ਲੀਵ ਕਰ ਸਕਦੇ ਹੋ, ਤੇ ਅੱਜ ਤੁਹਾਨੂੰ ਕਿੰਨੀ ਉਹਦੀ ਅੱਛਾ ਡਿਸਕਸ਼ਨ ਮਿਲੇਗੀ। ਅਦਰਵਾਈਜ਼ ਡੇਜ਼ ਡਿਵਾਈਡ ਕੀਤੇ ਹੁੰਦੇ ਆ ਕਿ ਕਿਸੇ ਦਿਨ ਤੁਹਾਨੂੰ ਹੈਡਿੰਗ ਦੀ ਟਾਈਪ ਕਲੀਅਰ ਕਰਵਾਈ, ਕਿਸੇ ਦਿਨ ਤੁਹਾਨੂੰ MCQ ਕਰਵਾਏ, ਤੁਸੀਂ ਕਿੱਦਾਂ ਕਰ ਸਕਦੇ ਹੋ, ਕਿਸੇ ਦਿਨ ਤੁਹਾਨੂੰ ਟਰੂ ਫਾਲਸ। ਸੋ ਤੁਹਾਨੂੰ ਉਦਾਂ ਸਮਝ ਆਉਣ, ਤੁਹਾਨੂੰ ਮੈਥਡਸ ਪਤਾ ਲੱਗ ਜਾਣਗੇ ਕਿ ਕਿੱਦਾਂ ਕਿੱਦਾਂ ਕੁਐਸਚਨਸ ਅਟੈਂਪਟ ਕਰਨੇ ਆ, ਠੀਕ ਹੈ ਜੀ। ਓਕੇ ਮੈਮ, ਜਿਹੜੀ ਤੁਸੀਂ ਰੀਡਿੰਗ ਮੈਮ ਭੇਜੀ ਹੋਈ ਹੈ ਉਹੀ ਕਰਨੀ ਹੈ, ਹੋਰ ਕੋਈ ਬੁੱਕ ਨਹੀਂ ਕਰਨੀ ਨਾ? ਹਾਂਜੀ ਇਹਦਾ ਹੁਣ 12th ਟੈਸਟ ਚੱਲ ਰਿਹਾ, ਹੁਣ ਅੱਜ ਤੁਹਾਨੂੰ ਨਵੀਂ ਲਿਸਟ ਸ਼ੇਅਰ ਹੋ ਜੂਗੀ, ਅਗਰ ਤੁਸੀਂ ਘਰੇ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਨੂੰ ਅਟੈਂਪਟ ਕਰ ਸਕਦੇ ਹੋ, ਅਦਰਵਾਈਜ਼ ਜਿਹੜਾ ਨਵਾਂ PDF ਹੋਏਗਾ ਹੁਣ ਉਹ ਕਲਾਸ 'ਚ ਸਟਾਰਟ ਹੋਏਗਾ, ਅੱਜ ਲਾਸਟ ਟੈਸਟ ਹੈ ਉਹਦਾ 12th, ਉਹਦੀ ਡਿਸਕਸ਼ਨ ਹੋਏਗੀ। ਓਕੇ ਮੈਮ। ਠੀਕ ਹੈ ਥੈਂਕ ਜੀ। ਯੂ ਸੋ ਹੁਣ 12 ਵਜੇ ਤੁਹਾਡੀ ਕਲਾਸ ਸਟਾਰਟ ਹੋਏਗੀ, ਉਦੋਂ ਤੁਸੀਂ ਜਿਹੜੇ ਵੀ ਡਾਊਟਸ ਪੁੱਛਣੇ ਹੋਏ ਪੁੱਛ ਲਿਓ। ਸੋ 15 ਮਿੰਟਸ ਰਹਿ ਗਏ ਜਸਟ ਬ੍ਰੇਕ ਦੇ, ਜਸਟ 15 ਮਿੰਟਸ ਲਓ, ਦੈਨ ਉਸ ਤੋਂ ਬਾਅਦ ਆਪਾਂ ਕਲਾਸ ਕੰਟੀਨਿਊ ਕਰਾਂਗੇ।
हेलो हेलो मैम। ਓਕੇ ਜੀ, ਤੁਸੀਂ ਇੱਕ ਪੈਸੇਜ ਕੀਤਾ ਕਿ ਸਾਰਾ ਪੈਸੇਜ ਕੀਤਾ ਰੀਡਿੰਗ ਦਾ? वन पैसेज मैम। ਕਿੰਨੇ? वन मैम। मैम वन ਓਨਲੀ ही कीता। 1 ਹੀ ਕੀਤਾ? ਓਕੇ, ਤਾਂ ਸਭ ਦੇ ਪਹਿਲਾਂ ਆਨਸਰ ਸੁਣ ਲਓ। ਫਸਟ ਦਾ ਆਨਸਰ ਆਊਗਾ 5, ਸੈਕਿੰਡ ਦਾ ਆਨਸਰ ਆਊਗਾ 4, ਥਰਡ ਦਾ ਆਨਸਰ ਆਊਗਾ 7। ਤੁਹਾਡੇ 7th ਜਿਹੜਾ ਉਹ ਸੀਗਾ ਲਿਸਟ ਆਫ ਹੈਡਿੰਗ ਦਿੱਤੀ ਹੋਈ ਸੀਗੀ? ਮੈਮ 7 ਤਾਂ ਵਿਜ਼ੀਬਲ ਹੀ ਹੈ ਨਹੀਂ ਉਹਦੇ ਤੇ ਰੀਡਿੰਗ ਤੇ। ਹਾਂ, ਉਹਦੀ ਨਾ ਉਹ ਲਿਖ ਲਓ, ਤੁਸੀਂ ਹੈਡਿੰਗ ਲਿਖ ਲਓ 7th ਦੀ।
ਤੁਹਾਨੂੰ ਦਿੱਤੀ 6 ਦਿੱਤੀ ਸੀਗੀ, ਇਸ ਤੋਂ ਬਾਅਦ ਸਿੱਧੀ 8 ਦਿੱਤੀ ਹੋਈ ਸੀਗੀ। 7 ਸੁਣ ਲਓ, 2 keys to Britain's industrial revolution। ਹੈਲੋ 7 ਮੈਮ, ਸੁਣ ਐਕਚੁਅਲੀ ਲਓ। ਮੈਨੂੰ ਨਾ ਆਵਾਜ਼ ਨਹੀਂ ਆਈ ਹੈਗੀ। ਕਦੋਂ ਦੀ ਕਲਾਸ ਸ਼ੁਰੂ ਹੋਈ ਹੈ ਮੈਮ? ਹੈਲੋ ਹੁਣੇ ਹੋਈ ਆ, ਹਲੇ ਮੈਂ 2 ਕੁਐਸਚਨਸ ਦੇ ਆਨਸਰ ਦੱਸੇ ਨੇਗੇ। ਓਕੇ ਮੈਮ, ਮੈਮ ਤੁਸੀਂ ਰਿਪੀਟ ਕਰ ਦਿਓ। ਓਕੇ, ਮੈਂ ਦੁਬਾਰਾ ਆਨਸਰ ਦੱਸ ਇੱਕ ਰਹੀ ਵਾਰ। ਹਾਂ। ਓਕੇ, ਫਰਸਟ ਦਾ ਆਨਸਰ ਸੀਗਾ ਤੁਹਾਡਾ 5, ਸੈਕਿੰਡ ਦਾ ਤੁਹਾਡਾ ਆਨਸਰ ਇਹ ਵੀ ਸੀਗਾ ਕਰੈਕਟ ਹੈ। 4th, ਐਂਡ ਸੀ ਦਾ ਤੁਹਾਡਾ ਇਹ ਵੀ ਆਨਸਰ ਕਰੈਕਟ ਸੀਗਾ ਹੈ ਮੈਮ। 7 ਸੀਗਾ ਤੁਹਾਡਾ ਆਨਸਰ। ਦੇਖੋ ਤੁਹਾਡੇ 7 ਨਾ ਉਹ ਦਿੱਤਾ ਨਹੀਂ ਹੋਇਆ ਸੀਗੀ ਹੈਡਿੰਗ। ਓਕੇ ਮੈਮ, 7 ਦੀ ਹੈਡਿੰਗ ਸੁਣ ਲਓ ਸੀ 2 keys to Britain's ਓਕੇ ਮੈਮ। industrial revolution। 2 ਓਕੇ keys ਮੈਮ। to Britain's industrial revolution। ਓਕੇ, 4th ਦਾ ਸੁਣੋ, ਡੀ ਦਾ ਤੁਹਾਡਾ ਆਉਣਾ ਸੀਗਾ 3, 5th ਦਾ ਤੁਹਾਡਾ ਓਕੇ ਆਉਣਾ ਸੀ ਮੈਮ। 8, 6th ਤੁਹਾਡਾ ਆਉਣਾ ਯੈਸ ਸੀਗਾ ਮੈਮ। 2, ਓਕੇ ਮੈਮ। ਮੈਮ ਇਹ ਤਿੰਨੇ ਮੇਰੇ ਸੀਕੁਐਂਸ ਚ ਲਿਖੇ ਹੋਏ ਨੇ, ਬਟ ਆ ਇੱਕ ਹੈਡਿੰਗ ਗਲਤ ਦੇ ਹੋਣ ਨਾਲ ਸਾਰੀਆਂ ਨੀਚੇ ਨੀਚੇ ਮਤਲਬ ਹੋ ਗਈ। ਕੋਈ ਗੱਲ ਜਿਹੜਾ ਨਹੀਂ। 7 ਦਾ ਮੈਂ ਲਗਾਇਆ ਹੈ 2, 6 ਦਾ 8 ਲਗਾਇਆ ਹੈ, ਤੇ ਜਿਹੜਾ 5th ਆ ਉਹਦਾ 3rd ਹੀ ਲਗਾਇਆ ਹੈ, ਤਾਂ ਉਹਦੇ ਕਰਕੇ ਇੱਕ ਹੋਣ ਦੇ ਨਾਲ ਨਾ ਹੋ ਗਿਆ। ਕੋਈ ਗੱਲ ਨਹੀਂ। 7th ਦੇਖੋ ਤੁਹਾਡਾ ਆਉਣਾ ਹਾਂਜੀ ਸੀਗਾ 9। मैम फर्स्ट एंड सेकंड का क्या है? मैम फर्स्ट टू 3 ਓਕੇ, ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ। ਫਰਸਟ ਆਊ 5, ਸੈਕਿੰਡ 4th, ਥਰਡ 7, 4th ਆਊਗਾ 3, 5th ਤੁਹਾਡਾ ਆਊਗਾ 8, ਐਂਡ 6th ਤੁਹਾਡਾ ਆਊਗਾ 2, 7th ਆਊਗਾ ਤੁਹਾਡਾ 9। ਕਲੀਅਰ ਹੈ ਸਭ ਨੂੰ? यस मैम। ਓਕੇ, 8 ਤੁਹਾਡਾ ਦੇਖੋ not given, 8 ਤੁਹਾਡਾ ਹੈਗਾ not given, 9th ਹੈਗਾ ਤੁਹਾਡਾ true, 10th ਹੈਗਾ ਤੁਹਾਡਾ false, 11 ਤੁਹਾਡਾ ਹੈਗਾ false, and 12 ਤੁਹਾਡਾ ਹੈਗਾ not given, 13 ਹੈਗਾ ਤੁਹਾਡਾ false। 11 ਕੀ ਹੈ ਮੈਮ? ਕਿਹੜਾ? 13 मैम। 11 ਮੈਮ, 11 ਤੁਹਾਡਾ ਹੈਗਾ false and 13 ਵੀ false ਹੈ ਤੁਹਾਡਾ। ਮੈਮ 12 ਕੀ ਹੈ? ਇੱਕ ਵਾਰੀ 12 not given। ਮੈਮ ਰਿਪੀਟ ਕਰਿਓ। Excuse me, ma'am. ਹਾਂਜੀ ਬੋਲੋ। ਮੈਮ ਆਨਸਰ ਰਿਪੀਟ ਕਰਿਓ। ਕਿੱਥੋਂ ਲੈ ਕੇ? ਫਸਟ ਤੋਂ ਮੈਮ। ਇੱਕ ਮਿੰਟ ਕਿ ਫਸਟ ਦਾ ਹੋਊਗਾ 5, ਸੈਕਿੰਡ 4th, ਥਰਡ 7, 4th 3, 5 8, 6 2, 7 9, 8 not given, 9 true, 10th false, 11th false, 12 not given, 13 false। ਓਕੇ ਮੈਮ, ਥੈਂਕ ਯੂ। ਕਲੀਅਰ ਹੈ ਸਭ ਨੂੰ? ਯੈਸ। यस मैम। ਓਕੇ, ਤਾਂ ਮੈਨੂੰ ਹੁਣ ਫਸਟ ਤੋਂ ਲੈ ਕੇ 7 ਤੱਕ ਡਾਊਟ ਦੱਸੋ। मैम थर्ड से होगी हेडिंग ਐਂਡ ਥਰਡ। सेकंड भी। ਹਾਂ, ਥਰਡ ਦੀ ਨਾ ਤੁਹਾਡੇ ਕੋਲ ਹੈਡਿੰਗ ਨਹੀਂ ਸੀ ਦਿੱਤੀ।
ਤਾਂ ਤਾਂ ਹੀ ਥਰਡ ਤਾਂ ਦੀ ਹੈਡਿੰਗ ਦੇਖ ਲਓ, ਤਾਂ ਕਰਕੇ ਉਹ ਸ਼ਬਦ ਗਲਤ ਹੋਇਆ ਹੋਊਗਾ, ਪਰ ਉਹਦੀ ਹੈਡਿੰਗ ਲਿਖ ਲਓ ਜਿਨ੍ਹਾਂ ਨੂੰ ਨਹੀਂ ਪਤਾ ਲੱਗੀ। ਸੈਵਨਥ ਹੈਡਿੰਗ ਤੁਹਾਡੀ ਹੈਗੀ ਹੈ ਟੂ ਕੀਜ਼ ਟੂ ਬ੍ਰਿਟੇਨਸ ਇੰਡਸਟਰੀਅਲ ਰੈਵੋਲੂਸ਼ਨ। Two keys to Britain's industrial revolution. ਮੈਮ 5th ਦਾ ਆਨਸਰ ਭੱਗ ਜਾਏ ਤੂੰ ਮੇਰੇ ਪਰਾਂ ਭੱਗ ਜਾਏ ਮੈਥੋਂ 8th ਹੈ ਉਹਦਾ 5th ਦਾ 8th ਹੈ। ਓਕੇ Okay, first to 7 ਹੋਰ ਕਿਸੇ ਨੂੰ ਡਾਊਟ ਨਹੀਂ ਹੈਗਾ ਕੋਈ? 7 ਮੈਮ ਸੈਕਿੰਡ ਐਂਡ ਥਰਡ ਹੈ ਤੇ ਮੈਮ ਇੱਕ 7 ਹੈ। 7 ਮੈਮ Okay, second ਦੇਖੋ, second ਤਾਂ ਤੁਹਾਡਾ ਸੀਗਾ 4th। preconditions necessary for industrial revolution, ਮਤਲਬ ਪਹਿਲਾਂ ਤੋਂ conditions pre ਹੁੰਦਾ ਪਹਿਲਾਂ ਦੀਆਂ condition ਕਿਹੜੀਆਂ ਨੇਗੀਆਂ ਉਹਨੂੰ ਇੰਡਸਟਰੀ ਨੂੰ ਰੈਵੋਲੂਸ਼ਨ ਕਰਨ ਲਈ। ਇਹ ਤੁਹਾਡਾ ਸੀਗਾ B। ਆ ਦੇਖੋ ਇਹਨਾਂ ਦੀ B ਦੀ ਜਿਹੜੀ ਤੁਹਾਡੀ ਹੈਗੀ he claims ਤੋਂ ਲੈ ਕੇ ਫਸਟ ਲਾਈਨ ਹੈ ਜਿਹੜੀ ਇਹਦੀ, he claims that there were about 20 different factors and all of them needed to be present before the revolution could happen। ਠੀਕ ਹੈ। ਓਕੇ ਮੈਮ Okay, ਮੈਂ 5th 7th 5th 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 ਦੇਖੋ 5th ਦਾ ਤੁਹਾਡਾ ਆਉਣਾ ਸੀਗਾ 8th, relation between population and change of drink in Britain। 7th ਸੀਗਾ ਤੁਹਾਡਾ E ਦਾ, E ਦੇਖੋ ਤੁਹਾਡਾ E ਦਾ ਪਿਆ ਓਕੇ। ਇਹ ਦੇ ਸਾਰੇ ਪੈਰੇ ਚ ਨਾ ਤੁਹਾਨੂੰ ਆਈ ਦਿੱਤਾ ਗਿਆਗਾ ਵੀ ਮਤਲਬ ਜਿਹੜਾ ਤੋਂ ਪੋਪੂਲੇਸ਼ਨ ਸੀਗੀ ਉਹਨੂੰ ਨਾ ਵਾਟਰ ਨਾਲ ਕੀ ਹੋਣ ਲੱਗ ਗਿਆ ਸੀਗਾ, ਇੱਕ ਡਿਜ਼ੀਜ਼ ਹੋਣ ਲੱਗ ਗਈ ਸੀਗੀ। ਆ ਦੇਖੋ second line ਤੋਂ ਲੱਗ ਜਾਓ ਇਹਦੀ, when the industrial revolution start it was commonly efficient to have a people crowded together forming towns and cities, but with crowded living conditions come diseases। ਠੀਕ ਹੈ, ਪਹਿਲਾਂ ਤਾਂ ਪੋਪੂਲੇਸ਼ਨ ਦੀ ਗੱਲ ਹੋ ਗਈ ਐਂਡ ਲਾਸਟ ਤੇ ਹੋ ਗਿਆ ਸੀਗਾ ਵੀ ਉਹਨਾਂ ਨੇ ਇੱਥੋਂ ਲੈ ਕੇ ਇਹਨਾਂ ਨੂੰ ਵਾਟਰਬੋਰਨ ਡਿਸੀਜ਼ ਹੋਣ ਲੱਗ ਗਈ ਸੀਗੀ। ਤੇ ਫਿਰ ਇਹਨਾਂ ਨੇ ਲਾਸਟ ਲਾਈਨ ਦੇਖੋ which water added to make beer last, but in the last 17th century a text was introduced on malt, the poor turned to butter and gin, and in the 720s the mortality rate began to rise again। ਮੈਮ ਇਸ ਤੋਂ ਨੈਕਸਟ ਵੀ ਦੱਸ ਦਿਓ 6th ਵੀ। 6th ਦਾ ਤੁਹਾਡਾ ਆਉਣਾ ਸੀਗਾ 2। ਇਹ ਚ ਤੁਹਾਨੂੰ ਜਿਹੜਾ ਇਹਦਾ ਪੈਰਾ ਸੀਗਾ F ਪੈਰਾਗ੍ਰਾਫ ਸੀ ਉਹ ਚ ਤੁਹਾਡੇ ਉਹਦੇ ਬ੍ਰਿਟੇਨ ਤੇ ਉਹਦੀ ਜਾਪਾਨ ਦੀ ਗੱਲ ਹੀ ਕੀਤੀ ਗਈ ਸੀਗੀ। ਆ ਦੇਖੋ ਇੱਥੋਂ ਲੈ ਕੇ ਸਭ ਤੋਂ ਪਹਿਲਾਂ ਜਾਪਾਨ ਦੀ ਗੱਲ ਕੀਤੀ ਗਈ ਆ, ਫਿਰ ਬ੍ਰਿਟੇਨ ਦੀ ਗੱਲ ਕੀਤੀ ਗਈ ਹੈ, ਦਾ ਹਿਸਟਰੀ ਆਫ ਟੀ ਇਨ ਬ੍ਰਿਟੇਨ ਪ੍ਰੋਵਾਈਡਡ ਆ ਵਾਲੀ। ਓਕੇ ਮੈਮ ਓਕੇ, ਇਸ ਤੋਂ ਬਾਅਦ ਦੱਸੋ 7th ਕਰਿਓ ਮੈਮ। ਕਿਹੜਾ ਹੈ 7th 7th ਦਾ ਤੁਹਾਡਾ ਆਉਣਾ ਸੀਗਾ 9 two possible solutions to the puzzle। ਇਹ ਤੁਹਾਨੂੰ ਫਸਟ ਲਾਈਨ ਚ ਫਸਟ ਲਾਈਨ ਵੀ ਸੀਗੀ ਇਹਦੀ ਪਜ਼ਲ ਵਾਲੀ, ਤੁਸੀਂ ਇੱਥੋਂ ਵੀ ਗੈਸ ਲਾ ਸਕਦੇ ਸੀਗੇ, ਇਹਦੀ ਫਸਟ ਲਾਈਨ ਚ ਦਿੱਤਾ ਪਿਆ ਸੀ ਤੁਹਾਨੂੰ। ਠੀਕ ਹੈ,
ਤੁਸੀਂ ਇੱਥੋਂ ਦੇਖ ਇੱਕ ਇੱਥੋਂ ਦੇਖ ਸਕਦੇ ਹੋ however Japan decided against a work based revolution ਮੈਮ ਉਹ ਤੇ ਪਜ਼ਲ ਬਾਰੇ ਉਹਨਾਂ ਨੇ ਸੋਲਵ ਦਾ ਪਜ਼ਲ ਮੈਮ ਸੀ ਵਿੱਚ ਵੀ ਲਿਖਿਆ ਸੀ। ਆ ਦੇਖੋ ਸੋਲੂਸ਼ਨ ਕਿਹਾ ਸੀ ਨਾ ਉਹਨਾਂ ਨੇ ਕਿਹੜੇ ਤਾਂ ਦੇਖੋ decided against a work based revolution by giving up a labor saving devices can animal to avoid putting advance entered the 19th century having almost abandoned the wheel ਇਹ ਸੋਲੂਸ਼ਨ ਸੀਗਾ ਉਹਨਾਂ ਦਾ ਤੇ ਫਿਰ ਇਹ ਤੋਂ ਬਾਅਦ ਚ ਬਟੇਨਵਾਜ਼ ਓਕੇ ਮੈਮ ਕਲੀਅਰ ਨਹੀਂ ਹੋ ਰਿਹਾ। ਆ ਦੇਖੋ ਇਹਨਾਂ ਨੇ ਕੀ ਕਿਹਾ ਸੀਗਾ ਵੀ ਮਤਲਬ ਜਿਹੜੀ ਇਹ ਪਜ਼ਲ ਸੀਗੀ ਸਾਰੀ ਉਹਨੂੰ ਸੋਲਵ ਕਰਨ ਵਾਸਤੇ ਕਿਹੜੇ ਦੋ ਸੋਲੂਸ਼ਨ ਉਹਨਾਂ ਨੇ ਮਤਲਬ ਕੀਤੇ ਸੀਗੇ ਠੀਕ ਹੈ ਕਿਵੇਂ ਤੁਹਾਡੀ ਆਵਾਜ਼ ਨਹੀਂ ਕਲੀਅਰ ਆ ਰਹੀ ਮੈਮ ਸੀ ਪੈਰਾਗ੍ਰਾਫ ਵਿੱਚ ਨਹੀਂ ਸੀ ਪੈਰਾਗ੍ਰਾਫ ਨਹੀਂ ਜੀ ਪੈਰਾਗ੍ਰਾਫ ਦੀ ਜੀ ਪੈਰਾਗ੍ਰਾਫ ਉਹਨਾਂ ਨੇ ਸੀ ਚ ਡਾਇਰੈਕਟ ਹੀ ਲਿਖਿਆ ਸੀ ਸੋਲਵ ਦਾ ਪਜ਼ਲ ਫਿਰ ਇਸ ਕਰਕੇ ਮੈਮ ਕਨਫਿਊਜ਼ਨ ਹੋ ਗਈ ਸੀ ਚ ਕਿੱਥੇ ਲਿਖਿਆ ਹੋਇਆ ਉਹਨਾਂ ਨੇ ਫਸਟ ਲਾਈਨ ਚ ਸੋਲਵ ਦਾ ਪਜ਼ਲ ਹਾਂਜੀ ਮੈਂ ਵੀ ਉਹਦਾ ਹੀ ਲਾਇਆ ਸੀਗਾ 9th ਉਹ ਇੱਧਰ ਤਾਂ ਦੇਖੋ ਉਹਨਾਂ ਨੇ ਐਂ ਦੱਸਿਆ ਹੋਇਆ ਵੀ ਕੀ ਪਜ਼ਲਸ ਕਿਹੜੇ ਨੇਗੇ ਹਨਾ ਤਾਂ ਉਹਨਾਂ ਨੇ ਇੱਧਰ ਦਿੱਤਾ ਹੋਇਆ ਵੀ ਸੋਲੂਸ਼ਨ ਕਿਹੜੇ ਕਿਹੜੇ ਨੇਗੇ ਇੱਧਰ ਸੋਲੂਸ਼ਨ ਦੀ ਗੱਲ ਕੀਤੀ ਗਈ ਆ ਉਹਨਾਂ ਨੇ ਓਕੇ ਨੈਕਸਟ ਦੱਸੋ ਜੀ ਤੁਹਾਡਾ 8 ਤੋਂ 13 ਚ ਮੈਮ 13 11th 10th 11th ਮੈਮ ਪਹਿਲਾਂ 10th ਦੇਖੋ 10th Rob ਮੈਮ Porter disagreed with the proposed theory about the missing factor ਮਤਲਬ ਉਹ disagree ਸੀ ਕਿ ਉਹ ਕਹਿੰਦੇ ਉਹਦੇ ਨਾਲ ਜਿਹੜੀ ਥਿਊਰੀ ਦੇ ਮਿਸਿੰਗ ਫੈਕਟਰ ਵਾਲੀ ਸੀ ਇਹ ਤੁਹਾਡਾ ਪਿਆ ਸੀਗਾ ਸੀ ਪੈਰਾਗ੍ਰਾਫ ਦੀਆਂ ਲਾਸਟ 4 ਲਾਈਨਸ ਚ ਪਿਆ ਸੀਗਾ ਇਹ ਤੁਹਾਡਾ ਇੱਥੋਂ ਦੇਖੋ the theory initially sounds eccentric ਇਹਦਾ ਮਤਲਬ ਹੁੰਦਾ strange unusual ਸੀ ਪੈਰਾ ਇੱਥੋਂ ਦੇਖੋ ਵਿੱਚ ਫੇਵਰੇਬਲ ਵੀ ਲਿਖਿਆਗਾ ਉੱਥੇ ਡਿਸਐਗਰੀ ਲਿਖਿਆ ਹਾਂ ਉਧਰ ਇਹਨਾਂ ਨੇ ਉਹੀ ਕਿਹਾ ਫਿਰ ਉਧਰੋਂ ਡਿਸਐਗਰੀ ਸੀਗੇ ਪਰ ਇਹ ਡਿਸਐਗਰੀ ਨਹੀਂ ਸੀਗੇ ਤਾਂ ਕਰਕੇ ਫਾਲਸ ਆਏਗਾ ਹਾਂਜੀ ਓਕੇ 11 ਵੀ ਕਰ ਦੋ ਮੈਮ 11 ਦੇਖੋ the reason of lower child death is fully explained by food ਉਹਨਾਂ ਨੇ ਕਿਹਾ ਵੀ fully explained ਕੀਤੀਆਂ ਗਈਆਂ ਫੂਡ ਦੀਆਂ ਮਤਲਬ ਸਾਰਾ ਕੁਝ ਫੂਡ ਕਰਕੇ ਹੀ ਸੀਗਾ ਠੀਕ ਹੈ ਪਰ ਇਹ ਤੁਹਾਡਾ ਇਹ ਡੀ ਪੈਰਾਗ੍ਰਾਫ ਦੀ ਲਾਸਟ ਲਾਈਨ ਲਾਸਟ 3rd ਲਾਈਨ ਦੇਖੋ ਤੁਹਾਡੀ ਇਹ the only option left was food but the height and weight statistics show a decline ਉਹਨਾਂ ਨੇ ਕੱਲੀ height ਤੇ weight ਦਾ ਹੀ ਦੱਸਿਆ fully explain ਨਹੀਂ ਕੀਤਾ ਗਿਆਗਾ ਠੀਕ ਹੈ ਮੈਮ ਉਹਨੇ ਲਾਸਟ ਲਾਈਨ 'ਚ ਇਹ ਵੀ ਕਿਹਾ appear to draw blank ਜਿਹੜੇ ਉਹਨਾਂ ਨੂੰ ਵੀ blank ਹੀ ਦੱਸਿਆ ਗਿਆ ਆ ਵੀ ਉਹਨਾਂ ਨੇ explain ਹੀ ਨਹੀਂ ਕੀਤਾ ਉਹ ਕਹਿੰਦੇ fully explain ਕੀਤਾ ਹੋਇਆ efforts to explain this sudden reduction in ਹਾਂ ਫਿਰ ਉਹੀ ਕਹਿ ਰਹੇ ਆ ਨਾ ਵੀ ਉਹਨਾਂ ਨੇ explain ਨਹੀਂ ਕੀਤਾ ਹੋਇਆ full ਨਹੀਂ explain ਕੀਤਾ ਹੋਇਆ ਕੱਲੀ ਇੱਕ weight ਤੇ height ਦਾ ਹੀ ਕੀਤਾ ਹੋਇਆ ਉਹਨਾਂ ਨੇ ਓਕੇ ਮੈਮ 13 ਵੀ ਦੱਸੋ Okay, 13 ਦੇਖੋ ਤੁਹਾਡਾ tax on melt indirectly affected the increase of population in late 17th ਇਹਦਾ ਤੁਹਾਡਾ ਪਿਆਗਾ 13 ਦਾ ਇਹ ਪੈਰਾਗ੍ਰਾਫ ਦੀ ਲਾਸਟ ਲਾਈਨ ਦੇਖੋ ਮੋਰਟੈਲਿਟੀ ਕੀ ਹੁੰਦਾਗਾ ਮੌਤ ਦਰ ਮੈਮ ਡੈਥ ਰੇਟਸ ਮੈਮ ਹਾਂ ਫਿਰ ਪੋਪੂਲੇਸ਼ਨ ਕਿਵੇਂ ਵੱਧ ਜਾਊਗੀ ਜਦੋਂ ਮਤਲਬ ਮੌਤਾਂ ਹੋਣ ਲੱਗ ਗਈਆਂ ਹਨਾ ਉਹਨਾਂ ਨੇ ਮਤਲਬ ਮੌਤ ਦਰ ਚ ਵਾਧਾ ਕੀਤਾ ਸੀਗਾ ਮੋਰਟੈਲਿਟੀ ਚ ਵਾਧਾ ਕੀਤਾ ਸੀਗਾ ਨਾ ਕਿ ਪੋਪੂਲੇਸ਼ਨ ਹਾਈ ਹੋਣ ਲੱਗ ਗਈ ਸੀ ਤਾਂ ਕਰਕੇ ਫਾਲਸ ਆਇਆ ਓਕੇ ਓਕੇ ਮੈਮ ਓਕੇ ਜੀ ਕਿੰਨੇ ਸਹੀ ਨੇ ਤੁਹਾਡੇ ਇਹਨਾਂ ਚੋਂ 9 ਮੈਮ 13 ਆਊਟ 9 10 ਮੈਂ 11 ਮੈਮ ਮੈਨੂੰ ਇੱਕ ਆਹ ਵਾਲੀ ਹੈਡਿੰਗ ਕਲੀਅਰ ਕਰਿਓ 5th
5th ਤੁਹਾਡੀ ਦੇਖੋ ਬਿਕੋਜ਼ ਇਹਦਾ ਹੋਣਾ ਮੈਮ ਸੀਗਾ ਮੈਨੂੰ ਕਲੀਅਰ ਨਹੀਂ ਹੋਈ ਹੈਗੀ। ਓਕੇ 10th 5th ਤੁਹਾਡਾ ਦੇਖੋ ਇਹਦਾ ਹੋਣਾ ਸੀਗਾ 8th ਰਿਲੇਸ਼ਨ ਬਿਟਵੀਨ ਪੋਪੂਲੇਸ਼ਨ ਐਂਡ ਚੇਂਜਸ ਆਫ ਡਰਿੰਕ ਇਨ ਬਟੇਨ। ਪੋਪੂਲੇਸ਼ਨ ਦੇ ਪਹਿਲਾਂ ਦੇਖੋ ਇਹਦਾ ਤੁਹਾਡਾ ਸੀਗਾ ਇਹ ਪੈਰਾਗ੍ਰਾਫ। ਹਾਂ ਇਹ ਪੈਰਾਗ੍ਰਾਫ ਚ ਦੇਖੋ ਤੁਹਾਡਾ ਕੀ ਦੱਸਿਆ ਗਿਆ ਹੈਗਾ। ਮੈਮ ਇਹ ਪੈਰਾਗ੍ਰਾਫ 13 ਤੁਹਾਡਾ ਹਾਂ ਦੱਸੋ। ਮੈਮ 13 ਦਾ ਟਰੂ ਨਹੀਂ ਆਏਗਾ। 13 ਦਾ ਟਰੂ ਕਿਵੇਂ ਆਏਗਾ? ਮੈਮ ਉਹਨਾਂ ਨੇ ਵੀ ਤਾਂ ਉੱਥੇ ਪੁੱਛਿਆ ਵੀ ਉਹਨਾਂ ਦੀ ਪੋਪੂਲੇਸ਼ਨ ਮਤਲਬ ਇਨਕਰੀਜ਼ ਹੋਣ ਲੱਗ ਗਈ ਸੀਗੀ। ਕੁਐਸਚਨ ਵਿੱਚ ਵੀ ਇੱਥੇ ਵੀ ਇਨਕਰੀਜ਼ ਪੋਪੂਲੇਸ਼ਨ ਇਨਕਰੀਜ਼ ਨਹੀਂ ਹੋਣ ਲੱਗੀ ਸੀ, ਉਹਨਾਂ ਦੀ ਮੋਰਟੈਲਿਟੀ ਮਤਲਬ ਇਨਕਰੀਜ਼ ਹੋਣ ਲੱਗੀ ਸੀ ਮੌਤ ਦਰ। ਪੋਪੂਲੇਸ਼ਨ ਤਾਂ ਉਦੋਂ ਇਨਕਰੀਜ਼ ਹੋ ਗਈ ਨਾ ਜਦੋਂ ਬਰਥ ਲੈਣਗੇ ਲੋਕ, ਮਤਲਬ ਬੱਚਿਆਂ ਦਾ ਬਰਥ ਹੋਊਗਾ ਉਦੋਂ। ਪਰ ਇੱਧਰ ਉਹਨਾਂ ਨੇ ਕਿਹਾ ਵੀ ਮੌਤਾਂ ਜ਼ਿਆਦਾ ਹੋਣ ਲੱਗ ਗਈਆਂ ਸੀਗੀਆਂ। ਓਕੇ ਇਹ ਦੇਖੋ ਤੁਹਾਡਾ ਮੈਮ ਕਰਿਓ 1 ਮਿੰਟ ਕਲੀਅਰ। ਹਾਂ ਇਹ ਦੱਸ ਰਹੀ ਹਾਂ ਮੈਂ ਰਿਲੇਸ਼ਨ ਬਿਟਵੀਨ ਪੋਪੂਲੇਸ਼ਨ ਐਂਡ ਚੇਂਜਸ ਆਫ ਡਰਿੰਕ ਇਨ ਬ੍ਰਿਟੇਨ। ਮੇਰਾ ਕੀਤੇ ਹੋਏ ਨੇ। ਕੌਣ ਕਹਿ ਰਿਹਾ? ਪਤਾ ਨਹੀਂ ਮੈਮ, ਪਤਾ ਨਹੀਂ ਕਿੱਦਾਂ ਅਨਮਿਊਟ ਹੈ। ਓਕੇ ਇਟਸ ਓਕੇ। ਦੇਖੋ ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕਿਹਾ ਗਿਆ ਹੈਗਾ ਵੀ ਮਤਲਬ ਜਿਹੜੇ ਉਹਦੇ ਨਾਲ ਕੀ ਹੋਣ ਲੱਗ ਗਿਆ ਸੀ ਪੋਪੂਲੇਸ਼ਨ 'ਚ। ਇਹ ਪੈਰਾਗ੍ਰਾਫ ਦੀ ਤੁਸੀਂ ਆਹ ਲਾਈਨ ਦੇਖੋ। But with crowded living conditions come diseases, particularly from the human waste. Some researchers in the historical records revealed that there was a change in the incidence of waterborne disease at the time. ਪਹਿਲਾਂ ਤਾਂ population ਦੀ ਗੱਲ ਕੀਤੀ ਗਈ ਇਹਨਾਂ ਨੇ, ਠੀਕ ਹੈ ਵੀ ਮਤਲਬ ਉਹਨਾਂ ਨੂੰ ਕੀ ਹੋਣ ਲੱਗ ਗਿਆ ਸੀਗਾ ਉਹਦੇ ਹਿਊਮਨ ਵੇਸਟ ਨਾਲ। ਤੇ ਜਿਹੜੇ ਜਦੋਂ ਜ਼ਿਆਦਾ ਕਰਾਊਡਡ ਸਿਟੀਜ਼ ਹੋ ਗਈਆਂ ਸੀਗੀਆਂ ਤਾਂ ਫਿਰ ਕੀ ਹੈਗਾ ਉਹਨਾਂ ਨੂੰ ਡਿਜ਼ੀਜ਼ ਹੋਣ ਲੱਗ ਗਈ ਸੀਗੀ। ਵਾਟਰਬੋਰਨ ਇੱਕ ਡਿਜ਼ੀਜ਼ ਹੁੰਦੀ ਹੈਗੀ, ਉਹ ਹੋਣ ਲੱਗ ਗਈ ਸੀ। ਇਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਫਿਰ ਉਹਨਾਂ ਨੇ ਆਪਦੀ ਡਰਿੰਕ ਚੇਂਜ ਕੀਤੀ ਸੀਗੀ, ਠੀਕ ਹੈ। ਉਹਨਾਂ ਨੇ ਬੀਅਰ ਉਹ ਕਰਨ ਲੱਗ ਗਏ ਸੀਗੇ, ਮਤਲਬ ਬੀਅਰ ਦਾ ਯੂਜ਼ ਕਰਨ ਲੱਗ ਗਏ ਸੀਗੇ ਉਹ। ਬੀਅਰ ਵਿੱਚ ਮਤਲਬ ਉਹ ਕਰਕੇ ਮਤਲਬ ਮਿਕਸ ਕਰਕੇ ਫੇਰ, ਠੀਕ ਹੈ। ਓਕੇ ਇਸ ਤਰ੍ਹਾਂ ਮੈਮ। ਇੱਕ ਇਹਨਾਂ ਦਾ ਰਿਲੇਸ਼ਨ ਪਤਾ ਲੱਗ ਗਿਆ ਵੀ ਉਹ ਕਾਹਤੋਂ ਪੀਂਦੇ ਸੀਗੇ ਤੇ ਪੋਪੂਲੇਸ਼ਨ ਦਾ ਕੀ ਉਹਦੇ ਵਿੱਚ ਮਤਲਬ ਰਿਲੇਸ਼ਨ ਸੀਗਾ। ਇੱਕ ਮੈਮ 7 ਦਾ ਦੱਸਿਓ, ਮੈਂ ਤਾਂ 2 ਲਗਾਇਆ ਵਾ। ਕਿਹਦਾ? 7 ਦਾ ਮੈਮ। 7th ਦਾ 9 ਆਊਗਾ ਤੁਹਾਡਾ। 2 possible solutions to the puzzle। 7th ਦਾ ਤੁਸੀਂ ਆ ਦੇਖੋ ਇਹਨਾਂ ਨੇ ਲਾਸਟ ਤੇ 2 ਸੋਲੂਸ਼ਨਸ ਦਿੱਤੇ ਹੋਏ ਨੇਗੇ ਵੀ ਕਿਹੜੇ ਕਿਹੜੇ ਨੇ ਉਹ ਪਜ਼ਲ ਨੂੰ ਸੋਲਵ ਕਰਨ ਵਾਸਤੇ। ਓਕੇ ਮੈਮ। ਆ ਲਾਈਨ ਦੇਖੋ ਇਹਦੀ, ਤੁਹਾਡਾ ਲਾਸਟ ਪੈਸੇਜ ਹੈ। ਲਾਸਟ ਪੈਸੇਜ ਦੇਖੋ ਤੁਹਾਡਾ ਜੀ, ਇੱਥੋਂ ਦਿੱਤੇ ਹੋਏ ਨੇ ਇਹਨਾਂ ਨੇ। ਆ ਦੇਖੋ ਹਾਊਐਵਰ ਜਾਪਾਨ। ਹਾਂਜੀ ਮੈਮ। ਹਨਾ ਇੱਥੇ ਲਾਈਕ ਉਹਨਾਂ ਦੇਖੋ ਨੇ ਪਹਿਲਾਂ ਦਿੱਤਾ ਹੋਇਆ ਵੀ ਟੀ ਇਜ਼ ਅ ਫੈਕਟਰ ਇਨ ਦੀ ਪਜ਼ਲ, ਵੀ ਟੀ ਹਾਂ ਉਹਨਾਂ ਹਾਂ ਨੇ ਫਿਰ ਇਹ 'ਚ ਹੈਡਿੰਗ 'ਚ ਦਿੱਤਾ ਹੈਗਾ ਕਿ 2 possible solution to puzzle। ਹਾਂ ਫਿਰ ਹਾਂ ਮੈਮ ਇਹ 'ਚ ਉਹੀ 2 ਹੋ ਗਿਆ। ਮਤਲਬ ਇਹਨਾਂ ਟੀ ਦੀ ਗੱਲ ਕਰੀਏ, ਫਿਰ ਇਹਨਾਂ ਨੇ ਬੀਅਰ ਦੀ ਵੀ ਗੱਲ ਕਰੀ ਇਹ 'ਚ ਹੀ। ਆਹ ਦੇਖੋ ਇੱਧਰ ਦੇਖੋ ਹਾਊਐਵਰ ਇੱਥੋਂ ਆ ਨਹੀਂ ਦਿੱਤਾ ਉਹਨਾਂ ਨੇ ਵੀ ਡਿਸਾਈਡਡ ਅਗੇਂਸਟ ਅ ਵਰਕ ਵੇਸਟ ਰੈਵੋਲਿਊਸ਼ਨ ਬਾਈ ਗਿਵਿੰਗ ਅ ਲੇਬਰ ਸੇਵਿੰਗ ਡਿਵਾਈਸ ਇਵਨ ਐਨੀਮਲਸ। ਇਹ ਸੋਲੂਸ਼ਨਸ ਨੇ ਹਾਂਜੀ ਉਹਨਾਂ ਮੈਮ। ਦੇ ਪਜ਼ਲ ਨੂੰ ਸੋਲਵ ਕਰਨ ਦੇ। ਟੂ ਅਵੋਇਡ ਪੁਟਿੰਗ people out of work। ਓਕੇ ਮੈਮ। ਓਕੇ ਕਲੀਅਰ ਹੈ ਸਭ ਨੂੰ ਰੀਡਿੰਗ? ਯੈਸ ਮੈਮ। ਹਾਂਜੀ ਮੈਮ ਮੈਮ। ਹਾਂਜੀ 14 ਤੋਂ ਕਿਹੜਾ? 14 ਤੋਂ ਵੀ ਚੈੱਕ ਕਰਵਾ ਦਿਓ ਅਗਲੇ ਪੈਸੇ ਸੇ। ਯੈਸ ਮੈਮ। ਦੋ ਸੈਕਿੰਡ ਪੈਸੇਜ ਕਿਹਨੇ ਕਿਹਨੇ ਕੀਤਾ? ਸੈਕਿੰਡ ਵੀ ਕਰ ਲਿਆ ਮੈਮ, ਮੈਮ ਥਰਡ ਵੀ ਦੂੰਗੇ ਮੈਮ ਤੁਸੀਂ। ਸੈਕਿੰਡ ਵੀ ਕਰ ਲਿਆ, ਥਰਡ ਵੀ ਕਰ ਲਿਆ, ਬਟ ਮੈਮ ਥਰਡ ਦੇ 33 ਤੋਂ 34 ਮੈਮ ਇੱਕ ਵਾਰ ਡਿਸਕਸ ਹੀ ਕਰਾ ਦਿਓ, ਬਿਕੋਜ਼ ਨਾ ਇੰਨੀ ਕੰਪਲੀਕੇਟਡ ਨੇ ਜਿਹੜਾ ਮੈਮ ਥਰਡ ਆਹੀ ਨਹੀਂ ਪੈਸੇਜ ਕੀਤਾ ਆ। ਹੈਗਾ ਮੈਮ, ਮੈਮ ਹਜੇ ਅਸੀਂ ਸੈਕਿੰਡ ਨਹੀਂ ਕੀਤਾ ਹੀ ਕੀਤਾ ਨਹੀਂ ਹੈਗਾ। ਬਸ, ਥਰਡ ਫਸਟ ਨਹੀਂ ਓਕੇ ਪੈਸੇਜ ਕੀਤਾ। ਦਿੱਤਾ ਸੀਗਾ ਤੁਹਾਨੂੰ। ये ਓਕੇ 35। मैम मैंने कोई पैसेज नहीं किया, फर्स्ट डे है तो मुझे आप बता दीजिए लिस्ट ऑफ हेडिंग कैसे करने हैं स्टार्टिंग से। ओके मैं आपको लास्ट तो बता दूंगी आपको। मैम हाँ जी बोलो। मैम एक मतलब वो करवाऊंगी पैराग्राफ या तीनों करवाऊंगी? एक मिनट।
ਓਕੇ ਤਾਂ 14 ਦਾ ਆਨਸਰ ਦੇਖੋ ਤੁਹਾਡਾ ਆਉਣਾ ਸੀਗਾ ਸੀ। ਮੈਂ ਤੁਹਾਨੂੰ ਪਹਿਲਾਂ ਦੇ ਆਨਸਰਸ ਦੱਸਦਾ। ਮੈਮ ਯੈਸ ਹਜੇ ਕੀਤਾ ਤਾਂ ਹੈਗਾ ਨਹੀਂ ਅਸੀਂ ਨੇ ਜੀ। ਹਾਂਜੀ ਮੈਮ ਨਹੀਂ ਕਰਿਆ। ਕਰ ਲਿਆ ਓਕੇ ਫਿਰ ਅਸੀਂ। ਮੈਂ ਤੁਹਾਨੂੰ ਨਾਲ ਨਾਲ ਦੱਸ ਦਿੰਦੀ ਹਾਂ। 14 ਦਾ ਹੈਗਾ ਪ੍ਰੈਫਰੈਂਸ ਆਫ ਯੂਜ਼ਿੰਗ ਵਨ ਸਾਈਡ ਆਫ ਦਾ ਬੋਡੀ ਇਨ ਐਨੀਮਲ ਸਪੀਸੀਜ਼। ਵੀ ਐਨੀਮਲ ਸਪੀਸੀਜ਼ ਵਨ ਸਾਈਡ ਵਾਲੀ ਬੋਡੀ ਦਾ ਵੀ ਇਹਨਾਂ ਨੇ ਕਿਵੇਂ ਯੂਜ਼ ਕਰਦੇ ਆ ਉਹ ਵਾਲਾ ਪੁੱਛਿਆ ਗਿਆ ਹੈਗਾ। ਇਹ ਆਪਣੀ ਗੱਲ ਕੀਤੀ ਗਈ ਸੀਗੀ ਸੀ ਕਲਾਸ ਪੈਰਾਗ੍ਰਾਫ ਚ 'ਚ ਨਹੀਂ ਕੀਤੀ ਕਰਵਾਉਂਦੇ ਗਈ ਹੈ। ਮੈਮ। ਮੈਮ ਕਿਵੇਂ? ਸਕਰੀਨ ਕਾਲ ਕਰ ਦੋ ਉੱਪਰ ਨੂੰ। ਹਾਂ ਹਾਂ ਇੱਕ ਮਿੰਟ। ਮੈਮ ਪਹਿਲਾ ਆਨਸਰ ਦੱਸ ਦਿੰਦੇ, ਮੈਂ ਕੀਤਾ ਹੋਇਆ ਪੈਰਾ। ਮੈਂ ਵੀ ਜੀ। ਓਕੇ ਫਿਰ ਤੁਸੀਂ ਪਹਿਲਾਂ ਆਨਸਰ ਸੁਣ ਲਓ। ਯੈਸ ਮੈਮ। ਮੈਮ 14 ਦਾ ਤਾਂ ਮੈਮ ਪਹਿਲਾਂ 14 ਸਾਰਿਆਂ ਨੂੰ ਕਰ ਲੈਣ ਦਿਓ ਨਾ, ਫਿਰ ਸਾਡਾ ਕੀ ਫਾਇਦਾ ਹੋਊਗਾ ਇਹਦੇ ਵਿੱਚ ਜੇ ਤੁਸੀਂ ਪਹਿਲਾਂ ਹੀ ਆਨਸਰ ਦੱਸ ਦੋਗੇ। ਫਿਰ ਤੁਸੀਂ ਦੇਖੋ ਮੈਂ ਤਾਂ ਨਾਲ ਨਾਲ ਦੱਸਣਾ ਹੀ ਹੈ ਫਿਰ ਬਾਅਦ ਚ ਮੈਮ ਫਿਰ ਇਹਨਾਂ ਦੇ ਕੱਲ ਪਹਿਲਾਂ ਆਨਸਰ ਮੈਮ ਹੋ ਨੇ ਜਾਣਗੇ। ਫਸਟ ਪੈਸੇਜ ਹੀ ਕਿਹਾ ਸੀਗਾ। ਨਹੀਂ ਤੁਹਾਨੂੰ ਫੁੱਲ ਮੈਮ ਰੀਡਿੰਗ ਤੁਸੀਂ ਕਹੀ ਸੀ ਕੱਲ ਕੱਲ। ਕਹਿਤਾ ਸੀ ਵੀ ਫੁੱਲ ਰੀਡਿੰਗ ਮੈਮ ਨੇ ਕਹਿਤਾ ਸੀ ਫੁੱਲ ਕੱਲ। ਰੀਡਿੰਗ ਕਿਹਾ ਸੀਗਾ। ਹਾਂ ਫੁੱਲ ਰੀਡਿੰਗ ਕਿਹਾ ਹਾਂਜੀ ਸੀ ਕੱਲ। ਮੈਮ ਪਹਿਲਾਂ ਸਾਨੂੰ ਇੱਕ ਹੀ ਪੈਸੇਜ ਦਿੰਦੇ ਆ ਕਰਨ ਨੂੰ। ਹਾਂਜੀ ਫਿਰ ਤੁਹਾਡੇ ਚੋਂ ਵਿੱਚ ਕਹਿੰਦੀ ਫੁੱਲ ਰੀਡਿੰਗ ਲੈਣੀ ਹੈ। ਹਾਂਜੀ ਵੀ ਹੈਪਚੁਅਲ ਹੋ ਜਾਣਗੇ ਨਹੀਂ ਤਾਂ ਇੱਕ ਇੱਕ ਪੈਸੇਜ ਦੇ। ਹਾਂਜੀ ਮੈਮ ਉਹਦੇ ਨਾਲ ਬਹੁਤ ਡਿਫਰੈਂਸ ਆਉਂਦਾ ਗਾ। ਇੱਕ ਤਾਂ ਆਪਾਂ ਕੰਬਾਈਨਡਲੀ ਤਿੰਨੋਂ ਪੈਸੇ ਕਰਨੇ ਆ, ਆਪਾਂ ਇੱਕ ਇੱਕ ਕਰਕੇ ਕਰਨਾ ਗਾ। ਫਿਰ ਮੈਮ ਟਾਈਮ ਮੈਨੇਜ ਕਰਨਾ ਬਹੁਤ ਮੁਸ਼ਕਿਲ ਹੋ ਜਾਊਗਾ ਕਿਉਂਕਿ ਇੱਕ ਕੰਸਨਟ੍ਰੇਸ਼ਨ ਲੈਵਲ ਇੱਕ ਆਰ ਲਈ ਬਣਨਾ, ਇੱਕ ਕਿਤੇ 20 ਮਿੰਟਸ ਲਈ ਬਣਨਾ। ਮੈਮ ਬਹੁਤ ਡਿਫਰੈਂਸ ਆਉਂਦਾ ਗਾ। ਹਾਂਜੀ ਚਲੋ ਮੈਮ ਤੁਹਾਡੇ ਤੁਸੀਂ ਆਨਸਰ ਚੈੱਕ ਕਰ ਲਓ ਜਦੋਂ ਪਹਿਲਾਂ। ਦਿੰਦੇ ਹੋ ਫੁੱਲ ਪੈਸੇਜ ਹੀ ਦੇ ਦਿਆ ਕਰੋ ਫਿਰ ਠੀਕ ਹੈ ਏਦਾਂ ਮੈਂ ਕੁਝ ਨੇ ਕੀਤਾ ਹੁੰਦਾ ਕੁਝ ਨੇ ਨਹੀਂ, ਫਿਰ ਸਾਰਿਆਂ ਨੂੰ ਪ੍ਰੋਬਲਮ ਹੁੰਦੀ। ਓਕੇ ਤਾਂ 14 ਦਾ ਦੇਖੋ ਆਨਸਰ ਆਉਣਾ ਸੀ 15A 16B 17F 18D 19B 20F 21D 22A 23 yes 24 no 25 not given 26 not given। ਕਿ ਕਲੀਅਰ ਹੈ ਸਭ ਨੂੰ? ਯੈਸ ਮੈਮ। ਇਹਦੇ ਓਕੇ ਚ ਮੈਮ 19 ਤੇ 15 ਦਾ। ਓਕੇ ਮੈਂ ਸਾਰੀ ਕਰਵਾਉਣੀ ਹੈ ਕਿਉਂਕਿ ਅੱਧਿਆਂ ਨੇ ਕੀਤੀ ਨਹੀਂ ਹੈਗੀ ਤਾਂ ਕਰਕੇ ਓਪਨ ਰੀਡਿੰਗ ਹੋਗੀ ਤੁਹਾਡੀ। ਓਕੇ ਮੈਮ। ਓਕੇ 14 ਦੇਖੋ preference of using one side of body in animal species। ਤਾਂ ਜਿਹੜੀ ਵਨ ਸਾਈਡ ਬੋਡੀ ਦੀ ਮਤਲਬ ਯੂਜ਼ ਕਰਦੇ ਨੇਗੇ ਉਹ ਐਨੀਮਲ ਸਪੀਸੀਜ਼ ਚ ਗੱਲ ਕੀਤੀ ਸੀ ਇਹਨਾਂ ਨੇ, ਤਾਂ ਇਹ ਤੁਹਾਡਾ ਕਿਹਾ ਗਿਆ ਸੀਗਾ ਸੀ ਚ। ਸੀ ਦੇਖੋ ਤੁਹਾਡਾ ਪਿਆ ਗਿਆ ਦੀ ਸੈਕਿੰਡ ਲਾਈਨ ਦੇਖੋ ਸੀ ਦੀ ਫਰਦਰ ਮੋਰ ਸਪੈਸ਼ਲਾਈਜੇਸ਼ਨ on either side of the body is common among animals. Cats will favor one new paw over one when fishing toys out of their under the cuff. Horses stop more frequently with one of hoof than others. Certain crabs motion ਇੱਥੋਂ ਛੱਡੋ ਇੱਕ ਮਿੰਟ ਥੋੜੀ ਹਾਂ ਇੱਥੋਂ ਹੀ ਸੀ ਲਾਸਟ ਲਾਈਨ ਦੇਖੋ ਇਹਦੀ ਲਾਸਟ ਥਰਡ ਲਾਈਨ ਦੇਖੋ ਇਹ ਚ ਸਾਰੀ ਉਹਨਾਂ ਦੀ ਉਹੀ ਗੱਲ ਕੀਤੀ ਗਈ ਹੈਗੀ ਐਨੀਮਲਸ ਦੀ ਵੀ ਉਹ ਆਪਦੀ ਇੱਕ ਸਾਈਡ ਕਦੋਂ ਯੂਜ਼ ਕਰਦੇ ਨੇਗੇ। ਯੈਟ ਤੋਂ ਨਹੀਂ ਹੈਗਾ ਹੋਰ ਮੋਸਟ ਯੈਸ ਮੈਮ ਨੈਟ ਤੋਂ ਲਾਇਆ ਹਾਂ ਸੀ ਤੁਹਾਡੀ ਅਸੀਂ। ਲਾਸਟ ਥਰਡ ਲਾਈਨ ਵੀ ਹੈਗੀ ਤੁਹਾਡੀ ਫਰਸਟ ਲਾਈਨ ਸੈਕਿੰਡ ਲਾਈਨ ਵੀ ਹੈਗੀ। ਆਹ ਵਾਲੀ ਲਾਈਨ ਹੋ ਗਈ ਤੁਹਾਡੀ ਤੇ ਇੱਥੋਂ ਲੈ ਕੇ ਹੋ ਗਈ ਇੱਕ ਲਾਈਨ। ਠੀਕ ਹੈ ਜੀ। ਦੇਖੋ how likely one handedness is born। ਵੀ ਇੱਕ ਸਾਈਡ ਜਿਹੜੇ ਵਨ ਹੈਂਡ ਹੁੰਦੇ ਆ ਉਹ ਕਿਵੇਂ ਕਿਹੜੀਆਂ ਕੰਡੀਸ਼ਨਸ ਹੁੰਦੀਆਂ ਉਹਨਾਂ ਦੀਆਂ ਵੀ ਕਿਵੇਂ ਉਹ ਹੁੰਦੇ ਆ ਵੀ ਉਹ ਪੈਦਾ ਹੋਣ ਦੇ ਉਹਨਾਂ ਦੇ ਚਾਂਸਸ ਹੁੰਦੇ ਹੈਗੇ। ਇਹ ਤੁਹਾਡਾ ਆਉਣਾ ਸੀਗਾ ਇਹ ਚ ਸਾਰਾ ਉਹੀ ਗੱਲ ਕੀਤੀ ਗਈ ਹੈ ਤੁਹਾਡੀ।
ਤੁਸੀਂ ਦੇਖੋ the probability ਇਹ ਕਿੱਧਰ ਗਿਆ the probability that two right-handed people would have left-handed child is only about 9.5%. The chances rise to 19.5% if one parent is lefty and 26% if both parents are left-handed. Okay, ਇਹ 'ਚ ਸਾਰੀ ਇਹਦੀ ਗੱਲ ਕੀਤੀ ਗਈ ਸੀ। मैम ਹਾਂਜੀ मैम इन्फेंट ਦਾ ਮਤਲਬ ਵੀ ਚਾਈਲਡ ਹੀ ਹੁੰਦਾ ਨਾ। ਹਾਂ ਬੱਚੇ ਹੁੰਦਾ ਉਹਦਾ ਮਤਲਬ ਵੀ। ਠੀਕ ਹੈ। ਓਕੇ ਇਹਦੇ 'ਚ ਵੀ ਉਹਦੀ ਗੱਲ ਕੀਤੀ ਗਈ ਹੈ ਵੀ ਬੱਚੇ ਜ਼ਿਆਦਾ ਮਤਲਬ ਇੱਕ ਹੱਥ ਵਨ ਹੈਂਡਡ ਹੋਣ ਦੀ ਕੀ ਸੰਭਾਵਨਾ ਹੁੰਦੀ ਹੈ। ਥਰਡ ਦੇ 16 ਦੇਖੋ ਤੁਹਾਡਾ the is when the preference of using one hand is settled ਵੀ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਉਹ ਕਿਹੜੇ ਹੈਂਡ ਯੂਜ਼ ਕਰਦੇ ਨੇ ਆਪਦਾ। ਇਹ ਤੁਹਾਡਾ ਪਿਆ ਗਾ ਤੁਹਾਡੇ B ਪੈਰਾਗ੍ਰਾਫ 'ਚ। 16 क्वेश्चन विजिबल नहीं है। देखो the is when the preference of using one hand is settled ਇਹਦਾ ਤੁਹਾਡਾ ਆਊਗਾ B ਪੈਰਾਗ੍ਰਾਫ। ਲਾਸਟ ਲਾਈਨ ਦੇਖੋ B ਪੈਰਾਗ੍ਰਾਫ ਦੀ either their right or left hand until they are 2 or 3 years old ਜਦੋਂ ਉਹ 2 ਜਾਂ 3 ਸਾਲ ਦੇ ਹੋ ਜਾਂਦੇ ਆ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਉਹ ਉਹਦਾ ਕਿਹੜਾ ਹੈਂਡ ਯੂਜ਼ ਕਰਨਗੇ। ਓਕੇ Yes. 16 ਦੇਖੋ Hello? 17 ਹਾਂਜੀ ਬੋਲੋ। ਹੈਲੋ ਮੈਮ ਹਾਂਜੀ ਮੈਮ 18 ਤੇ 23 ਕੁਐਸਚਨ ਡਿਸਕਸ ਕਰਾਇਆ ਤੁਸੀਂ? 18 and ਹੈਲੋ ਹਲੇ 23 ਮੈਂ ਮੈਮ ਨਹੀਂ ਹਲੇ ਮੈਂ Sorry. 17 ਤੇ 22 ਹਲੇ ਮੈਂ 17 ਓਕੇ ਤੇ ਮੈਮ ਓਕੇ ਮੈਮ ਓਕੇ ਜੀ occupations usually found in left ਓਕੇ ਜੀ handed ਓਕੇ population ਵੀ ਮਤਲਬ ਜਿਹੜੇ occupations ਕੰਮ ਨੇਗੇ ਉਹ left handed ਚ ਕਿਹੜੇ ਕਿਹੜੇ ਆਉਂਦੇ ਨੇਗੇ ਤਾਂ ਇਹ ਤੁਹਾਡਾ ਪਿਆ ਸੀਗਾ ਇਹ ਤੁਹਾਡਾ ਪਿਆ F ਪੈਰਾਗ੍ਰਾਫ। F ਪੈਰਾਗ੍ਰਾਫ ਦੇਖੋ ਤੁਹਾਡਾ yet ਤੋਂ ਲੈ ਕੇ Yet lefties are prevalent among artists, composers, and generally acknowledgement great politicians, thinkers. Okay? ਕਿਹੜੇ ਕਿਹੜੇ occupations ਹੁੰਦੇ ਨੇਗੇ ਆਰਟਿਸਟ ਹੁੰਦੇ ਆ ਕੰਪੋਜ਼ਰਸ ਹੁੰਦੇ ਨੇਗੇ ਤੇ ਪੋਲੀਟੀਸ਼ੀਅਨਸ ਥਿੰਕਰਸ ਹੁੰਦੇ ਨੇਗੇ ਇਹ ਵਾਲੇ ਫਿਰ occupations ਹਾਂਜੀ ਯੂਜ਼ਲੀ ਬੋਲੋ। 500 ਪੋਪੂਲੇਸ਼ਨ ਕਿੱਦਾਂ ਮਤਲਬ ਹਾਂ ਉਹੀ ਹੋ ਗਿਆ ਫਿਰ ਵੀ ਇਹ ਹੋ ਸਕਦੇ ਨੇ ਜਿਹੜੇ ਮਤਲਬ ਉਹ ਕਹਿੰਦੇ ਨੇ ਨਾ ਵੀ ਲੈਫਟ ਹੈਂਡਡ ਪੋਪੂਲੇਸ਼ਨ ਆ ਜਿਹੜੀ ਉਹ ਆਮ ਤੌਰ ਤੇ ਕਿਹੜੇ ਕਿਹੜੇ occupations ਚ ਹੁੰਦੀ ਹੈਗੀ ਤਾਂ ਉਹੀ ਹੋ ਗਿਆ ਫਿਰ ਇਹ ਦੇਖੋ ਵੀ ਉਹ ਆਰਟਿਸਟ ਹੋ ਸਕਦੇ ਨੇ ਕੰਪੋਜ਼ਰ ਹੋ ਸਕਦੇ ਨੇ ਤੇ ਪੋਲੀਟੀਸ਼ੀਅਨਸ ਹੋ ਸਕਦੇ ਨੇ। ਓਕੇ ਮੈਮ ਉਹਨਾਂ ਲੈਫਟੀਜ਼ ਲਿਖਤਾ ਠੀਕ ਹੈ ਜੀ ਠੀਕ ਹੈ। ਹਾਂ 18 ਦੇਖੋ a reference to an early discovery of each hemisphere function ਇਹ ਤੁਹਾਡਾ ਪਿਆ 18 D ਪੈਰਾਗ੍ਰਾਫ ਚ ਸਭ ਤੋਂ ਪਹਿਲਾਂ ਡਿਸਕਵਰੀ ਕਦੋਂ ਹੋਈ ਸੀ ਉਹਦੀ D ਪੈਰਾਗ੍ਰਾਫ ਦੀ ਦੇਖੋ ਤੁਸੀਂ ਸਟਾਰਟਿੰਗ ਤੋਂ ਲੈ ਕੇ ਇਹ ਤੁਹਾਡਾ ਪਿਆਗਾ ਇੱਥੋਂ ਪਿਆ ਦੇਖੋ starting that each half of the brains was responsible for certain functions and that the left
hemisphere control speech। ठीक है, सब तो पहला इन्हां ने दस्सिया सीगा, थ्योरी इत्थों शुरू हुई सी। मैम केड़ा पैसेज? डी पैसेज ਦੀ ਜਿਹੜਾ ਫਰਸਟ ਪੈਸੇਜ ਉਹਦੇ ਵਿੱਚ ਹੈ ਡੀ ਪੈਸੇਜ ਚ ਉਹਦੀ ਲਾਸਟ ਲਾਈਨ ਦੇਖੋ। ਮੈਮ ਲੋਕੇਸ਼ਨ ਤੇ ਕਿੱਦਾਂ ਜਾਇਆ ਜਾਂਦਾ, ਲੋਕੇਸ਼ਨ ਕਿੱਦਾਂ ਫਾਈਂਡ ਕਰਦੇ ਤੁਸੀਂ? ਕਿਹੜੀ? ਹਮ ਜਿੱਦਾਂ ਤੁਸੀਂ ਕੁਐਸਚਨ ਪੜ੍ਹ ਕੇ ਪੈਰਾਗ੍ਰਾਫ ਵਿੱਚ ਜਾਂਦੇ ਆ, ਉਹ ਚੀਜ਼ ਕਿੱਦਾਂ ਹੁੰਦੀ ਹੈ? ਮਤਲਬ ਪਹਿਲਾਂ ਜਸਟ ਫਸਟ ਰੀਡ ਕਰਨਾ ਸਾਰਾ ਪੈਰਾਗ੍ਰਾਫ? ਨਹੀਂ ਨਹੀਂ ਨਹੀਂ, ਤੁਸੀਂ ਦੇਖੋ ਵੀ ਕੀਵਰਡਸ ਦੇਖਿਆ ਕਰੋ ਪਹਿਲਾਂ, ਜਿਹੜੇ ਤੁਹਾਡੇ ਉਹਦੇ ਚ ਹੁੰਦੇ ਨੇਗੇ ਕੁਐਸਚਨ ਚ ਹੁੰਦੇ ਨੇ, ਫਿਰ ਕੀਵਰਡਸ ਲੱਭਿਆ ਕਰੋ, ਸਕਿਮਿੰਗ ਕਰਿਆ ਕਰੋ ਉਹਦੀ, ਉੱਤੋਂ ਉੱਤੋਂ ਜੇ ਦੇਖਿਆ ਕਰੋ ਕਿ ਇਹ ਵਰਡ ਕਿੱਥੇ ਪਿਆਗਾ, ਫਿਰ ਉੱਥੋਂ ਲੋਕੇਸ਼ਨ ਲੱਭਿਆ ਕਰੋ। ਓਕੇ ਮੈਮ। ਓਕੇ 19 ਦੇਖੋ। ਆਪਾਂ ਫਾਈਂਡਿੰਗਸ ਕਰਨੀਆਂ ਨੇਗੀਆਂ ਵੀ ਕਿਸ ਨੇ ਕੀ ਗੱਲ ਕਹੀ ਸੀਗੀ। ਸਭ ਤੋਂ ਪਹਿਲਾਂ ਮੈਰੀ ਐਂਨੈਟ ਨੇ ਕੀ ਗੱਲ ਕਹੀ ਸੀ, ਇਹਨਾਂ ਨੇ ਕਿਹਾ ਸੀਗਾ ਬੀ, ਕਿਹਾ ਸੀ ਦਾ ਆਨਸਰ ਆਉਣਾ ਸੀ ਤੁਹਾਡਾ ਬੀ। No single biological component determine the happiness of a child। ਇਹਦਾ ਆਨਸਰ ਆਉਣਾ ਸੀਗਾ ਬੀ ਤੁਹਾਡਾ 19 ਦਾ। ਇਹ ਦੇਖੋ ਤੁਹਾਡੇ ਕਿੱਥੇ ਪਿਆਗਾ, ਇਹ ਸੈਕਸ਼ਨ ਚ ਮੈਮ ਪਿਆ ਤੁਹਾਡਾ 7 ਇਹ। ਮੈਮ 18 ਦਾ ਡੀ ਕਿੱਦਾਂ ਆਇਆ ਜੀ? 18 ਦਾ ਦੇਖੋ ਇਹਨਾਂ ਨੇ ਕੀ ਕਿਹਾ ਸੀਗਾ, ਰੈਫਰੈਂਸ ਟੂ ਐਨ अर्ਲੀ ਡਿਸਕਵਰੀ ਆਫ ਈਚ ਹੈਮਸਫੀਅਰ ਫੰਕਸ਼ਨ। ਕੀ ਹੋ ਗਿਆ ਤੈਨੂੰ? ਪੜੀ ਤੇ ਜਾਂਦੀ ਆ ਹੁਣ, ਹੋਰ ਕੀ ਉੱਤੇ ਲੰਮਕਦਾ ਪੱਖੇ ਨਾਲ? ਮੈਮ ਪਿੱਛੋਂ ਬਹੁਤ ਨੋਇਜ਼ ਆ ਰਹੀ ਆ, ਬੰਦ ਕਰੋ। ਮਿਊਟ ਕਰੋ ਆਪਦੇ ਸਾਰੇ ਆ ਮਾਈਕਸ। ਮੈਮ ਮਨਪ੍ਰੀਤ ਨੂੰ ਮਿਊਟ ਕਰਵਾਓ ਜੀ। ਓਕੇ ਥੋੜਾ 18 ਦੇਖੋ, ਇਹਨਾਂ ਨੇ ਕੀ ਕਿਹਾ ਸੀ, ਰੈਫਰੈਂਸ ਟੂ ਐਨ अर्ਲੀ ਡਿਸਕਵਰੀ ਆਫ ਈਚ ਹੈਮਸਫੀਅਰ ਫੰਕਸ਼ਨ। ਤਾਂ ਇਹ ਤੁਹਾਡਾ ਆਨਸਰ ਆਉਣਾ ਸੀਗਾ ਇਹਦਾ ਏ ਸੈਕਸ਼ਨ ਚ ਮੈਮ। ਹਾਂ ਥੋੜਾ ਡੀ ਸੈਕਸ਼ਨ ਚ ਹੈ ਆਨਸਰ। ਡੀ ਸੈਕਸ਼ਨ ਦੇਖੋ ਇੱਥੋਂ ਲੈ ਕੇ। Dex elaborated on his theory, starting that each half of one brain was responsible for certain functions and that the left hemisphere controls speech. Other experts showed little interest in the Frenchman's ideas। ਮਤਲਬ ਸਭ ਤੋਂ ਪਹਿਲਾਂ ਇਹਨਾਂ ਨੇ ਥਿਊਰੀ ਦਿੱਤੀ ਸੀਗੀ ਵੀ ਮਤਲਬ ਕਿਹੜਾ ਫੰਕਸ਼ਨ ਕਿਹੜੇ ਉਹਦੇ ਲਈ ਕੰਮ ਕਰਦਾ ਹੈਗਾ, ਠੀਕ ਹੈ, ਵੀ ਮਤਲਬ ਆਪਣੇ ਦਿਮਾਗ ਦਾ ਕਿਹੜਾ ਹਿੱਸਾ ਕਿਹੜੇ ਉਹਦੇ ਲਈ ਕੰਮ ਕਰਦਾ ਹੈ, ਲੈਫਟ ਲਈ ਆ ਕਿ ਰਾਈਟ ਲਈ ਹੈਗਾ, ਠੀਕ ਹੈ ਜੀ। ਮੈਮ 18 ਕੁਐਸਚਨ ਵਿੱਚ ਇੱਕ ਵਰਡ ਸੀ ਹੈਮੀਸਫੀਅਰ, ਦਾ ਮੀਨਿੰਗ ਕੀ ਹੈ? ਇਹਦਾ ਮਤਲਬ ਹੁੰਦਾ ਹੈਗਾ, ਮਤਲਬ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਗੋਲਾਕਾਰ ਕਹਿ ਸਕਦੇ ਹਾਂ ਨਾ, ਜਾਂ ਹਾਫ ਪਾਰਟ ਕਹਿ ਸਕਦੇ ਹਾਂ, ਆਪਣੇ ਮਾਈਂਡ ਨੂੰ ਵੀ ਮਤਲਬ ਕਿਹਾ ਉਹ ਤੇ ਨਾ ਮਤਲਬ ਗੋਲਾਕਾਰ ਹੁੰਦਾ ਹੈਗਾ, ਤੇ ਆਪਾਂ ਉਹ ਕਹਿ ਸਕਦੇ ਹਾਂ ਵੀ ਧਰਤੀ ਦਾ ਅੱਧਾ ਹਿੱਸਾ ਕਹਿ ਸਕਦੇ ਹਾਂ। ਮੈਮ 19 ਵਾਪਸ ਰਿਪੀਟ ਕਰਿਓ। 19 ਹਾਂਜੀ ਮੈਮ 19। ਓਕੇ 19 ਤੁਹਾਡਾ ਦੇਖੋ, 19 ਦਾ ਆਨਸਰ ਹੋਣਾ ਸੀ ਤੁਹਾਡਾ ਬੀ। ਬੀ ਸੀਗਾ no single biological component determine the happiness of a child। ਵੀ ਕੋਈ ਕੰਪੋਨੈਂਟ ਆ ਜਿਹੜਾ ਉਹ ਡਿਟਰਮਿਨ ਨਹੀਂ ਕਰਦਾ ਵੀ ਚਾਈਲਡ ਦਾ ਕਿਹੜਾ ਹੈਂਡ ਕੀ ਆ, ਬਈ ਪਹਿਲਾਂ ਕੰਮ ਕਰੂ ਰਾਈਟ ਕਰੂਗਾ ਕਿ ਲੈਫਟ ਕਰੂਗਾ। ਤਾਂ ਇਹਦੀ ਤੁਹਾਡੀ ਲੋਕੇਸ਼ਨ ਪਈ ਸੀਗੀ ਫਸਟ ਪੈਸੇਜ ਚ ਪਈ ਸੀਗੀ। ਇਹਨਾਂ ਨੇ ਸਿੱਧੀ ਲਾਈਨ ਹੀ ਦਿੱਤੀ ਪਈ ਆ ਤੁਹਾਨੂੰ, ਬਹੁਤ ਈਜ਼ੀ ਸੀਗਾ ਇਹ ਤਾਂ। 1970 ਤੋਂ ਆ ਦੇਖੋ ਇੱਥੇ ਤੁਹਾਡਾ ਨਾਮ ਪਿਆ ਨਾ ਉਹਨਾਂ ਦਾ, ਪਹਿਲਾਂ ਤੁਸੀਂ ਉਹਨਾਂ ਦਾ ਨਾ ਨਾਮ ਮਤਲਬ ਹਾਈਲਾਈਟ ਕਰ ਲਿਆ ਕਰੋ ਜਿਹੜੇ ਰਾਈਟਰ ਹੁੰਦੇ ਨੇਗੇ, ਇਸ ਤੋਂ ਬਾਅਦ ਉਹਨਾਂ ਦਾ ਪੜੋ। ਦੇਖੋ ਆ ਇਹਨਾਂ ਨੇ ਦਿੱਤਾ ਪਿਆ that no single gene determine happiness। ਇਹਨਾਂ ਨੇ ਸਿੰਪਲ ਡਾਇਰੈਕਟਲੀ ਦਿੱਤਾ ਹੋਇਆ ਤੁਹਾਨੂੰ, ਠੀਕ ਹੈ ਜੀ। ਓਕੇ ਮੈਮ। ਓਕੇ ਨੈਕਸਟ ਦੇਖੋ ਤੁਹਾਡਾ ਹੁਣ 20 20 ਸੀਗੇ ਪੀਟਰ ਹੈਪਰ। ਪੀਟਰ ਹੈਪਰ ਨੇ ਤੁਹਾਡਾ ਆਨਸਰ ਹੋਣਾ ਸੀ ਇਹਦਾ F। The rate of development of one side of the body has influence on hemisphere preference in fetus। ਇਹ ਤੋਂ ਕੀ ਹੁੰਦਾ ਹੈ fetus?
ਫੀਟਸ ਮਤਲਬ ਹੁੰਦਾ ਭਰੂਣ, ਆਪਾਂ ਕਹਿ ਦਿੰਦੇ ਆ ਕੁੱਖ ਕਹਿ ਦਿੰਦੇ ਆ ਨਾ ਜਦੋਂ ਮਤਲਬ ਬੱਚਾ ਅੰਦਰ ਹੁੰਦਾ ਹਲੇ ਕੁੱਖ ਦੇ, ਉਹਨੂੰ ਕਹਿ ਦਿੰਦੇ ਆਗੇ। The rate of development of one side of body has an influence on the hemisphere preference and fatigue. Okay, ਤਾਂ ਉਹ ਕਹਿੰਦੇ ਵੀ ਜਿਹੜੇ ਡਿਵੈਲਪਮੈਂਟ ਇੱਕ ਸਾਈਡ ਦੀ ਬੋਡੀ ਦਾ ਇਨਫਲੂਐਂਸ ਆ ਜਿਹੜਾ ਉਹ ਆਪਣੀ ਭਰੂਣ 'ਚ ਹੀ ਪੈਣ ਲੱਗ ਜਾਂਦਾ ਹੈ। ਤੇ ਇਹਦਾ ਤੁਹਾਡਾ ਆਨਸਰ ਪਿਆ ਸੀਗਾ 20 ਦਾ B ਪੈਰਾਗ੍ਰਾਫ 'ਚ। ਇੱਥੋਂ ਲੈ ਕੇ ਪਿਆ ਤੁਹਾਡਾ shows that 15 weeks of pregnancy fetuses already have a preference to which thumb they suck. Okay. ਮੈਮ ਥੰਮ ਇੱਥੇ ਗੂਠੇ ਨੂੰ ਕਿਹਾ ਗਿਆ ਨਾ। ਹਾਂ ਉਹ ਤੋਂ ਫਿਰ ਆਪਾਂ ਨੂੰ ਐਂ ਪਤਾ ਲੱਗ ਜਾਂਦਾ ਨਾ ਵੀ ਉਹ ਕਿਹੜੀ ਸਾਈਡ ਹੋਊਗਾ। ਉਹਨਾਂ ਨੂੰ ਉਹ ਕਹਿੰਦੇ ਵੀ ਜਦੋਂ 15 ਵੀਕਸ ਦੀ ਪ੍ਰੈਗਨੈਂਸੀ ਹੋ ਜਾਂਦੀ ਹੈ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਕਿਹੜੀ ਸਾਈਡ ਵਾਲਾ ਮਤਲਬ ਗੂਠਾ ਉਹਦਾ ਸਕ ਦਾ ਮਤਲਬ ਹੁੰਦਾ ਹੈ ਚੂਸਣਾ, ਮਤਲਬ ਕਈਆਂ ਨੂੰ ਆਦਤ ਹੁੰਦੀ ਹੈ ਨਾ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉਹ ਕਿਹੜਾ ਹੈਂਡਡ ਹੋਊਗਾ। ਓਕੇ ਮੈਮ ਓਕੇ। ਓਕੇ 21 ਦੇਖੋ ਤੁਹਾਡਾ 21 ਦਾ ਆਨਸਰ ਤੁਹਾਡਾ ਹੋਊਗਾ D. Language processes mainly centered in left hemisphere of the brain. ਵੀ ਜਿਹੜਾ ਲੈਂਗੁਏਜ ਦਾ ਪ੍ਰੋਸੈਸ ਹੁੰਦਾ ਹੈਗਾ ਉਹ ਕਿੱਥੇ ਹੁੰਦਾ ਹੈਗਾ, ਲੈਫਟ ਸਾਈਡ ਹੁੰਦਾ ਬ੍ਰੇਨ ਦੇ ਉਹ। ਇਹਦਾ ਤੁਹਾਡਾ ਆਨਸਰ ਹੋਊਗਾ 21 ਦਾ ਹੋਊਗਾ E ਪੈਰਾਗ੍ਰਾਫ 'ਚ। ਇਹ ਤੁਹਾਡਾ ਪਿਆਗਾ ਲੈਂਗੁਏਜ ਤੋਂ ਲੈ ਕੇ ਆ ਪਿਆ। ਓਕੇ language is processed much more intensely in left hemisphere. Okay, ਇਹ ਵੀ ਤੁਹਾਨੂੰ ਡਾਇਰੈਕਟਲੀ ਦਿੱਤਾ ਪਿਆ ਸੀਗਾ ਇਹਨਾਂ ਨੇ। Okay 22 ਦੇਖੋ ਤੁਹਾਡਾ 22 ਦਾ ਤੁਹਾਡਾ ਆਉਣਾ A. Early language evaluation is collateral to body movement and thus affecting the preference of use of one-handed. ਵੀ ਮਤਲਬ ਜਿਹੜੀ ਆਪਣੀ early language ਦਾ ਕਾਹਦੇ ਨਾਲ ਕਨੈਕਸ਼ਨ ਹੁੰਦਾ ਹੈਗਾ, ਬੋਡੀ ਮੂਵਮੈਂਟ ਨਾਲ ਹੁੰਦਾ ਹੈਗਾ, ਤੇ ਆਪਣੇ ਵਨ ਹੈਂਡ ਯੂਜ਼ ਕਰਨ ਦੀ ਮਤਲਬ ਦੱਸਦੀ ਹੈ ਵੀ ਇਫੈਕਟ ਕਰਦੇ ਆ ਉਹਨੂੰ। ਤਾਂ ਇਹਦਾ ਤੁਹਾਡਾ ਪਿਆ ਸੀਗਾ 22 ਤੁਹਾਡਾ ਪਿਆ ਇਹ ਤੁਹਾਡਾ E ਪੈਰਾਗ੍ਰਾਫ 'ਚ ਜਮਾ ਲਾਸਟ ਜੇ ਤੇ ਪਿਆਗਾ। ਮਾਈਕਲ ਤੋਂ ਲੈ ਕੇ ਆ ਤੁਹਾਡਾ ਇਹ ਇੱਥੋਂ ਆ ਦੇਖੋ ਇੱਥੋਂ think ਤੋਂ ਲੱਗ ਦੋ think that organ of human speech lies in gestures. ਠੀਕ ਹੈ, ਮੂਵਮੈਂਟ ਹੋ ਗਿਆ, ਗੈਸਚਰ ਨੂੰ ਗੈਸਚਰ ਹੁੰਦਾ ਕਿਸੇ ਨੂੰ ਇਸ਼ਾਰਾ ਕਰਨਾ ਨਾ। gesture predated words and help language emerge. If left hemisphere began to dominate speech, it would have a dominated gesture too. ਵੀ ਮਤਲਬ ਇਹਨਾਂ ਨੇ ਉਹਦੇ ਵਿੱਚ ਕਨੈਕਸ਼ਨ ਦੱਸਿਆ ਗਿਆ ਹੈਗਾ ਵੀ ਜਿਹੜੇ ਲੈਫਟ ਹੈਂਡਡ ਹੁੰਦੇ ਹੈਗੇ ਤੇ ਉਹਨਾਂ ਦੀ ਮੂਵਮੈਂਟ 'ਚ ਕੀ ਫਰਕ ਹੁੰਦਾ। ਠੀਕ ਹੈ, ਓਕੇ 23 ਦੇਖੋ ਇਹਦਾ The study of twins show that genetic determination is not only factor for left-handedness. ਵੀ ਮਤਲਬ ਸਟੱਡੀ ਸ਼ੋ ਕਰਦੀ ਹੈ ਜਿਹੜਾ ਜੈਨੇਟਿਕ ਡਿਟਰਮੀਨੇਸ਼ਨ ਆ ਕੱਲਾ ਇਹ ਫੈਕਟਰ ਨਹੀਂਗਾ, ਕੱਲਾ ਕੱਲੇ ਲੈਫਟ ਹੈਂਡ ਵਾਲਿਆਂ ਵਾਸਤੇ ਫੈਕਟਰ ਨਹੀਂ ਹੈਗਾ। ਇਹ ਤੁਹਾਡਾ ਪਿਆ, ਇਹ ਆ ਤੁਹਾਡਾ ਹੈਗਾ ਸੀ ਯੈਸ। 23 ਤੁਹਾਡਾ ਪਿਆਗਾ ਇਹ ਪੈਰਾਗ੍ਰਾਫ ਮੈਮ ਲਾਸਟ ਲਾਈਨਸ। ਹਾਂ ਇਹ ਪੈਰਾਗ੍ਰਾਫ ਦੀ ਲਾਸਟ ਲਾਈਨ ਦੇਖੋ ਤੁਹਾਡੀ ਓਕੇ ਇੱਥੋਂ ਲੈ ਕੇ jeans therefore are not slowly means ਹੁੰਦਾ ਹੈਗਾ ਇਕੱਲਾ, ਠੀਕ ਹੈ, alone responsible for headness. ਠੀਕ ਹੈ, ਵੀ ਮਤਲਬ ਉਹ ਇਕੱਲੇ ਇੱਕ ਵਾਸਤੇ ਰਿਸਪੋਂਸਿਬਲ ਨਹੀਂ ਹੁੰਦਾ ਹੈਗਾ ਵੀ ਕਿਹੜਾ ਹੋਊਗਾ। 24 ਤੁਹਾਡਾ 23 ਦੇਖੋ ਤੁਹਾਡਾ ਕੁਐਸਚਨ ਸੀਗਾ
क्वेश्चन देखो, the study of twins show that genetic determination is not only factor for handness, मतलब ਜਿਹੜੇ genetic determination ਆਪਾਂ ਉਹ ਕਰਦੇ ਹਾਂ, ਠੀਕ ਹੈ, determination ਕਰਦੇ ਹਾਂ ਨਾ genetic ਦਾ genes ਦਾ, ਉਹ ਕੱਲਾ left hand ਵਾਲੇ ਵਾਸਤੇ ਨਹੀਂ ਹੁੰਦਾਗਾ। ਤਾਂ question 'ਚ ਵੀ ਇਹਨਾਂ ਨੇ ਇਹੀ ਕਿਹਾ ਗਿਆਗਾ। ਦੇਖੋ ਲਾਸਟ ਲਾਈਨ ਦੇਖੋ ਉਹਦੀ, genes therefore are not solely responsible for handness, ਵੀ ਮਤਲਬ ਉਹ ਕੱਲੇ ਇੱਕ ਵਾਸਤੇ ਰਿਸਪੌਂਸਿਬਲ ਨਹੀਂ ਹੁੰਦੇਗੇ, ਉਹ ਦੋਵਾਂ ਵਾਸਤੇ ਹੀ ਰਿਸਪੌਂਸਿਬਲ ਹੁੰਦੇ ਨੇ ਜੀਨਸ। ਓਕੇ, ਸੇਮ ਗੱਲ ਹੀ ਕਹੀ ਗਈ ਸੀ ਉਹਨਾਂ ਨੇ। ਉੱਪਰ ਮੈਮ ਟਵਿਨਸ ਦੀ ਗੱਲ ਵੀ ਕੀਤੀ ਹੋਈ ਹੈ, 1 of 5 set of identical twins involve one-handed। ਇਹ ਤਾਂ ਦੇਖੋ ਉਹਨਾਂ ਦੇ, ਇਹ ਤਾਂ ਵੈਸੇ ਗੱਲ ਕੀਤੀ ਗਈ ਆ, ਆਪਾਂ ਜੀਨਸ ਦੀ ਗੱਲ ਕਰ ਰਹੇ ਹਾਂ ਉਰੇ ਤਾਂ। ਹਾਂ ਫਿਰ ਉਹ ਇੱਕ ਵਾਸਤੇ ਤਾਂ ਨਹੀਂ ਹੁੰਦਾ ਨਾ, ਉਹ ਦੋਨੇ ਨੂੰ ਹੀ ਉਹ ਕਰਦਾ, ਆਇਡੈਂਟੀਫਾਈ ਕਰਦਾਗਾ ਵੀ ਕਿਹੜਾ ਲੈਫਟ ਹੈਂਡਡ ਹੋਊਗਾ ਤੇ ਕਿਹੜਾ ਰਾਈਟ ਹੈਂਡਡ ਹੋਊਗਾ, ਕੱਲੇ ਲੈਫਟ ਹੈਂਡਡ ਨੂੰ ਨਹੀਂ ਕਰਦਾ। ਇਹਨਾਂ ਨੇ ਵੀ ਸਲੇਲੀ ਤਾਂ ਹੀ ਦਿੱਤਾ ਗਿਆ, ਨਾਟ ਸਲੇਲੀ ਰਿਸਪੌਂਸਿਬਲ ਫॉर ਹੈਂਡਨੈਸ। ਓਕੇ ਓਕੇ 24th ਦੇਖੋ, ਮਾਰਕ ਡੈਕਸ ਰਿਪੋਰਟ ਵਾਸ ਵਾਈਡਲੀ ਐਕਸੈਪਟਡ ਇਨ ਹਿਸ ਟਾਈਮ, ਵੀ ਮਤਲਬ ਜਿਹੜੀ ਉਹਦੀ ਰਿਪੋਰਟ ਸੀ ਉਹ ਜ਼ਿਆਦਾ ਐਕਸੈਪਟ ਕੀਤੀ ਗਈ ਸੀ, ਬਹੁਤ ਜ਼ਿਆਦਾ ਉਹਦੇ ਟਾਈਮ ਵਿੱਚ। ਤਾਂ ਤੁਹਾਡਾ ਇਹ ਦੇਖੋ 24th ਤੁਹਾਡਾ ਪਿਆਗਾ ਹਾਂ ਡੀ ਪੈਰਾਗ੍ਰਾਫ ਦੀ ਜਿਹੜਾ ਮਤਲਬ ਜਿੱਥੋਂ ਆਪਾਂ ਪਹਿਲਾਂ ਕੀਤਾ ਸੀਗਾ, ਇਹਦਾ ਡੀ ਪੈਰਾਗ੍ਰਾਫ ਦਾ ਫਰਸਟ ਪੈਰਾ ਸੀਗਾ, ਉਹਦੀ ਲਾਸਟ ਲਾਈਨ ਦੇਖੋ, expert shows a little interest in Frenchman's ideas, ਵੀ ਮਤਲਬ ਬਹੁਤ ਇੰਟਰਸਟ ਨਹੀਂ ਸੀਗਾ, ਉਹ ਜਸਟ ਥੋੜਾ ਜੀ ਉਹਨਾਂ ਨੇ ਸ਼ੋਅ ਕੀਤਾ ਸੀ ਆਪਦਾ ਇੰਟਰਸਟ, ਉਹ ਜ਼ਿਆਦਾ ਫੇਮਸ ਨਹੀਂ ਸੀਗੇ ਆਪਦੇ ਟਾਈਮ 'ਚ। ਓਕੇ ਜਿੱਦਾਂ ਪਹਿਲਾਂ ਤੁਸੀਂ ਪੀਸੀਏ ਕਰਵਾਏ, ਉਸ ਤੋਂ ਬਾਅਦ ਆਥਰ ਮੈਚਿੰਗ ਕਰਵਾਏ, ਹੁਣ ਤੁਸੀਂ ਟਰੂ ਫਾਲਸ ਕਰਵਾ ਰਹੇ, ਜਿੱਦਾਂ ਟਰੂ ਫਾਲਸ ਉਸ ਤੋਂ ਬਾਅਦ ਚ ਮਿਲਣਗੇ ਜਾਂ ਪਹਿਲਾਂ ਵੀ ਮਿਲ ਸਕਦੇ ਆ? ਕਿਵੇਂ? ਜਿੱਦਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਿਸਟ ਆਫ ਪੀਸੀਏ ਕੀਤੇ, ਲਿਸਟ ਆਫ ਹੈਡਿੰਗ ਹਨਾ, ਉਸ ਤੋਂ ਬਾਅਦ ਆਥਰ ਮੈਚਿੰਗ ਕੀਤੇ, ਉਹ ਜਿੱਥੇ ਤੇ ਆਥਰ ਦਾ ਨੇਮ ਸੀ ਉੱਥੋਂ ਆਪਾਂ ਲੋਕੇਸ਼ਨ ਫਾਈਂਡ ਕਰ ਲਈ, ਹੁਣ ਦੈਨ ਟਰੂ ਫਾਲਸ ਆਏ। ਹੁਣ ਟਰੂ ਫਾਲਸ ਕਰਨ ਲਈ ਸਭ ਤੋਂ ਪਹਿਲਾਂ ਜੋ ਵੀ ਕੁਐਸਚਨ ਪੁੱਛਿਆ ਗਿਆ ਆ ਉਹਦਾ ਰੀਡ ਕਰਨਾ, ਪੈਰਾਗ੍ਰਾਫ ਏ ਤੋਂ ਸਟਾਰਟ ਕਰਨਾ ਆ ਜਾਂ ਕਿੱਧਰੋਂ ਸਟਾਰਟ ਕਰਨਾ, ਮੈਂ ਇਹ ਪੁੱਛ ਰਹੀ। ਉਹ ਦੇਖੋ ਤੁਸੀਂ ਨਾ ਪਹਿਲਾਂ ਜਿਵੇਂ ਤੁਸੀਂ ਪਹਿਲਾਂ ਲਿਸਟ ਆਫ ਹੈਡਿੰਗਸ ਨਾ ਕਰਿਆ ਕਰੋ, ਤੁਸੀਂ ਪਹਿਲਾਂ ਜਿਵੇਂ ਟਰੂ ਫਾਲਸ ਹੋ ਗਏ ਤੁਹਾਨੂੰ ਦਿੱਤੇ ਹੋਏ ਆ ਨਾ, ਤੁਸੀਂ ਉਹ ਕਰ ਲਿਆ ਕਰੋ। ਫਿਰ ਉਹਦੇ ਨਾਲ ਤੁਹਾਡਾ ਪਤਾ ਕੀ ਹੋਊਗਾ, ਜੇ ਤੁਸੀਂ ਪਹਿਲਾਂ ਟਰੂ ਫਾਲਸ ਕਰੋਗੇ ਤੁਹਾਨੇ ਉਹ ਤਾਂ ਪਤਾ ਤੁਹਾਨੂੰ ਹੁਣ ABCD ਤਿੰਨੇ ਕਿਸੇ ਨਾ ਪੈਰਿਆਂ ਚੋਂ ਤਾਂ ਹੋਣਗੇ ਨਾ ਉਹ ਟਰੂ ਫਾਲਸ, ਤਾਂ ਕਿ ਉਹ ਤੁਹਾਨੂੰ ਥੋੜਾ ਜਿਹਾ ਗੈਸ ਹੋਣ ਲੱਗ ਜਾਵੇ ਕਿਹੜੇ ਪੈਰਾਗ੍ਰਾਫ 'ਚ ਕਾਹਦੀ ਗੱਲ ਕੀਤੀ ਗਈ ਹੈ। ਤਾਂ ਇਹਦੇ ਨਾਲ ਤੁਹਾਡੇ ਲਈ ਈਜ਼ੀ ਹੋ ਜਾਊਗਾ ਵੀ ਤੁਸੀਂ ਕੁਛ ਕੁ ਪੈਰਾਗ੍ਰਾਫਸ ਫਿਰ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਤੁਸੀਂ ਬਿਨਾਂ ਦੇਖੇ ਤੁਸੀਂ ਆਂਸਰ ਲਾ ਸਕਦੇ ਹੋ ਵੀ ਹਾਂ ਆਹ ਪੈਰਾਗ੍ਰਾਫ 'ਚ ਆਹ ਗੱਲ ਕੀਤੀ ਗਈ ਸੀਗੀ, ਠੀਕ ਹੈ। ਤੇ ਪਹਿਲਾਂ ਟਰੂ ਤੁਸੀਂ ਫਾਲਸ ਕਰਨੇ ਨਾ, ਹਾਂ ਪਹਿਲਾਂ ਉਹ ਕਰ ਸਕਦੇ ਹੋ ਤੁਸੀਂ, ਕਿਉਂਕਿ ਦੇਖੋ ਜੇ ਤੁਸੀਂ ਉਹ ਪੜ੍ਹਨ ਲੱਗੇ ਫਿਰ ਤੁਹਾਨੂੰ ਸਾਰਾ ਪੈਰਾ ਪੜ੍ਹਨਾ ਪਊਗਾ, ਫਿਰ ਉਹ ਟਾਈਮ ਵੇਸਟ ਹੋਊਗਾ ਤੁਹਾਡਾ ਐਵੇਂ ਤਾਂ। ਠੀਕ ਹੈ, ਤਾਂ ਦੇਖੋ ਫਿਰ ਤੁਸੀਂ ਦੇਖੋ, ਤੁਸੀਂ ਜਦੋਂ ਤੁਸੀਂ ਟਰੂ ਫਾਲਸ ਕਰਨੇ ਫਿਰ ਤੁਸੀਂ ਕੀਵਰਡਸ ਚੱਕਣੇ ਵੀ ਕੀ ਗੱਲ ਕੀਤੀ ਗਈ ਹੈ ਇਹਦੇ 'ਚ, ਠੀਕ ਹੈ, ਕਾਹਦੇ ਬਾਰੇ ਕੀਤੀ ਗਈ ਆ। ਉਹ ਤੁਸੀਂ ਇੱਕ ਸਪੈਸੀਫਿਕ ਵਰਡ ਦੇਖਣਾਗਾ ਵੀ ਕਿਹੜਾ ਇਹਦਾ ਕੀਵਰਡ ਬਣਦਾਗਾ, ਵੀ ਕਿਹੜਾ ਆਪਾਂ ਨੂੰ ਜਮਾ ਹੀ ਦਿਖ ਜੂਗਾ ਜਦੋਂ ਆਪਾਂ ਮਤਲਬ ਦੇਖਣ ਜਾਵਾਂਗੇ ਪੈਸੇਜ, ਉਹ ਵਾਲਾ। ਓਕੇ ਮੈਮ। ਓਕੇ ਜੀ, ਤਾਂ ਫਿਰ ਹੁਣ ਦੇਖੋ ਤੁਹਾਡਾ ਮੈਂ ਕਿਹੜਾ ਕਰਵਾ ਰਹੀ ਸੀ, 24th ਵਾਲਾ ਹੋ ਗਿਆ ਸੀ ਆਪਣਾ। 25 ਦੇਖੋ, John Varda based his findings on his research people, ਇਹ ਤੁਹਾਡਾ not given ਆ, 26 ਵੀ ਤੁਹਾਡਾ not given ਹੀ ਸੀਗਾ। ਤਾਂ ਇਸ ਪੈਸੇਜ 'ਚ ਕਿਸੇ ਨੂੰ ਹੋਰ ਕੋਈ ਡਾਊਟ ਹੈ? No ma'am। No ma'am। ਓਕੇ ਸੋ ਨੈਕਸਟ ਪੈਸੇਜ ਦੇਖੋ ਤੁਹਾਡਾ, ਨੈਕਸਟ ਪੈਸੇਜ ਕੀਤਾ ਕਿਸੇ ਨੇ? Yes ma'am। Ma'am yes No ਕੀਤਾ ma'am। ਹੋਇਆ। No ma'am। ਇਟਸ ਓਕੇ, ਓਪਨ ਰੀਡਿੰਗ ਕਰਵਾਉਣੇ ਹੈਗੇ। ਓਕੇ ਸੋ ਫਰਸਟ ਦੀ ਦੇਖੋ ਤੁਸੀਂ, ਫਰਸਟ ਬੀ ਦਾ ਤੁਹਾਡਾ ਆਨਸਰ ਆਏਗਾ 7, ਫਰਸਟ ਡਿਸਕਵਰੀ ਆਫ ਸquished comet। comet ਕੀ ਹੁੰਦਾ ਹੈਗਾ? ਆਪਾਂ ਧੂਮਕੇਤੂ ਨਹੀਂ ਕਹਿ ਦਿੰਦੇ ਕਿ ਇੱਕ ਮਤਲਬ ਆਬਜੈਕਟ ਹੁੰਦਾ ਸਪੇਸ 'ਚ ਜਿਹੜਾ ਕਿ ਇੱਕ ਸਟਾਰ ਵਾਂਗੂ ਬ੍ਰਾਈਟ ਹੁੰਦਾ, ਤਾਰੇ ਵਾਂਗੂ ਪੂਰਾ ਚਮਕਦਾ ਹੁੰਦਾ, ਉਹਨੂੰ ਕਹਿੰਦੇ ਹੈਗੇ। ਓਕੇ ਓਕੇ ਮੈਮ। ਓਕੇ ਤਾਂ ਦੇਖੋ ਇਹਦਾ ਤੁਹਾਡਾ ਆਨਸਰ ਆਉਣਾ ਸੀਗਾ ਵੀ ਪਹਿਲੀ ਡਿਸਕਵਰੀ ਉਹਦੀ ਕਦੋਂ ਹੋਈ ਸੀ। ਤਾਂ ਇਹ ਤੁਹਾਡੇ ਬੀ ਦਾ ਹੈਗਾ, ਪੈਰਾਗ੍ਰਾਫ ਦਾ ਆਨਸਰ ਹੈਗਾ ਬੀ। ਦੇਖੋ ਆਪਾਂ ਪੜ੍ਹ ਕੇ ਦੇਖਦੇ ਹਾਂ ਦੀ ਲੋਕੇਸ਼ਨ ਕਿੱਥੇ ਹੈਗੀ।
ਡੀ ਚ ਮੈਮ ਉਹਨਾਂ ਨੇ ਸਾਰਾ ਐਕਸਪਲੇਨ ਕਰਿਆ ਹੋਇਆ ਹੈਗਾ ਤਾਂ ਇਹ ਦੇਖੋ ਵਾਲੀ ਉਹਦਾ ਬੀ ਦਾ ਇੱਥੋਂ ਜੇ ਤੁਹਾਨੂੰ ਜ਼ਿਆਦਾ ਪਤਾ ਲੱਗਦਾ ਹੈਗਾ ਕੁਐਸਚਨ 27 ਓਕੇ ਲਾਸਟ ਲਾਈਨਸ ਦੇਖੋ ਬੀ ਦੀਆਂ ਦ ਫਰਸਟ ਆ ਦੇਖੋ ਇੱਥੋਂ ਲਿਖੇ ਫਰਸਟ ਡਿਸਕ੍ਰਾਈਬ ਐਜ਼ ਅ ਸਕੁਅਰ ਕੌਮੇਟ ਜਦੋਂ ਤੁਹਾਨੂੰ ਫਰਸਟ ਕਹਿਤਾ ਨਾ ਮਤਲਬ ਇੱਥੋਂ ਹੀ ਕਦੋਂ ਉਹ ਹੋਇਆਗਾ ਤੁਹਾਨੂੰ ਇੱਥੋਂ ਹੀ ਗੈਸ ਮਿਲ ਗਿਆ ਸੀ ਇੱਕ ਲਾਈਨ ਤੋਂ ਠੀਕ ਹੈ ਜੀ ਮੈਮ ਇਹ ਚ ਹੈਡਿੰਗ ਚ ਇਦਾਂ ਵੀ ਹੁੰਦਾ ਗਾ ਵੀ ਕੋਈ ਕੀਵਰਡ ਜਿਹਦਾ ਹੈਡਿੰਗ ਦੇ ਵਿੱਚ ਲਿਖਾ ਆ ਜੇ ਆਪਾਂ ਉਹੀ ਫਾਈਂਡ ਆਊਟ ਕਰੀਏ ਆਪਣੇ ਪੈਰਾਗ੍ਰਾਫ ਦੇ ਵਿੱਚ ਜਿਹਦੇ ਚ ਆਪਾਂ ਨੂੰ ਲੱਗ ਰਿਹਾ ਜੇ ਆਪਾਂ ਨੂੰ ਇੱਕ ਤੋਂ ਵੱਧ ਮਤਲਬ ਦੋ ਮਿਲ ਗਏ ਮੰਨ ਲਓ ਕੀਵਰਡ ਉਹੀ ਹੈਡਿੰਗ ਵਾਲੇ ਜਾਂ ਸੇਮ ਹੀ ਨਹੀਂ ਨਿਕਲਦਾ ਤਾਂ ਆਪਾਂ ਮਤਲਬ ਕਿ ਥੋੜਾ ਗੈਸ ਜਿਹਾ ਲਗਾ ਕੇ ਉਹ ਚੀਜ਼ ਉਹਨੂੰ ਆਨਸਰ ਲਾ ਸਕਦੇ ਆ ਜਾਂ ਫੁੱਲ ਮੀਨਿੰਗ ਜਿੰਨਾ ਟਾਈਮ ਆਪਾਂ ਨੂੰ ਕਲੀਅਰ ਨਹੀਂ ਹੁੰਦਾ ਉਹਨਾਂ ਟਾਈਮ ਆਪਾਂ ਆਨਸਰ ਨਾ ਉਹ ਕਰੀਏ ਦੇਖੋ ਜੇ ਤਾਂ ਤੁਹਾਡਾ ਤੁਸੀਂ ਕੀਵਰਡ ਚੱਕਿਆ ਜੇ ਤਾਂ ਉਹ ਕੀਵਰਡ ਕੱਲੇ ਇੱਕ ਪੈਰੇ 'ਚ ਹੀ ਆਗਾ ਤਾਂ ਉੱਥੋਂ ਪੜ੍ਹ ਕੇ ਦੇਖੋ ਲਾਓ ਹਨਾ ਕਿਉਂਕਿ ਉਹ ਹਾਂਜੀ ਓਨਲੀ ਕੀਵਰਡ ਹੈ ਜਿਹੜਾ ਉੱਥੇ ਹੈਗਾਗਾ ਫਿਰ ਤਾਂ ਤੁਸੀਂ ਲਾ ਸਕਦੇ ਹੋ ਜੇ ਅਦਰਵਾਈਜ਼ ਹੋਰ 'ਚ ਵੀ ਹੈ ਫਿਰ ਤੁਹਾਨੂੰ ਪੜ੍ਹ ਕੇ ਲਾਉਣਾ ਪਵੇਗਾ ਦੇਖੋ ਇਹਨਾਂ 'ਚ ਪਤਾ ਕੀ ਓਕੇ ਮੈਮ ਫਰਕ ਹੁੰਦਾ ਹੈ ਜਿਹੜੇ ਲਿਸਟ ਆਫ ਹੈਡਿੰਗਸ ਹੁੰਦੇ ਨੇ ਇੱਕ ਤਾਂ ਨਾ ਇੱਕ ਹੁੰਦੇ ਨੇ ਜਿਹੜੇ ਉਹ ਪੈਰਾਗ੍ਰਾਫ ਕੰਟੇਨ ਕਰਦੇ ਆ ਇਨਫੋਰਮੇਸ਼ਨ ਇੱਕ ਹੋਰ ਹਾਂਜੀ ਹੁੰਦੇ ਆ ਨਾ ਹਾਂਜੀ ਹਾਂਜੀ ਜਿਹੜੇ ਲਿਸਟ ਆਫ ਹੈਡਿੰਗਸ ਹੁੰਦੇ ਆ ਉਹਦੇ ਦੇਖੋ ਆਪਾਂ ਪੂਰੇ ਪੈਰੇ ਦਾ ਆਪਾਂ ਕਹਿ ਦਿੰਦੇ ਹੁੰਦੇ ਆ ਪੰਜਾਬੀ 'ਚ ਜਿਵੇਂ ਨਿਚੋੜ ਕੱਢਣਾ ਹੁੰਦਾ ਨਾ ਆਪਾਂ ਇੱਕ ਲਾਈਨ ਕੱਢਣੀ ਆ ਪੂਰੇ ਪੈਰੇ 'ਚੋਂ ਉਦੋਂ ਆਪਾਂ ਨੂੰ ਪੈਰੇ ਦੀਆਂ ਫਰਸਟ 2 ਲਾਈਨਸ ਜਾਂ ਲਾਸਟ 2 ਵਾਲੀਆਂ ਲਾਈਨਸ 'ਚ ਮਿਲ ਜਾਂਦਾ ਆਪਾਂ ਜੇ ਆਪਾਂ ਆਨਸਰ ਕੱਢਣਾ ਉਹਦਾ ਤੇ ਜਿਹੜੇ ਪਰ ਤੁਸੀਂ ਹਾਂਜੀ ਤੁਹਾਡੀ ਇਨਫੋਰਮੇਸ਼ਨ ਕੰਟੇਨ ਕਰਦਾ ਪੈਰਾਗ੍ਰਾਫ ਉਹ ਪਤਾ ਕੀ ਹੁੰਦਾ ਉਹ ਤੁਸੀਂ ਲਾ ਸਕਦੇ ਹੋਗੇ ਉਹਦੇ ਤੁਹਾਨੂੰ ਇੱਕ ਲਾਈਨ ਵੀ ਮਿਲ ਗਈ ਇੱਕ ਕੀਵਰਡ ਵੀ ਮਿਲ ਗਿਆ ਤੁਸੀਂ ਉਹ ਤੋਂ ਵੀ ਲਾ ਸਕਦੇ ਹੋ ਆਨਸਰ ਉਹ ਜ਼ਿਆਦਾ ਈਜ਼ੀ ਹੁੰਦੇ ਨੇਗੇ ਇਹਨਾਂ ਨਾਲ ਓਕੇ ਕਿਉਂਕਿ ਮੈਮ ਇਹ ਚੋਂ ਆਪਾਂ ਆਏ ਹੁੰਦਾ ਵੀ ਇਹਦੀਆਂ ਆਪਾਂ ਪੂਰੇ ਪੈਰੇ ਨੂੰ ਆਪਾਂ ਇੱਕ ਲਾਈਨ ਕੱਢਣੀ ਹੁੰਦੀ ਆ ਪੂਰੇ ਪੈਰੇ ਚੋਂ ਲਿਸਟ ਆਫ ਹੈਡਿੰਗਸ ਚੋਂ ਓਕੇ ਮੈਮ ਓਕੇ ਜੀ ਨੈਕਸਟ ਦੇਖੋ ਤੁਹਾਡਾ ਸੀ ਪੈਰਾਗ੍ਰਾਫ ਦਾ ਹੈਡਿੰਗ ਕੀ ਬਣਦਾ ਤੁਹਾਡਾ 4th ਸਟ੍ਰਿੰਗ ਆਫ ਪੀਅਰਸ ਪੀਅਰਸ ਕੀ ਹੁੰਦੇ ਹੈਗੇ ਫਰੈਂਡਸ ਮੈਮ ਕੀ ਹੁੰਦੇ ਆ ਮੈਮ ਇਸ ਦਾ ਆਨਸਰ ਐਕਸ ਹੈ ਕੀ ਕਹਿ ਰਹੇ ਹੋ ਤੁਸੀਂ 28 ਦਾ 28 ਦਾ 10th ਆਨਸਰ ਹੈ ਨੋ 4 ਆਨਸਰ ਹੈਗਾ 4 ਆਨਸਰ ਆ 4 ਦੇਖੋ ਤੁਹਾਡਾ ਆ ਪਿਆਗਾ ਸਟ੍ਰਿੰਗ ਆਫ ਪੀਅਰਸ ਪੀਅਰਸ ਹੁੰਦੇ ਨੇ ਮੋਤੀ ਤੇ ਦੇਖੋ ਤੁਹਾਨੂੰ ਇੱਕ ਸਿੰਪਲ ਲਾਈਨ ਤੁਸੀਂ ਹੁਣ ਕਹਿ ਕੇ ਹਟੇ ਸੀ ਨਾ ਇੱਕ ਲਾਈਨ ਤੋਂ ਲਾ ਸਕਦੇ ਆ ਇੱਧਰ ਦੇਖੋ ਯੈਸ ਤੁਹਾਨੂੰ ਮੈਮ ਇਹ ਜਮਾ ਇੱਕ ਸਿੱਧੀ ਲਾਈਨ 'ਚ ਪਿਆ ਸੀਗਾ ਇਹ ਤਾਂ ਆਨਸਰ ਤੁਹਾਡਾ ਸੀ ਦਾ ਸੀ ਪੈਰਾਗ੍ਰਾਫ ਦੇਖੋ ਤੁਹਾਡਾ ਆ ਪਿਆ ਆ ਪਿਆ the term string of ਯੈਸ ਮੈਮ peers were ਸਟ੍ਰਿੰਗ ਆਫ soon ਪਰਲਸ coined ਯੈਸ ਮੈਮ ਇਹਦੀ ਗੱਲ ਸਿਰਫ ਇਹ ਪੈਰੇ 'ਚ ਹੀ ਹੋਈ ਸੀ ਹਾਂਜੀ ਮੈਮ ਓਕੇ ਨੈਕਸਟ ਦੇਖੋ ਤੁਹਾਡਾ ਡੀ ਪੈਰਾਗ੍ਰਾਫ ਦਾ ਤੁਹਾਡਾ ਬਣਦਾ ਗਾ ਡੀ ਪੈਰਾਗ੍ਰਾਫ ਦਾ ਤੁਹਾਡਾ ਬਣਦਾ 3 ਸਾਈਜ਼ ਆਫ ਕੋਮੇਟ ਵੀ ਉਹਦਾ ਸਾਈਜ਼ ਕੀ ਹੁੰਦਾਗਾ ਕਿਵੇਂ ਹੁੰਦਾਗਾ ਤਾਂ ਡੀ ਪੈਰਾਗ੍ਰਾਫ 'ਚ ਸਾਰੀ ਉਹਦੀ ਹੀ ਗੱਲ ਕੀਤੀ ਗਈ ਸੀ ਇਹ ਸਟਾਰਟਿੰਗ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਦ ਸਾਈਜ਼ ਆਫ original comet and each of the fragments ਠੀਕ ਹੈ ਹਾਂਜੀ ਜੀ ਮੈਮ ਇਹਦੇ ਕੰਪੇਅਰ ਮੈਮ ਜਿਹੜਾ ਫਰਸਟ ਪੈਸੇਜ ਸੀ ਉਹਦੀਆਂ ਹੈਡਿੰਗਸ ਥੋੜੀਆਂ ਡਿਫਿਕਲਟ ਸੀ ਹਾਂ ਇਹਦੀਆਂ ਥੋੜੀਆਂ ਈਜ਼ੀ ਨਹੀਂ ਆ ਉਹਦੇ ਨਾਲੋਂ ਤਾਂ ਤੁਹਾਡਾ ਈ ਯੈਸ ਪੈਰਾਗ੍ਰਾਫ ਮੈਮ ਦੇਖੋ ਈ ਪੈਰਾਗ੍ਰਾਫ ਦੀ ਤੁਹਾਡੀ ਹੈਡਿੰਗ ਬਣੂਗੀ 8th ਪਾਵਰ ਜਨਰੇਟਡ ਫਰੋਮ ਦੀ ਕੋਲਿਜ਼ਨਸ ਯੈਸ ਹੁੰਦੇ ਮੈਮ ਨੇਗੇ ਉਸ ਚ ਜਦੋਂ ਉਹਨਾਂ ਨੇ ਨਾ ਕਿਸੇ ਪਾਵਰ ਮੈਂਸ਼ਨ ਕਰੀ ਹੋਈ ਆ ਪੈਰਾਗ੍ਰਾਫ ਦੇ ਹਾਂ ਵਿੱਚ ਵੀ ਇੰਨੀ ਪਾਵਰ ਉਹ એનર્ਜੀ ਮਿਲੇਗੀ ਹਾਂਜੀ ਤਾਂ ਕੋਲਿਜ਼ਨਸ ਹੁੰਦਾ ਜਦੋਂ ਕਿਸੇ ਦੋ ਉਹਦੀ ਟੱਕਰ ਹੁੰਦੀ ਆ ਆਪਸ ਚ ਉਹਨੂੰ ਕਹਿੰਦੇ ਹੈਗੇ ਠੀਕ ਹੈ ਕੋਲਿਜ਼ਨ ਹੁੰਦਾ ਟੱਕਰ ਓਕੇ ਮੈਮ ਤਾਂ ਇਹ ਵੈਸੇ ਮੈਮ ਪੈਰਾਗ੍ਰਾਫ ਦੋ ਚ ਕੰਫਿਊਜ਼ ਸੀ ਮੈਂ ਕਿਉਂਕਿ ਦੋ ਪੈਰਾਗ੍ਰਾਫ ਦੇ ਹਾਂ ਵਿੱਚ ਦੋ ਸੀਜ਼ਨ ਵਰਡ ਦਾ ਪੈਰਾਗ੍ਰਾਫ use ਹਾਂ ਹਾਂਜੀ ਇਹਦਾ ਸੇਮ ਸੀਗਾ ਤਾਂ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਇਹਦਾ ਈ ਪੈਰਾਗ੍ਰਾਫ ਦਾ ਤੁਹਾਡਾ ਆਉਣਾ ਸੀਗਾ 8 ਇਹਨਾਂ ਨੇ ਕਿਹਾ ਸੀ ਨਾ ਪਾਵਰ ਜਨਰੇਟ ਤਾਂ ਈ ਪੈਰਾਗ੍ਰਾਫ ਹੈ ਨਾ ਤੁਹਾਡਾ ਇਹ ਯੈਸ ਮੈਮ ਹਾਂ ਈ ਪੈਰਾਗ੍ਰਾਫ ਦਾ ਦੇਖੋ ਤੁਹਾਡਾ ਇਹਦਾ ਇੱਥੋਂ ਹੀ ਹੋਣਾ ਸੀਗਾ ਉਸ ਮੈਮ 5 ਲੱਖ ਮਿਲੀਅਨ ਟਨਸ ਆਫ TNT ਹਾਂ ਹਾਂ એનર્ਜੀ ਇਕੁਇਵਲੈਂਟ ਈ ਦੀ ਥਰਡ ਲਾਈਨ ਦੇ ਵਿੱਚ ਗਿਵਨ ਆ ਮੈਮ ਹਾਂ ਹਾਂ ਆ ਪਿਆ ਦੇਖੋ ਤੁਹਾਡਾ ਇੱਥੋਂ ਆਉਣਾ ਇਹ ਮੈਮ ਉੱਪਰ ਵਾਲੇ ਈ ਵਾਲੇ ਪੈਰਾਗ੍ਰਾਫ 'ਚ ਉਹ FID ਸੌਰੀ
ਹਾਂਜੀ ओके इधर देखो फ्रैगमेंट वर द कोर्स टू कोलाइड विद यूपिटर कोलाइड हो गया टक्कर विद यूपिटर जदों दी मतलब टक्कर होंदी है यूपिटर नाल ड्यूरिंग जुलाई 1944 ਤਾਂ ਇਹਦੀ ਕਿੰਨੀ એનર્ਜੀ ਹੁੰਦੀ ਹੈ ਅਪਰੋਕਸੀਮੇਟਲੀ ਦੇਖੋ ਠੀਕ ਹੈ ਤਾਂ ਉਹ ਦੱਸਿਆ ਗਿਆ ਇਹਦੇ ਚ ਵੀ ਟੱਕਰ ਨਾਲ ਕਿੰਨੀ ਕ એનર્ਜੀ ਹੋ ਜਾਂਦੀ ਹੈਗੀ 5 ਲੱਖ ਮਿਲੀਅਨ ਟਨਸ ਹੁੰਦੀ ਹੈਗੀ ਠੀਕ ਹੈ ਜੀ ਤਾਂ ਯੈਸ ਮੈਮ ਨੈਕਸਟ ਯੈਸ ਆਪਣਾ ਹਾਂ ਇਹ ਵੀ ਆਪਣਾ ਵੈਸੇ ਸਿੱਧਾ ਹੀ ਪਿਆ ਸੀਗਾ ਕਿਉਂਕਿ ਇਹਨਾਂ ਨੇ ਆਹੀ ਪੁੱਛਿਆ ਸੀ ਵੀ ਪਾਵਰ ਜਨਰੇਟਡ ਫਰੋਮ ਦੀ ਕੋਲੀਜ਼ਨ ਟੱਕਰ ਨਾਲ ਕਿੰਨੀ ਕ એનર્ਜੀ ਹੁੰਦੀ ਹੈਗੀ ਤੁਹਾਨੂੰ 8th ਹੈਡਿੰਗ ਐਵੇਂ ਹੀ ਦਿੱਤਾ ਹੋਇਆ ਸੀ ਤੇ ਇਹ ਸੇਮ ਹੀ ਪਿਆ ਸੀਗਾ ਹਾਂਜੀ ਤੁਹਾਡਾ ਹਾਂਜੀ ਹਾਂਜੀ ਠੀਕ ਹੈ ਤਾਂ ਫਿਰ ਹੁਣ F ਦੇਖੋ F ਦਾ ਤੁਹਾਡਾ ਆਉਣਾ ਸੀਗਾ ਸੈਕਿੰਡ collisions on stage F ਦਾ ਤੁਹਾਡਾ ਆਉਣਾ ਸੀਗਾ ਮੈਮ ਵੀ ਇੱਥੇ ਉਹਦੀ ਨਾ ਸਟੇਜ ਸਟੇਜ ਦਾ ਕਿਤੇ ਵੀ ਜ਼ਿਕਰ ਨਹੀਂ ਸੀ ਪਤਾ ਨਹੀਂ ਮੈਨੂੰ ਨਹੀਂ ਲੱਭਿਆ ਮੈਂ ਤਾਂ ਫਸਟ ਲਾਇਆ ਓਕੇ ਤੁਸੀਂ ਆਹ ਦੇਖੋ ਤੁਹਾਨੂੰ ਇੱਥੋਂ ਨਹੀਂ ਦਿੱਤਾ ਹੋਇਆ ਸੀ ਟੁੱਕ ਪਲੇਸ ਦਿੱਤਾ ਹੋਇਆ ਸੀ ਤੁਹਾਨੂੰ all took place ਇਹਦਾ ਮਤਲਬ ਹੋ ਗਿਆ ਸਟੇਜ ਠੀਕ ਹੈ ਓਕੇ ਮੈਮ ਸਟੇਜ ਦੇਖੋ 48 ਡਿਗਰੀ ਸਾਊਥ ਵਿੱਚ ਉਹੀ ਹੋ ਗਿਆ ਇਹਦਾ ਮਤਲਬ ਠੀਕ ਓਕੇ ਹੈ ਜੀ ਮੈਮ ਓਕੇ ਜੀ ਅੱਗੇ ਦੇਖੋ ਅੱਗੇ ਤੁਹਾਡੇ ਹੈਗੇ ਨੇ 32 ਦਾ ਤੁਹਾਡਾ ਆਉਣਾ ਸੀ ਬੀ ਪੈਰਾਗ੍ਰਾਫ ਵੀ ਉਹ ਐਕਸੀਡੈਂਟਲੀ ਡਿਟੈਕਟ ਹੋ ਗਿਆ ਸੀ ਖੋਜਿਆ ਗਿਆ ਸੀਗਾ ਜਿਹੜਾ ਸ਼ੂਮੇਕਰ ਮੈਮ ਇਹ ਤਾਂ ਲੈਵੀ ਟਰੂ ਹੈ 9 ਕੋਮੇਟਾ ਇਹ ਟਰੂ ਫਾਲਸ ਨਹੀਂ ਹੈਗੇ ਪੈਰਾਗ੍ਰਾਫ ਆ ਜਿਹੜਾ ਵੀ ਕਿਸੇ ਕਿਹਨੂੰ ਪੈਰਾਗ੍ਰਾਫ ਆਊਗਾ ਇਹਦੇ ਚੋ ਵਾਲਾ ਗਏ ਕੰਟੇਨ ਓਕੇ ਮੈਮ ਕਰਦਾ ਸੌਰੀ ਮੈਂ ਇਨਫੋਰਮੇਸ਼ਨ ਟਰੂ ਲਾਤਾ ਸੀ ਪਰ ਇਹਦਾ ਡੀ ਦੇ ਵਿੱਚ ਗਿਵਨ ਆ ਵੀ ਹਾਂ ਐਕਸੀਡੈਂਟਲੀ ਹਾਂ ਉਹਨਾਂ ਨੇ ਉਹ ਕੀਤਾ ਸੀ ਹਾਂਜੀ ਬੀ ਚ ਇਹਦਾ ਦਿੱਤਾ ਗਿਆ ਹੈਗਾ ਤੁਹਾਨੂੰ ਬੀ ਯੈਸ ਪੈਰਾਗ੍ਰਾਫ ਦਾ ਮੈਮ ਦੇਖੋ ਮੈਮ ਇਹਦੀ 5th ਲਾਈਨ ਦੇ ਵਿੱਚ ਗਿਵਨ ਆ ਦੇਖੋ ਹਾਂ 5th ਐਕਸੀਡੈਂਟ ਲਾਈਨ ਸਮ ਚ ਗਿਵਨ ਦਿੱਤਾ ਡਿਸਟ੍ਰੀਬਿਊਟਡ ਗਿਆ ਤੁਹਾਨੂੰ ਇਹ ਚ ਯੈਸ ਮੈਮ ਤੁਹਾਡਾ ਪਿਆ ਇਹ ਇੱਕ ਮਿੰਟ ਮੈਨੂੰ ਲਾਈਨ ਨਹੀਂ ਲੱਭ ਰਹੀ ਇਹੀ ਹੈ ਮੈਮ ਜਿੱਥੇ ਤੁਸੀਂ ਕਲਿੱਕ ਕਰ ਰਹੇ ਆ ਹੋ ਪਿਆ ਇਹੀ ਹੈ ਆ ਪਿਆ ਐਕਸੀਡੈਂਟ ਸਮ ਡੇਜ਼ ਪ੍ਰੀਵੀਅਸਲੀ ਠੀਕ ਹੈ ਜੀ ਐਕਸਪੋਜ਼ਡ ਬਾਈ ਮਤਲਬ ਰਿਵੀਲ ਹੋਇਆ ਠੀਕ ਹੈ ਜੀ ਹਾਂਜੀ ਮੈਮ ਇੱਥੋਂ ਲੈ ਕੇ which has been partially exposed by accident some days exposed ਹੋਣਾ ਵੀ accidentally expose ਹੋਣਾ reveal ਹੋਣਾ ਕੋਈ ਚੀਜ਼ ਲੱਭ ਜਾਣਾ ਨੈਕਸਟ ਦੇਖੋ ਤੁਹਾਡਾ 33 ਦਾ ਆਉਣਾ ਤੁਹਾਡਾ 33 ਪਹਿਲਾਂ ਤੁਸੀਂ ਉਹ ਦੇਖੋ the collision caused a spectral vision on Jupiter spectral ਮੈਮ ਇਹਦਾ ਆਈ ਹੁੰਦਾਗਾ ਹੈ ਹਾਂ ਇਹਦਾ ਐਚ ਹੈਗਾ ਜੀ ਸਟਰਕਚਰਲ ਹੁੰਦਾਗਾ ਵੈਰੀ ਇੰਪ੍ਰੈਸਿਵ ਟੂ ਸੀ ਮਤਲਬ ਆਪਾਂ ਨੂੰ ਦੇਖਦੇ ਬਹੁਤ ਸ਼ਾਨਦਾਰ ਚੀਜ਼ ਹੋਣਾ ਕੋਈ ਹਨਾ ਉਹ ਵਿਜ਼ਨ ਹੋਣਾ ਇਹਦਾ ਮਤਲਬ ਉਹ ਹੈਗਾ ਤਾਂ ਇਹਦਾ ਤੁਹਾਡਾ ਆਉਣਾ ਸੀਗਾ ਐਚ ਚ ਐਚ ਪੈਰਾਗ੍ਰਾਫ ਤੁਹਾਡਾ ਦੇਖੋ ਇੱਥੋਂ ਨਾ ਤੁਹਾਡਾ ਸਾਰਾ ਇੱਥੋਂ ਦਿੱਤਾ ਹੋਇਆ ਇਹਨਾਂ ਨੇ ਐਚ ਚ ਹਾਊਐਵਰ ਤੋਂ ਲੈ ਕੇ many of the chromatic fragments were sufficiently large to produce a spectral display ਆ ਇੱਥੋਂ ਸਾਰਾ ਤੁਹਾਡਾ ਲਾਸਟ ਤੱਕ ਇਹੀ ਆਉਣਾਗਾ ਤੁਹਾਡੇ ਇਹੀ ਦੱਸਿਆ ਗਿਆ ਵੀ ਉਹਦਾ ਕਿਵੇਂ ਵਿਊ ਹੁੰਦਾਗਾ ਠੀਕ ਹੈ ਜੀ ਹਾਂਜੀ ਮੈਮ ਇਹ ਤਾਂ ਸਪੈਕਟੂਲਰ ਜਿਹੜਾ ਵਰਡ ਸੀ ਉਹ ਵੀ ਗਿਵਨ ਸੀ ਜਿਹੜੀ ਹਾਂ ਉਹ ਵੀ ਸਪੈਕਟੂਲਰ ਦਿੱਤਾ ਵਿਜ਼ਨ ਸੀ ਡਿਸਪਲੇ ਦਾ ਮਤਲਬ ਵਿਜ਼ਨ ਦਾ ਮਤਲਬ ਇੱਕ ਲਾਈਨ ਚ ਕਲੀਅਰ ਕਰਤਾ ਸੀ ਇਹਨਾਂ ਨੇ ਹਾਂਜੀ ਓਕੇ ਨੈਕਸਟ ਦੇਖੋ ਤੁਹਾਡਾ 34 every single element of shoemaker levy 9 was labeled ਮਤਲਬ ਉਹ ਲੇਬਲਡ ਕੀਤਾ ਹੋਇਆ ਸੀਗਾ ਹਰੇਕ ਜਿਹੜਾ ਉਹਦਾ ਐਲੀਮੈਂਟ ਸੀ ਮਿਊਟ ਕਰੋ ਆਗੇ ਮਿਊਟ ਚੱਲ ਜਿਹੜੇ ਕੱਪੜੇ ਆਉਂਦਾ ਫੇਰ ਵੀ ਕੋਈ ਵੀ ਜਾਮਣੀ ਦੇ ਬਾਅਦ ਜਿਹੜੇ ਜਾਮਣੀ ਜਿਹੜਾ ਨਿਹਾਲਾ ਉਹਦੇ ਨਾਲ ਪ੍ਰੀਤ ਆ ਓਕੇ ਹੁਣ ਦੇਖੋ 34 ਦੇਖੋ every single element of shoemaker levy 9 was labeled ਮਤਲਬ ਹਰੇਕ ਜਿਹੜਾ ਉਹਦਾ ਐਲੀਮੈਂਟ ਸੀਗਾ shoemaker levy ਦਾ ਉਹ ਲੇਬਲਡ ਕੀਤਾ ਹੋਇਆ ਸੀਗਾ ਇਹ ਤੁਹਾਡਾ ਆਉਣਾ ਆਨਸਰ F ਚ ਦੇਖੋ ਜੀ ਤੁਹਾਡਾ ਇੱਥੋਂ ਲੈ ਕੇ ਆਗਾ however ਤੋਂ ਲੈ ਕੇ however ਤੁਹਾਡਾ ਪਿਆ ਆ ਪਿਆ ਮੈਮ ਹੁਣ ਲਾਸਟ ਦੇਖੀ ਥਰਡ ਨਹੀਂ ਲਾਈਨ
ਮੈਮ ਉਹਨਾਂ ਨੇ ਓਕੇ ਫਸਟ ਓਕੇ ਲਾਈਨ ਆ ਦੇ ਰਿਹਾ ਵਿੱਚ ਹੀ ਦੱਸਤਾ ਵੀ A to Z ਤੱਕ ਅਸੀਂ ਨੇ ਅਸਾਈਨ ਕਰੇ ਹੋਏ ਸੀ ਲੈਟਰਸ। ਮੈਮ ਸਟਾਰਟਿੰਗ ਚ ਵੀ ਉਹਨਾਂ ਨੇ ਕਿਹਾ ਹੀ ਹੈ ਈਚ ਫ੍ਰੈਗਮੈਂਟ ਵਾਜ਼ ਅਸਾਈਨਡ ਐਂਡ ਆਇਡੈਂਟੀਫਾਈ ਹਾਂ ਜੀ, ਇੱਥੋਂ ਹੀ ਆਉਣਾ ਸੀਗਾ, ਮਤਲਬ ਇਹਦੀ ਇੱਕ ਹੋਰ ਲਾਈਨ ਆ ਉੱਥੋਂ ਆ, ਇਹ ਸਾਰੇ ਪੈਰੇ ਚ ਇਹਦੀ ਗੱਲ ਕੀਤੀ ਗਈ ਹੈਗੀ। ਠੀਕ ਓਕੇ ਹੈ ਜੀ, ਮੈਮ। ਇੱਥੋਂ ਵੀ ਆ ਪਿਆ ਜਿਵੇਂ ਇੱਥੋਂ। ਠੀਕ ਹੈ ਜੀ। ਓਕੇ 35 ਦੇਖੋ, 35 ਚ ਤੁਹਾਡਾ ਆਊਗਾ ਸੀ, ਵਿਜ਼ੂਅਲ ਐਵੀਡੈਂਸ ਐਕਸਪਲੇਨ ਦ ਸਟਰਕਚਰ ਆਫ ਸ਼ੂਮੇਕਰ ਲੇਵਿਨ 9। ਜਿਵੇਂ ਉਹਦਾ ਸਟਰਕਚਰ ਐਵੀਡੈਂਸ ਨੇ ਜੀ, ਜਿਹਦਾ ਕਿਹਦਾ ਸਟਰਕਚਰ ਮਤਲਬ ਐਕਸਪਲੇਨ ਕਰਦੇ ਨੇ ਸ਼ੂਮੇਕਰ ਲੇਵੀ ਦਾ 9 ਆ ਜਿਹੜੀ। ਓਕੇ 35 ਦਾ ਤੁਹਾਡਾ ਆਨਸਰ ਆਉਣਾ ਸੀਗਾ ਸੀ ਪੈਰਾਗ੍ਰਾਫ ਚ। ਸੀ ਪੈਰਾਗ੍ਰਾਫ ਦੀ ਤੁਹਾਨੂੰ ਫਸਟ ਲਾਈਨ ਚ ਹੋ ਰਿਹਾ ਹੈਗਾ ਕਲੀਅਰ ਇਹ। telescope revealed the comet was composed of 21 ਥਰਡ ਲਾਈਨ ਚ ਦੱਸਤਾ ਕਹਿੰਦੇ ਹਬਲ ਟੈਲੀਸਕੋਪ ਨੇ ਪ੍ਰੂਫਸ ਦਿੱਤੇ ਸੀ, ਗ੍ਰਾਫਿਕ ਪ੍ਰੂਫਸ obtained by ਹਬਲ ਸਪੇਸ। ਹਾਂਜੀ ਹਾਂ, ਇਹ ਸਾਰੀ ਇੱਥੋਂ 2-3 ਲਾਈਨਸ ਇਹਦੀਆਂ ਕਲੀਅਰ ਕਰ ਰਹੀਆਂ ਨੇਗੀਆਂ ਵੀ ਤੁਹਾਡਾ ਉਹਦੇ ਕੀ ਐਕਸਪਲੇਨ ਕਰਦੇ ਸੀਗੇ, ਸਟਰਕਚਰ ਉਹਦਾ ਕਿਵੇਂ ਕਰਦੇ ਸੀਗੇ। ਠੀਕ ਹੈ ਜੀ। ਓਕੇ ਨੈਕਸਟ ਦੇਖੋ ਤੁਹਾਡੇ, ਇਹਦਾ ਆਨਸਰ ਆਉਣਾ ਸੀਗਾ ਤੁਹਾਡਾ ਸੀ ਪੈਰਾਗ੍ਰਾਫ। ਓਕੇ 36 ਦੇਖੋ, ਇਹਦਾ ਤੁਹਾਡਾ ਆਉਣਾ ਸੀਗਾ ਆਇਰਨ। 36 ਤੁਹਾਡੀ ਪਈ ਹੈਗੀ ਜੀ ਪੈਰਾਗ੍ਰਾਫ ਸੀ ਇੱਕ ਮਿੰਟ, ਪੈਰਾਗ੍ਰਾਫ ਹਾਂਜੀ ਜੀ ਪੈਰਾਗ੍ਰਾਫ ਦੀ ਫਸਟ ਲਾਈਨ ਚ ਹੀ ਪਈ ਹੈ ਤੁਹਾਡੀ ਇਹ। ਆ ਪਿਆ, ਆ ਪਿਆ ਜੀ। ਨਾਲੇ ਸਿਲੀਕੇਟਸ ਹੋ ਚੁੱਕੇ ਸੀ। ਹਾਂ ਇਹ ਵੀ ਨਾਲ ਹੀ ਪਿਆ ਜੀ। ਇਹ ਦੇਖੋ ਤੁਸੀਂ, ਇਹ ਕਿੰਨੀ ਈਜ਼ੀ ਸੀ ਤੁਹਾਡੇ ਵਾਸਤੇ ਲੱਭਣ ਲਈ, ਕਿਉਂਕਿ ਇਹ ਐਂਡ ਵਿੱਚ ਦਿੱਤਾ ਹੋਇਆ ਸੀ ਤੇ ਤੁਸੀਂ ਬਸ ਕੀਵਰਡਸ ਮੈਚ ਕਰਨੇ ਸੀਗੇ ਥੋੜੇ ਜਿਹੇ। ਠੀਕ ਹੈ ਜੀ। ਇਸ ਤੋਂ ਬਾਅਦ ਦੇਖੋ ਸਿਲੀਕੇਟਸ ਤੋਂ ਬਾਅਦ ਤੁਹਾਡੀ 38 ਵਾਲੀ ਦੇਖੋ ਮੋਲੀਕਿਊਲ। ਮੋਲੀਕਿਊਲ ਤੁਹਾਡੀ ਪਈ ਹੈਗੀ ਜੀ 38। ਨੈਕਸਟ ਜੀ ਪਈ ਹੈਗੀ ਆਪੇ ਮੋਲੀਕੂਲਰ ਫਾਰਮ। ਇਟਸ ਨਾਰਮਲ ਮੋਲੀਕੂਲਰ ਫਾਰਮ। ਦੇਖੋ ਇਹ ਵੀ ਤੁਹਾਨੂੰ ਨਾਲ ਲਾਈਨ ਦਿੱਤੀ ਪਈ ਹੈ ਨਾ, ਇਹ ਵੀ ਈਜ਼ੀ ਸੀ, ਤੁਹਾਨੂੰ ਈਜ਼ੀਲੀ ਲੱਭ ਜਾਣੀ ਸੀ ਇਹ। ਯੈਸ ਮੈਮ। ਸੇਮ ਟੂ ਸੇਮ ਪੰਗਾ ਸੀ ਉਧਰ, ਇੰਨਾ ਫਰਕ ਨਹੀਂ ਸੀਗਾ। ਤੁਸੀਂ ਕੀਵਰਡ ਮੂਰੋਂ ਕੀਵਰਡ ਦੇਖਦੇ ਤੁਹਾਨੂੰ ਮਿਲ ਜਾਣੀਆਂ ਸੀਗੀਆਂ। 39 ਦੇਖੋ, ਉਹ ਵੀ ਨੈਕਸਟ ਲਾਈਨ ਚ ਹੀ ਪਈ ਆ ਤੁਹਾਡੀ। ਨੈਕਸਟ ਕੀ, ਨੈਕਸਟ ਟੂ ਨੈਕਸਟ ਹੀ ਪਈ ਆ। ਓਕੇ ਜੀ। ਜੋਵਿਨ ਕਲਾਊਡ, ਯੈਸ ਮੈਮ। ਹਾਂਜੀ 40 ਦੇਖੋ ਤੁਹਾਡੀ, 40 ਵੀ ਤੁਹਾਡੀ ਨੈਕਸਟ ਲਾਈਨ ਚ ਪਈ ਹੈਗੀ। ਯੂਰਕਿੰਗ ਆ ਪਈ ਹੈ। ਯੈਸ ਮੈਮ। ਠੀਕ ਆ ਜੀ। ਓਕੇ ਕਲੀਅਰ ਹੈ ਮੈਮ। ਸਭ ਨੂੰ ਰੀਡਿੰਗ ਅੱਜ? ਯੈਸ ਮੈਮ ਮੈਮ। ਲਾਸਟ 2 ਬਲੈਂਕਸ ਦੱਸਿਓ ਆਨਸਰ। ਲਾਸਟ ਬਲੈਂਕ ਆ ਦੇਖੋ ਮੈਂ ਕੀਤੀ ਹੋਈ ਜੀ ਪੈਰਾਗ੍ਰਾਫ ਲਾਸਟ ਸੈਕੰਡ ਲਾਈਨ ਚ ਕੀਤੀ ਹੋਈ ਹੈ ਲਿਰਕਿੰਗ। ਲਿਰਕਿੰਗ ਮੈਮ 39 ਦਾ ਨਾ? ਨਹੀਂ ਨਹੀਂ, ਇਹ 40 ਦਾ ਹੈਗਾ। 39 ਦਾ ਤੁਹਾਡਾ ਹੈਗਾਗਾ ਜੂਵੀਅਨ ਕਲਾਊਡ ਟੌਪਸ। ਸਮਝ ਆ ਗਿਆ ਜੀ? ਯੈਸ ਹਾਂਜੀ। ਮੈਮ। ਮੈਮ ਜਿਹੜੀ ਫਸਟ ਰੀਡਿੰਗ ਆ ਇਲੈਕਟ੍ਰੋ ਰਿਸੈਪਸ਼ਨ ਵਾਲੀ, ਉਹਦੇ ਆਨਸਰ ਦੱਸ ਦੋਗੇ? ਐਂਡ ਥੋੜੀ ਜਿਹੀ ਡਿਸਕਸ਼ਨ ਚਾਹੀਦੀ ਸੀ ਉਹਦੀ। ਮੈਨੂੰ ਵੀ ਮੈਮ। ਓਕੇ, ਉਹ ਮੈਂ ਤੁਹਾਨੂੰ ਮੈਮ ਨਾਲ ਗੱਲ ਕਰ ਲਿਓ ਤੁਸੀਂ। ਓਕੇ ਮੈਮ। ਓਕੇ ਜੀ। ਓਕੇ ਤੁਹਾਡੀ ਰੀਡਿੰਗ ਇੱਥੇ ਹੀ ਖਤਮ ਹੁੰਦੀ ਹੈ ਤੇ ਕੱਲ ਨੂੰ ਤੁਸੀਂ ਨੈਕਸਟ ਕਰਨੀ ਹੈ ਰੀਡਿੰਗ, ਤੁਹਾਡਾ ਹੋਮਵਰਕ ਹੈ। ਤੁਹਾਨੂੰ ਦੱਸਿਆ ਸੀਗਾ PDF ਵੀ ਤੁਹਾਨੂੰ ਹੋਰ ਭੇਜਣਗੇ ਕਿ? ਮੈਮ ਨੇ ਕਿਹਾ ਵੀ PDF ਨਵਾਂ ਦਿੱਤਾ ਜਾਊਗਾ। ਹਾਂ ਤੁਹਾਨੂੰ ਨਵਾਂ PDF ਭੇਜਣਗੇ ਨਾ, ਜਿਹੜਾ ਉਹਦੀ ਫਸਟ ਵਾਲੀ ਜਿਹੜੀ ਹੋਊਗੀ ਉਹ ਤੁਸੀਂ ਕਰਨੀ ਆ, ਤੁਹਾਡਾ ਹੋਮਵਰਕ ਆ। ਮੈਮ ਫੁੱਲ ਰੀਡਿੰਗ ਕਰਨੀ ਹੈ? ਮੈਮ ਅੱਜ ਮਿਲੇਗਾ? ਹਾਂਜੀ ਉਹ ਦੇਖੋ ਤੁਸੀਂ ਫੁੱਲ ਕਰਨੀ ਹੈ ਕਿ ਤੁਸੀਂ ਇਕੱਲਾ ਫਸਟ ਪੈਸੇਜ ਹੀ ਕਰਨਾ? ਮੈਮ ਫੁੱਲ ਪੈਸੇਜ ਹੀ ਦਿਆ ਕਰੋ ਮੈਮ, ਓਕੇ ਇੱਕ ਠੀਕ ਹੈ। ਪੈਸੇਜ ਨਹੀਂ। ਓਕੇ ਫਿਰ ਠੀਕ ਹੈ ਮੈਮ ਜੀ, ਫਿਰ ਟਾਈਮ ਮੈਨੇਜ ਨਹੀਂ ਹੁੰਦਾ। ਤੁਸੀਂ ਕੱਲ ਨੂੰ ਸਾਰੇ ਦੇਖੋ, ਕਿਸੇ ਨੇ ਵੀ ਕੋਈ ਉਹ ਨਹੀਂ ਕਰਨਾ ਹੈਗਾ ਕਹਿਣਾ ਵੀ ਅਸੀਂ ਫਸਟ ਪੈਸੇਜ ਕੀਤਾ ਸਾਨੂੰ ਪਤਾ ਨਹੀਂ ਲੱਗਿਆ, ਤਾਂ ਕਲੀਅਰਲੀ ਸੁਣ ਲਓ ਵੀ ਕੱਲ ਨੂੰ ਸਭ ਨੇ ਫਸਟ ਸਾਰੀ ਰੀਡਿੰਗ ਹੀ ਕਰਨੀ ਆ। ਮੈਮ ਕਿਹੜਾ ਟੈਸਟ ਨੰਬਰ ਹੈ? ਮੈਮ ਸੈਂਡ ਟੈਸਟ ਕਰਨਾ। ਮੈਮ ਸੈਂਡ ਮੈਮ ਫਿਰ ਕਰਨਗੇ ਰੀਡਿੰਗ ਤੁਹਾਨੂੰ ਅੱਜ। ਟਾਈਮ ਨਾਲ ਸੈਂਡ ਕਰਵਾ ਦਿਓ, ਪ੍ਰਿੰਟ ਕਢਵਾਉਣੀ। ਹਾਂਜੀ ਕੋਈ ਨਾ। ਹਾਂਜੀ ਓਕੇ ਮੈਮ, ਤਾਂ ਹੀ ਫਿਰ ਕੱਲ ਤੋਂ ਕੰਟੀਨਿਊ ਕਰਾਂਗੇ ਪ੍ਰਿੰਟ ਕਢਵਾ ਕੇ ਅੱਜ। ਹਾਂਜੀ ਕੋਈ
ਫਿਰ ਅੱਜ ਤੇ ਹੁਣ ਤੁਹਾਨੂੰ ਨਿਕਲਣੇ ਹੀ ਆ ਪ੍ਰਿੰਟ। ਮੈਮ ਇਨਕੁਆਇਰੀ ਨੰਬਰ ਤੇ ਕਰ ਦਈਏ ਮੈਸੇਜ ਰੀਡਿੰਗ ਲਈ, ਰੀਡਿੰਗ ਦੀ ਹਾਂਜੀ ਪੀਡੀਐਫ ਲਈ? ਹਾਂਜੀ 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 ਕਰ ਦਿਓ ਤੁਸੀਂ, ਠੀਕ ਹੈ ਮੈਮ। ਯਾਦ ਕਰਵਾ ਦਿਓ ਮੈਮ ਤੇ ਇੱਕ ਵਾਰ, ਫਿਰ ਉਹ ਕਰ ਦੇਣਗੇ ਸੈਂਡ ਤੁਹਾਨੂੰ। ਓਕੇ ਮੈਮ, ਮੈਮ ਓਕੇ ਮੈਮ। ਮੈਮ ਅੱਜ ਹਾਂ ਪੀਡੀਐਫ ਫਿਰ ਕੱਲ ਹਾਂਜੀ ਤੱਕ ਪ੍ਰਿੰਟ ਕਢਵਾਉਣੀ, ਇਸ ਕਰਕੇ ਪੈਸੇਜ ਅੱਜ ਦਾ ਦਿਨ ਦੇ ਲਈ ਘੱਟ ਦੇ ਦਿਓ, ਫਿਰ ਕੱਲ ਨੂੰ ਫਿਰ 3 ਪੈਸੇਜ ਹੋ ਜਾਣਗੇ, ਫਿਰ ਕਈ ਵਾਰੀ ਪ੍ਰਿੰਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ। ਰਾਈਟ ਕਿਵੇਂ ਮੈਮ, ਕਹਿ ਕੱਲ ਤੋਂ ਮੈਮ ਸਟਾਰਟ ਰਹੇ? ਕਰ ਦਾਂਗੇ ਜਾਂ ਅੱਜ ਕਢਵਾ ਅੱਜ ਲਾਂਗੇ ਜਾਂ ਜਿੱਦਾਂ ਵੀ। ਕੱਲ ਤੋਂ ਫੁੱਲ ਪੈਸੇਜ ਮਤਲਬ 3 ਪੈਸੇਜ ਕਰਨੇ ਸਟਾਰਟ ਕਰ ਦਾਂਗੇ, ਅੱਜ ਦੇ ਲਈ ਥੋੜਾ ਜਿਹਾ ਅੱਜ ਤੇ ਉਹ ਕਰ ਮੈਮ ਦਿਓ। ਪਹਿਲੀ ਗੱਲ ਤੇ ਰੀਡਿੰਗ ਸ਼ਾਇਦ ਮਿਲੇ ਈਵਨਿੰਗ ਤੱਕ, ਇਸ ਕਰਕੇ ਹਰ ਵਾਰ ਹਾਂਜੀ ਈਵਨਿੰਗ ਤੱਕ ਦੇ ਫਿਲਹਾਲ ਤਾਂ ਜਾਂਦੇ ਓਕੇ ਨੇ। ਚਲੋ ਫਿਰ ਰੀਡਿੰਗ ਤੁਸੀਂ ਐਂ ਕਰੋ, ਅੱਜ ਦਾ ਦਿਨ ਤੁਸੀਂ ਕੱਲਾ ਫਰਸਟ ਪੈਸੇਜ ਕਰ ਲਿਓ, ਕੱਲ ਤੋਂ ਹਾਂਜੀ ਫਿਰ ਤੁਸੀਂ ਫੁੱਲ ਰੀਡਿੰਗ ਕਰ ਲਿਆ ਕਰੋ। ਹਾਂਜੀ ਮੈਮ ਐਵੇਂ ਕਰ ਓਕੇ ਲਾਂਗੇ, ਮੈਮ। ਫਿਰ ਫਸਟ ਪੈਸੇਜ ਤਾਂ ਹੁਣ ਮੈਮ ਐ ਵੀ ਫਿਰ 3 ਪੈਸੇਜ ਪੀਡੀਐਫ ਤੋਂ ਕਰਨੇ ਸਾਨੂੰ ਔਖੇ ਹੋ ਜਾਣਗੇ ਥੋੜੇ ਜਿਹੇ। ਮੈਮ ਹਾਂ 39 ਤੇ 40th ਰਾਈਟ। ਦੱਸਿਓ ਆਨਸਰ। ਇੱਕ ਮਿੰਟ ਜੀ, ਇੱਕ ਮਿੰਟ, ਕਿਹੜਾ ਆਨਸਰ ਕਹਿ ਰਹੇ ਹੋ ਤੁਸੀਂ? 39 ਮੈਮ ਐਂਡ 40। 39 ਐਂਡ 40? 39 ਤੁਹਾਡਾ ਹਾਂਜੀ ਦੇਖੋ ਆ ਪਿਆਗਾ, ਕਿਹੜੇ ਪੈਰਾਗ੍ਰਾਫ ਚ ਸੀਗਾ ਉਹ, ਜੀ ਪੈਰਾਗ੍ਰਾਫ ਚ ਸੀਗਾ ਉਹ ਤੁਹਾਡਾ, ਜੋਵੀਅਨ ਕਲਾਊਡ ਟੌਪਸ ਆ ਪਿਆ ਤੁਹਾਡਾ, ਇਹਦੀ ਥਰਡ ਲਾਈਨ ਆ ਜਿਹੜੀ, ਤੇ 40 ਪਿਆ ਤੁਹਾਡਾ ਆ ਪਿਆ। ਠੀਕ ਹੈ ਜੀ। ਐਕਸਕਿਊਜ਼ ਮੀ ਮੈਮ। ਓਕੇ ਮੈਮ। ਹਾਂਜੀ ਮੈਮ ਜਿੱਦਾਂ ਮੈਮ ਕਹਿ ਰਹੇ ਸੀ ਕਿ ਰੋਜ਼ ਇੱਕ ਇੱਕ ਟਾਈਪ ਕਰਵਾਈ ਜਾਏਗੀ, ਸਪੈਸੀਫਿਕ ਹਾਂਜੀ, ਇੱਕ ਟਾਈਪ, ਉਹ ਕਿੱਦਣ ਕਰਵਾਉਣੀ ਹੈ ਤੁਸੀਂ? ਉਹ ਮੈਂ ਕਲੀਅਰ ਕਰ ਲੂੰਗੀ ਮੈਮ ਤੋਂ, ਫਿਰ ਕਰਵਾ ਦਿਆ ਕਰਾਂਗੇ। ਹਾਂਜੀ ਮੈਨੂੰ ਡਾਊਟਸ ਹੈ ਇਹ 'ਚ, ਮਤਲਬ ਹਰ ਟਾਈਪ ਵਿੱਚ ਹੈਗਾ ਆ, ਫਿਰ ਮੈਨੂੰ ਦੱਸ ਦਿਓ ਪੁੱਛ ਕੇ। ਓਕੇ ਕੋਈ ਗੱਲ ਨਹੀਂ ਜੀ, ਤੁਹਾਨੂੰ ਦੱਸਦਾ। 8 ਤੋਂ ਮੈਮ ਓਕੇ 36 ਤੱਕ ਕੱਲੇ ਆਨਸਰ ਦੱਸ ਦਿਓ। ਕਿੱਥੋਂ ਤੱਕ ਜੀ? 28 ਤੋਂ 36 ਤੱਕ ਮੈਮ। ਤੁਸੀਂ ਹੁਣ ਜੁਆਇਨ ਕੀਤੀ ਹਾਲੇ? ਨਹੀਂ ਮੈਮ ਮੈਂ ਕੀਤੀ ਸੀ, ਮੈंने ਸਮਝੀ ਸੀ ਆਨਸਰ ਨਹੀਂ ਲਿਖੇ, ਬਟ ਮੈਂ ਕਿਹਾ ਵੀ ਮੈਂ ਆਪ ਕਰੂੰਗੀ ਬਾਅਦ ਚੋਂ। ਓਕੇ ਜੀ, 28 ਤੁਸੀਂ ਦੇਖੋ, 27 ਦਾ ਸੀਗਾ ਤੁਹਾਡਾ 7, ਯੈਸ ਮੈਮ। 28 4, 29 3, 30 ਸੀਗਾ ਤੁਹਾਡਾ 8, 31 2, 32 ਤੁਹਾਡਾ ਸੀਗਾ B, 33 H, 34 F, 35 C, and 35 ਸੀਗਾ ਤੁਹਾਡਾ C, 36 add, 37 silicates, ਮੈਮ ਇਹ ਤਾਂ ਹੋ ਗਿਆ ਸੀ। okay ਠੀਕ ਹੈ ਜੀ, ਹਾਂਜੀ you ਥੈਂਕ ਯੂ can ਮੈਮ। leave your class now। ਮੈਮ ਟਾਸਕ 1 ਨਹੀਂ ਕਰਾਉਣਾ ਅੱਜ? ਨਹੀਂ ਹੋਣਾ ਅੱਜ? ਇੱਕ ਮਿੰਟ, ਹਾਂਜੀ ਹੈਲੋ ਮੈਮ, ਹੈਲੋ ਮੈਮ। ਇੱਕ ਮਿੰਟ ਵੇਟ ਕਰਨ ਨੂੰ ਕਿਹਾ। ਹੈਲੋ ਮੈਮ, ਨਿਊ ਪੀਡੀਐਫ ਮਤਲਬ ਕਦੋਂ ਮਿਲੇਗਾ? ਕੀ ਕਹਿ ਰਹੇ ਹੋ? ਕੀ ਕਹਿ ਰਹੇ ਸੀ ਤੁਸੀਂ? ਮੈਮ ਟਾਸਕ 1 ਨਹੀਂ ਹੋਣਾ ਹੀ ਪੁੱਛ ਰਹੀ ਸੀ। ਹਾਂਜੀ ਵੇਟ ਕਰ ਲਓ, ਮੈਮ ਆ ਰਹੇ ਨੇ। ਮੈਮ ਰੀਡਿੰਗ ਕੀ ਕਰਨੀ ਆ ਅੱਗੋਂ? ਰੀਡਿੰਗ ਤੁਹਾਨੂੰ ਮੈਮ ਅੱਜ PDF ਭੇਜਣਗੇ, ਤੁਸੀਂ ਉਹ ਕਰਨਾ ਹੋਊਗਾ, ਉਹਦਾ ਫਰਸਟ ਪੈਸੇਜ ਕਰਨਾ, ਤੁਹਾਡੀ ਜਿਹੜੀ ਫਰਸਟ ਹੋਊਗੀ ਨਾ ਰੀਡਿੰਗ। ਹਾਂਜੀ ਮੈਮ ਉਹ ਪੀਡੀਐਫ ਮਿਲਿਆ ਨਹੀਂ ਅਜੇ।
ਉਹ ਹਾਲੇ ਭੇਜਣਗੇ ਮੈਮ ਸਭ ਨੂੰ। ਕੱਲ ਤੋਂ ਫਿਰ ਤੁਸੀਂ ਫੁੱਲ ਰੀਡਿੰਗ ਕਰਨੀ ਹੈ। ਓਕੇ ਮੈਮ। ਓਕੇ ਜੀ, ਦੇਖੋ ਤੁਹਾਡੇ ਤੁਹਾਡੀ 5 ਮਿੰਟ ਚ ਬਸ ਰਾਈਟਿੰਗ ਦੀ ਕਲਾਸ ਸ਼ੁਰੂ ਹੋਣਾ ਹੈ। ਉਹਨੇ ਤੁਸੀਂ ਉਹਨੇ ਕਿਸੇ ਨੂੰ ਕੋਈ ਡਾਊਟ ਹੈ ਕਾਸੇ ਚ ਪ੍ਰੋਬਲਮ ਆਉਂਦੀ ਰੀਡਿੰਗ ਚ ਤਾਂ ਪੁੱਛ ਸਕਦੇ ਹੋ। ਕਿਸੇ ਜ਼ਿਆਦਾ ਕਿਸੇ ਮਤਲਬ ਟਾਈਪ ਚ ਪ੍ਰੋਬਲਮ ਆਉਣ ਤੋਂ ਮੈਮ ਐਕਸਕਿਊਜ਼ ਮੀ ਮੈਮ ਹੈਡਿੰਗ ਚ ਆਉਂਦੀ ਆ। ਕਾਹਦੇ ਚ ਆਉਂਦੀ ਆ? ਲਿਸਟ ਆਫ ਹੈਡਿੰਗ। ਲਿਸਟ ਆਫ ਹੈਡਿੰਗ ਤੁਸੀਂ ਦੇਖੋ ਐਂ ਕਰਿਆ ਕਰੋ, ਤੁਹਾਡੇ ਜਿਹੜੀਆਂ ਲਿਸਟ ਆਫ ਹੈਡਿੰਗਸ ਨੇ ਨਾ ਉਹਦੀਆਂ ਫਸਟ 2 ਲਾਈਨਸ ਤੇ ਲਾਸਟ ਲਾਈਨਸ ਪੜਿਆ ਕਰੋ, ਉਹਦੇ ਚੋਂ ਆਨਸਰ ਮਿਲ ਜਾਂਦਾ ਈਜ਼ੀਲੀ। ਠੀਕ ਹੈ ਮੈਮ। ਸਾਰਾ ਪੈਸੇਜ ਨਾ ਪੜਿਆ। ਮੈਮ ਹਾਂਜੀ ਮੈਮ ਜਿਵੇਂ ਤੁਸੀਂ ਸਾਨੂੰ ਕਲਾਸ ਦੇ ਵਿੱਚ ਰੀਡਿੰਗ ਕਰਵਾਉਣੀ ਹੈ ਮੈਮ ਇਸ ਲੈਵਲ ਦੀ ਹੀ ਆਉਂਦੀ ਆ? ਹਾਂਜੀ ਇਸ ਲੈਵਲ ਦੀ ਹੀ ਆਊਗੀ ਤੁਹਾਨੂੰ, ਪਤਾ ਐਂ ਆਊਗੀ ਤੁਹਾਨੂੰ। ਫਸਟ ਪੈਸੇਜ ਹੋਊਗਾ ਜਿਹੜਾ ਈਜ਼ੀ ਆਊਗਾ, ਤੁਹਾਨੂੰ ਇੱਥੇ ਈਜ਼ੀ ਨਹੀਂ ਪਾਇਆ ਜਾਂਦਾ ਹੈਗਾ, ਬਟ ਫਸਟ ਪੈਸੇਜ ਤੁਹਾਨੂੰ ਆਊਗਾ ਈਜ਼ੀ, ਸੈਕਿੰਡ ਤੁਹਾਨੂੰ ਆਊਗਾ ਮੋਡਰੇਟ ਆਊਗਾ, ਐਂਡ ਥਰਡ ਪੈਸੇਜ ਤੁਹਾਨੂੰ ਡਿਫਿਕਲਟ ਆਊਗਾ, ਟਫ। ਮੈਮ ਮਤਲਬ ਜਿਹੜੇ ਇਹ ਨੇ ਇਹ ਟਫ ਨੇ ਜਾਂ ਕਿਵੇਂ ਨੇ? ਇਹ ਮਤਲਬ ਕੁਛ ਕੁ ਤੁਹਾਡੇ ਦੇਖੋ ਜਿਵੇਂ ਵਿੱਚ ਰੀਡਿੰਗਸ ਹੁੰਦੀਆਂ ਨੇ ਟਫ ਹੁੰਦੀਆਂ ਨੇ ਹਨਾ, ਤੁਹਾਡੀਆਂ ਮੋਡਰੇਟ ਹੁੰਦੀਆਂ ਨੇ ਕੁਛ ਕੁ। ਓਕੇ ਮੈਮ। ਹਾਂਜੀ, ਹੋਰ ਕਿਸੇ ਨੂੰ ਕੋਈ ਕਾਸੇ ਚ ਪ੍ਰੋਬਲਮ ਆਉਂਦੀ ਹੋਵੇ? ਮੈਮ ਇਹ ਰਿਪੀਟ ਹੁੰਦੇ ਪੈਸੇਜ? ਬਹੁਤ ਰੇਅਰ ਰਿਪੀਟ ਹੁੰਦੇ ਨੇ, ਬਹੁਤ ਰੇਅਰ। ਓਕੇ ਮੈਮ ਉਹ ਜਿੱਦਾਂ ਵੀ ਕਈ ਸਾਰੇ ਵਰਡਸ ਉਹ ਵੀ ਹੁੰਦੇ ਆ। ਦੇਖੋ ਸਾਰੇ ਪੈਸੇਜ ਨਹੀਂ ਹੁੰਦੇ ਹੈਗੇ, ਕੋਈ ਇੱਕ ਪੈਸੇਜ ਆ ਸਕਦਾ, ਪਰ ਉਹ ਵੀ ਬਹੁਤ ਰੇਅਰ ਆਉਂਦੇ, ਉਹਨਾਂ ਕੋਲੇ ਨਿਊ ਹੀ ਰੀਡਿੰਗ ਹੁੰਦੀ ਹੈਗੀ। ਮੈਮ ਜਿੱਦਾਂ ਕੁਝ ਵਰਡਸ ਹੁੰਦੇ ਉਹਨਾਂ ਮੀਨਿੰਗ ਕਲੀਅਰ ਹੁੰਦਾ ਹੈਗਾ, ਫਿਰ ਉਹਦੇ ਲਈ ਕੀ ਕੀਤਾ ਜਾਵੇ? ਐਸਟੀਮੇਟ ਲੱਗਦਾ ਹੁੰਦਾ ਉਹਦਾ। ਮੈਮ ਵਨ ਵਰਡ ਫਿਲਿੰਗਸ ਦੀ ਬਲੈਂਕਸ ਸੋਲਵ ਹੋ ਜਾਂਦੀ, ਬਟ ਨਾ 2 ਐਂਡ 3 ਵਰਡਸ ਚ ਬਹੁਤ ਪ੍ਰੋਬਲਮ ਆਉਂਦੀ ਹੈ। ਮੈਮ ਹਾਂਜੀ ਸਟੂਡੈਂਟਸ ਰਾਈਟਿੰਗ ਸਟਾਰਟ ਕਰਦੇ ਹਾਂ, ਟਾਸਕ 1। ਹੁਣ ਬਾਕੀ ਸਟੂਡੈਂਟ ਜਿਹੜੇ 올ਡ ਸਟੂਡੈਂਟ ਨੇ ਤੇ ਜਿਹੜੇ ਸਿਰਫ ਅੱਜ ਦੇ ਸਟੂਡੈਂਟ ਨੇ ਹਨਾ, ਉਹ ਤਾਂ ਸਮਝਣਗੇ, ਜਿਹੜੇ ਨਿਊ ਸਟੂਡੈਂਟ ਨੇ ਉਹ ਟਾਸਕ ਨੂੰ ਸਮਝਣਗੇ ਤੇ ਬਾਕੀਆਂ ਦੀ ਅੱਜ ਦੀ ਖੁਦ ਦੀ ਟਰਨ ਹੈ ਲਿਖਣ ਦੀ, ਸੋ ਉਹ ਸਕਰੀਨਸ਼ਾਟ ਕਰਕੇ ਕਲਾਸ ਲੀਵ ਕਰਨਾ ਚਾਹੁੰਦੇ ਲੀਵ ਕਰ ਸਕਦੇ, ਅਦਰਵਾਈਜ਼ ਸੁਣਨਾ ਚਾਹੁੰਦੇ ਆ ਜਿਹੜੇ ਨੂੰ ਲੱਗਦਾ ਕਿ ਮੈਂ ਵੀ ਸਮਝਣਾ ਤਾਂ ਉਹ ਸਮਝ ਕੇ ਅਟੈਂਪਟ ਕਰਕੇ ਭੇਜ ਸਕਦੇ ਆ। ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ। ਜਿਹੜੇ ਸਟੂਡੈਂਟ ਡਿਸਕਸ਼ਨ ਨਹੀਂ ਲੈਣਾ ਚਾਹੁੰਦੇ ਉਹ ਡਾਇਰੈਕਟਲੀ ਆਪਣਾ ਆਨਸਰ ਹੈ ਜਿਹੜਾ ਸੈਂਡ ਕਰ ਸਕਦੇ ਨੇ। ਤਾਂ ਦੇਖੋ ਹੁਣ ਪਾਈ ਚਾਰਟ ਤੁਹਾਨੂੰ ਸ਼ੇਅਰ ਕੀਤਾ ਹੋਇਆ, ਦੇਖੋ ਜੀ ਧਿਆਨ ਨਾਲ। The time spent on smartphones and tablets by category. Smartphones and tablets ਦਿੱਤੇ ਹੋਏ ਨੇ, ਉਹਦੇ ਉੱਤੇ ਕਿੰਨਾ ਟਾਈਮ ਸਪੈਂਡ ਕੀਤਾ ਗਿਆ ਹੈ। ਠੀਕ ਹੈ, ਸੋ ਦੇਖੋ ਜੀ ਇਹਦੇ ਵਿੱਚ ਹੁਣ ਕੀ ਹੈ, ਤੁਹਾਨੂੰ ਨਿਊਜ਼ ਮਿਊਜ਼ਿਕ ਕੈਟੇਗਰੀਜ਼ ਦੱਸੀਆਂ ਨੇ ਵੀ ਸਮਾਰਟਫੋਨਸ ਦੇ ਉੱਤੇ ਨਿਊਜ਼ ਦੇ ਲਈ ਕਿੰਨਾ ਟਾਈਮ ਸਪੈਂਡ ਕੀਤਾ ਹੈ, ਮਿਊਜ਼ਿਕ ਵੀਡੀਓ ਦੇ ਲਈ, ਯੂਟਿਲਿਟੀਜ਼ ਦੇ ਲਈ, ਸੋਸ਼ਲ ਨੈਟਵਰਕਿੰਗ ਦੇ ਲਈ, ਗੇਮਸ ਦੇ ਲਈ ਐਂਡ ਅਦਰ ਦੇ ਲਈ।
ਇਸੇ ਤਰ੍ਹਾਂ ਟੈਬਲੇਟਸ ਦੇ ਵਿੱਚ ਉਹਨਾਂ ਨੇ ਦੱਸਿਆ। ਹੁਣ ਆਪਾਂ ਕੀ ਕਰਦੇ ਹੁੰਦੇ ਆ, ਆਪਾਂ ਫੋਲੋ ਕਰਦੇ ਹੁੰਦੇ ਕਿ ਆਪਾਂ ਨੇ ਕਿਹੜੀਆਂ ਸਟਰਕਚਰਸ ਯੂਜ਼ ਕਰਨੀਆਂ ਨੇ। ਸਿੰਪਲੀ ਦੇਖੋ ਜੀ, ਅਗਰ ਆਪਾਂ ਇਹਦੇ ਇੰਟਰੋਡਕਸ਼ਨ ਬਣਾਈਏ ਤਾਂ ਆਪਾਂ ਜਸਟ ਪੈਰਾਫ੍ਰੇਜ਼ ਕਰਕੇ ਬਣਾਉਂਦੇ ਹੁੰਦੇ ਆ। ਕਹਿੰਦੇ ਇਨਫੋਰਮੇਸ਼ਨ ਰਿਗਾਰਡਿੰਗ ਦਾ ਪ੍ਰਪੋਰਸ਼ਨ ਆਫ ਟਾਈਮ ਯੂਟਿਲਾਈਜ਼ਡ ਔਨ 2 ਟੈਕਨੀਕਲ ਗੈਜਟਸ। ਹੈ ਤਾਂ ਇਹ ਦੋਨੇ ਹੀ ਟੈਕਨੀਕਲ ਗੈਜਟਸ ਨੇ। ਕਹਿੰਦੇ ਬਾय 6 distinct categories ਜਾਂ kinds has been depicted by assigned pie charts। ਸਿੰਪਲੀ ਆਪਾਂ ਇੰਟਰੋ ਕੀ ਬਣਾਤੀ, ਸਿੰਪਲ ਕਹਿੰਦੇ ਆਪਾਂ ਨੇ ਇਨਫੋਰਮੇਸ਼ਨ ਕਿਸ ਚੀਜ਼ ਦੀ ਮਿਲ ਰਹੀ ਹੈ, ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਰਿਗਾਰਡਿੰਗ ਦਾ ਪ੍ਰਪੋਰਸ਼ਨ ਆਫ ਟਾਈਮ ਯੂਟਿਲਾਈਜ਼ ਕੀਤਾ ਗਿਆ 2 ਟੈਕਨੀਕਲ ਗੈਜਟਸ ਦੇ ਉੱਤੇ ਬਾय 6 distinct categories ਜਾਂ ਬਾय 6 distinct types ਜਾਂ kinds has been depicted by assigned pie chart। ਇਹਦਾ ਓਵਰਆਲ ਦੇ ਵਿੱਚ ਆਪਾਂ 2 ਪੁਆਇੰਟ ਮੈਂਸ਼ਨ ਕਰਦੇ ਹੁੰਦੇ ਆ, ਇੱਕ ਮੈਕਸਿਮਮ ਇੱਕ ਲੀਸਟ ਮੈਂਸ਼ਨ ਕਰਦੇ ਹੁੰਦੇ ਆ। ਕਹਿੰਦੇ overall it is clear that time consumed to play games was maximum on both modes। ਸਭ ਤੋਂ ਜ਼ਿਆਦਾ ਟਾਈਮ ਸਪੈਂਡ ਕਿਸ ਤੇ ਕੀਤਾ ਗਿਆ ਹੈ, play games ਦੇ ਉੱਤੇ। ਦੇਖੋ ਜੀ games ਦੇ ਉੱਤੇ 57 ਹੈ, ਸੋ ਇਹਦੇ ਉੱਤੇ ਕਿੰਨਾ ਹੈ, games ਦੇ ਉੱਤੇ 35 ਆ। ਸੋ ਸਿੰਪਲੀ ਆਪਾਂ ਕਹਿ ਦਾਂਗੇ ਮੈਕਸਿਮਮ ਟਾਈਮ spent on ਕਿਸ ਤੇ ਆ ਜੀ, ਠੀਕ ਹੈ, play games ਤੇ ਜਾਂ simply spent on games। ਤੇ ਲੀਸਟ ਕਿਹਦੇ ਵਿੱਚ ਹੈ ਜੀ, ਸਭ ਤੋਂ ਘੱਟ ਦੇਖੀਏ ਇਹਦੇ ਵਿੱਚੋਂ ਲੀਸਟ ਕਿਹੜਾ ਸੀ, 3 ਸੀਗਾ, ਠੀਕ ਹੈ। ਇੱਧਰ ਵੀ ਆਪਾਂ ਦੇ ਦਈਏ 4 ਹੈ। ਸੋ ਆਪਾਂ ਕਹਿ ਸਕਦੇ ਹਾਂ ਨਿਊਜ਼ ਦੇ ਉੱਤੇ। ਤੇ ਦੂਸਰਾ ਯੂਟਿਲਿਟੀਜ਼ ਨੂੰ ਵੀ ਅਗਰ ਤੁਸੀਂ ਧਿਆਨ ਦਿਓ 20 ਹੈ, ਇੱਧਰ ਯੂਟਿਲਿਟੀਜ਼ 3 ਆ, ਹਨਾ। ਸੋ ਇਹਨਾਂ ਨੂੰ ਕਹਿ ਸਕਦੇ ਹੋ ਤੁਸੀਂ ਜੇ ਕਹਿਣਾ ਚਾਹੁੰਦੇ ਹੋ, ਨਹੀਂ ਸਿਰਫ ਨਿਊਜ਼ ਨੂੰ ਵੀ ਕਹਿ ਸਕਦੇ ਸੀ। ਕਹਿੰਦੇ ਵੇਅਰ ਐਜ਼ ਲੀਸਟ ਕੁਡ ਬੀ ਸੀਨ ਇਨ ਦਾ ਕੇਸ ਆਫ ਯੂਟਿਲਿਟੀਜ਼ ਐਂਡ ਨਿਊਜ਼ ਔਨ ਟੈਬਲੇਟਸ ਐਂਡ ਮੋਬਾਈਲ। ਸਿਰਫ ਨਿਊਜ਼ ਨੂੰ ਕਹਿਣਾ ਚਾਹੁੰਦੇ ਹੋ ਤੁਸੀਂ, ਨਿਊਜ਼ ਨੂੰ ਵੀ ਕਹਿ ਸਕਦੇ ਸੀ ਕਿਉਂਕਿ ਨਿਊਜ਼ ਦੀ ਲਿਸਟ ਸੀਗਾ। ਜੇ ਯੂਟਿਲਿਟੀਜ਼ ਨੂੰ ਦੇਖਣਾ, ਕਿਉਂਕਿ ਯੂਟਿਲਿਟੀਜ਼ ਚ ਵੀ ਇਹ ਚ 3% ਹੀ ਸੀਗਾ। ਸੋ ਆਪਾਂ ਇਹੀ ਪੈਟਰਨ ਫੋਲੋ ਕਰਦੇ ਹਾਂ, ਇਹੀ ਸੈਂਟੈਂਸ ਫਾਰਮੇਸ਼ਨ ਰਹਿੰਦੀ ਹੈ। ਜਦੋਂ ਵੀ ਤੁਹਾਨੂੰ ਟੌਪਿਕ ਕਰਵਾਏ ਜਾਂਦੇ ਆ, ਕੋਈ ਵੀ ਸੈਂਟੈਂਸ ਫਾਰਮੇਸ਼ਨ ਚੇਂਜ ਨਹੀਂ ਹੁੰਦੀ। ਹੈਜ਼ ਬੀਨ ਡਿਪਿਕਟਡ ਦੇ ਨਾਲ ਇੱਥੇ ਬਣਾਉਂਦੇ ਆ, ਇੱਕ ਇੱਥੇ ਵਾਸ ਦੇ ਨਾਲ ਬਣਾ ਦਿੰਦੇ ਆ ਜਾਂ ਹੈਡ ਦੇ ਨਾਲ। ਦੂਸਰਾ ਸੈਂਟੈਂਸ ਆਪਾਂ ਬਣਾਉਂਦੇ ਆ ਕੁਡ ਬੀ ਦੇ ਨਾਲ, ਕੁਡ ਬੀ ਸੀਨ। ਹੁਣ ਆਪਾਂ ਨੇ ਇਹਦੇ ਵਿੱਚ ਸਿਮਿਲਰ ਮਮਾ ਰਿਪੀਟ ਪਰਸੈਂਟੇਜ ਕਰਿਓ ਜੋ ਤੁਸੀਂ ਨੇ ਦੱਸਿਆ, ਰਿਪੀਟ ਕਰਨਾ। ਆਪਾਂ ਬੱਚੇ ਹਮੇਸ਼ਾ ਇਹੀ ਫੋਲੋ ਕਰਦੇ ਆ, ਇਹੀ ਸੈਂਟੈਂਸ ਫਾਰਮੇਸ਼ਨ ਰਹਿੰਦੀ ਆ। ਇੱਕ ਆਪਾਂ ਬਣਾ ਦਿੰਦੇ ਆ ਹੈਜ਼ ਬੀਨ ਡਿਪਿਕਟਡ ਬਾय ਦੇ ਨਾਲ, ਦੂਸਰਾ ਆਪਾਂ ਸੈਂਟੈਂਸ ਬਣਾ ਦਿੰਦੇ ਆ ਵਾਸ ਦੇ ਨਾਲ, ਤੀਸਰਾ ਆਪਾਂ ਬਣਾ ਦਿੰਦੇ ਆ ਕੁਡ ਬੀ ਸੀਨ। ਮਤਲਬ ਕਿ ਇੱਥੇ ਜੇ ਕੋਈ ਵੀ ਟੌਪਿਕ ਆ ਗਿਆ ਜਸਟ ਉਹ ਸਬਜੈਕਟ ਚੇਂਜ ਹੋਊਗਾ, ਬਟ ਤੁਹਾਡੀ ਸੈਂਟੈਂਸ ਫਾਰਮੇਸ਼ਨ ਇਹੀ ਰਹੂਗੀ ਡੇਲੀ। ਓਕੇ ਮੈਮ ਟੈਂਸ ਟੈਂਸ ਤਾਂ ਜੀ ਪਾਸਟ ਹੋਏਗਾ। ਜੇ ਤੁਸੀਂ ਪ੍ਰੈਜ਼ੈਂਟ ਚ ਲਿਖਣਾ ਚਾਹੁੰਦੇ ਸੀ, ਇਹਨੂੰ ਪ੍ਰੈਜ਼ੈਂਟ ਚ ਵੀ ਲਿਖਿਆ ਜਾ ਸਕਦਾ ਸੀ ਕਿਉਂਕਿ ਇਹਦੇ ਵਿੱਚ ਈਅਰਸ ਮੈਂਸ਼ਨ ਨਹੀਂ ਆ। ਅਦਰਵਾਈਜ਼ ਜਿਸ ਚ ਈਅਰ ਮੈਂਸ਼ਨ ਹੁੰਦੇ ਆ ਉਹ ਪਾਸਟ ਚ। ਜੇ ਈਅਰ ਮੈਂਸ਼ਨ ਨਹੀਂ ਹੈਗੇ, ਆਪਣੀ ਮਰਜ਼ੀ ਹੈ, ਜਾਂ ਤਾਂ ਸਾਰਾ ਪਾਸਟ ਚ ਲਿਖ ਦਿਓ ਜਾਂ ਫਿਰ ਪ੍ਰੈਜ਼ੈਂਟ ਚ ਲਿਖ ਦਿਓ। ਓਕੇ ਮੈਮ। ਸੋ ਹੁਣ ਆਪਾਂ ਇਹਦੇ ਵਿੱਚ ਆਪਾਂ ਹੁਣ ਅਗਲੀ ਗੱਲ ਕਰਦੇ ਆ ਜੀ। ਇਹ ਤਾਂ 2 ਫਿਕਸ ਇਦਾਂ ਹੀ ਰਹਿੰਦਾ, ਕੋਈ ਵੀ ਟੌਪਿਕ ਆ ਗਿਆ ਤੁਹਾਨੂੰ ਤੁਸੀਂ ਇਦਾਂ ਹੀ ਬਣਾਉਣੀ ਆ, ਬਸ ਇੱਥੇ ਇਨਫੋਰਮੇਸ਼ਨ ਚੇਂਜ ਹੋ ਜਾਏਗੀ ਐਂਡ ਇੱਥੇ ਤੁਸੀਂ ਮੈਕਸਿਮਮ ਜਿਹੜਾ ਉਧਰ ਮੈਕਸਿਮਮ ਹੋਏਗਾ ਉਹ ਮੈਂਸ਼ਨ ਕਰ ਦੋਗੇ, ਜਿਹੜਾ ਲੀਸਟ ਹੋਏਗਾ ਲੀਸਟ ਮੈਂਸ਼ਨ ਕਰ ਦੋਗੇ, ਜਸਟ ਸਬਜੈਕਟ ਚੇਂਜ ਹੋ ਜਾਊਗਾ। ਹੁਣ ਗੱਲ ਕਰੀਏ ਕਿ ਆਪਾਂ ਨੇ ਇਹਦੇ ਵਿੱਚ 2 ਤਾਂ ਸਟਰਕਚਰਸ ਮਤਲਬ ਕਿ 2 ਵੇਰੀਏਸ਼ਨਸ ਤਾਂ ਇਹ ਹੋ ਗਈਆਂ। ਹੁਣ ਨੈਕਸਟ ਵੇਰੀਏਸ਼ਨ ਕਰਨੀ ਹੈ ਕਿ ਮੈਂ ਸਿਮਿਲਰ ਵਾਲੀ ਪਰਸੈਂਟੇਜ ਦੇਖ ਸਕਦੀ ਹਾਂ। ਸਿਮਿਲਰ ਕਿਹਦੇ ਵਿੱਚ ਆ, ਨਿਊਜ਼ ਦੇ ਵਿੱਚ ਆਪਾਂ ਸਿਮਿਲਰ ਕਹਿ ਸਕਦੇ ਹਾਂ ਕਿਉਂਕਿ ਇਹ 'ਚ 3 ਹੈ, 'ਚ 4 ਹੈ, ਆਪਾਂ ਇਹ ਕਹਿ ਹੀ ਸਕਦੇ ਹਾਂ ਆਲਮੋਸਟ ਸਿਮਿਲਰ ਆ। ਸੋ ਸਿੰਪਲੀ ਆਪਾਂ ਜਿਹੜੀ ਸਟਰਕਚਰ ਲਗਾਉਂਦੇ ਹੁੰਦੇ ਆ ਉਹ ਕਿੱਦਾਂ ਲਗਾਉਂਦੇ ਹੁੰਦੇ ਆ, ਸਿਮਿਲਰ ਪਰਸੈਂਟੇਜ ਆਫ ਟਾਈਮ was spent on both devices by people for news and utilities। ਸੋ ਕਹਿੰਦੇ ਕੀ ਹੈ, ਸਿਮਿਲਰ ਅਮਾਉਂਟ ਜਾਂ ਸਿਮਿਲਰ ਪ੍ਰਪੋਰਸ਼ਨ ਆਫ ਟਾਈਮ ਹੈ ਜਿਹੜਾ ਸਪੈਂਡ ਕੀਤਾ ਗਿਆ, ਕਿੰਨਾ 3% ਈਚ, 3% ਨੂੰ ਦੋਨੋਂ ਸਾਈਡ ਕਾਮਾ। ਸੋ ਇਹ ਇੱਕ ਸਟਰਕਚਰ ਲਗਾਤੀ। ਕੱਲ ਮੈਂ ਸਟਰਕਚਰਸ ਸਿਖਾਈਆਂ ਸੀਗੀਆਂ ਕਿ ਸਿਮਿਲਰ ਵਾਲੀ ਕਿੱਦਾਂ ਲੱਗਦੀ ਆ। ਜਸਟ ਆਪਾਂ ਨੇ ਕਿੱਦਾਂ ਲਾਈਨ ਬਣਾਉਣੀ ਹੁੰਦੀ ਆ, ਸਿਮਿਲਰ ਪਰਸੈਂਟੇਜ ਆਫ ਫॉर ਐਗਜ਼ਾਮਪਲ ਇੱਥੇ ਕਿਸੇ ਕੰਟਰੀ ਦੀ ਹੁੰਦੀ ਤਾਂ ਮੈਂ ਕਹਿੰਦੀ ਕੰਟਰੀ A, ਠੀਕ ਆ। ਸੋ ਇਨ ਇੱਥੇ ਦਾ ਡਿਵਾਈਸਿਸ ਨੇ, ਉੱਥੇ ਕੀ ਹੁੰਦਾ ਫਿਰ ਈਅਰਸ, ਇਨ ਬੋਥ ਈਅਰਸ, ਠੀਕ ਹੈ। ਬਾਏ ਕਿਹਦੇ ਸਪੈਂਡ ਕੀਤਾ ਗਿਆ, ਪੀਪਲ ਇੰਡੀਵਿਜੂਅਲਸ। ਸੋ ਹੁਣ ਮੈਂ ਦੂਸਰੀ ਸਟਰਕਚਰ ਕੱਲ ਦੱਸੀ ਸੀ ਡਿਫਰੈਂਸ ਆਫ ਵਾਲੀ। ਡਿਫਰੈਂਸ ਆਫ ਵਾਲੀ ਸਟਰਕਚਰ ਕਿਵੇਂ ਲੱਗਦੀ ਹੁੰਦੀ ਆ, ਆਪਾਂ ਡਿਫਰੈਂਸ ਕੱਢ ਕੇ ਲਿਖਣਾ ਹੁੰਦਾ ਹੈ ਵੀ ਜਿਵੇਂ ਫॉर ਐਗਜ਼ਾਮਪਲ ਮੈਂ ਕਹਾਂ ਕਿ ਇਹਦਾ 35 ਹੈ,
ਇਹ 29 ਹੈ। ਜਿਹੜਾ ਇਹਨਾਂ ਦਾ ਡਿਫਰੈਂਸ ਆ ਉਹ ਕੱਢ ਕੇ ਆਪਾਂ ਲਿਖਦੇ ਆ। ਉਹਦੇ ਲਈ ਵੀ ਸੈਂਟੈਂਸ 'ਚ ਗ੍ਰਾਮੈਟੀਕਲ ਐਰਰ ਨਾ ਹੋਵੇ, ਆਪਾਂ ਨੇ ਫਿਕਸ ਸਟਰਕਚਰਸ ਕੀਤੀਆਂ ਨੇ। देयर हैड बीन अ डिफरेंस ऑफ ਇੱਥੇ ਤੱਕ ਲਾਈਨ ਸੇਮ ਰਹੂਗੀ ਕਿ ਇਹਦੇ ਵਿੱਚ 3% between utilization of time through individuals for others on both modes of devices। ਸੋ ਕਹਿੰਦੇ ਕੀ ਹੈ 3% ਦਾ ਡਿਫਰੈਂਸ ਹੈ ਜੇ ਆਪਾਂ others ਦੀ ਗੱਲ ਕਰੀਏ। others ਦੇ ਵਿੱਚ 5 ਔਰ 8 ਜ਼ਰੂਰੀ ਨਹੀਂ ਇਹ ਤੇ ਹੀ ਲੱਗਣਾ ਸੀ, ਹੋਰ ਤੇ ਵੀ ਲਗਾ ਸਕਦੇ ਸੀਗੇ। ਜੇ ਇਹਦੇ ਤੇ ਲਗਾਉਣਾ ਸੀ ਮਿਊਜ਼ਿਕ ਐਂਡ ਵੀਡੀਓਜ਼ ਤਾਂ 8 ਔਰ 5 ਦਾ ਡਿਫਰੈਂਸ ਹੈ। ਤਾਂ ਮਿਊਜ਼ਿਕ ਐਂਡ ਵੀਡੀਓਜ਼ ਦੇ ਲਈ ਕੀ ਸੈਂਟੈਂਸ ਬਣ ਜਾਂਦਾ देयर हैड बीन अ डिफरेंस ऑफ 5% between ਕਿਸ ਦੇ ਵਿੱਚ ਮਿਊਜ਼ਿਕ ਐਂਡ ਵੀਡੀਓਜ਼ ਐਂਡ ਔਨ ਬੋਥ ਡਿਵਾਈਸਿਸ। ਸਿੰਪਲ। ਨੈਕਸਟ ਸਟਰਕਚਰ ਦਾ ਯੂਜ਼ ਕੀਤਾ। ਹੁਣ ਨੈਕਸਟ ਸਟਰਕਚਰ ਆਪਾਂ ਯੂਜ਼ ਕੀਤੀ ਹੈ ਜੀ ਸਟੂਡ ਐਟ ਵਾਲੀ। ਸਟੂਡ ਐਟ ਦਾ ਮਤਲਬ ਹੁੰਦਾ ਜਿੰਨੇ ਤੇ ਤੁਹਾਡੀ ਫਿਗਰ ਸਟੂਡ ਕਰ ਰਹੀ ਆ, ਕਿਸ ਦੇ ਅਗੇਂਸਟ ਕਰ ਰਹੀ ਆ ਉਹ ਮੈਂਸ਼ਨ। ਇਹ ਵੀ ਹਮੇਸ਼ਾ ਸਟਰਕਚਰ ਸੇਮ ਰਹਿਣੀ ਹੈ, ਜਸਟ ਸਬਜੈਕਟ ਚੇਂਜ ਹੋਊਗਾ। ਕਹਿੰਦੇ ਟਾਈਮ ਕੰਜ਼ਿਊਮਡ ਬਾय ਪੀਪਲ ਟੂ ਪਲੇ ਗੇਮਸ ਔਨ ਟੈਬਸ। ਟੈਬਸ ਦੀ ਗੱਲ ਕੀਤੀ ਹੈ ਸਟੂਡ ਐਟ 57% ਕਿੰਨਾ ਹੈ 57% ਰਹਿ ਰਿਹਾ ਗੇਮ ਤੇ ਐਜ਼ ਅਗੇਂਸਟ ਟੂ ਕਿਸ ਦੇ ਅਗੇਂਸਟ ਹੈ ਸਮਾਰਟਫੋਨਸ ਦੇ ਅਗੇਂਸਟ ਹੈ। ਜੇ ਇੱਥੇ ਈਅਰ ਹੁੰਦਾ ਫਿਰ ਕੀ ਕਹਿੰਦੇ ਟਾਈਮ ਕੰਜ਼ਿਊਮਡ ਬਾय ਪੀਪਲ ਟੂ ਪਲੇ ਗੇਮਸ ਔਨ ਦੀ ਜਗ੍ਹਾ ਇੱਥੇ ਕੀ ਹੁੰਦਾ ਇਨ ਈਅਰ ਮੈਂਸ਼ਨ ਕਰ ਦਿੰਦੇ। ਸਟੂਡ ਉਹਨੇ ਤੇ ਹੀ ਐਜ਼ ਅਗੇਂਸਟ ਇੱਥੇ ਸਮਾਰਟਫੋਨਸ ਲਿਖਿਆ ਉੱਥੇ ਆਪਾਂ ਈਅਰ ਕਹਿ ਦਿੰਦੇ। ਕਿੰਨੀ ਹੈ 35%। ਕੁਝ ਵੀ ਚੇਂजेस ਨਹੀਂ ਹੋਣਗੇ, ਜਸਟ ਤੁਹਾਡਾ ਸਬਜੈਕਟ ਚੇਂਜ ਹੋਊਗਾ। ਸੋ ਇਹ ਮੈਂ ਤਾਂ ਨਾਲ ਦੀ ਨਾਲ ਦੱਸ ਰਹੀ ਹਾਂ ਕਿਉਂਕਿ ਮੈਂ ਪਹਿਲਾਂ ਵੀ ਕੱਲ ਜਾਂ ਪਰਸੋਂ ਕਲਾਸ ਲੱਗੀ ਸੀ ਉਹ 'ਚ ਬਹੁਤ ਕਲੀਅਰਲੀ ਸਮਝਾਇਆ ਸੀ। ਅੱਜ ਫਿਰ ਮੈਂ ਕਲੀਅਰਲੀ ਸਮਝਾ ਰਹੀ ਹਾਂ। ਜੇ ਤੁਸੀਂ ਕੋਈ ਹੋਰ ਪਾਈ ਚਾਰਟ ਚੱਕ ਕੇ ਉਹ 'ਚ ਫਿੱਟ ਕਰਕੇ ਦੇਖ ਸਕਦੇ ਹੋ। ਕੁਝ ਵੀ ਨਹੀਂ, ਸੈਂਟੈਂਸ ਉਵੇਂ ਹੀ ਬਣੂਗਾ। ਸਟੂਡ ਐਟ ਕਿੰਨਾ ਸਟੂਡ ਕਹਿ ਰਿਹਾ ਸਟੈਂਡ ਤੋਂ ਸਟੂਡ ਬਣਿਆ 57%। ਕਿਸ ਦੇ ਅਗੇਂਸਟ ਹੈ ਸਮਾਰਟਫੋਨ ਦੇ ਅਗੇਂਸਟ ਹੈ, ਉਹਦੀ ਪ੍ਰਪੋਰਸ਼ਨ ਕਿੰਨੀ ਆ 35% ਹੈ। 3 ਮੈਂ ਇਸ ਦੇ ਵਿੱਚ ਕਵਰ ਕਰਤੀਆਂ ਸਟਰਕਚਰਸ, 5 ਹੋ ਗਈਆਂ ਟੋਟਲ ਇੱਥੇ ਤੱਕ। ਹੁਣ ਅਗਲੀ 'ਚ ਮੈਂ ਟਵਾਈਸ ਐਜ਼ ਮੱਚ ਵਾਲੀ ਸਟਰਕਚਰ ਲਾਉਣੀ ਹੈ। ਇਹ ਮੇਰਾ ਸਾਰਾ ਇੱਕ BP ਬਣਿਆ। ਟਵਾਈਸ ਐਜ਼ ਮੱਚ ਦਾ ਮਤਲਬ ਕੀ ਹੁੰਦਾ ਦੁੱਗਣਾ, ਜਿਹਨੂੰ ਆਪਾਂ ਕਹਿ ਦਿੰਦੇ ਆ। ਹੁਣ ਜੇ ਆਪਾਂ ਟਵਾਈਸ ਐਜ਼ ਮੱਚ ਵਾਲਾ ਦੇਖੀਏ ਤੁਸੀਂ ਕਹਿ ਸਕਦੇ ਹੋ ਮਿਊਜ਼ਿਕ ਐਂਡ ਵੀਡੀਓਜ਼ ਵਾਲਾ। ਨਿਊਜ਼ ਤੇ ਅਦਰ ਚ ਵੀ ਲੱਗ ਸਕਦੀ ਆ। ਨਿਊਜ਼ ਤੇ ਅਦਰਸ ਵੀ ਲੱਗ ਸਕਦਾ ਸੀ। ਜੇ ਆਪਾਂ ਨੇ ਇਹਦੇ ਵਿੱਚ ਲਗਾਉਣਾ ਜਿਵੇਂ ਇਹ 8 ਹੈ ਇਹ 16 ਹੈ ਹਨਾ, ਤਾਂ ਇਹ ਵੀ ਨੀਅਰ ਅਬਾਊਟ ਹੈ, ਇਹ ਵੀ ਕਹਿ ਸਕਦੇ ਆ। ਜਿਹੜਾ ਨੀਅਰ ਆਪਾਂ ਉਹਦੇ ਵਿੱਚ ਲਗਾ ਸਕਦੇ ਹੁੰਦੇ ਆ। ਠੀਕ ਹੈ ਸਮਾਰਟਫੋਨ ਦੇ ਵਿੱਚ 20 ਤੇ 5 ਤੇ 20 ਤੇ 5 ਨਹੀਂ, ਉਹ ਡਬਲ ਨਹੀਂ ਹੋ ਗਿਆ ਨਾ। ਥਰਾਈਸ ਵੀ ਮੋਰ ਦੈਨ ਹੋ ਗਿਆ। ਹਾਂ ਤੁਸੀਂ ਲਗਾ ਸਕਦੇ ਹੋ। ਸੋ ਦੇਖੋ ਨੈਕਸਟ ਆਪਾਂ ਲਗਾਇਆ ਕਹਿੰਦੇ ਟਵਾਈਸ ਐਜ਼ ਮਚ ਟਾਈਮ ਵਾਸ ਯੂਟਿਲਾਈਜ਼ਡ। ਇੱਥੇ ਜੇ ਪ੍ਰਪੋਰਸ਼ਨ ਹੁੰਦਾ ਟਵਾਈਸ ਐਜ਼ ਮਚ ਪ੍ਰਪੋਰਸ਼ਨ। ਸੋ ਸਟਾਰਟਿੰਗ ਏਦਾਂ ਹੀ ਹੋਗੀ ਟਵਾਈਸ ਐਜ਼ ਮਚ ਟਾਈਮ ਵਾਸ ਯੂਜ਼ਡ ਬਾय ਪੀਪਲ ਫॉर म्यूजिक एंड वीडियोस रिकॉर्डेड एज कितना रिकॉर्ड किया गया 8% ऑन सेल फोन्स then news on tabs। so 8% सेल फोन्स ਤੇ ਕੀਤਾ ਗਿਆ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਹੈ ਨਿਊਜ਼ ਵਾਲਾ ਆਪਾਂ ਇਹਦੇ ਨਾਲ ਕਹਤਾ ਵੀ ਇਹਦਾ ਡਬਲ ਟਾਈਮ ਨਿਊਜ਼ ਟੈਬਸ ਦੇ ਉੱਤੇ 4% ਸੀਗਾ, ਇਹਦੇ ਉੱਤੇ ਕੀ ਸੀ 8% ਸੀਗਾ। ਸੋ ਇਹੀ ਸੈਂਟੈਂਸ ਲਿਖਿਆ ਕਹਿੰਦੇ twice as much time was used by people for music and videos recorded as। ਦੁੱਗਣਾ ਟਾਈਮ ਸਪੈਂਡ ਕੀਤਾ ਗਿਆ ਮਤਲਬ ਕਿ 8% ਦੁੱਗਣਾ ਟਾਈਮ ਹੋ ਗਿਆ। ਕਿਸ ਉੱਤੇ ਕੀਤਾ ਗਿਆ ਹੈ ਸੈਲਫੋਨ ਮਤਲਬ ਕਿ ਸਮਾਰਟਫੋਨ ਨੂੰ ਕਹਿਤਾ। then news on tabs ਕਿਸ ਦੇ ਨਾਲੋਂ ਦੁੱਗਣਾ ਟਾਈਮ ਕੀਤਾ ਹਾਫ ਕੇ ਦਾ ਮਤਲਬ ਕਿ ਉਹਨੂੰ ਆਪਾਂ ਲਿਖ ਦਾਂਗੇ then ਪਾ ਕੇ ਜਿਹੜਾ ਹਾਫ ਦੱਸਣਾ ਹੋਊਗਾ। then ਹਾਫ ਕੀ ਹੈ ਨਿਊਜ਼ ਵਾਲਾ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਰਿਸਪੈਕਟਿਵਲੀ ਵਾਲੀ ਲਗਾ ਦਾਂਗੇ 15 ਤੇ 20% ਰਿਸਪੈਕਟਿਵਲੀ ਕੀਤਾ ਗਿਆ ਟਾਈਮ ਸਪੈਂਡ ਆਪਾਂ ਸਿੰਪਲੀ ਦੱਸ ਦਾਂਗੇ ਇਹਦੇ ਵਿੱਚ। ਠੀਕ ਹੈ ਇੱਕ ਰਿਸਪੈਕਟਿਵਲੀ ਵਾਲੀ ਤਾਂ ਸਿੰਪਲੀ ਆਪਾਂ ਪ੍ਰਪੋਰਸ਼ਨ ਲਾਉਣੇ ਹੁੰਦੇ ਆ। ਨੈਕਸਟ ਇੱਕ ਆਪਾਂ ਨੇ ਇਹਦੇ ਵਿੱਚ ਲਗਾ ਦਿੱਤੀ
ਜਿਹੜੀ ਆਪਾਂ ਸਿੰਪਲੀ ਦੱਸਦਾ ਕਹਿੰਦੇ ਇਨ ਕੰਟਰਾਸਟ ਇਨ ਟਰਮਸ ਆਫ ਸਮਾਰਟਫੋਨਸ ਪੀਪਲ ਸਪੈਂਡ ਟਾਈਮ ਫॉर social networking around 29 and 13% was consumed by them for music and videos ਤੇ ਜਿਹੜੇ ਆਪਣੇ ਕੋਲ ਰਹਿ ਗਏ ਉਹਨੂੰ ਆਪਾਂ ਨੇ ਇੱਕ ਸਿੰਪਲ ਸੈਂਟੈਂਸ ਚ ਦੱਸਤਾ ਮਤਲਬ ਕਿ 5 to 6 ਦਾ ਸਟਰਕਚਰਸ ਦਾ ਯੂਜ਼ ਕਰ ਦਿੱਤਾ ਤੇ ਜਿਹੜੇ ਆਪਣੇ ਕੋਲ ਸੈਂਟੈਂਸ ਰਹਿ ਗਏ ਉਹਨੂੰ ਆਪਾਂ ਨੇ ਸਿੰਪਲ ਲਿਖਤਾ ਅਗਰ ਤੁਸੀਂ ਫॉलोड बाय ਵਾਲੀ ਲਗਾਉਣੀ ਸੀ ਫॉलोड बाय ਵਾਲੀ ਵੀ ਲਗਾ ਸਕਦੇ ਸੀ ਕਿਉਂਕਿ ਜੇ ਤੁਸੀਂ ਇਹਦਾ रिस्पेक्टिवली वाला बताना दोबारा रिस्पेक्टिवली वाला आपने ये 15 और 20% का किया जी सोशल नेटवर्किंग और यूटिलिटीज का percentile of time spent on social networking sites and utilities by people on both gadgets was कितना है जी 15 and 20% respectively ओके मैम मैम इन कंट्रास्ट वाला भी रिपीट करना कंट्रास्ट वाला देखो जी ध्यान नाल कंट्रास्ट वाला कितना कितना in terms of smartphones people spend time for social networking around 29 social networking ਤੇ ਕੀ ਹੈ ਜੀ 29% ਕੀਤਾ ਗਿਆ time spent and 13% ਇਹ ਤਾਂ ਸਿੰਪਲ ਸੈਂਟੈਂਸ ਬਣਾਇਆ ਜੀ ਜਿਹੜੇ ਤੁਹਾਡੇ ਰਹਿ ਗਏ ਵੀ ਇੰਨਾ ਟਾਈਮ ਉਹਨਾਂ ਨੇ ਇਸ ਤੇ ਸਪੈਂਡ ਕੀਤਾ ਇੰਨਾ ਟਾਈਮ ਬਸ ਦੋ ਸੈਂਟੈਂਸ ਆਪਾਂ ਸਿੰਪਲ ਬਣਾ ਦਿੱਤੇ ਕੁਝ ਵੀ ਨਹੀਂ ਤਾਂ ਹੀ ਮੈਂ ਅੱਗੇ ਕਲੀਅਰ ਨਹੀਂ ਕੀਤਾ ਕਿਉਂਕਿ ਇਹ ਸਿੰਪਲ ਸੀਗਾ ठीक है क्लियर है मेन स्ट्रक्चर्स ਤਾਂ ਤੁਸੀਂ ਇਹ ਸਮਝਣੀ ਹੈ ਕਿ ਸਿਮਿਲਰ ਵਾਲੀ ਕਿੱਦਾਂ ਲਗਾਉਣੀ ਹੈ ਡਿਫਰੈਂਸ ਆਫ ਵਾਲੀ ਕਿੱਦਾਂ ਲਗਾਉਣੀ ਹੈ ਸਟੂਡ ਵਾਲੀ ਕਿੱਦਾਂ ਲਗਾਉਣੀ ਹੈ ਐਂਡ ਟਵਾਈਸ ਐਸ ਇਹ ਅੱਜ ਚਾਰ ਸਟਰਕਚਰਸ ਹੈ ਸਮਝਣ ਦੇ ਲਈ ਸਿਮਿਲਰ ਜਦੋਂ ਸਿਮਿਲਰ ਰੇਸ਼ੀਓ ਹੋਏ ਜਿਹੜੀ ਟਵਾਈਸ ਵਾਲੀ ਕਰਵਾਈ ਹੈ ਉਹਦੇ ਲਿਖਿਆ ਨਾ 8% ਔਨ ਸੈਲਫੋਨ ਦੈਨ ਨਿਊਜ਼ ਔਨ ਟੈਬ ਇਹਦਾ ਮੀਨਿੰਗ ਦੱਸੋ ਇਸ ਦਾ ਮਤਲਬ ਹੈ ਵੀ ਸੈੱਲ ਫੋਨਸ ਦੀ ਬਜਾਏ ਕਹਿੰਦੇ ਸੈੱਲ ਫੋਨਸ ਤੇ 8% ਡਬਲ ਖਰਚ ਕੀਤਾ ਗਿਆ ਕਿਸ ਦੀ ਬਜਾਏ ਨਿਊਜ਼ ਦੀ ਬਜਾਏ ਔਨ ਟੈਬਸ ਕਿਉਂਕਿ ਨਿਊਜ਼ ਟੈਬਲੇਟਸ ਚ ਆ ਗਈਆਂ ਸੀਗੀਆਂ 4% ਤੇ 8% ਆ ਗਿਆ ਸੀ ਸੈੱਲ ਫੋਨਸ ਦੇ ਵਿੱਚ ਡਬਲ ਠੀਕ ਹੈ ਮੈਮ ਠੀਕ ਹੈ ठीक है स्टूडेंट्स वैसे ਜਿਹੜੇ ਨੇ ਅੱਜ ਆਪ ਖੁਦ ਅਟੈਂਪਟ ਕਰਨਾ ਉਹ ਇਸ ਟਾਸਕ ਨੂੰ ਖੁਦ ਅਟੈਂਪਟ ਕਰਿਓ ਤੇ ਜਿਹੜੇ ਸਟੂਡੈਂਟਸ ਨੂੰ ਮੈਨੂੰ ਇਹ ਸੀਗਾ ਕਿ ਜਿਹੜੇ ਸਟੂਡੈਂਟ ਨਿਊ ਹੈ ਉਹਨਾਂ ਨੂੰ ਸਮਝ ਆ ਜਾਵੇ ਕਿਉਂਕਿ ਆਪਾਂ ਡੇਲੀ ਇਹੀ ਸਟਰਕਚਰਸ ਕਰਨੀ ਹੈ ਇਹ ਤੋਂ ਬਿਨਾ ਕੁਝ ਨਹੀਂ ਕਰਨਾ ਤਾਂ ਜਦੋਂ ਤੁਸੀਂ ਡੇਲੀ ਯੂਜ਼ ਕਰੋਗੇ ਤਾਂ ਤੁਹਾਨੂੰ ਬਿਲਕੁਲ ਇਹ ਸਟਰਕਚਰ ਸਟੈਪਸ ਤੇ ਹੋ ਜਾਂਦੇ ਆ ਤੇ ਤੁਹਾਡੀ ਗ੍ਰਾਮੈਟਿਕਲ ਐਰਰ ਕੋਈ ਨਹੀਂ ਹੁੰਦਾ ਤੇ ਦੂਸਰੀ ਵੇਰੀਏਸ਼ਨ ਹੋ ਜਾਂਦੀ ਹੈ ਠੀਕ ਹੈ ਡੇਲੀ ਆਪਣਾ ਜਿਹੜਾ ਟਾਸਕ ਆਉਂਦਾ ਇੰਟਰੋ ਤੇ ਕਨਕਲੂਜਨ ਓਵਰਆਲ ਆ ਉਹ ਇਦਾਂ ਹੀ ਬਣਦਾ ਤੇ ਇਹੀ ਸਟਰਕਚਰ ਯੂਜ਼ ਹੁੰਦੀਆਂ ਨੇ ਇਸ ਤੋਂ ਬਿਨਾ ਆਪਾਂ ਕੋਈ ਹੋਰ ਸਟਰਕਚਰ ਨਹੀਂ ਯੂਜ਼ ਕਰਦੇ ਇੱਕ ਦੋ ਐਡ ਅਪ ਹੋ ਸਕਦੀਆਂ ਨੇ ਚੇਂਜ ਹੋ ਸਕਦੇ ਆ ਅਕੋਰਡਿੰਗ ਟੂ ਸਿਚੁਏਸ਼ਨ ਅਦਰਵਾਈਜ਼ ਆਪਾਂ ਇਹੀ ਯੂਜ਼ ਕਰਵਾਉਂਦੇ ਆ ਮੈਮ ਗੱਲ ਸੁਣਿਓ ਹਾਂਜੀ ਮੈਮ ਜਿਹੜਾ ਨਿਊਜ਼ ਵਾਲਾ ਗਾ ਮਤਲਬ ਕਿ ਦੋਵਾਂ 'ਚ ਹੀ ਇੱਕ ਦਾ ਡਿਫਰੈਂਸ ਆ ਉਹਨੂੰ ਆਪਾਂ ਇਹ ਵੀ ਲਿਖ ਸਕਦੇ ਆ ਨਾ ਕਿ ਡਿਡ ਨਾਟ ਐਕਸੀਡਡ ਫਰੋਮ 3% ਹਾਂ ਇਹ ਵੀ ਲਿਖ ਸਕਦੇ ਆ did not exceed did ਦੇ ਨਾਲ ਵਰਬ ਦੀ ਫਰਸਟ ਫਾਰਮ ਆਏਗੀ ਓਕੇ ਮੈਮ ਠੀਕ ਹੈ ਮੈਮ ਜਿੱਦਾਂ ਤੁਸੀਂ ਕਿਹਾ ਸੀਗਾ ਕਿ ਰੀਡਿੰਗ ਦੀ ਰੋਜ਼ ਇੱਕ ਟਾਈਪ ਡਿਸਕਸ ਹੋਏਗੀ ਜਿੱਦਾਂ ਅੱਜ ਰੀਡਿੰਗ ਇਕੱਠੀ ਹੋਈ ਹੈ ਤੇ ਮੈਂ ਉਹਨਾਂ ਨੇ ਪੁੱਛਿਆ ਸੀ ਉਹ ਕਹਿੰਦੇ ਮੈਂ ਮੈਮ ਨੂੰ ਪੁੱਛ ਕੇ ਦੱਸ ਦਾਂਗੀ ਜਿੱਦਾਂ ਅੱਜ ਉਹਨਾਂ ਨੇ ਕੋਈ ਸਪੈਸੀਫਿਕ ਟਾਈਪ ਨਹੀਂ ਕਰਵਾਈ ਜਸਟ ਸਾਰੀ ਰੀਡਿੰਗ ਕਰਵਾ ਅੱਜ ਦਿੱਤੀ ਸਿਰਫ ਹੋਮਵਰਕ ਸੀਗਾ ਨਾ ਫਿਰ ਉਹ ਬੱਚਿਆਂ ਨੇ ਕੀਤਾ ਹੋਇਆ ਸੀ ਹੁਣ ਜਿਹੜਾ ਕੱਲ ਨੂੰ ਹੋਊਗਾ ਜਿਵੇਂ ਹੁਣ ਤੁਹਾਡੇ ਨਾਲ ਪੀਡੀਐਫ ਸ਼ੇਅਰ ਹੋਣਾ ਹੈ ਤਾਂ ਉਹ ਕਲਾਸ 'ਚ ਤੁਹਾਨੂੰ ਦੱਸਣਗੇ ਵੀ ਆਹ ਸਟੈਪ ਕਿਵੇਂ ਕਰਨਾ ਆਹ ਕੁਐਸਚਨ ਟਾਈਪ ਕਿੱਦਾਂ ਕਰਨੀ ਹੈ ਓਕੇ ਮੈਮ ਠੀਕ ਹੈ ਸੋ ਅੱਜ ਇੱਕ ਪੀਡੀਐਫ ਤੁਹਾਡੇ ਨਾਲ ਸ਼ੇਅਰ ਹੋ ਜਾਊਗਾ ਉਹ ਕੱਲ ਹੀ ਚਾਹੀਦਾ ਹੋਊਗਾ ਤੁਹਾਨੂੰ ਤੇ ਕੱਲ ਤੁਹਾਨੂੰ ਉਹ ਸਕਰੀਨ ਸ਼ੇਅਰ ਕੀਤੀ ਜਾਊਗੀ ਦੈਨ ਜਿਹੜੇ ਉਹ ਚ ਟਾਈਪ ਆਫ ਕੁਐਸਚਨ ਹੋਣਗੇ ਜਿਵੇਂ ਪਹਿਲੇ ਪੈਸੇਜ ਚ ਜਾਂ ਸੈਕੰਡ ਪੈਸੇਜ ਦੇ ਵਿੱਚ ਉਹ ਪਹਿਲਾਂ ਟੀਚਰ ਤੁਹਾਨੂੰ ਖੁਦ ਕਰਕੇ ਦੱਸਣਗੇ ਕਿ ਤੁਸੀਂ ਕੀ ਕੁਐਸਚਨਸ ਰੀਡ ਕਰਨੇ ਆ ਪਹਿਲਾਂ ਜਾਂ ਕੀਵਰਡਸ ਦੇਖਣੇ ਆ ਜਾਂ ਕਿੱਦਾਂ ਉਹ ਫਿਰ ਤੁਹਾਨੂੰ ਕਰਵਾਇਆ ਜਾਊਗਾ ਓਕੇ ਮੈਮ मैम पीडीएफ कब शेयर करोगे ਪੀਡੀਐਫ ਅੱਜ ਮਿਲ ਜਾਏਗਾ ਜੀ ਤੁਹਾਨੂੰ ਈਵਨਿੰਗ ਤੱਕ ਮਿਲੇਗਾ ਬਟ ਕੋਈ ਗੱਲ ਨਹੀਂ ਕੱਲ ਨੂੰ ਸਕਰੀਨ ਤੇ ਹੀ ਹੋਏਗਾ ਤੁਹਾਡਾ ਸੋ ਤੁਹਾਨੂੰ ਉਹ ਚ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਤੁਸੀਂ ਕੱਲ ਨੂੰ ਆਪਣੇ ਪ੍ਰਿੰਟ ਆਊਟਸ ਲੈ ਸਕਦੇ ਹੋ ਈਵਨਿੰਗ ਤੱਕ ਸ਼ੇਅਰ ਹੋ ਜਾਏਗਾ ਸਾਰਿਆਂ ਨਾਲ ਠੀਕ ਹੈ ਜੀ ਸੋ ਹੁਣ ਟਾਸਕ 1 ਦੀ ਕਲਾਸ ਹੋ ਚੁੱਕੀ ਹੈ ਤੇ ਨਵਾਂ ਪੀਡੀਐਫ ਰੀਡਿੰਗ ਦਾ ਸ਼ੇਅਰ ਹੋ ਜਾਏਗਾ ਤੇ ਨਵਾਂ ਪੀਡੀਐਫ ਦੇ ਵਿੱਚ ਰੀਡਿੰਗਸ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜਿਹੜੀਆਂ ਐਗਜ਼ਾਮ ਦੇ ਵਿੱਚ ਆਈਆਂ ਹੋਈਆਂ ਨੇ ਠੀਕ ਹੈ ਤੇ ਉਹ ਤੁਹਾਨੂੰ ਕੱਲ ਨੂੰ ਜਿਹੜੀ ਰੀਡਿੰਗ ਹੋਏਗੀ ਉਹ ਓਪਨ ਕਲਾਸ ਹੋਏਗੀ ਤੁਹਾਨੂੰ ਸਮਝਾ ਦਿੱਤੀ ਜਾਊਗੀ ਚੰਗੀ ਤਰ੍ਹਾਂ ਸੋ ਹੁਣ ਕਲਾਸ ਆਪਾਂ ਐਂਡ ਕਰਦੇ ਹਾਂ
ਕਲਾਸ ਨੂੰ ਟਾਈਮ ਤੇ ਜੁਆਇਨ ਕਰ ਲਿਆ ਕਰੋ। ਕਈ ਵਾਰ ਤੁਸੀਂ 10:20 10:18 ਤੇ ਜੁਆਇਨ ਕਰਦੇ ਹੋ, ਉਹਨੇ ਨੂੰ ਤੁਹਾਡੀ ਡਿਸਕਸ਼ਨ ਲੰਘ ਚੁੱਕੀ ਹੁੰਦੀ ਹੈ ਜੀ। ठीक है मैम स्पीकिंग का कब होगा? स्पीकिंग आपको टाइम मिला नहीं अभी सोनी का? हाँ जी मैम मिला है 2:50 पे। हाँ जी, बस फिर आपको सेम टाइम पे कॉल आएगी, किसी भी नंबर से उस टाइम पे कॉल आ सकती है आपको। ओके मैम। ठीक है, ओके जी। मैम राइटिंग जो कल वाली उसकी रिजल्ट सुमनीत एक मिनट जी, हुने भेज दिया। जी मैम। मैम मेरा भी टेस्ट मैम चेक मेरा होके भी नहीं नहीं चेक आया होया लवप्रीत दा। ਤਾਂ ਲਾਸਟ ਲਾਈਨ ਰਹਿ ਗਈ। लो जी लो, लास्ट लाइन। हरनूर नु मिल गया टेस्ट? एक्सक्यूज मी मैम। हाँ जी मैम मेरा भी सेंड कर दियो, मेरा भी नहीं मिलिया। बच्चे मैं सेंड कर दी बस चेक ने ਉਹ ਤੁਹਾਨੂੰ ਮਿਲਦੇ ਆ। 1 ਮਿੰਟ, ਇੱਕ ਤਾਂ ਹਰਮਨ ਦਾ ਭੇਜ ਰਹੀ ਹਾਂ ਮੈਂ। ਜਿਹੜੇ ਜਿਹੜੇ ਸਟੂਡੈਂਟਸ ਦਾ ਮੇਰੇ ਕੋਲ ਫਿਲਹਾਲ ਹੈਗਾ ਮੈਂ ਉਹਨਾਂ ਦਾ ਸੈਂਡ ਕਰਦੀ ਹਾਂ, ਤੁਸੀਂ ਚੈੱਕ ਕਰ ਲਓ ਕਿਹੜੇ ਕਿਹੜੇ ਨੇ। ਐਂਡ ਤਾਨੀਆ ਦਾ ਹੈ। ਤਾਨੀਆ ਤੋਂ ਨੈਕਸਟ ਅਵਤਾਂਸ਼ ਦਾ ਹੈਗਾ ਟੈਸਟ ਚੈੱਕ ਹੋਇਆ ਹੋਇਆ। नेक्स्ट है जी राजविंदर। एंड नेक्स्ट टेस्ट है हरनूर। ਹੋਰ स्टूडेंट दसो जी किहदा टेस्ट नहीं मिलिया? मैम सुमीत कौर। सुमनीत तुमने थोड़ा चेक होके मिल जाएगा, थोड़ा मे भी हले चेक नहीं होया शायद। ठीक है, थोड़ी देर तक मिल जाएगा। ओके मैम। ठीक है मैम। हाँ जी लवप्रीत दा चेक हो गया? लवप्रीत कौर लुधियाना, हाँ जी ਤੁਹਾਨੂੰ ਭੇਜਿਆ ਤਾਂ ਹੋਇਆ ਜੀ, ਚੈੱਕ ਕਰਕੇ ਦੇਖੋ। मैम वो मेरा परसों वाला सी, कल वाला नहीं मिलिया मैनू। ਕੱਲ ਵਾਲਾ ਨਹੀਂ ਮਿਲਿਆ ਹੋਇਆ? ਕੱਲ ਤੁਸੀਂ ਮਸ਼ੀਨਸ ਵਾਲਾ ਕੀਤਾ ਸੀ ਨਾ? यस मैम। ਠੀਕ ਹੈ ਜੀ, ਉਹ ਵੀ ਤੁਹਾਨੂੰ ਮਿਲ ਜਾਊਗਾ। ਠੀਕ ਹੈ ओके मैम। ਮੈਮ ਮੇਰਾ ਚੈੱਕ ਤਾਂ ਹੋ ਗਿਆ ਸੀ ਲੇਕਿਨ ਮੈਨੂੰ ਬੈਂਡ ਨਹੀਂ ਦਿੱਤੇ ਹੈਗੇ। ਬੱਚੇ ਬੈਂਡ ਤਾਂ ਉਦੋਂ ਤੁਹਾਨੂੰ ਦਿੱਤੇ ਜਾਣਗੇ ਮੌਕ ਟੈਸਟ ਵਾਲੇ ਦਿਨ ਹੀ ਮੋਸਟਲੀ ਮਿਲਦੇ ਹੁੰਦੇ ਆ ਬੈਂਡ ਸਕੋਰ। ਠੀਕ ਹੈ, ਟੈਸਟ ਵਾਲੇ ਵੀ ਨਹੀਂ ਦਿੱਤੇ। ਮੌਕ ਟੈਸਟ ਵਾਲੇ ਨੇ ਦਿੱਤੇ ਹੋਏ, ਦੇਖ ਲੈਂਦੇ ਆ ਜੀ ਉਹ ਆਪਾਂ। ਠੀਕ ਹੈ ਠੀਕ ਹੈ ਜੀ, ਸੋ ਤੁਹਾਡੀ ਐਂਡ ਹੈ ਇਹ ਹੁਣ ਕਲਾਸ।